ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪ ਜੀ ਨੂੰ ਜਾਣਕਾਰੀ ਹੈ, ਮੇਰੀ ਪੀੜ੍ਹੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦਾ ਪਰਸੋਂ 5 ਤਰੀਕ ਨੂੰ ਪਾਵਨ ਪ੍ਰਕਾਸ਼ ਗੁਰਪੁਰਬ ਦਾ ਦਿਹਾੜਾ ਸੀ। ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਇਸ ਦੇ ਨਾਲ ਜੂਨ 1984 ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ 'ਤੇ ਹੋਏ ਹਮਲੇ ਵਿੱਚ ਜੋ ਸ਼ਹੀਦ ਹੋਏ, ਉਹਨਾਂ ਦੀ ਯਾਦ ਵਿੱਚ ਇਹ ਅੱਜ ਦਾ ਸਮਾਗਮ ਸਮੂਹ ਸੰਗਤਾਂ ਦੇ ਸੰਯੋਗ ਦੇ ਨਾਲ ਰੱਖਿਆ ਗਿਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪ੍ਰਕਾਸ਼ ਸੰਨ 1595 ਦੇ ਵਿੱਚ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਜੀ ਦੀ ਪਾਵਨ ਕੁੱਖ ਤੋਂ ਹੋਇਆ। ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਸਤਿਗੁਰਾਂ ਨੇ ਜੋ ਨਗਰ ਦੇ ਵਿੱਚ ਲੋੜ ਸੀ ਬਹੁਤ ਪਾਣੀ ਦੀ, ਉਹ ਖੂਹ ਲਵਾਇਆ, ਜਿਹਨੂੰ ਜੋ 6 ਹਲਟਾਂ ਵਾਲਾ ਖੂਹ ਸੀ। ਇਸ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਤਾਇਆ ਜੀ ਪ੍ਰਿਥੀ ਚੰਦ ਔਰ ਇਹਨਾਂ ਦੀ ਤਾਈ ਜੀ ਕਰਮੋ ਜੀ, ਜਿਨ੍ਹਾਂ ਨੂੰ ਇਹ ਸੁਣ ਕੇ ਬਹੁਤ ਦੁੱਖ ਲੱਗਾ, ਕਿਉਂਕਿ ਉਹ ਇਸ ਆਸ ਵਿੱਚ ਬੈਠੇ ਸੀ ਸਾਨੂੰ ਗੁਰਗੱਦੀ ਨਹੀਂ ਮਿਲੀ, ਅੱਗੋਂ ਸਾਡੇ ਪੁੱਤਰ ਮਿਹਰਬਾਨ ਨੂੰ ਮਿਲ ਜਾਏਗੀ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਖੁਸ਼ੀ ਦੇ ਵਿੱਚ ਸ਼ੁਕਰਾਨਾ ਕਰਦੇ ਹੋਏ ਮਾਲਕ ਦਾ ਲੋੜਵੰਦਾਂ ਦੇ ਲਈ ਪਾਣੀ ਦੇ ਖੂਹ ਲਵਾ ਰਹੇ ਨੇ। ਪਰ ਉਧਰ ਉਹਨਾਂ ਦੇ ਵੱਡੇ ਭਰਾਤਾ ਸਾਜ਼ਿਸ਼ਾਂ ਘੜਨ ਲੱਗ ਪਏ ਕਿ ਜੇ ਹੁਣ ਹੋ ਹੀ ਗਿਆ ਜਨਮ ਗੁਰੂ ਅਰਜਨ ਦੇਵ ਜੀ ਦੇ ਘਰ ਬੱਚੇ ਦਾ, ਤੇ ਇਸ ਨੂੰ ਖਤਮ ਕਰਵਾਇਆ ਜਾਵੇ। ਜਿਵੇਂ ਆਪ ਜਾਣਦੇ ਹੋ, ਇੱਕ ਦਾਈ ਨੂੰ ਭੇਜਿਆ, ਉਹਨੂੰ ਪੈਸੇ ਦਿੱਤੇ ਕਿ ਤੂੰ ਇਸ ਬੱਚੇ ਨੂੰ ਦੁੱਧ ਪਿਆਈ, ਥੜਾਂ ਨੂੰ ਦੁੱਧ ਲਾ ਕੇ ਜ਼ਹਿਰ ਲਾ ਕੇ, ਔਰ ਜਦੋਂ ਦੁੱਧ ਪੀਵੇਗਾ ਬੱਚਾ ਖਤਮ ਹੋ ਜਾਏਗਾ। ਹੁਣ ਦਾਈ ਨੇ ਜ਼ਹਿਰ 'ਤੇ ਲਾ ਲਿਆ, ਪੈਸੇ ਦੇ ਲਾਲਚ ਵਿੱਚ ਆ ਗਈ, ਪਰ ਬੱਚੇ ਨੇ ਦੁੱਧ ਨਹੀਂ ਪੀਤਾ, ਉਹ ਜ਼ਹਿਰ ਉਸ ਨੂੰ ਚੜ੍ਹ ਗਿਆ, ਆਖਰ ਉਹਦੀ ਮੌਤ ਹੋ ਗਈ। ਔਰ ਜਾਂਦੀ ਜਾਂਦੀ ਇਹ ਦੱਸ ਗਈ ਕਿ ਮੈਨੂੰ ਪ੍ਰਿਥੀ ਚੰਦ ਨੇ ਭੇਜਿਆ ਹੈ। ਫਿਰ ਦੂਸਰੀ ਘਟਨਾ, ਇੱਕ ਸਪੇਰੇ ਨੂੰ ਭੇਜਿਆ ਜੋ ਸੱਪ ਲੈ ਕੇ ਗਿਆ ਸੀ ਕਿ ਸੱਪ ਡੰਗ ਮਾਰ ਦੇਗਾ, ਇਹ ਵੀ ਹੁਣ ਜ਼ਹਿਰ ਦਾ ਵਿਸ਼ਾ ਹੈ, ਅਤੇ ਬੱਚੇ ਦੀ ਮੌਤ ਹੋ ਜਾਵੇ। ਉਸ ਤੋਂ ਵੀ ਸਤਿਗੁਰੂ ਜੀ ਬਚ ਗਏ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਏ। ਤੀਸਰੀ ਘਟਨਾ ਹੁੰਦੀ, ਇੱਕ ਬ੍ਰਾਹਮਣ ਨੂੰ ਜੋ ਘਰ ਵਿੱਚ ਕੰਮ ਕਾਰ ਕਰਨ ਵਾਸਤੇ ਗਿਆ, ਉਹਨੂੰ ਰਿਸ਼ਵਤ, ਉਹਨੂੰ ਪੈਸੇ ਦਿੱਤੇ ਗਏ ਕਿ ਤੂੰ ਇਸ ਬੱਚੇ ਨੂੰ ਕਿਸੇ ਤਰੀਕੇ ਨਾਲ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਖਤਮ ਕਰ ਦੇ। ਹੁਣ ਉਸ ਬ੍ਰਾਹਮਣ ਨੇ ਸਾਜ਼ਿਸ਼ ਘੜੀ ਔਰ ਦਹੀਂ ਦੇ ਵਿੱਚ ਜ਼ਹਿਰ ਪਾਇਆ। ਬਾਲ ਗੁਰੂ ਹਰਗੋਬਿੰਦ ਸਾਹਿਬ ਜੀ, ਬੜੀ ਛੋਟੀ ਅਵਸਥਾ ਹੈ, ਉਹਨਾਂ ਨੂੰ ਜ਼ਹਿਰ ਖਵਾਉਣ ਦਾ ਯਤਨ ਕਰਦੇ ਨੇ, ਪਰ ਉਹ ਦਹੀਂ ਖਾਂਦੇ ਨਹੀਂ। ਅੱਗੋਂ ਛੋਟੀ ਆਵਾਜ਼ ਦੇ ਵਿੱਚ, ਕਿਉਂਕਿ ਅਵਸਥਾ ਬੜੀ ਛੋਟੀ ਹੈ, ਰੌਲਾ ਚੀਕ ਚਿਹਾੜ ਦੀ ਆਵਾਜ਼ ਹੁੰਦੀ ਹੈ। ਆਖਰ ਕਰਦਿਆਂ ਕਰਾਇਆ ਹੁਣ ਉਸ ਬ੍ਰਾਹਮਣ ਦੇ, ਉਸ ਪੰਡਿਤ ਜੋ ਸੀ ਦਹੀਂ ਖਵਾਉਣ ਵਾਲਾ, ਜ਼ਹਿਰ ਪਾ ਕੇ
ਕੁਦਰਤੀ ਉਹਦੇ ਅੰਦਰ ਦਰਦ ਉੱਠੀ, ਸੂਲ ਉੱਠਿਆ ਬੜੀ ਜ਼ੋਰ ਦੀ। ਉਹ ਦਰਦ ਇਤਨੀ ਵੱਧ ਗਈ, ਦਰਦ ਰੁਕੀ ਨਹੀਂ। ਉਹਨੇ ਜਦੋਂ ਦੇਖਿਆ ਕਿ ਮੇਰਾ ਬਚਣਾ ਮੁਸ਼ਕਲ ਹੈ, ਮੌਤ ਦੇ ਕਿਨਾਰੇ ਆ ਗਿਆ, ਤਾਂ ਉਸ ਸਮੇਂ ਉਹਨੇ ਦੱਸ ਦਿੱਤਾ ਸਹੀ ਕਿ ਮੈਨੂੰ ਵੀ ਪ੍ਰਿਥੀ ਚੰਦ ਨੇ ਪੈਸੇ ਦਿੱਤੇ ਔਰ ਇਸ ਬਾਲ ਨੂੰ ਖਤਮ ਕਰਨ ਦੇ ਲਈ ਇਸ ਦਹੀਂ ਦੇ ਵਿੱਚ ਮੈਂ ਜ਼ਹਿਰ ਮਿਲਾਇਆ ਹੈ। ਪਰ ਹੁਣ ਕੁਦਰਤੀ ਬ੍ਰਾਹਮਣ ਦੁਸ਼ਟ ਮੁਆ ਹੋਏ ਕੇ ਸੂਲ, ਗੁਰਬਾਣੀ ਵਿੱਚ ਵੀ ਜ਼ਿਕਰ ਹੁੰਦਾ ਹੈ, ਉਹਦੀ ਵੀ ਮੌਤ ਹੋ ਗਈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹਨਾਂ ਦੀ ਉਮਰ ਥੋੜ੍ਹੀ ਵੱਡੀ ਹੋਈ, ਅਵਸਥਾ ਵੱਧਦੀ ਗਈ। 5-6 ਸਾਲ ਦੀ ਉਮਰ ਦੇ ਵਿੱਚ ਫਿਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਲੱਗ ਗਈ ਔਰ ਬਾਬਾ ਜੀ ਨੇ ਇਹਨਾਂ ਦੀ ਪੜ੍ਹਾਈ ਲਿਖਾਈ, ਸ਼ਸਤਰ ਵਿਦਿਆ, ਘੋੜ ਸਵਾਰੀ ਆਰੰਭ ਕਰਾ ਦਿੱਤੀ। ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਤਾ ਸੀ ਆਉਣ ਵਾਲੇ ਸਮੇਂ ਦੇ ਲਈ ਤਿਆਰੀ ਕਰਨੀ ਜ਼ਰੂਰੀ ਹੈ। ਔਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਜਹਾਂਗੀਰ ਦੇ ਹੁਕਮ ਨਾਲ ਲਾਹੌਰ ਸ਼ਹੀਦ ਕੀਤੇ ਗਏ, ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕਰਕੇ ਚਲੇ ਗਏ। ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ 11 ਸਾਲ ਦੀ ਉਮਰ ਸੀ ਸੰਸਾਰਕ, ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਆਉਣ ਵਾਲੇ ਸਮੇਂ ਦੇ ਲਈ ਸਮਝਾ ਗਏ ਕਿ ਜਿੱਥੇ ਵਿਚਾਰ ਨਾਲ 5ਵੇਂ ਗੁਰੂ ਤੱਕ ਚੱਲਦਾ ਰਿਹਾ, ਉਸ ਤੋਂ ਬਾਅਦ ਸ਼ਹਾਦਤ ਵੀ ਹੁਣ ਹੋ ਜਾਣੀ ਹੈ। ਅਤੇ ਸ਼ਹਾਦਤ ਤੋਂ ਅੱਗੇ ਫਿਰ ਜ਼ੁਲਮ ਜੇ ਨਹੀਂ ਰੁਕਦਾ, ਧੱਕਾ ਜੇ ਲੋਕ ਕਰਦੇ ਨੇ, ਅਤੇ ਫਿਰ ਕਿਰਪਾਨ ਨੂੰ ਵੀ ਹੱਥ ਪਾਉਣਾ। ਮੇਰੀ ਅਤੇ ਪੀਰੀ ਦੀਆਂ 2 ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪਹਿਨਾਈਆਂ ਸਨ। ਇਸ ਤਰੀਕੇ ਨਾਲ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫੌਜਾਂ ਤਿਆਰ ਕੀਤੀਆਂ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਸਾਹਮਣੇ 2 ਨਿਸ਼ਾਨ ਸਾਹਿਬ ਚਲਾਏ, ਮੀਰੀ ਅਤੇ ਪੀਰੀ ਦਾ ਪ੍ਰਤੀਕ। ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਨੌਜਵਾਨਾਂ ਨੂੰ, ਸਿੱਖ ਸੰਗਤਾਂ ਨੂੰ ਕਿਹਾ, ਜਿੱਥੇ ਹੋਰ ਭੇਟਾਵਾਂ ਲੈ ਕੇ ਆਉਂਦੇ ਉੱਥੇ ਅੱਜ ਤੋਂ ਵਧੀਆ ਘੋੜੇ, ਹਥਿਆਰ ਬਣਾਏ ਜਾਣ, ਲੈ ਕੇ ਭੇਟਾ ਕਰਨੇ ਨੇ ਔਰ ਜਵਾਨੀਆਂ। ਇਸ ਤਰੀਕੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੀ ਫੌਜ ਤਿਆਰ ਕੀਤੀ ਔਰ ਸ਼ਾਹੀ ਫੌਜਾਂ ਦੇ ਨਾਲ ਮੁਕਾਬਲੇ ਕੀਤੇ, ਜੋ ਜੰਗਾਂ ਦੇ ਵਿੱਚ ਜਿੱਤ ਹੁੰਦੀ ਰਹੀ। ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਅਮਰਦਾਸ ਮਹਾਰਾਜ ਜੀ ਤੋਂ ਆਰੰਭਤਾ ਹੋ ਗਈ। ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਲੈ ਕੇ 5ਵੇਂ ਸਤਿਗੁਰ ਜੀ ਤੱਕ ਕਾਰਜ ਚੱਲਿਆ। ਸ੍ਰੀ ਦਰਬਾਰ ਸਾਹਿਬ ਦੀ ਸਿਰਜਣਾ ਹੋਈ। ਹਰਿਮੰਦਰ ਸਾਹਿਬ ਸੱਚਖੰਡ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਏ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਔਰ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਗੁਰੂ ਸਾਹਿਬਾਨਾਂ ਦਾ ਜੀਵਨ ਕਾਲ, ਉਸ ਤੋਂ ਅੱਗੇ ਵੀ ਸਿੱਖਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਔਰ ਜੋ ਵੀ ਸਮੇਂ ਦੀਆਂ ਜੋ ਹਕੂਮਤਾਂ ਸਰਕਾਰਾਂ ਆਈਆਂ, ਉਹਨਾਂ ਦੀ ਨਜ਼ਰ ਦਰਬਾਰ ਸਾਹਿਬ 'ਤੇ ਸ਼ੁਰੂ ਤੋਂ ਰਹੀ ਹੈ। ਪਹਿਲਾਂ ਸਭ ਤੋਂ 1741 ਵਿੱਚ ਮੱਸਾ ਰੰਗੜ ਆ ਕੇ ਬੈਠ ਗਿਆ, ਜਿਹਨੂੰ ਸੁੱਖਾ ਸਿੰਘ, ਭਾਈ ਸੁੱਖਾ ਸਿੰਘ ਅਤੇ ਮਹਤਾਬ ਸਿੰਘ ਜੀ ਉਹਨਾਂ ਦਾ ਸਿਰ ਵੱਢ ਕੇ ਲੈ ਗਏ। ਇਸ ਤਰ੍ਹਾਂ ਅੱਗੇ ਘਟਨਾਵਾਂ ਭਾਈ ਮਨੀ ਸਿੰਘ ਜੀ ਦੇ ਸਮੇਂ ਵੀ ਜ਼ਕਰੀਆ ਖਾਨ ਨੇ, ਸ਼ਾਹਜਹਾਨ ਨੇ, ਅਬਦਾਲੀ ਨੇ ਹਮਲਾ ਕੀਤਾ ਔਰ ਸ਼ੁਰੂ ਤੋਂ ਸਿੱਖ ਜੂਝਦੇ ਆ ਰਹੇ ਔਰ ਸ਼ਹਾਦਤਾਂ ਦੇ ਕੇ ਇਸ ਕੇਂਦਰੀ ਸਥਾਨ ਨੂੰ ਬਚਾਉਂਦੇ ਆ ਗਏ। ਔਰ ਅਖੀਰ ਸਮਾਂ ਜੋ 19 ਜੂਨ 1984 ਵਿੱਚ ਵਾਪਰਿਆ, ਜਿਹਦੇ ਮਸਤਕ ਵਿੱਚ ਜਿਸ ਮਕਸਦ ਲਈ ਅੱਜ ਦਾ ਇਹ ਸਮਾਗਮ ਲਿਖਿਆ ਗਿਆ ਹੈ। ਸੋ ਸਾਡੇ ਪਾਸ ਬਹੁਤ ਹੀ ਪ੍ਰਸਿੱਧ ਕਵੀਸ਼ਰ ਜੱਥਾ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਪਹੁੰਚ ਚੁੱਕੇ ਨੇ ਔਰ ਉਹਨਾਂ ਨੇ ਵਿਸਥਾਰ ਦੇ ਨਾਲ ਆਪ ਸੰਗਤਾਂ ਨੂੰ ਇਤਿਹਾਸ ਨਾਲ ਜੋੜਨਾ ਹੈ, ਕਵਿਤਾ ਰਾਹੀਂ ਨਿਹਾਲ ਕਰਨਗੇ। ਸੋ ਉਹਨਾਂ ਨੂੰ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਵੱਲੋਂ। ਸੋ ਮੈਂ ਬੇਨਤੀ ਕਰਾਂਗਾ ਕਿ ਭਾਈ ਸਾਹਿਬ ਜੀ ਸਟੇਜ 'ਤੇ ਆ ਗਏ ਨੇ, ਉਹ ਆਪ ਸੰਗਤਾਂ ਨੂੰ ਕਵਿਤਾਵਾਂ ਰਾਹੀਂ ਔਰ ਅੱਜ ਦੇ ਇਤਿਹਾਸ ਨਾਲ ਜੋੜਨਗੇ। ਇਸੇ ਤਰ੍ਹਾਂ ਹੀ ਆਪ ਜੀ ਨੇ ਇਕਾਗਰਤਾ ਬਖਸ਼ਿਸ਼ ਕਰਨੀ ਜੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਜੀ ਤੇ ਸਾਧ ਸੰਗਤ ਜੀ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਸ਼ਰਤ ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ। ਜਿਹੜੇ ਹੱਕ ਹਕੀਕਤ ਨੂੰ ਜਾਣਦੇ ਨਾ, ਤੇ ਨਾ ਮੁਰਸ਼ਿਦ ਤੇ ਨਾ ਮਰੀਦ ਹੁੰਦੇ। ਨਾ ਦਈਏ ਤੇ ਸੌਦੇ ਅਣਖ ਦੇ ਨਹੀਂ ਖਰੀਦ ਹੁੰਦੇ। ਤੇਗ ਜਬਰ ਦੀ ਜਿਨ੍ਹਾਂ ਨੂੰ ਝਟਕਦੀ ਤੇ ਟਹਿੰਦੇ ਦਿਲਾਂ ਦੀ ਉਹ ਉਮੀਦ ਹੁੰਦੇ। ਕਤਲਗਾਹਾਂ ਵੀ ਪੂਜੀਆਂ ਜਾਣ ਸਫਰੇ, ਤੇ ਜਿੱਥੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ, ਤੇ ਜਿੱਥੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ। ਸੋਰਾ ਸੋ ਪਹਿਚਾਨੀਏ ਜੋ ਨਰੇ ਦੀਨ ਕੇ ਹੈਤ, ਪੁਰਜਾ ਪੁਰਜਾ ਕਟ ਮਾਰੇ ਕਬ ਹੁਣ ਛਾੜੇ ਖੇਤ। ਲਾਇਆ ਬੂਟਾ ਪੰਚਮ ਗੁਰ ਨੇ ਆਪ ਸ਼ਹਾਦਤ ਹੈ, ਸਿੱਖਾਂ ਕੀਤੀ ਇਸ ਬੂਟੇ ਦੀ ਸਦਾ ਇਬਾਦਤ ਹੈ। ਸਿੱਖਾਂ ਕੀਤੀ ਇਸ ਬੂਟੇ ਦੀ ਸਦਾ ਇਬਾਦਤ ਹੈ। ਨਾਲ ਜ਼ੁਲਮ ਦੇ ਲੜਨਾ ਸਦਾ ਕਾਨੂੰਨ ਸ਼ਹੀਦਾਂ ਦਾ, ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ, ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ। ਲਾਇਆ ਬੂਟਾ ਪੰਚਮ ਗੁਰ ਨੇ ਆਪ ਸ਼ਹਾਦਤ ਹੈ, ਸਿੱਖਾਂ ਕੀਤੀ ਇਸ ਬੂਟੇ ਦੀ ਸਦਾ ਇਬਾਦਤ ਹੈ। ਸਿੱਖਾਂ ਕੀਤੀ ਇਸ ਬੂਟੇ ਦੀ ਸਦਾ ਇਬਾਦਤ ਹੈ। ਓ ਨਾਲ ਜ਼ੁਲਮ ਦੇ ਲੜਨਾ ਸਦਾ ਕਾਨੂੰਨ ਸ਼ਹੀਦਾਂ ਦਾ,
ਖੂਨ ਸ਼ਹੀਦਾਂ ਦਾ। ਹਿੰਦੀਆਂ ਬਦਲੇ ਦੇ ਕੁਰਬਾਨੀ, ਹਿੰਦੀਆਂ ਬਦਲੇ ਦੇ ਕੁਰਬਾਨੀ, ਤੇਗ ਬਹਾਦਰ ਗਏ ਸ਼੍ਰੀ ਗੁਰੂ ਤੇਗ ਬਹਾਦਰ ਬਣ ਸੰਸਾਰ ਦੀ ਚਾਦਰ ਗਏ ਸ਼੍ਰੀ ਗੁਰੂ ਤੇਗ ਬਹਾਦਰ ਬਣ ਸੰਸਾਰ ਦੀ ਚਾਦਰ ਗਏ। ਉਹ ਕਰਕੇ ਸਾਕਾ ਦਿੱਤਾ ਦੱਸ ਜਨੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਛਠਮ ਗੁਰੂ ਤੇ ਦਸਮ ਗੁਰੂ ਨੇ ਤੇਗ ਉਠਾਈ ਹੈ ਵਿੱਚ ਜੰਗ ਦੇ ਦਿਓ ਸ਼ਹਾਦਤ ਜਾਤ ਸਿਖਾਈ ਹੈ। ਛਠਮ ਗੁਰੂ ਤੇ ਦਸਮ ਗੁਰੂ ਨੇ ਤੇਗ ਉਠਾਈ ਹੈ ਵਿੱਚ ਜੰਗ ਦੇ ਦਿਓ ਸ਼ਹਾਦਤ ਜਾਤ ਸਿਖਾਈ ਹੈ ਵਿੱਚ ਜੰਗ ਦੇ ਦਿਓ ਸ਼ਹਾਦਤ ਜਾਤ ਸਿਖਾਈ ਹੈ। ਉਹ ਮਹਿੰਗਾ ਮੁੱਲ ਚੁਕਾਇਆ ਸਿੱਖੀ ਦੀਆਂ ਖਰੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਲੜੇ ਜੰਗ ਦੇ ਵਿੱਚ ਦੁਨੀਆ ਵਿੱਚ ਖੜੋਤੇ ਸੀ ਲਾਲ ਦਸਮ ਸਤਿਗੁਰ ਦੇ ਓਏ ਮਾਂ ਗੁਜਰੀ ਦੇ ਪੋਤੇ ਸੀ ਹੋ। ਲਾਲ ਦਸਮ ਸਤਿਗੁਰ ਦੇ ਮਾਂ ਗੁਜਰੀ ਦੇ ਪੋਤੇ ਸੀ। ਉਹ ਡਰੇ ਜਰਾ ਨਾ ਪਾਇਆ ਪੂਰਾ ਮੁੱਲ ਅਮੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਮਤੀ ਦਾਸ ਤੇ ਸਤੀ ਦਾਸ ਜੀ ਭਾਈ ਦਿਆਲਾ ਜੋ ਮਨੀ ਸਿੰਘ ਤੇ ਤਾਰੂ ਸਿੰਘ ਜੀ ਭੋਲਿਆਂ ਵਾਲਾ ਜੋ ਮਨੀ ਸਿੰਘ ਤੇ ਤਾਰੂ ਸਿੰਘ ਜੀ ਭੋਲਿਆਂ ਵਾਲਾ ਜੋ। ਉਹ ਬਾਬਾ ਦੀਪ ਸਿੰਘ ਜੀ ਵਰਗੇ ਅਮਰ ਮੁਰੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਕਿੰਨੇ ਕੁਲ ਸ਼ਹੀਦ ਕੋਈ ਗਿਣਤੀ ਨਾ ਹੋਵੇ ਜੀ ਕਰਕੇ ਯਤਨ ਪੈਂਕਿਆ ਸ਼ੰਦਾ ਵਿੱਚ ਪਰੋਵੇ ਜੀ। ਕਿੰਨੇ ਕੁਲ ਸ਼ਹੀਦ ਕੋਈ ਗਿਣਤੀ ਨਾ ਹੋਵੇ ਜੀ ਕਰਕੇ ਯਤਨ ਪੈਂਕਿਆ ਸ਼ੰਦਾ ਵਿੱਚ ਪਰੋਵੇ ਜੀ। ਕਰਕੇ ਯਤਨ ਪੈਂਕਿਆ ਸ਼ੰਦਾ ਵਿੱਚ ਪਰੋਵੇ ਜੀ। ਕੈਮ ਸਦਾ ਗੁਰਜੰਟ ਸਿੰਘਾ ਜਨੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਬਿਰਥਾ ਕਦੇ ਨਾ ਜਾਵੇ ਡੁੱਲੀਆਂ ਖੂਨ ਸ਼ਹੀਦਾਂ ਦਾ। ਸੋ ਗੁਰ ਕਰਹੁ ਜੇ ਬਹੁਰ ਨਾ ਕਰਨਾ, ਸੋ ਪਦ ਰਵਹੁ ਜੇ ਬਹੁਰ ਨਾ ਰਵਨਾ। ਸੋ ਧਿਆਨ ਧਰਹੁ जे बहुर न ਜੇ ਬਹੁਰ ਨਾ ਧਰਨਾ। ऐसे ही मर ਐਸੇ ਮਰਹੁ ਜੇ ਬਹੁਰ ਨਾ ਮਰਨਾ। बहुर न मरना ਪਹਿਲਾ ਮਰਨ ਕਬੂਲ ਜੀਵਨ ਕੀ जीवन की छड आस। ओह सबना की रेणुका तो आओ हमारे पास। हमारे पास। कबीर ਮਰਦਾ मर
मर पीना मर पे ना जाने कोई ऐसी ऐसी मरने मरनी जो मरै बौर ना ਬਹੁਰ ਨਾ ਮਰਨਾ ਹੋਏ। वाह ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਅੰਤਲੇ ਸਮੇਂ ਤੇ ਸਾਈਂ ਮੀਆਂ ਮੀਰ ਨੇ ਪੁੱਛਿਆ ਸੀ, ਮਹਾਰਾਜ ਇਸ ਤੋਂ ਅੱਗੇ ਹੁਣ ਹੋਰ ਕੀ ਹੋਣ ਵਾਲਾ? वाहिगुरु ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਸਾਈਂ ਮੀਆਂ ਮੀਰ ਇਸ ਤੋਂ ਅੱਗੇ ਹੁਣ ਬਹੁਤ ਕੁਝ ਹੋਣ ਵਾਲਾ। ਸਾਡੇ ਤੋਂ ਪਹਿਲਾਂ ਸ਼ਹੀਦਾਂ ਵਿੱਚ ਬੜੇ ਪਾੜੇ ਪੈਂਦੇ ਆਏ ਆ, ਬੜਾ ਸਮਾਂ ਲੱਗਦਾ ਆ। ਹੁਣ ਕੋਈ ਬਹੁਤਾ ਸਮਾਂ ਨਹੀਂ ਲੱਗੇਗਾ, ਥੋੜੇ ਦਿਨਾਂ ਦੇ ਅੰਦਰ ਹੀ ਫੁੱਲ ਇਸ ਦੇ, ਥੋੜੇ ਦਿਨਾਂ ਦੇ ਅੰਦਰ ਹੀ ਫੁੱਲ ਇਸ ਦੇ ਉਹ ਖਿਲਰ ਜਾਣਗੇ ਸਾਰੇ ਸੰਸਾਰ ਅੰਦਰ। वाह वाह ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ कोई ਚੜ ਕੇ ਦੇਸ਼ ਦੇ ਦਰਦ ਪਿਆਰ ਅੰਦਰ मैं ਮਹਿਕ ਉੱਠੂ ਚਮਕੌਰ ਦੀ ਜੂ ਸਾਰੀ। आहा ਟੁੱਟੇ ਫੁੱਲ ਜਦੋਂ ਦੋ ਬਹਾਰ ਅੰਦਰ। वाहिगुरु ਸਾਈਂ ਮੀਆਂ ਮੀਰ ਇਸ ਬਾਗ ਵਿੱਚ ਇਹੋ ਜਿਹਾ ਖੇੜਾ ਆਏਗਾ, ਇਹੋ ਜਿਹਾ ਗੁਲਸ਼ਨ ਆਏਗਾ, ਖਿੜੀ ਰਹੇਗੀ ਸਦਾ ਬਹਾਰ ਇਸ ਤੇ। ਕੋਲ ਖਿਜਾ ਦੇ ਇਸ ਨੇ ਢੁਕਣਾ ਨਹੀਂ, ਇਹਦੀਆਂ ਟਾਹਣੀਆਂ ਨੇ ਕਦੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। मुकना नहीं ਸਾਡੇ ਤੋਂ ਬਾਅਦ ਇੰਨੇ ਸ਼ਹੀਦ ਹੋਣਗੇ, वाह वाह ਸ਼ਹੀਦਾਂ ਦੀਆਂ ਲਾਈਨਾਂ ਲੱਗ ਜਾਣਗੀਆਂ, ਸ਼ਾਹਾਂ ਦੇ ਤਾਜ ਡਿੱਗ ਪੈਣਗੇ, आहा ਉਹਨਾਂ ਦੇ ਤਖਤ ਡੋਲ ਜਾਣਗੇ, ਜਲਾਦਾਂ ਦੀਆਂ ਤਲਵਾਰਾਂ ਖੁੰਡੀਆਂ ਹੋ ਜਾਣਗੀਆਂ, ਪਰ ਸ਼ਹੀਦਾਂ ਦਾ ਸ਼ੌਕ ਨਹੀਂ ਪੂਰਾ ਕਰ ਸਕਣਗੀਆਂ। सच है ਲਾਸਾਨੀ ਕੁਰਬਾਨੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਉਹਨਾਂ ਲੀਹਾਂ ਤੇ ਚੱਲ ਕੇ ਫਿਰ ਮਹਾਨ ਯੋਧਿਆਂ ਨੇ वाहिगुरु ਕਿਸ ਤਰ੍ਹਾਂ ਕੌਮ ਦਾ ਮਹਾਂਦਰਾ ਸਵਾਰਿਆ, ਕਿਸ ਤਰ੍ਹਾਂ ਦੇਸ਼ ਦੀ ਵਿਗੜੀ ਨੂੰ ਸਵਾਰਿਆ। वाह वाह ਉਹਨਾਂ ਅਣਖੀਲੇ ਯੋਧੇ ਸੂਰਬੀਰਾਂ ਦੀ ਆਪਾਂ ਯਾਦ ਵਿੱਚ ਸਮੂਹ ਮੁਜ਼ੱਫਰਨਗਰ ਦੀਆਂ ਗਾਂਧੀ ਨਗਰ ਦੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਜੇ। ਆਓ ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦੁਹਰਾਈਏ, ਕੋਈ ਵੀ ਰਸਨਾਬਾਜ਼ੀ ਨਾ ਰਹੇ, ਸਭ ਮਾਈ ਭਾਈ ਫਤਿਹ ਦੇ ਸਿਮਰਨ ਨਾਲ ਜੁੜੋ ਔਰ ਉਸ ਸਿਮਰਨ ਦੇ ਮਿਲੇ ਬਲ ਵਿੱਚੋਂ ਦਾਸਰਿਆਂ ਨੂੰ ਕੁਝ ਬੋਲਣ ਦਾ ਬਲ ਬਖਸ਼ ਕਰੋ। ਫਤਿਹ ਇੱਕ ਸਿਮਰਨ ਹੈ वाहिगुरु ਜੋ ਦਸਮ ਪਾਤਸ਼ਾਹ ਮਹਾਰਾਜ ਨੇ ਸਾਨੂੰ ਅੰਮ੍ਰਿਤ ਛਕਾਉਣ ਵੇਲੇ ਬਖਸ਼ਿਸ਼ ਕੀਤੀ। ਅਸੀਂ ਇਹਨੂੰ ਚੰਗੀ ਤਰ੍ਹਾਂ ਸਮਝਿਆ ਨਹੀਂ, ਅਸੀਂ ਬਾਕੀ ਸ਼ਬਦਾਂ ਦਾ ਸਿਮਰਨ ਤੇ ਬਹੁਤ ਕਰਦੇ ਹਾਂ। ਕੋਈ 25-25 ਪਾਠ ਤੇ ਜਪਜੀ ਸਾਹਿਬ ਦੇ ਕਰਦਾ ਹੈ, ਸੁਖਮਣੀ ਸਾਹਿਬ ਦੇ ਨਾਂ ਦੇ ਨਾਲ ਸੁਸਾਇਟੀ ਬਣਾ ਕੇ ਸਾਰੇ ਹਿੰਦੁਸਤਾਨ ਵਿੱਚ ਚਲਾਈ ਗਈ ਹੈ। ਪਰ ਜਿਹੜੀ ਅਸਲ ਗੱਲ ਹੈ ਕਿ ਆਦਮੀ ਨੇ ਆਪਣੀ ਜ਼ਿੰਦਗੀ ਵਿੱਚ ਵਕਾਰਾਂ ਤੇ ਫਤਿਹ ਪਾਉਣੀ ਆ, ਤੇ ਫਿਰ ਇਸ ਨੇ ਉਹਨਾਂ ਦੁਸ਼ਮਣਾਂ ਤੇ ਫਤਿਹ ਪਾਉਣੀ ਆ ਜਿਹੜੇ ਸੱਚ ਦੇ ਖਿਲਾਫ ਲੜਦੇ ਆ। ਇਹ ਤਾਂ ਪਾਏਗਾ ਜੇ ਪਹਿਲਾਂ ਫਤਿਹ ਦਾ ਸਿਮਰਨ ਕਰੇਗਾ। वाह वाह ਫਤਿਹ ਇੱਕ ਸਿਮਰਨ ਹੈ। ਜਦੋਂ ਅਸੀਂ ਫਤਿਹ ਗਜਾਉਂਦੇ ਆ ਨਾ, ਦੋ ਵਾਰਾਂ ਵਾਹਿਗੁਰੂ ਦਾ ਪਵਿੱਤਰ ਨਾਮ ਚੇਤੇ ਆਉਂਦਾ ਜੀ, ਜਿਹੜਾ ਅਸੀਂ ਬਹੁਤ ਘੱਟ ਸਿਮਰਦੇ ਆ। ਜਗਿਆਸੂਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ, ਮਹਾਰਾਜ ਜੀ ਤੁਹਾਡੇ ਜਗਤ ਛੱਡ ਜਾਣ ਤੋਂ ਬਾਅਦ ਅਗਰ ਜੇ ਤੁਹਾਡਾ ਕਿਸੇ ਨੇ ਦਰਸ਼ਨ ਕਰਨਾ ਹੋਵੇ ਤੇ ਫਿਰ? ਉਹਨਾਂ ਆਖਿਆ ਮੈਂ ਖਾਲਸੇ ਵਿੱਚ ਹੋਵਾਂਗਾ। ਕਿਸੇ ਸਜੇ ਹੋਏ ਖਾਲਸੇ ਨੂੰ ਵੇਖ ਲਿਓ ਤੇ ਆਪਣੇ ਮਨ ਵਿੱਚ ਉਹਨੂੰ ਇਹ ਅਕੀਦਾ ਬਣਾ ਕੇ ਵੇਖਿਓ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਸਰੂਪ ਨੂੰ ਵੇਖ ਰਿਹਾ, ਮੈਂ ਤੁਹਾਨੂੰ ਉਹਦੇ ਵਿੱਚ ਬੈਠਾ ਦੱਸਾਂਗਾ, ਉਹੀ ਮੇਰਾ ਟਿਕਾਣਾ ਹੋਵੇਗਾ। ਬਾਕੀ ਦੁਨੀਆ ਦੇ ਪਕੰਬਰਾਂ ਨੇ ਆਪਣੀ ਉਮਤ ਨੂੰ ਇਹ ਮਾਣ ਨਹੀਂ ਜੇ ਦਿੱਤਾ। ਸ਼ਾਇਦ ਸਾਡੇ ਅੰਦਰ ਇਹ ਕਮੀ ਹੈ ਕਿ ਅਸੀਂ ਇਹਨੂੰ ਸੰਭਾਲ ਹੀ ਨਹੀਂ ਸਕੇ। ਸਵਾਲ ਕਰਨ ਵਾਲੇ ਫਿਰ ਸਵਾਲ ਕੀਤਾ, ਮਹਾਰਾਜ ਅਗਰ ਕੋਈ ਇਹੋ ਜਿਹਾ ਸਮਾਂ ਬਣ ਜੇ ਤੁਹਾਡਾ ਸਜਿਆ ਹੋਇਆ ਸਿੰਘ ਕੋਈ ਵੇਖਣ ਨੂੰ ਨਾ ਮਿਲੇ ਤੇ ਫਿਰ ਤੁਹਾਡਾ ਦਰਸ਼ਨ ਕਿਵੇਂ ਹੋਵੇ? ਸਵਾਲ ਕਰਨ ਵਾਲੇ ਵੀ ਬੜੇ ਅਜੀਬ ਹੁੰਦੇ ਆ। ਤਾੜਨੇ ਵਾਲੇ ਕਿਆਮਤ ਕੀ ਨਜ਼ਰ ਰੱਖते हैं। वाहिगुरु ਹਜੂਰ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਫਿਰ ਤੂੰ ਆਪਣੇ ਗਾਤਰੇ ਪਈ ਤਲਵਾਰ ਮਿਆਨ ਵਿੱਚੋਂ ਕੱਢ ਲਈ, आहा ਇਹਨੂੰ ਫਤਿਹ ਬੁਲਾ ਕੇ ਤੇ ਇਹਦੀ ਤਿੱਖੀ ਧਾਰ ਵੱਲੇ ਵੇਖੀ। वाह वाह ਮੈਂ ਤੈਨੂੰ ਤੇਗ ਦੀ ਤਿੱਖੀ ਧਾਰ ਦੇ ਵਿੱਚੋਂ ਨਜ਼ਰ ਆਉਂਗਾ। सच है ਤੇ ਜੇ ਮੈਨੂੰ ਸਿੰਘ ਵਿੱਚੋਂ ਲੱਭਣਾ ਨਾ, ਤੇ ਜਦੋਂ ਤੂੰ ਫਤਿਹ ਬੁਲਾਏਗਾ ਨਾ, ਉਦੋਂ ਮੈਂ ਤੈਨੂੰ ਦਿਸ ਪਾਂਗਾ।
ਫਤਿਹ ਇੱਕ ਸਿਮਰਨ ਹੈ ਜਿਹਦੇ ਵਿੱਚੋਂ ਸਹਿਬ ਗੁਰੂ ਗੋਬਿੰਦ ਸਿੰਘ ਦਾ ਦਰਸ਼ਨ ਹੁੰਦਾ। ਆਓ ਸਾਰੇ ਮਿਲ ਕੇ ਫਤਿਹ ਬੁਲਾਈਏ। ਬੰਦੇ ਦੀ ਕੋਈ ਸਮਰੱਥਾ ਨਹੀਂ ਕਿ ਉਹ ਕੋਈ ਗੁਰੂ ਦੀ ਗੱਲ ਕਰ ਸਕੇ। ਗੁਰੂ ਪੂਰਾ ਹੈ, ਮਨੁੱਖ ਅਧੂਰਾ ਹੈ, ਤੇ ਅਧੂਰਾ ਮਨੁੱਖ ਪੂਰੇ ਗੁਰੂ ਦੀ ਕੀ ਗੱਲ ਕਰੇਗਾ। ਮਨੁੱਖ ਜਿਹੜਾ ਪੰਜ ਭੂਤਕ ਸਰੀਰ ਦੇ ਅੰਦਰ ਘਿਰਿਆ, ਪਰਮੇਸ਼ਰ ਸਰੀਰ ਵਿੱਚ ਨਹੀਂ ਹੈ। ਪਰਮੇਸ਼ਰ ਬੇਹੱਦਾ ਹੈ ਤੇ ਬੇਹੱਦੇ ਪਰਮੇਸ਼ਰ ਦੀ ਇੱਕ ਹੱਦ ਵਾਲਾ ਜੀਵ ਕੀ ਗੱਲ ਕਰੇਗਾ। ਸਿੱਖ ਕਦੇ ਗੁਰੂ ਦੀ ਲਖਤਾ ਨਹੀਂ ਕਰ ਸਕਦਾ। ਸਿੱਖ ਤੇ ਗੁਰੂ ਦੇ ਪਿਆਰ ਦਾ ਪ੍ਰਤੀਕ ਹੈ ਤੇ ਪਿਆਰ ਵਿੱਚ ਕਦੇ ਅਕਲ ਕੰਮ ਨਹੀਂ ਆਉਂਦੀ, ਉੱਥੇ ਸ਼ਰਧਾ ਤੇ ਜਜ਼ਬਾ ਕੰਮ ਆਉਂਦਾ। ਆਓ ਬੇਨਤੀ ਕਰਾਂ, ਪਹਿਲਾਂ ਫਤਿਹ ਬੁਲਾਈਏ ਤੇ ਫਿਰ ਜੋ ਤੁਸੀਂ ਸਾਨੂੰ ਬੁੱਧੀ ਬਖਸ਼ੋਗੇ। ਮੈਂ ਆਪਣੇ ਸਮੇਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਕੁਝ ਕਹਿਣ ਦਾ ਯਤਨ ਕਰੂੰਗਾ। ਸਾਰੀ ਸੰਗਤ ਅਦਬ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਮਹਾਨ ਗੁਰਮਤਿ ਸਮਾਗਮ, ਸ਼ਹੀਦੀ ਸਮਾਗਮ ਰੱਖਿਆ। ਉਹ ਕੌਮਾਂ ਸਦਾ ਲਈ ਮਲੀਆ ਮੇਟ ਹੋਇਆ ਕਰਦੀਆਂ, ਸਲੇਟ ਦੇ ਕੱਚੇ ਅੱਖਰਾਂ ਮਿਟ ਜਾ ਕਰਦੀਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ। ਇਤਿਹਾਸ ਕੌਮਾਂ ਦੀ ਜਿੰਦ ਜਾਨ ਤੇ ਪਥ ਪ੍ਰਦਰਸ਼ਕ ਹੋਇਆ ਕਰਦੇ। ਆਹੋ। ਜੋ ਸਮੇਂ-ਸਮੇਂ ਤੇ ਡਿੱਗਦੀ ਢਹਿੰਦੀ ਡੋਲਦੀ ਕੌਮ ਨੂੰ ਉਹਦੇ ਗੌਰਵਮਈ ਵਿਰਸੇ ਤੋਂ ਜਾਣੂ ਕਰਵਾ ਕੇ ਉਹਨੂੰ ਸੱਚੀ ਗਵਾਹੀ ਦੀ ਪ੍ਰੇਰਨਾ ਦੇ ਕੇ ਜਾਗਰੂਕ ਕਰਨ। ਵਾਹ ਵਾਹ। ਤੇ ਉਸ ਨੂੰ ਲੜ ਮਰਨ ਤੇ ਕੁਝ ਕਰ ਗੁਜ਼ਰਨ ਦੇ ਸਮਰੱਥ ਬਣਾਉਣ ਲਈ ਇਤਨੀ ਤਾਕਤ ਰੱਖਦੇ ਹਨ। ਸਿੱਖ ਕੌਮ ਨੂੰ ਆਪਣੇ ਅਦੁੱਤੀ ਆਹਾ। ਵਡਮੁੱਲੇ ਇਤਿਹਾਸ ਉੱਤੇ ਮਾਣ ਹੈ ਜਿਹਦਾ ਦੁਨੀਆ ਭਰ ਵਿੱਚ ਕੋਈ ਸਾਨੀ ਨਹੀਂ। ਸੱਚ ਹੈ। ਜਿਸ ਮਹਾਂਪੁਰਸ਼ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ। ਇੱਕ ਕਵੀ ਕਹਿੰਦਾ, ਉਹ ਆਂਦਾ ਸਫਲ ਤਿਨਾਂ ਦਾ ਜੀਵਿਆ ਬਾਹੂ, ਕਬਰ ਜਿਨ੍ਹਾਂ ਦੀ ਜੀਵੇ। ਜਿਨ੍ਹਾਂ ਦੀ ਜੀਵੇ ਆਂਦਾ ਅਸਲ ਜੀਣਾ ਉਹਨਾਂ ਦਾ ਜਿਨ੍ਹਾਂ ਨੂੰ ਬਾਅਦ ਚ ਵੀ ਯਾਦ ਕੀਤਾ ਜਾਂਦਾ। ਆਹਾ। 20ਵੀਂ ਸਦੀ ਦੇ ਮਹਾਨ ਯੋਧੇ, ਸਿੱਖ ਕੌਮ ਦੀ ਨੌਜਵਾਨਾਂ ਦੀ ਦਿਲਾਂ ਦੀ ਧੜਕਣ, ਮਰਦੇ ਮੁਝਾਤ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ। ਵਾਹ ਵਾਹ। ਕੌਣ ਨਹੀਂ ਉਹਨਾਂ ਨੂੰ ਜਾਣਦਾ। ਸੱਚ ਹੈ। ਨੌਜਵਾਨੋ, ਮੈਂ ਉਹਨਾਂ ਦੇ ਦਰਸ਼ਨ ਕੀਤੇ ਆ, ਮੈਂ ਉਹਨਾਂ ਦੀ ਸੰਗਤ ਕੀਤੀ ਆ। ਉਹ ਜਿੱਧਰ ਨੂੰ ਲੰਘ ਜਿਆ ਕਰਦੇ ਸੀ ਨਾ, ਨੀਲੀਆਂ ਪੀਲੀਆਂ ਦਸਤਾਰਾਂ ਸਿੰਘਾਂ ਦੇ ਸਿਰਾਂ ਤੇ ਸੋਭਦੀਆਂ ਸੀ। ਵਾਹ ਵਾਹ ਵਾਹ। ਉਹਨਾਂ ਦੇ ਇੱਕ ਹੁਕਮ ਤੋਂ ਸਿੱਖ ਖੂਨ ਦੇ ਖਾਲ ਵਗਾ ਦਿਆ ਕਰਦੇ ਸੀ। ਓਹੋ। 3 ਲੱਖ ਨੌਜਵਾਨ ਗੱਭਰੂ ਦੀ ਲਿਸਟ ਸੰਤ ਬਾਬਾ ਜਰਨੈਲ ਸਿੰਘ ਦੇ ਹੱਥ ਵਿੱਚ ਸੀ, ਜਿਹੜੇ ਆਪਣੇ ਹੱਕਾਂ ਦੀ ਖਾਤਰ ਐ ਜਾਨਾਂ ਤਲੀ ਤੇ ਰੱਖੀ ਬੈਠੇ ਸੀ। ਆਹਾ। ਅੱਜ ਪੁੱਤ ਪਿਓ ਦੇ ਆਖੇ ਨਹੀਂ ਲੱਗਦਾ। ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ ਸੀ। ਪਿੰਡ ਰੋਡੇ ਦੇ ਵਿੱਚ ਉਹਨਾਂ ਦਾ ਜਨਮ ਬਾਪੂ ਜੋਗਿੰਦਰ ਸਿੰਘ ਦੇ ਗ੍ਰਹਿ ਵਿਖੇ ਹੋਇਆ 1947 ਵਿੱਚ। ਉਹਨਾਂ ਦਾ ਮੁੱਢਲਾ ਜੀਵਨ, ਮੈਂ ਉਹਨਾਂ ਦੇ ਪਿੰਡ ਰੋਡੇ ਜਾਣ ਦਾ ਬੜੀ ਵਾਰ ਸੁਭਾਗ ਸਮਾਂ ਪ੍ਰਾਪਤ ਹੋਇਆ। ਮੈਨੂੰ ਉਹਨਾਂ ਦੇ ਪਰਿਵਾਰ ਦੇ ਕੋਲ ਉਹਨਾਂ ਦਾ ਜੀਵਨ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਉਹਨਾਂ ਦੇ ਵੱਡੇ ਭਰਾ ਕੈਪਟਨ ਹਰਚਰਨ ਸਿੰਘ ਜੀ ਦੱਸ ਰਹੇ ਸੀ ਵੀ ਬਾਬਾ ਜਰਨੈਲ ਸਿੰਘ ਜੀ 3 ਕਲਾਸ 'ਚ ਪੜ੍ਹ ਰਹੇ ਸੀ ਤੇ ਝੋਲਾ ਰੱਖ ਕੇ ਤੇ ਆ ਕੇ ਲੰਮੇ ਪੈ ਗਏ। ਉਹਨਾਂ ਦੇ ਪਿਤਾ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਕਹਿਣ ਲੱਗੇ, ਉਹ ਪਚੰਗੀਆ, ਉਹ ਤੂੰ ਬਹੁਤ ਹਲਵਾਉਂਦਾ ਆਇਆ, ਤੈਨੂੰ ਬਹੁਤ ਥਕੇਵਾਂ ਚੜਿਆ, ਉੱਠ ਕੇ ਤੇ ਮੈਨੂੰ ਜਪਜੀ ਸਾਹਿਬ ਦੇ ਪਾਠ ਸੁਣਾ। ਪਿਤਾ ਦਾ ਬਚਨ ਮੰਨ ਕੇ ਤੇ 5 ਜਪਜੀ ਸਾਹਿਬ ਦੇ ਪਾਠ ਸੁਣਾਏ। ਫਿਰ 5 ਤੋਂ 10, 10 ਤੋਂ 15, 15 ਤੋਂ 25 ਇਹੋ ਜੀ ਬਾਣੀ ਦੇ ਨਾਲ ਲੱਗਣ ਲੱਗੀ। 101 ਪਾਠ ਨਿੱਤਾ ਪ੍ਰਤੀ ਵਾਈ ਜੋਤੀ ਦਾ ਕੰਮ ਕਰਦੇ ਹੋਏ ਤੇ ਮਾਲ ਡੰਗਰ ਨੂੰ ਸੰਭਾਲਦੇ ਕਰਿਆ ਕਰਦੇ ਸੀ। ਸਤਿ ਸ੍ਰੀ ਅਕਾਲ। ਵੱਡੇ ਮਹਾਂਪੁਰਸ਼ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨਾਂ ਦੇ ਘਰ ਵਿੱਚ ਆਏ ਆਹਾ। ਤੇ ਕਹਿਣ ਲੱਗੇ, ਭਾਈ ਜੋਗਿੰਦਰ ਸਿੰਘ, ਕਿੰਨੇ ਭਜੰਗੀ ਤੇਰੇ, ਕਿੰਨੇ ਪੁੱਤਰ ਆ? ਆਂਦਾ ਜੀ ਗੁਰੂ ਦੀ ਕਿਰਪਾ ਨਾਲ 7 ਪੁੱਤਰ ਆ, 7। ਇਹ 7 ਭਰਾ ਸਨ ਬਾਬਾ ਜਰਨੈਲ ਸਿੰਘ ਹੁਣੀ। 2 ਇੱਕ ਮਾਂ ਦੇ ਤੇ 5 ਇੱਕ ਮਾਂ ਦੇ। ਮਾਵਾਂ ਇਹਨਾਂ ਦੀਆਂ 2 ਸਨ। ਭਾਈ ਵੀਰ ਸਿੰਘ ਤੇ ਬਾਬਾ ਜਰਨੈਲ ਸਿੰਘ ਜੀ ਇੱਕ ਮਾਂ ਦੇ ਸਨ, 5 ਦੂਜੀ ਦੇ ਸਨ। ਆਹਾ।
ਕਹਿਣ ਲੱਗੇ ਫਿਰ ਸਾਨੂੰ ਕਿਹੜਾ ਦੇਣਾ ਹੀ, ਆਂਦੇ ਵੀ ਜਿਹੜਾ ਮਰਜ਼ੀ ਲੈ ਜਾਓ। ਉਹਨਾਂ ਫਿਰ ਇਸ ਭੁਜੰਗੀ ਤੇ ਹੱਥ ਰੱਖਿਆ ਵੀ ਆਹ ਸਾਨੂੰ ਛੋਟਾ ਭੁਜੰਗੀ ਜਰਨੈਲ ਸਿੰਘ ਦੇ ਦਿਓ। ਹਾਂ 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 ਜਦੋਂ ਜਥੇ 'ਚ ਭਰਤੀ ਹੋਇਆ, ਇੰਨੀ ਗੁਰੂ ਦੀ ਰਹਿਮਤ ਹੋਈ, 8 ਘੰਟਿਆਂ ਦੇ ਵਿੱਚ ਆਸਾ ਦੀ ਵਾਰ ਛੱਕਿਆ ਸਮੈਤ ਜਵਾਨੀ ਯਾਦ ਕਰਕੇ ਮਹਾਂਪੁਰਸ਼ਾਂ ਨੂੰ ਸੁਣਾਈ 8 ਘੰਟਿਆਂ 'ਚ। ਕਿੰਨੀ ਉਹਨਾਂ ਦੀ ਤੀਕਸ਼ਣ ਬੁੱਧੀ ਸੀ। ਸੰਤ ਬਾਬਾ ਜਰਨੈਲ ਸਿੰਘ ਜੀ, ਉਹਨਾਂ ਦੀ ਕਿੰਨੀ ਬੰਦਗੀ ਸੀ। ਉਹਨਾਂ ਦੇ ਵੱਡੇ ਪੁੱਤਰ ਈਸਰ ਸਿੰਘ ਜਿਹੜੇ ਜਲੰਧਰ ਵਿਖੇ ਇਸ ਟਾਈਮ ਰਹਿੰਦੇ ਆ, ਉਹ ਇੱਕ ਦਿਨ ਬਿਮਾਰ ਹੋ ਗਏ। ਅੱਧੀ ਰਾਤ ਦਾ ਸਮਾਂ ਸੀ। ਉਹਨਾਂ ਦੇ ਭਤੀਜੇ ਭਾਈ ਜਸਵੀਰ ਸਿੰਘ ਜੀ ਰੋਡੇ ਜਿਹੜੇ ਨੰਦੀ ਸਾਹਿਬ ਕਥਾ ਕਰ ਰਹੇ ਸੀ, ਉਹਨਾਂ ਦੇ ਸਗੇ ਭਤੀਜੇ ਅੱਜ ਦੀ ਕਥਾ ਸੁਣਨ ਆਂਦੇ ਅੱਧੀ ਰਾਤ ਹੋਈ ਤੇ ਮੈਨੂੰ ਕਹਿਣ ਲੱਗਾ ਜਸਵੀਰ ਸਿੰਘਾ ਚੱਲ ਕਿਸੇ ਬੈਗ ਨੂੰ ਲੈ ਕੇ ਚੱਲੀਏ। ਤੇ ਮੈਂ ਕਿਹਾ ਵੀ ਅੱਧੀ ਰਾਤ ਕਿਹੜੇ ਬੈਗ ਨੂੰ ਖਾਣਾ। ਭਜੰਗੀ ਨੂੰ ਚੁੱਕਿਆ ਤੇ ਸ੍ਰੀ ਗੋਇੰਦਵਾਲ ਸਾਹਿਬ ਆ ਗਏ। 84 ਪੌੜੀਆਂ ਗੁਰੂ ਅਮਰਦਾਸ ਜੀ ਦੀ ਉਹ ਪੌੜੀ। ਮੈਨੂੰ ਕਹਿਣ ਲੱਗੇ ਵੀ ਇਹਨੂੰ ਪਾਣੀ ਦਾ ਇਸ਼ਨਾਨ ਕਰਾ ਦੇ ਪੌੜੀ 'ਚ। ਜਦੋਂ ਮੈਂ ਕਿਹਾ ਚਾਚਾ ਜੀ ਇਸ ਭਜੰਗੀ ਨੂੰ ਤੇ ਇੰਨਾ ਬੁਖਾਰ ਤੇ ਆਇਆ ਕਿ ਇਹ ਮੇਰੇ ਸਰੀਰ ਨੂੰ ਵੀ ਗਰਮ ਕਰੀ ਜਾਂਦਾ। ਹਾਂ ਹਾਂ ਕਿਤੇ ਤੱਤਾ ਠੰਡਾ ਹੋ ਜਾਏ ਹੋਗਾ ਕੋਈ ਘਟਨਾ ਵਾਪਰ ਦੇ। ਕੱਲ੍ਹ ਨੂੰ ਫਿਰ ਦੁਨੀਆ ਨਾਲ ਗੱਲ ਹੀ ਕੀਤੀ, ਮੇਰੇ ਪੁੱਛੋ ਭਜੰਗੀ ਨੂੰ ਚੁੱਕ ਲਿਆ, 5 ਵਾਰ ਉਹਦਾ ਇਸ਼ਨਾਨ ਕਰਾਤਾ ਤੇ ਕਹਿਣ ਲੱਗਾ ਜਾ ਇਹਨੂੰ ਬਾਹਰ ਲੈ ਜਾਓ। ਹਾਂ ਹਾਂ ਉਹਨਾਂ ਨੇ ਪੌੜੀਆਂ ਚੜ੍ਹਦਾ ਜਾ ਰਿਹਾ ਸੀ ਤੇ ਬੁਖਾਰ ਚੜ੍ਹਦਾ ਜਾ ਰਿਹਾ ਸੀ। ਵਾਹਿਗੁਰੂ ਉਹਨਾਂ ਦਾ ਗੁਰੂ ਤੇ ਕਿੰਨਾ ਭਰੋਸਾ ਸੀ। ਜਦੋਂ ਕਿਤੇ ਜਿਸ ਤਰ੍ਹਾਂ ਸੰਤ ਬਾਬਾ ਗੁਰਬਖਸ਼ ਸਿੰਘ ਜੀ ਦਾ ਪਲੇਖਾ ਸਾਹਿਬ ਦੀ ਧਰਤੀ ਤੇ ਬੜਾ ਸਨੇਹ ਸੀ, ਵਾਹਿਗੁਰੂ ਇਸ ਤਰ੍ਹਾਂ ਸੰਤ ਬਾਬਾ ਕਰਤਾਰ ਸਿੰਘ ਜੀ ਦਾ ਸ੍ਰੀ ਅਨੰਦਪੁਰ ਸਾਹਿਬ ਨਾਲ ਬੜਾ ਸਨੇਹ ਸੀ। ਤੇ ਇਸੇ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਹਾਂ ਹਾਂ ਜਦੋਂ ਕਿਤੇ ਚਮਕੌਰ ਦੇ ਲਾਗੇ ਜਾ ਕਰਦੇ ਸੀ ਨਾ, ਚਮਕੌਰ ਦੀ ਗੜੀ ਦੇ ਦਰਸ਼ਨ ਕਰਨ ਤੋਂ ਬਿਨਾਂ ਕਦੇ ਉਹ ਵਾਪਸ ਨਹੀਂ ਸੀ ਮੁੜਿਆ ਕਰਦੇ। ਹਾਂ ਹਾਂ ਇੱਕ ਦਿਨ ਤੀਰ ਦੀ ਨੋਕ ਦੇ ਨਾਲ ਦੱਸ ਰਿਹਾ ਸੀ ਵੀ ਇੱਥੇ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਸੀ, ਵਾਹਿਗੁਰੂ ਉੱਥੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ, ਉੱਥੇ ਭਾਈ ਮੋਹਕਮ ਸਿੰਘ ਤੇ ਉੱਥੇ ਭਾਈ ਸਾਹਿਬ ਸਿੰਘ। ਸਿੰਘਾਂ ਨੇ ਨੂੰ ਪੁੱਛਿਆ ਮਹਾਂਪੁਰਸ਼ੋ ਉਦੋਂ ਤੁਸੀਂ ਕਿੱਥੇ ਸੀ? ਹਾਂ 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 ਕਹਿਣ ਲੱਗੇ ਨਹੀਂ ਨਹੀਂ ਇਹ ਤੇ ਵੱਡੇ ਮਹਾਂਪੁਰਸ਼ ਦੱਸਿਆ ਕਰਦੇ ਸੀ। ਵਾਹਿਗੁਰੂ ਕਹਿਣ ਤੋਂ ਇੱਕ ਉਹ ਪੁਰਾਤਨ ਰੂਹ ਸੀ ਜਿਨ੍ਹਾਂ ਚਮਕੌਰ ਦੀ ਗੜੀ ਦਾ ਸਾਕਾ ਹਾਂ ਹਾਂ ਇੱਕ ਨਾ ਫਿਰ ਤਾਜ਼ਾ ਕਰਕੇ ਵਿਖਾਇਆ। ਵਾਹ ਵਾਹ ਉਹਨਾਂ ਦੇ ਨਾਲ ਕਿਹੋ ਜੇ ਯੋਧੇ, ਭਾਈ ਸੁਰਿੰਦਰ ਸਿੰਘ ਸੋਢੀ ਵਰਗੇ। ਵਾਹ ਓਏ ਉਹ ਸੋਢੀ ਹਾਂ ਹਾਂ ਜਿਹੜਾ ਰੇਲ ਦੀ ਪਟੜੀ ਉੱਤੇ 3 ਕਿਲੋਮੀਟਰ ਮੋਟਰਸਾਈਕਲ ਚਲਾ ਜਾਇਆ ਕਰਦਾ ਸੀ। 3 ਕਿਲੋਮੀਟਰ। ਇਹ ਮੈਂ ਨਹੀਂ ਕਹਿ ਰਿਹਾ, ਉਹਨਾਂ ਦੇ ਤੁਸੀਂ ਬਚਨ ਅੱਜ ਵੀ ਸੁਣ ਸਕਦੇ ਜੇ ਸੰਤਾਂ ਦੇ। ਕਿਹੋ ਜਿਹੇ ਜਰਨੈਲ ਜੰਗੀ ਜਰਨੈਲ ਬਾਬਾ ਠਾਰਾ ਸਿੰਘ ਵਰਗੇ ਆ ਉਹਨਾਂ ਦੀ ਚੜ੍ਹਤ ਸਮੇਂ ਦੀਆਂ ਸਰਕਾਰਾਂ ਉਹਨਾਂ ਕੋਲੋਂ ਕਿਤਨਾ ਥਰੀਅਰ ਕੰਬਦੀਆਂ ਸਨ। ਲੈਣਾ ਬੜੀਆਂ ਕਾਬਲੇ ਗੌਰ ਉਹਨਾਂ ਦੇ ਸਮੁੱਚੇ ਜੀਵਨ ਦੀਆਂ ਭਾਈ। ਚੜਿਆ ਸੂਰਜ ਵਾਂਗਰਾ ਕੁਝ ਹੀ ਵਿੱਚ ਸਾਲਾ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ। ਉਹ 20ਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਪਿੰਡਰਾਂ ਵਾਲੇ ਸ਼ਹਿਰ ਤੋਂ ਡਰੀਆਂ ਸਰਕਾਰਾਂ। ਚੜਿਆ ਸੂਰਜ ਵਾਂਗਰਾ ਕੁਝ ਹੀ ਵਿੱਚ ਸਾਲਾ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ। ਉਹ 20ਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਪਿੰਡਰਾਂ ਵਾਲੇ ਸ਼ਹਿਰ ਤੋਂ ਡਰੀਆਂ ਸਰਕਾਰਾਂ। ਜਿਸ ਦੇ ਕੀ ਇੱਕ ਬੋਲ ਵਿੱਚ ਸੀ ਕੌਮੀ ਜਜ਼ਬਾ, ਅਣਖਿਆਲ ਨਾਲ ਜੀਵਣਾ ਦੱਸਦਾ ਹਰ ਮਜਬਾ। ਉਹ ਝੂਠਿਆਂ ਨੂੰ ਨਹੀਂ ਪਾਉਂਦੀਆਂ ਮਰਦਾਂ ਦੀਆਂ ਡਾਰਾਂ, ਪਿੰਡਰਾਂ ਵਾਲੇ ਸ਼ਹਿਰ ਤੋਂ
ਰੋਜ਼ ਨੇ ਜਨਮ ਲੈਂਦੇ ਬੇਗੈਰਤ ਰੋਜ਼ ਨੇ ਰੋਜ਼ ਨੇ ਜਨਮ ਲੈਂਦੇ ਐ ਪਰ ਜੰਮਦੇ ਮਰਦ ਦਲੇਰ ਫਿਰਦੇ ਤੇ ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ ਉਹ ਪੂਰੇ ਕੋਲ ਪੂਰੇ ਕੋਲ ਇਕਰਾਰ ਨਿਭਾਉਣ ਵਿਰਲੇ ਓਏ ਜਦੋਂ ਯਾਰ ਦੇ ਜਦੋਂ ਯਾਰ ਦੇ ਹੱਥ ਤਲਵਾਰ ਹੋਏ ਉਹ ਭੇਟਾ। ਤੇ ਭੇਟਾ ਸੀਸ ਦੀ ਉਦੋਂ ਚੜਾਉਣ ਵਿਰਲੇ ਅਮਰ ਵਸੇ ਓਏ ਅਮਰ ਵਸੇ ਪਰਮਾਤਮਾ ਦਿਲ ਅੰਦਰ ਆਹਾ। ਤੇ ਦੀਦ ਪਾਉਣ ਲਈ ਸੀਸ ਝੁਕਾਉਣ ਵਿਰਲੇ ਕੌਣ ਹੀ ਵਿਰਲੇ ਵਿਰਲੀਆਂ ਮਾਵਾਂ ਇਹੋ ਜਿਹੇ ਮਰਦ ਪੈਦਾ ਕਰਦੀਆਂ। ਵਾਹ ਵਾਹ ਮੇਰੇ ਬਜ਼ੁਰਗ ਬੈਠੇ ਮਾਤਾਵਾਂ ਬੈਠੀਆਂ ਜਿਨ੍ਹਾਂ ਨੇ ਬਹੁਤ ਸਾਰਾ ਸੀਨ ਉਸ ਵੇਲੇ ਪਿੰਡਿਆਂ ਤੇ ਹਟਾਇਆ ਹੋਵੇਗਾ। ਭਾਈ ਅਵਤਾਰ ਸਿੰਘ ਜੀ ਇਧਰ ਗੁਰੂ ਕੀਆਂ ਲਾਡਲੀਆਂ ਫੌਜਾਂ ਨੌਜਵਾਨਾਂ ਨੂੰ ਨਹੀਂ ਪਤਾ ਵੀ ਭਾਰਤ ਦੀ ਸਰਕਾਰ ਦੇ ਨਾਲ ਸੰਤਾਂ ਦੀ ਕਿਉਂ ਲੜਾਈ ਸੀ। ਵਾਹਿਗੁਰੂ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਗੋਰੀ ਸਰਕਾਰ ਨੂੰ ਕੱਢਣ ਵਾਸਤੇ 93% ਕੁਰਬਾਨੀਆਂ ਕੱਲੀਆਂ ਸਿੱਖਿਆਂ ਦੀਆਂ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ। ਵੱਡੇ ਵਡੇਰੇ ਸਾਡੇ ਫਾਂਸੀਆਂ ਤੇ ਚੜੇ ਆਹੋ ਜਿਨ੍ਹਾਂ ਨੂੰ ਕਾਲੇ ਪਾਣੀ ਭੇਜਿਆ ਗਿਆ ਪਰ ਅਸੀਂ ਉਸ ਆਜ਼ਾਦ ਦੇਸ਼ ਦੇ ਵਿੱਚ ਅੱਜ ਅਸੀਂ ਗੁਲਾਮ ਹਾਂ। ਆਹੋ ਫਸਲ ਅਸੀਂ ਬੀਜਦੇ ਹਾਂ ਮੋਲੇ ਦਾ ਦਿੱਲੀ ਦਰਬਾਰ ਬੰਦ। ਆਹੋ ਜਿਹੜੀ ਉਸ ਵੇਲੇ ਕਣਕ ਜ਼ਿਮੀਦਾਰ ਦੀ 154 ਰੁਪਏ ਕੁਇੰਟਲ ਨੂੰ ਖਰੀਦੀ ਜਾਂਦੀ ਸੀ ਉਹੋ ਹੀ ਕਣਕ ਬਾਹਰ ਜਾ ਕੇ 350 ਰੁਪਏ ਕੁਇੰਟਲ ਨੂੰ ਵਿਕਦੀ ਹੈ। ਜਿਹੜਾ ਉਤਲਾ 200 ਰੁਪਇਆ ਮੁਨਾਫਾ ਉਹ ਦਿੱਲੀ ਦੀ ਸਰਕਾਰ ਤੇ ਦੇਸ਼ ਦਾ ਵਪਾਰੀ ਰਲ ਕੇ ਖਾਂਦਾ ਸੀ। ਆਹੋ ਜਿਹਨੂੰ ਇਹ ਨਹੀਂ ਪਤਾ ਵੀ ਕਣਕ ਬੂਟੇ ਨੂੰ ਲੱਗਦੀ ਕਿ ਵੱਲ ਨੂੰ ਲੱਗਦੀ ਹੈ। ਜਿੰਨੇ ਵਾਹੀ ਕਰਨੀ ਬੀ ਪਾਉਣੇ ਖਾਦਾਂ ਪਾਉਣੀਆਂ ਦਵਾਈਆਂ ਪਾਉਣੀਆਂ 6-6 ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਉਸ ਫਸਲ ਨੂੰ ਪਾਲਣਾ ਉਹਨੂੰ ਤੇ 150 ਰੁਪਇਆ ਕੁਇੰਟਲ ਤੇ ਜਿਹੜਾ ਦਿੱਲੀ ਬੈਠਾ ਹੈਲੋ ਕਰਕੇ ਬੋਰੀਆਂ ਭਰਾਈ ਜਾਂਦਾ 200 ਰੁਪਇਆ ਮੁਨਾਫਾ ਉਥੇ ਉਹ ਬੈਠਾ ਹੀ ਲਈ ਜਾਂਦਾ। ਆਹੋ ਜਿਹੜੇ ਜ਼ਿਮੀਂਦਾਰ ਦੇ ਵਧੀਆ ਬਾਸਮਤੀ ਦੇ ਚੌਲ ਸੈਂਟਰ ਸਰਕਾਰ ਉਸ ਵੇਲੇ 550 ਰੁਪਏ ਨੂੰ ਖਰੀਦਦੀ ਸੀ ਉਹੋ ਹੀ ਚੌਲ ਇਰਾਨ ਵਿੱਚ ਜਾ ਕੇ 1650 ਰੁਪਏ ਕੁਇੰਟਲ ਨੂੰ ਵਿਕਦੇ ਆ। ਆਹੋ ਜਿਹੜਾ ਬਾਲਾਰੂਸ ਟਰੈਕਟਰ ਰਸ਼ੀਆ ਦਾ ਬਣਿਆ ਬੜਾ ਪੱਕਾ ਟਰੈਕਟਰ ਉਹ ਬਾਹਰੋਂ ਤੇ ਕੇਵਲ 32000 ਦਾ ਆਉਂਦਾ ਸੀ ਪਰ ਦਿੱਲੀ ਦੀ ਸਰਕਾਰ ਸਾਨੂੰ ਟੈਕਸ ਲਾ ਕੇ ਜ਼ਿਮੀਂਦਾਰਾਂ ਨੂੰ ਉਹੋ ਹੀ ਟਰੈਕਟਰ 92000 ਦਾ ਦਿੱਤਾ ਜਾਂਦਾ ਸੀ। ਆਹੋ ਇਹ ਲੁੱਟ ਬੰਦ ਕਰਨ ਵਾਸਤੇ ਸੰਤਾਂ ਨੇ ਮੋਰਚਾ ਲਾਇਆ ਸੀ ਵੀ ਸੈਂਟਰ 4 ਮਹਿਕਮੇ ਆਪਣੇ ਕੋਲ ਰੱਖ ਲਏ ਡਾਕ ਦਾ ਕਰੰਸੀ ਦਾ ਰੇਲ ਦਾ ਤੇ ਫੌਜ ਦਾ ਬਾਕੀਆਂ ਵਿੱਚੋਂ ਆਪਣੀ ਲੱਤ ਕੱਢ ਦੇ। ਆਹੋ ਪੰਜਾਬ ਵਿੱਚ ਭਾਵੇਂ ਸਰਕਾਰ ਅਕਾਲੀਆਂ ਦੀ ਹੋਵੇ ਭਾਵੇਂ ਕਾਂਗਰਸੀਆਂ ਦੀ ਹੋਵੇ ਇਹਦੇ ਵਿੱਚ ਦਿੱਲੀ ਦਰਬਾਰ ਦਖਲ ਨਾ ਦੇਵੇ। ਅਸੀਂ ਆਪਣੇ ਜਿਨਸਾਂ ਦੇ ਜਿਹੜੇ ਮੁੱਲ ਆ ਉਹ ਆਪ ਬਾਹਰਲੀਆਂ ਕੰਟਰੀਆਂ ਨਾਲ ਤੈਅ ਕਰਾਂਗੇ। ਗੁਰੂ ਕੇ ਸਿੱਖੋ ਪਰ ਇਹ ਕਿੱਥੋਂ ਪਾਉਂਦਾ ਸੀ ਜਿਹੜੇ ਵਿਹਲੜ ਬੰਦੇ ਵਿਹਲੇ ਰਹਿ ਕੇ ਖਾਣ ਵਾਲੇ ਆ। ਨਵੇਂ ਦਿਨ ਕੋਈ ਨਵਾਂ ਕਾਰਾ ਹੁੰਦਾ ਸੀ। ਮੇਰੇ ਹਿੰਦੂ ਵੀਰ ਵੀ ਇੱਥੇ ਬੈਠੇ ਆ ਸੁਲਝੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੀਏ। ਜੇ ਤੇ ਆਖਣ ਵੀ ਸਾਡਾ ਮਥੁਰਾ ਸ਼ਹਿਰ ਪਵਿੱਤਰ ਕਰ ਦਿਓ ਵੀ ਇੱਥੇ ਬੀੜੀ ਸਿਗਰਟ ਤਮਾਕੂ ਦੀ ਸ਼ਰਾਬ ਦੀ ਮਾਸ ਦੀ ਦੁਕਾਨ ਨਾ ਹੋਵੇ ਤੇ ਸ਼ਹਿਰ ਸਿੱਖ ਇਹਨਾਂ ਸਹਿਮਤ ਹੋ ਜਾਣ। ਜੇ ਆਖੇ ਵੀ ਹਰਿਦੁਆਰ ਸ਼ਹਿਰ ਵੀ ਇਹ ਕਿਸੇ ਪਵਿੱਤਰ ਸਥਾਨ ਹੈ ਇਹ ਰਿਖੀਆਂ ਮੁਨੀਆਂ ਦੀ ਧਰਤੀ ਇਹਨੂੰ ਵੀ ਪਵਿੱਤਰ ਕਰਾਰ ਦਾ ਦਰਜਾ ਦਿੱਤਾ ਜਾਵੇ ਸਿੱਖ ਇਹਦੇ ਨਾਲ ਵੀ ਸਹਿਮਤ ਹੋ ਜਾਣ। ਤੇ ਜੇ ਸਿੱਖ ਆਪਣੀ ਮੰਗ ਰੱਖਣ ਵੀ ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਵਸਾਇਆ ਹੋਇਆ ਸ਼ਹਿਰ ਆ ਉਹਨਾਂ ਤੁੰਗ ਪਿੰਡ ਦੇ ਜ਼ਿਮੀਂਦਾਰ ਦੇ ਕੋਲੋਂ 700 ਰੁਪਏ 'ਚ 500 ਵਿਗਾ ਜ਼ਮੀਨ ਲੈ ਕੇ ਸਰੋਵਰ ਦਾ ਟੱਪ ਲਾਇਆ ਸੀ ਵੀ ਇਸ ਸ਼ਹਿਰ ਨੂੰ ਵੀ ਪਵਿੱਤਰ ਕਰਾਰ ਦਾ ਦਰਜਾ ਦਿੱਤਾ ਜਾਵੇ। ਮੀਟ ਸ਼ਰਾਬ ਤਮਾਕੂ ਬੀੜੀ ਦੀ ਇੱਥੇ ਕੋਈ ਦੁਕਾਨ ਨਾ ਹੋਵੇ ਤੇ ਫਿਰ ਇਹਨਾਂ ਨੂੰ ਚਨਾਲ ਚੌਂਕੜੀ ਨੂੰ ਅੱਗ ਲੱਗ ਜੇ। ਸਿੱਖ ਸਟੂਡੈਂਟ ਦੇ ਫੈਡਰੇਸ਼ਨ ਦੇ ਸਿੰਘਾਂ ਨੇ ਇੱਕ ਬੈਨਰ ਬਣਾ ਕੇ ਲਾਇਆ ਪੋਸਟਰ ਲਾਏ ਕੰਧਾਂ ਉੱਤੇ ਜਿਹੜੇ ਕਿਸੇ ਦੇ ਵੀ ਖਿਲਾਫ ਨਹੀਂ ਸੀ ਕਿਸੇ ਵੀ ਧਰਮ ਦੇ। ਅੰਮ੍ਰਿਤਸਰ ਪਵਿੱਤਰ ਸ਼ਹਿਰ ਤਮਾਕੂ ਹਰ ਧਰਮ ਲਈ ਜ਼ਹਿਰ ਇਹ ਕਿਸੇ ਦੇ ਵੀ ਖਿਲਾਫ ਨਹੀਂ ਸੀ। ਪਰ ਇਹਨਾਂ ਚੰਡਾਲ ਚੌਂਕੜੀ ਨੇ ਜਿਨ੍ਹਾਂ ਦੇਸ਼ ਨੂੰ ਖਰਾਬ ਕਰਨਾ ਸੀ
गुरु के सिखो उन्होंने वो पोस्टर पाड़े और एक डांग उत्ते बीड़ी के बंडल सिगरटां के बंडल बन के ते एक जलूस कढ़िया, इक्की दुक्की खैन नहीं देनी, सिर ते पगड़ी रहन नहीं देनी, ਰਹਿਣ ਨਹੀਂ ਦੇਣੀ। कछ कड़ा कंगा कृपान इनू भेजो पाकिस्तान। ये नारा लाया। इत्थे बस नहीं एक किरती सिख जेड़ा अपनी किरत करके दिहाड़ी करके साइकिल ते आ रहा सी, ओदी जबरदस्ती पग लाई गई, ओदी पग नूं भी डांग उत्ते टंगिया गया। तेज ਇਹਦੇ ਵਿੱਚ नारा फिर न लाया, इक्की दुक्की खैन नहीं देनी, सिर ते पगड़ी रहन नहीं देनी, कछ कड़ा कंगा कृपान इनू भेजो पाकिस्तान, बीड़ी सिगरेट पिएंगे हम शान से जिएंगे। ਓਹੋ इत्थे बस नहीं, वेखो वादा किन्ना कीता, ये काम एवें नहीं मगिया। ਆਹੋ वैसे तो 78 तो ही मग पिया सी। जदों निरंकारी कांड होया सी ते 13 सिंह शहीद किए गए सी। गुरु के सिखो इत्थे बस नहीं, गुरु रामदास महाराज का रेलवे स्टेशन एक मॉडल लगा है हरमंदर साहब का, उस मॉडल नूं भी वट्टे मार के ना थले तोड़ के सुटिया। गुरु रामदास की फोटो की भी बेअदबी की गई। संतां ने फिर चैलेंज किया, उन्हें आख्या तुसीं सिखां दी हुण पग्गां लाउण ते तुल गए जे, ਓਹੋ सानू हक ते की मिलने सी, साडी तुसीं पत लाउण ते भी तुल गए जे। ये पग जे साडी कल नूं इत्थे वापस ना आई ते इत्थे पता नहीं किन्नियां कुछ सिरियां लैण गईयां। ਹਾਏ चैलेंज करके संतां ने वो पग मंगाई ते एक ऐलान किया श्री मंजी साहब तो, जे छली राम गुली राम तुहाडी पग ला दे ते तुहाडे फिर जीण खड़ो की थुड़िया, जे जीवे पत लथी जाए ਸਭ ਹਰਾਮ। सब हराम जेदा किश खाए। सुनिए जो संतां ने तकरीर की थी, वो तकरीर का असर नौजवानों उत्ते किस तरह आया, लेना बड़ियां काबिले गौर इंज बयान कीतियां जा रही। ਪੁੱਤਰੋ ਦਸ਼ਮੇਸ਼ ਦਿਓ ਤੁਹਾਨੂੰ ਗਿੱਦੜ ਚੋਣ ਦਬਾਉਣਾ, ਇੱਕ ਵਾਰੀ ਖੁੱਸ ਗਿਆ ਵੇਲਾ ਫਿਰ ਹੱਥ ਨਹੀਂ ਆਉਣਾ। ਮੈਂ ਤੋੜ ਦਬਾਵਾਂਗਾ ਜਿਹੜਾ ਵਜਰ ਜ਼ਬਾਨੋਂ ਕਰਨਾ, ਜੇ ਚੋਣਾ ਗੈਰਤ ਨਾਲ ਸਿੱਖ ਲੋ ਅਣਖੇ ਆਣ ਲਈ ਮਰਨਾ। ਪੁੱਤਰੋ ਦਸ਼ਮੇਸ਼ ਦਿਓ ਤੁਹਾਨੂੰ ਗਿੱਦੜ ਚੋਣ ਦਬਾਉਣਾ, ਇੱਕ ਵਾਰੀ ਖੁੱਸ ਗਿਆ ਵੇਲਾ ਫਿਰ ਹੱਥ ਨਹੀਂ ਆਉਣਾ। ਮੈਂ ਤੋੜ ਦਬਾਵਾਂਗਾ ਜਿਹੜਾ ਵਜਰ ਜ਼ਬਾਨੋਂ ਕਰਨਾ, ਜੇ ਚੋਣਾ ਗੈਰਤ ਨਾਲ ਸਿੱਖ ਲੋ
ਅਮਰੀਕਾ ਛਕੜਾ ਕੰਘਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ। ਇੱਕੀ ਦੁੱਕੀ ਖੈਣ ਨਹੀਂ ਦੇਣੀ ਤੇ ਸਿਰ ਤੇ ਪਗੜੀ ਨਹੀਂ ਰਹਿਣ ਦੇਣੀ। ਉਹਦਾ ਨਾਂ ਸੀ ਹਰਬੰਸ ਲਾਲ ਖੰਨਾ। ਦੋ ਸਿੰਘ ਕਾਲੀਆਂ ਲੋਈਆਂ ਦੀਆਂ ਉਹਨਾਂ ਨੇ ਬੁਕਲਾਂ ਮਾਰੀਆਂ। ਉਹਦਾ ਮੈਡੀਕਲ ਸਟੋਰ ਆਪਣਾ ਸੀ। AK-47 ਸਿੰਘਾਂ ਦੇ ਕੋਲ ਕਹਿਣ ਲੱਗੇ ਲਾਲਾ ਜੀ ਸਾਨੂੰ ਗੋਲੀ ਚਾਹੀਦੀ ਹੈ। ਹਾਂ ਬਾਬਾ ਜੀ ਕਿਹੜੀ ਗੋਲੀ? ਹਾਂ ਤੇ ਗੋਲੀ ਉਹ ਚਾਹੀਦੀ ਵੀ ਖਾਵੇਂ ਤੂੰ ਤੇ ਰਾਮ ਸਾਨੂੰ ਆਵੇ। ਵਾਹਿਗੁਰੂ। ਉਹਨੇ ਆਖਿਆ ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਉਹਨੇ ਆਖਿਆ ਅਸੀਂ ਫਾਰਮੇਸੀ ਨਵੀਂ ਖੋਲੀ ਤੇ ਸੈਂਪਲ ਅਸੀਂ ਲੈ ਕੇ ਆਏ। ਵਾਹ ਵਾਹ। ਜਿਸ ਤਰ੍ਹਾਂ ਉਹਨੂੰ ਫਿਰ ਉੱਥੇ ਲੱਥ-ਪੱਥ ਕੀਤਾ। ਜੀਓ। ਜੇ ਨਵੇਂ ਦਿਨ ਕੋਈ ਨਵਾਂ ਹੀ ਕਾਰਾ ਹੁੰਦਾ ਸੀ। ਸੰਤ ਬਾਬਾ ਜਰਨੈਲ ਸਿੰਘ ਦਾ ਦਰਬਾਰ ਲੱਗਿਆ ਕਰਦਾ ਸੀ। ਦਰਬਾਰ ਜਿਸ ਤਰ੍ਹਾਂ 6ਵੇਂ ਪਾਤਸ਼ਾਹ ਦਾ ਦਰਬਾਰ ਲੱਗਿਆ ਕਰਦਾ ਸੀ ਨਾ, ਉਹਨਾਂ ਦਾ ਦਰਬਾਰ ਲੱਗਿਆ ਕਰਦਾ ਸੀ। ਇੱਕ ਮਾਤਾ ਸੰਤਾਂ ਦੇ ਦਰਬਾਰ 'ਚ ਆਈ, ਆਂਦੀ ਬਾਬਾ ਜੀ ਮੈਂ ਆਪਣਾ ਪੁੱਤ ਤੁਹਾਡਾ ਸੰਗੀ ਬਣਾਉਣਾ ਚਾਹੁੰਦੀ ਹਾਂ, ਜੇ ਇਹਨੂੰ ਆਪਣੇ ਨਾਲ ਜਥੇ ਵਿੱਚ ਭਰਤੀ ਕਰੋ। ਤੇ ਸੰਤਾਂ ਨੇ ਆਖਿਆ ਮਾਈ ਇੱਥੇ ਲੰਗਾ ਵੀ ਪ੍ਰਵਾਨ, ਇੱਥੇ ਅੰਨਾ ਵੀ ਪ੍ਰਵਾਨ। ਅੰਨਾ ਜਿਹੜਾ ਭਾਂਡੇ ਮਾਂਜ ਜਾਊਗਾ, ਲੰਗਾ ਅੱਗ ਡਾਈ ਜਾਊਗਾ, ਗੁਰੂ ਕਾ ਲੰਗਰ ਪੱਕਦਾ ਰਹੂਗਾ। ਉਸ ਮਾਈ ਨੇ ਆਖਿਆ ਬਾਬਾ ਨਾ ਤੇ ਮੇਰਾ ਪੁੱਤ ਲੰਗਾ ਹੀ ਤੇ ਨਾ ਅੰਨਾ ਹੀ, ਮੈਂ ਤੁਹਾਡੇ ਨਾਲ ਉਹਨੂੰ ਰੱਖਣਾ ਚਾਹੁੰਦੀ ਵੀ ਤੁਸੀਂ ਅੱਠੇ ਪੈਰ ਆਪਣੀ ਜੀਭ ਦੇ ਵਿੱਚ ਹੀ ਰੱਖੋ ਉਹਨੂੰ। ਸੰਤਾਂ ਨੇ ਆਖਿਆ ਮਾਈ ਇਸ ਤਰ੍ਹਾਂ ਗੱਲ ਨਹੀਂ ਬਣਨੀ, ਅਸੀਂ ਆਪਣੇ ਨਾਲ ਜਥੇ 'ਚ ਉਹਨੂੰ ਰੱਖਦੇ ਆ ਜਿਹੜਾ ਪੁਲਿਸ ਵਾਲਾ ਜਾਂ ਰਫਲ ਜਾਂ ਛਟੇਨ ਖੋ ਕੇ ਲਿਆਵੇ। ਉਹ ਮਾਈ ਤੇ ਉੱਥੇ ਹੀ ਚੁੱਪ ਕਰ ਗਈ। ਭਾਈ ਮਥਰਾ ਸਿੰਘ ਬੈਠਾ ਸੀ, ਚੌੜੇ ਮਧਰੇ ਦੇ ਰਹਿਣ ਵਾਲਾ। ਉਹਨੇ ਆਖਿਆ ਬਾਬਾ ਜੇ ਤੁਹਾਡਾ ਹੁਕਮ ਹੋਇਆ ਇਹ ਕੰਮ ਤੇ ਹੁਣੇ ਕਰ ਦੇਣਾ। ਸੂਰਮਾ ਲੰਗਰ ਦੀਆਂ ਪੌੜੀਆਂ ਉੱਤਰ ਆਇਆ। CRP ਦੀ ਭੀੜ ਲੱਗੀ ਸੀ। ਇੱਕ ਦੀਆਂ ਖੋਚਾਂ ਵਿੱਚ ਜੱਟ ਨੇ ਲੱਤ ਮਾਰੀ, ਮੂੰਹ ਤੇ ਮੂੰਹ ਕਰਕੇ ਸੁੱਟ ਦਿੱਤਾ। ਸਟੇਨ ਖੋ ਕੇ ਤੇ ਸੰਤਾਂ ਦੇ ਕੋਲ ਆਇਆ। ਸੰਤਾਂ ਨੇ ਸਰੋਪੇ ਦੇ ਕੇ ਨਵਾਜਿਆ। ਉਸ ਭਾਈ ਮਥਰਾ ਸਿੰਘ ਨੇ ਸੁਖੇ ਤੇ ਜਿੰਦੇ ਦਾ ਸਾਥ ਦੇ ਕੇ ਦਿੱਲੀ ਦੇ ਕਾਤਲਾਂ ਨੂੰ ਸੋਧਾ ਲਾਇਆ, ਲਲਤ ਮਾਕਣ ਤੇ ਅਰਜਨ ਗੁੰਡੇ ਨੂੰ, ਜਿਹਦਾ 15 ਲੱਖ ਰੁਪਇਆ ਉਸ ਵੇਲੇ ਨਾਮ ਸੀ, ਜਿਹਨੂੰ ਜੰਡਿਆਲਾ ਗੁਰੂ ਦੀ ਪੁਰਸ਼ ਨੇ ਘੇਰਾ ਪਾ ਕੇ ਸ਼ਹੀਦ ਕੀਤਾ। ਇਹੋ ਜਿਹੇ ਯੋਧੇ ਉਹਨਾਂ ਦੀ ਫੌਜ ਵਿੱਚ ਰਿਹਾ ਕਰਦੇ ਸੀ। ਗੁਰੂ ਕੇ ਸਿੱਖੋ, ਉਸ ਵੇਲੇ ਦਿੱਲੀ ਦਰਬਾਰ ਦੇ ਖਜ਼ਾਨੇ, ਕੋਟ ਕਚਹਿਰੀਆਂ ਸਭ ਖਾਲੀ ਹੋਣ ਲੱਗ ਪਏ ਸੀ। ਕੋਈ ਜਾਂਦਾ ਸੀ ਨਿਆਜ਼ ਸੰਤ ਬਾਬਾ ਜਰਨੈਲ ਸਿੰਘ ਜੀ ਕਰਿਆ ਕਰਦੇ ਸੀ। ਦਿੱਲੀ ਸਰਕਾਰ ਉਸ ਵੇਲੇ ਤਲਮਲਾ ਉੱਠੀ। ਉਹਨੇ ਆਖਿਆ ਕੋਈ ਪੰਜਾਬ ਵਿੱਚ ਆਪਣੇ ਹੱਕਾਂ ਦੀ ਗੱਲ ਕਰਨ ਵਾਲਾ, ਕੋਈ ਅੱਤਵਾਦੀ, ਕੋਈ ਵੱਖਵਾਦੀ ਜਿਹੜਾ ਆਪਣੇ ਹੱਕਾਂ ਦੀ ਗੱਲ ਕਰਦਾ ਉਹਨੂੰ ਜਿਉਂਦਾ ਨਹੀਂ ਰਹਿਣ ਦਿੱਤਾ ਜਾਏਗਾ। ਭਾਵੇਂ ਇਹਨਾਂ ਦੇ ਗੁਰਦੁਆਰੇ ਢਾਉਣੇ ਪੈਣ, ਭਾਵੇਂ ਇਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਨਾ ਪਵੇ। 6 ਲੱਖ ਫੌਜ ਦਿੱਲੀ ਤੋਂ ਚੜ੍ਹ ਕੇ ਆਈ। 1,25,000 ਫੌਜ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਉੱਤੇ ਹਮਲਾ ਬੋਲਣ ਵਾਸਤੇ ਰੱਖੀ ਗਈ। 2 ਲੱਖ ਫੌਜ ਅੰਮ੍ਰਿਤਸਰ ਤੋਂ 25 ਕਿਲੋਮੀਟਰ ਦੇ ਘੇਰੇ ਵਿੱਚ ਲਾਈ ਗਈ। ਬਾਕੀ ਫੌਜ ਸਾਰੇ ਪੰਜਾਬ ਵਿੱਚ, ਸਾਰੇ ਪੰਜਾਬ ਨੂੰ ਛਾਉਣੀ ਦਾ ਰੂਪ ਦਿੱਤਾ ਗਿਆ। ਬਾਹਰਲੀਆਂ ਸਟੇਟਾਂ ਦੇ ਨਾਲੋਂ ਪੰਜਾਬ ਦੇ ਬਿਲਕੁਲ ਸੰਬੰਧ ਤੋੜ ਦਿੱਤੇ ਗਏ ਸੀ। ਕੋਈ ਟਰੱਕ ਬੱਸ ਪੰਜਾਬ ਵਿੱਚ ਦਾਖਲ ਨਹੀਂ ਸੀ ਹੋ ਸਕਦਾ। ਕੁਲਦੀਪ ਬਰਾੜ ਜਿਨੇ ਹਮਲਾ ਬੋਲਿਆ, ਉਹ ਆਪਣੀ ਕਲਮ ਨਾਲ ਦੁਸ਼ਮਣ ਸਭ ਕੁਝ ਲਿਖਦਾ। ਬਾਅਦ ਆਂਦਾ ਵੀ ਜਦੋਂ ਅਸੀਂ 1 ਜੂਨ ਨੂੰ ਹਮਲਾ ਬੋਲਣ ਲੱਗੇ, ਉਸ ਦਿਨ ਭਾਈ ਮਹਿੰਗਾ ਸਿੰਘ ਦੀ ਸ਼ਹਾਦਤ ਹੋਈ ਸੀ। 1 ਜੂਨ ਨੂੰ ਉਥੋਂ ਕੰਮ ਛੜਿਆ। ਸਾਨੂੰ ਦਿੱਲੀ ਦਰਬਾਰ ਵੱਲੋਂ ਹਦਾਇਤ ਕੀਤੀ ਗਈ, ਉਹਦੇ ਵਿੱਚ ਇੱਕ ਪੈਕੇਜ ਭੇਜਿਆ ਜਿਹੜੇ ਉਹਨਾਂ 14 ਫੌਜੀ ਧਰਮੀ ਅੰਦਰ ਸੰਤਾਂ ਦੇ ਨਾਲ ਸੁਲ੍ਹਾ ਕਰਨ ਵਾਸਤੇ ਭੇਜੇ ਸੀ। ਉਹ ਪੈਕੇਜ ਵਿੱਚ ਦਿੱਲੀ ਸਰਕਾਰ ਨੇ ਕੀ ਲਿਖਿਆ ਸੀ ਵੀ ਤੁਹਾਨੂੰ 1 ਅਰਬ ਅਮਰੀਕੀ ਡਾਲਰ ਦਿੱਤਾ ਜਾਏਗਾ, ਤੁਸੀਂ ਆਪਣੀ ਯੂਰਪ ਚੋਂ ਕਿਤੇ ਵੀ ਵਸੋਂ ਕਰ ਸਕਦੇ ਜੀ, ਤੁਹਾਡੀ ਧਾਰਮਿਕ ਮੰਗ ਸਰਕਾਰ ਹਰ ਇੱਕ ਮੰਨ ਲੈਂਦੀ ਆ, ਪਰ ਜ਼ਿਮੀਂਦਾਰਾਂ ਦੀਆਂ ਮੰਗਾਂ ਵਿੱਚੋਂ ਆਪਣੀ ਲੱਤ ਕੱਢ ਦਿਓ। ਸਾਡੀ ਫੌਜ ਤੁਹਾਨੂੰ ਕੇਵਲ ਫੜਨ ਦਾ ਹੀ ਰੋਲ ਕਰੇਗੀ। 2 ਘੰਟੇ ਤੋਂ ਪਹਿਲਾਂ
ਜਿੰਨੇ ਵੀ ਤੁਹਾਡੇ ਅਮਰੀਕਾ ਵਿੱਚ ਕੈਨੇਡਾ ਵਿੱਚ ਸ਼ਰਧਾਲੂ ਰਹਿੰਦੇ ਆ ਨਾ, 1 ਅਰਬ ਅਮਰੀਕੀ ਡਾਲਰ ਉਹਨਾਂ ਦੇ ਅਕਾਊਂਟਾਂ ਵਿੱਚ ਪਾਇਆ ਜਾਏਗਾ ਤਾਂ ਕਿ ਖੂਨ ਖਰਾਬਾ ਨਾ ਹੋਵੇ। ਹੋਰ ਇੱਕ ਮੰਗ ਕੀਤੀ, ਉਹਨਾਂ ਆਖਿਆ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਏਗਾ, ਪੰਜਾਬ ਦੇ MLA ਤੁਹਾਨੂੰ ਸਮਰਥਨ ਦੇਣਗੇ, ਤੁਹਾਡੀ ਪਾਰਟੀ ਦਾ ਨਾਮ ਦਸ਼ਮੇਸ਼ ਪਾਰਟੀ ਰੱਖਿਆ ਜਾਏਗਾ, ਤੁਸੀਂ ਆਪਣੀ ਐਸ਼ ਦੀ ਜ਼ਿੰਦਗੀ ਬਤੀਤ ਕਰ ਸਕਦੇ ਜੀ। ਪਰ ਉਹ ਮਰਦ ਉਹਨੂੰ ਬੜਾ ਲਾਲਚ ਦਾ ਚੋਗਾ ਪਾਇਆ, ਪਰ ਉਸ ਮਰਦ ਨੇ ਉਹ ਚੋਗਾ ਚੁਗਿਆ ਨਾ। ਸੰਤਾਂ ਦਾ ਘਰ ਜਾ ਕੇ ਵੇਖਿਓ ਕਿਤੇ, ਜਦੋਂ ਪ੍ਰਸ਼ਾਦਾ ਛਕ ਰਹੇ ਸੀ, ਕੋਈ ਸ਼ਰਧਾਲੂ ਵਿਦੇਸ਼ਾਂ ਦੇ ਆਏ, ਪ੍ਰਸ਼ਾਦਾ ਛਕ ਰਹੇ ਤੇ ਕਿੱਕਰ ਦੇ ਲੌਂਗ ਥਾਲੀ ਵਿੱਚ ਪੈ ਰਹੇ ਸੀ, ਕਿੱਕਰ ਦੇ ਲੌਂਗ। ਤੇ ਕਿਸੇ ਨੇ ਆਖਿਆ ਬਾਬਾ ਜੀ ਤੁਹਾਡਾ ਅਮਰੀਕਾ ਕੈਨੇਡਾ ਇੰਗਲੈਂਡ ਦੀਆਂ ਸੰਗਤਾਂ ਨਾਲ ਇੰਨਾ ਪਿਆਰ ਆ ਤੇ ਘਰ ਹੀ ਚੱਜ ਦਾ ਬਣਾ ਲਓ। ਉਹਨਾਂ ਆਖਿਆ ਜੇ ਘਰ ਹੀ ਬਣਾਉਂਦੇ ਰਹਿੰਦੇ ਤੇ ਫੇਰ ਸੰਗਤਾਂ ਨਹੀਂ ਸੀ ਜੁੜਦੀਆਂ। ਤੇ ਜਿਹੜੀਆਂ ਜ਼ੁਲਮ ਦੀਆਂ ਜੜ੍ਹਾਂ ਨਾ ਉਹ ਕੁੱਲੀ ਵਾਲਿਆਂ ਪੁੱਟੀਆਂ, ਉਹ ਕੋਠੀਆਂ ਵਾਲਿਆਂ ਨਹੀਂ ਪੁੱਟੀਆਂ। ਵਾਹ ਵਾਹ ਵਾਹ। ਗੁਰੂ ਕੇ ਸਿੱਖੋ ਸੰਤ ਬਾਬਾ ਜਰਨੈਲ ਸਿੰਘ ਜੀ, ਉਹਨਾਂ ਨੇ ਇਹ ਲਾਲਚ ਵਿੱਚ ਆ ਕੇ ਕੋਈ ਚੋਗਾ ਨਾ ਚੁਗਿਆ। ਉਹ ਜਿਹੜੇ ਧਰਮੀ ਫੌਜੀ 14 ਅੰਦਰ ਸੰਤਾਂ ਦੇ ਨਾਲ ਸੁਲ੍ਹਾ ਕਰਨ ਗਏ ਸੀ ਨਾ, ਉਹਨਾਂ ਦੇ ਉੱਤੇ ਉਹਨਾਂ ਦੇ ਬੋਲਾਂ ਦਾ ਇੰਨਾ ਪ੍ਰਭਾਵ ਪਿਆ ਵੀ ਉਹ ਫੌਜ ਵਾਲੇ ਬੰਦੇ ਮੁੜ ਕੇ ਬਾਹਰ ਨਹੀਂ ਆਏ, ਉਹ ਸੰਤਾਂ ਦੇ ਹੋ ਕੇ ਰਹਿ ਗਏ। ਦੁਸ਼ਮਣ ਲਿਖਦਾ ਵੀ ਮੈਨੂੰ ਇਹ ਫਿਕਰ ਪੈ ਗਿਆ ਵੀ ਸਾਡੀ ਫੌਜ ਦੀਆਂ ਵਰਦੀਆਂ ਪਾ ਕੇ ਸਾਡਾ ਕਿਤੇ ਭਾਰੀ ਨੁਕਸਾਨ ਨਾ ਕਰ ਦੇਣ। ਜਦੋਂ ਅਸੀਂ ਹਮਲਾ ਬੋਲਣ ਲੱਗੇ, 2000 ਫੌਜੀ, 2200 ਫੌਜੀ ਜਿਨ੍ਹਾਂ ਨੇ ਅੰਦਰ ਰੀਂਗ ਕੇ ਜਾਣਾ ਸੀ, ਰੀਂਗ ਕੇ ਢਿੱਡ ਪਾਰਨੇ ਹੋ ਗਏ, ਤੇ 1700 ਫੌਜੀ ਉੱਤੇ ਕਬਰੰਗ ਫੈਰਨ ਵਾਸਤੇ ਰੱਖਿਆ ਗਿਆ ਸੀ, ਜਿਨ੍ਹਾਂ ਨੇ ਉੱਤੋਂ ਲਗਾਤਾਰ ਗੋਲੀ ਚਲਾਉਣੀ ਸੀ ਵੀ ਜਿਹੜੇ ਬੁਰਜਾਂ ਵਿੱਚ ਬਿਲਡਿੰਗਾਂ ਵਿੱਚ ਉੱਤੇ ਸਿੰਘ ਬੈਠੇ ਆ, ਕਿਤੇ ਜਿਹੜੀ ਫੌਜ ਰੀਂਗ ਕੇ ਜਾਵੇ ਉਹਨਾਂ ਵੱਲੇ ਉਹਨਾਂ ਦਾ ਧਿਆਨ ਹੀ ਨਾ ਜਾਏ। ਇਹ ਸਕੀਮ ਸੀ ਸਰਕਾਰ ਦੀ। ਜਿਸ ਵੇਲੇ 2200 ਫੌਜੀ, ਜਿਨ੍ਹਾਂ ਵਿੱਚ 1800 ਉਹ ਫੌਜੀ ਸੀ ਜਿਨ੍ਹਾਂ ਨੇ ਪਾਕਿਸਤਾਨ ਦੀ ਜੰਗ ਨੂੰ ਜਿੱਤਿਆ ਸੀ, ਜਿਨ੍ਹਾਂ ਦੇ ਕੋਲ ਆਧੁਨਿਕ ਹਥਿਆਰ ਸਨ ਔਰ ਬੜੇ ਦਲੇਰ ਫੌਜੀ ਸਨ, ਉਹ ਫੌਜ 1800 ਫੌਜੀ 2200 ਵਿੱਚੋਂ ਉਹ ਸਨ ਜਿਹੜੇ ਜੰਗ ਦੇ ਤਰੀਕੇ ਜਾਣਦੇ ਸੀ। ਜਦੋਂ ਫੌਜ ਅੰਦਰ ਰੀਂਗ ਕੇ ਜਾਣ ਲੱਗੀ, ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਨੂੰ ਕਿਸੇ ਨੇ ਆਖਿਆ ਬਾਬਾ ਜੀ ਜਿਹੜੀ ਫੌਜ ਆ ਉਹ ਤੇ ਬੂਟ ਪਾ ਕੇ ਅੰਦਰ ਵੜ ਚੱਲੀ ਆ। ਉਹਨਾਂ ਆਖਿਆ ਬੂਟ ਪਾ ਕੇ ਫੌਜੀ ਆਉਣਗੇ ਜ਼ਰੂਰ, ਪਰ ਉਹਨਾਂ ਪੈਰਾਂ ਦੇ ਨਾਲ ਮੁੜ ਕੇ ਉਹ ਤੁਰ ਕੇ ਇੱਥੋਂ ਵਾਪਸ ਨਹੀਂ ਜਾਣਗੇ। ਸਤਿ ਸ੍ਰੀ ਅਕਾਲ। ਉਹਨਾਂ ਆਖਿਆ ਅਸੀਂ ਇੱਥੇ ਰਬੜ ਦੀਆਂ ਗੋਲੀਆਂ ਲੈ ਕੇ ਨਹੀਂ ਬੈਠੇ, ਸਿੱਖ ਦੇ ਖੂਨ ਦਾ ਕਤਰਾ ਕਤਰਾ ਤੇ ਵਹਿਜੇਗਾ, ਪਰ ਉਹ ਆਪਣੇ ਗੁਰਧਾਮਾਂ ਦੀ ਕਦੇ ਬਿਆਬਦੀ ਨੂੰ ਸਹਾਰੇਗਾ। ਹਰਮੰਦਰ ਸਾਹਿਬ ਸਿੱਖਾਂ ਦਾ ਸੀਨਾ ਹੈ, ਸੀਨਾ। ਜੇ ਕੋਈ ਸੀਨੇ ਤੇ ਪੈਰ ਰੱਖ ਕੇ ਆਖੇ ਮੈਂ ਗਾਂ ਲੰਘ ਜਾ, ਇਹ ਉਹਦੀ ਇਹ ਭੁੱਲ ਹੈ। ਜਿਸ ਵੇਲੇ ਫੌਜ ਅੰਦਰ ਆਉਣ ਲੱਗੀ, ਜਰਨਲ ਸ਼ਬੇਗ ਸਿੰਘ, ਕੁਲਦੀਪ ਬਰਾੜ ਆਪਣੀ ਕਿਰਮ ਲਿਖਦਾ ਵੀ ਮੈਨੂੰ ਉਹਦਾ ਬੜਾ ਡਰ ਸੀ ਵੀ ਅੰਦਰ ਦੀ ਕਮਾਂਡ ਜਿਹੜੀ ਹੈ ਨਾ ਉਹ ਜਰਨਲ ਸ਼ਬੇਗ ਸਿੰਘ ਸੰਭਾਲ ਰਿਹਾ। ਸਾਡੀ CID ਐਵੇਂ ਨਕਮੀ ਨਿਕਲੀ। ਆਂਦਾ ਜਦੋਂ CID ਅੰਦਰ ਵਾਸਤੇ ਭੇਜੇ ਤੇ ਉਹਨਾਂ ਆਖਿਆ 500 ਸਿੰਘ ਸੰਤਾਂ ਦੇ ਨਾਲ ਤੇ 7-8 ਉਹਨਾਂ ਦੇ ਕੋਲ ਮੋਰਚੇ ਆ, ਕੱਚੀਆਂ ਰਫਲਾਂ ਲਈ ਬੈਠੇ ਆ। ਜਦੋਂ ਅਸੀਂ ਅੰਦਰ ਦਾ ਜਾਇਜ਼ਾ ਲੈਣ ਵਾਸਤੇ ਫਾਇਰਿੰਗ ਕੀਤੀ ਤੇ ਸਾਨੂੰ ਅੰਦਰੋਂ ਜਵਾਬ ਉਹਨਾਂ ਨੇ ਕੱਚੀਆਂ ਰਫਲਾਂ ਦਿੱਤਾ, ਤੇ ਅਸੀਂ ਆਖਿਆ ਵੀ ਇਹਨਾਂ ਨੂੰ ਤੇ ਅਸੀਂ 4 ਘੰਟਿਆਂ 'ਚ ਬੰਨ੍ਹ ਕੇ ਦਿੱਲੀ ਲੈ ਜਾਣਾ। ਪਰ ਮੈਨੂੰ ਅੰਦਰੋਂ ਅੰਦਰੀ ਖਤਰਾ ਇਹ ਵੀ ਸੀ ਵੀ ਇਹਨਾਂ ਹਾਥੀ ਦੇ ਦੰਦਾਂ ਨੂੰ ਸਾਨੂੰ ਵਿਖਾਉਣਾ ਕੁਝ ਆ ਤੇ ਕਰਨਾ ਕੁਝ ਆ, ਕਿਉਂਕਿ ਉਹ ਜਰਨਲ ਸ਼ਬੇਗ ਸਿੰਘ ਜਿਹਨੇ ਬੰਗਲਾਦੇਸ਼ ਦੀ ਲੜਾਈ ਦੇ ਵਿੱਚ 90,000 ਫੌਜ ਦੇ ਹੱਥ ਖੜੇ ਕਰਾਏ ਸੀ, 90,000 ਦੇ। ਸਤਿ ਸ੍ਰੀ ਅਕਾਲ। ਆਂਦੇ ਜਿਸ ਵੇਲੇ ਸਾਡੀ ਫੌਜ ਰੀਂਗ ਕੇ ਅੰਦਰ ਜਾਣ ਲੱਗੀ, ਜਰਨਲ ਸ਼ਬੇਗ ਸਿੰਘ ਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਆਖਿਆ ਹੁਣ ਸ਼ਹਾਦਤ ਪਾਉਣ ਦਾ ਸਮਾਂ ਆ ਗਿਆ, ਇਹ ਜਿਹੜਾ ਫੌਜੀ ਆ ਕੋਈ ਬਾਹਰ ਨਾ ਜਾਵੇ। ਉਹਨੇ ਆਖਿਆ ਬਾਬਾ ਜੀ ਤੁਸੀਂ ਉਸ ਘੜੀ ਦਾ ਇੰਤਜ਼ਾਰ ਕਰੋ, ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਅੰਦਰ ਆ ਲੈਣ ਦਿਓ।
ਜਦੋਂ ਸਾਰੀ ਫੌਜ ਅੰਦਰ ਜਾਣ ਲੱਗੀ ਇਧਰ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ ਦੋ ਗੱਲਾਂ ਜਨਰਲ ਸਬੇਗ ਸਿੰਘ ਕਰ ਰਿਹਾ, ਬਾਬਾ ਜੀ ਇਹਨਾਂ ਨੂੰ ਫੌਜ ਨੂੰ ਇੱਕ ਨਾ ਅੰਦਰ ਆਉਣ ਦਿਓ, ਇਹਨਾਂ ਦੇ ਦਿੱਲੀ ਵੱਲ ਨੂੰ ਮੂੰਹ ਵੇਖਿਓ ਕਿਤਨਾ ਭੋਨੇ ਆ। ਸੁਣੀਏ ਜਨਰਲ ਸਬੇਗ ਸਿੰਘ ਜੋ ਗੱਲਾਂ ਸਾਂਝੀਆਂ ਸੰਤਾਂ ਨਾਲ ਕਰ ਰਿਹਾ, ਲੈਣਾ ਬੜੀਆਂ ਕਾਬਲੇ ਗੌਰ, ਇੰਜ ਬਿਆਨ ਕੀਤੇ ਜਾਂਦੇ। ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਉਹ ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਉਹ ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਜਿਹੜੀ ਚਾਹੁੰਦੀ ਏ ਤਖਤੇ ਅਕਾਲ ਟੋਣਾ, ਚਾਹੁੰਦੀ ਏ ਤਖਤੇ ਅਕਾਲ ਟੋਣਾ, ਕਿਲਾ ਉਹਦੇ ਹੰਕਾਰ ਦਾ ਢਾ ਦਿਆਂਗੇ। ਉਹ ਜਿਹੜੀ ਚਾਹੁੰਦੀ ਹੈ ਤਖਤੇ ਅਕਾਲ ਟੋਣਾ, ਕਿਲਾ ਉਹਦੇ ਹੰਕਾਰ ਦਾ ਢਾ ਦਿਆਂਗੇ। ਜਿਹੜੀ ਫੌਜ ਦਾ ਮਾਣ ਹੈ ਇੰਦਰਾ ਨੂੰ, ਤਾਰੇ ਉਸ ਜੀ ਨੂੰ, ਬਈ। ਤਾਰੇ ਉਸ ਨੂੰ, ਉਹ ਤਾਰੇ ਉਸ ਨੂੰ ਦਿਨੇ ਦਿਖਾ ਦਿਆਂਗੇ। ਜਿਹੜੀ ਫੌਜ ਦਾ ਮਾਣ ਹੈ ਇੰਦਰਾ ਨੂੰ, ਤਾਰੇ ਉਸ ਨੂੰ ਦਿਨੇ ਦਿਖਾ ਦਿਆਂਗੇ। ਆਗੇ ਜਦੋਂ ਮਮਦੀਓ ਮਾਰ ਥੱਲੇ ਉਹਨਾਂ ਸਭਨਾਂ ਨੂੰ ਨਰਕੀ ਪਹੁੰਚਾ ਦਿਆਂਗੇ। ਉਹਨਾਂ ਸਭਨਾਂ ਨੂੰ ਨਰਕੀ ਪਹੁੰਚਾ ਦਿਆਂਗੇ। ਜਦੋਂ ਸਾਰੀ ਫੌਜ ਪ੍ਰਕਰਮਾਂ ਦੇ ਵਿੱਚ ਅਮਰਵੇਲ ਵਾਂਗੂ ਚਾਰ ਫੇਰੇ ਫੈਲ ਗਈ, ਉਤੋਂ 1700 ਫੌਜੀ ਪਿੱਛੋਂ ਕਵਰਨ ਫੈਰਨ ਦੇ ਰਿਹਾ ਸੀ ਵੀ ਉਹਨਾਂ ਸਿੰਘਾਂ ਦਾ ਖਾੜਕੂਆਂ ਦਾ ਧਿਆਨ ਫੌਜ ਵੱਲੇ ਨਾ ਪਵੇ। ਆਂਦਾ ਫਿਰ ਇਹੋ ਜਿਹੀ ਘਟਨਾ ਸਾਡੇ ਨਾਲ ਵਾਪਰੀ ਵੀ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਸਾਡੇ ਨਾਲ ਆਹ ਕੁਝ ਹੋਏਗਾ। ਆਂਦਾ ਭਿੰਡਰਾਂ ਵਾਲੇ ਦੇ ਚੇਲਿਆਂ ਨੇ ਜ਼ਬਰਦਸਤ ਫੈਰਿੰਗ ਅੰਦਰੋਂ ਕੀਤੀ। ਆਹਾ ਫੌਜ ਸੀ ਨਾ ਵੱਡੇ ਵੱਡੇ ਅਭਮਨੂ ਚੱਕਰ ਲੈਣ ਵਾਲੇ, ਉਹਨਾਂ ਨੂੰ ਗੋਡਿਆਂ ਦੇ ਵਿੱਚ ਸਿਰ ਦੇਣਾ ਪੈ ਗਿਆ ਸੀ। ਆਹਾ ਸਾਨੂੰ ਵਾਪਸ ਗੇਟ ਆਉਣ ਤੱਕ ਭਾਰੀ ਪੈ ਗਿਆ ਸੀ ਵੀ ਹੁਣ ਕਿਤਨਾ ਪਿਛਾਂ ਨੂੰ ਭੱਜੀਏ। ਵਾਹਿਗੁਰੂ ਹਾਈ ਅਲਰਟ ਦਾ ਅਲਾਰਮ ਅਸੀਂ ਵਜਾਇਆ ਵੀ ਦੁਸ਼ਮਣ ਦੇ ਕੋਲੋਂ ਬਚੋ ਜਿਸ ਤਰ੍ਹਾਂ ਵੀ ਬਚਿਆ ਜਾਂਦਾ। ਆਹਾ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਵੀ ਇਹ ਗੋਲੀ ਆ ਕਿੱਧਰੋਂ ਰਹੀ ਆ। ਗੋਲੀ ਧਰਤੀ ਕੱਢ ਰਹੀ ਸੀ, ਧਰਤੀ। ਆਂਦਾ ਸਾਨੂੰ 8 ਜੂਨ ਨੂੰ ਪਤਾ ਲੱਗਾ ਵੀ ਜਰਨਲ ਸ਼ਬੇਗ ਸਿੰਘ ਦੇ ਜਿਹੜੇ ਪ੍ਰਕਰਮਾਂ ਦੇ ਵਿੱਚ ਕਮਰੇ ਬਣੇ ਹਨ, ਉਹਨਾਂ ਦੇ ਵਿੱਚ ਧਰਤੀ ਤੋਂ 3 ਇੰਚ ਜਗ੍ਹਾ ਛੱਡ ਕੇ ਤੇ 2 ਸਰਾਖ ਕੱਢੇ ਸੀ, ਇੱਕ ਮਸ਼ੀਨ ਗਨ ਦੀ ਨਾਲੀ ਵਾਸਤੇ ਤੇ ਦੂਜਾ ਅੱਖ ਨਾਲ ਵੇਖਣ ਵਾਸਤੇ। ਧਰਤੀ 3 ਇੰਚ ਤੋਂ ਗੋਲੀ ਆ ਰਹੀ ਸੀ, ਜਿਹੜਾ ਬੰਦਾ ਰੀਂਗ ਕੇ ਜਾਂਦਾ ਸੀ ਉਹਦੇ ਸਿਰ 'ਚ ਵੱਜ ਜਾਂਦੀ ਸੀ, ਜਿਹੜਾ ਬੰਦਾ ਖਲੋਤਾ ਸੀ ਉਹਦੇ ਪੈਰ ਢਾ ਕੇ ਰੱਖ ਦਿੰਦੀ ਸੀ। ਆਂਦਾ ਇਸ ਹਮਲੇ ਦੇ ਵਿੱਚ 2200 ਦੇ ਵਿੱਚੋਂ ਕੇਵਲ ਤੇ ਕੇਵਲ 637 ਫੌਜੀ ਬਾਕੀ ਬਚੇ। 1513 ਫੌਜੀ ਮੌਤ ਦੇ ਮੂੰਹ 'ਚ ਪਾ ਕੇ ਰੱਖਦੇ। ਜਿਹੜਾ 1700 ਕਵਰਨ ਫੈਰਨ ਦੇ ਰਿਹਾ ਸੀ, ਉਹਨਾਂ ਵਿੱਚੋਂ ਵੀ 1187 ਬਚੇ। 513 ਫੌਜੀ ਉਹਨਾਂ ਦੇ ਵਿੱਚੋਂ ਵੀ ਖਾਲਸੇ ਨੇ ਜਿਉਂਦੇ ਨਾ ਰਹਿਣ ਦਿੱਤੇ। ਆਹਾ ਇਸ ਹਮਲੇ ਦੇ ਵਿੱਚ ਸਾਡਾ 2076 ਫੌਜੀ ਮੌਤ ਦੇ ਮੂੰਹ 'ਚ ਪੈ ਗਿਆ। ਅਫਸੋਸ ਇਸ ਗੱਲ ਦਾ ਵੀ ਅਸੀਂ ਦੁਸ਼ਮਣ ਦਾ ਇੱਕ ਬੰਦਾ ਵੀ ਨਾ ਮਾਰ ਸਕੇ। ਆਹਾ ਇਹ ਚਾਲ ਸਾਡੀ ਉਹਨਾਂ ਫੇਲ ਕਰਕੇ ਰੱਖਤੀ। ਵੱਡੇ ਵੱਡੇ ਸੁੰਦਰ ਜੀ ਵਰਗੇ, ਦਿਆਲ ਜੀ ਵਰਗੇ ਵੱਡੇ ਵੱਡੇ ਜਿਹੜੇ ਜਨਰਲ ਕਰਨਲ ਸੀ, ਉਹਨਾਂ ਦੇ ਇੱਕ ਰਾਤ ਧਰਤੀ ਪੈਰਾਂ ਥੱਲੇ ਨਿਕਲ ਗਈ ਸੀ। ਆਹਾ ਵੀ ਐਡਾ ਧਮਾਕਾ ਪਹਿਲੀ ਵਾਰ ਕੀਤਾ, ਇਹਨਾਂ ਦੇ ਕੋਲ ਕੀ ਹੋਏਗਾ। ਵਾਹਿਗੁਰੂ ਵਾਹਿਗੁਰੂ ਅਸੀਂ ਦਿਨ ਚੜ੍ਹਨ ਤੋਂ ਪਹਿਲਾਂ ਫਿਰ ਇੱਕ ਤੂਫਾਨੀ ਮੀਟਿੰਗ ਕੀਤੀ ਸਾਰੇ ਜਰਨਲਾਂ ਨੇ ਰਲ ਕੇ
ਵੀ ਹੁਣ ਹੈਲੀਕਾਪਟਰਾਂ ਦੇ ਨਾਲ ਹਮਲਾ ਬੋਲਿਆ ਜਾਵੇ। 11 ਹੈਲੀਕਾਪਟਰ ਲਿਆਂਦੇ ਗਏ, ਜਿਨ੍ਹਾਂ ਵਿੱਚ ਕਮਾਂਡੋ ਫੋਰਸ ਦੇ ਜਵਾਨ 912 ਕਮਾਂਡੋ ਫੋਰਸ ਦੇ ਜਵਾਨ, ਜਿਨ੍ਹਾਂ ਨੂੰ ਗੰਨਾਂ ਦੇ ਕੇ ਤੇ 60 ਗ੍ਰਨੇਡ ਇੱਕ ਕਮਾਂਡੋ ਫੋਰਸ ਨੂੰ ਦਿੱਤਾ। ਉਹਨਾਂ ਨੂੰ ਉਹਨਾਂ ਬਿਲਡਿੰਗਾਂ ਉੱਤੇ ਤਾਰਨਾ ਸੀ, ਛੱਤਾਂ ਉੱਤੇ ਤਾਰਨਾ ਸੀ। ਉਹਨਾਂ 'ਚ ਮੋਰੇ ਕਰਕੇ ਉਹਨਾਂ ਨੇ ਉਹ ਬੰਬ ਸੁੱਟਣੇ ਸੀ ਤੇ ਖਾੜਕੂਆਂ ਨੂੰ ਗੈਸ ਨਾਲ ਮਾਰਨਾ ਸੀ ਜਾਂ ਥੱਲੇ ਭੇਜਣਾ ਸੀ। ਆਂਦੇ ਉਹ 11 ਹੈਲੀਕਾਪਟਰ ਜਦੋਂ 6:20 ਤੇ ਉਹਨਾਂ ਨੂੰ ਕਮਾਂਡਰ ਫੋਰਸ ਦੇ ਜਵਾਨਾਂ ਨੂੰ ਤਾਰਨ ਲੱਗੇ, ਉਹਨਾਂ ਨੂੰ ਤਾਰਨ ਵਾਸਤੇ ਸਾਨੂੰ 1 ਲੱਖ ਗੋਲੀ ਦਾ ਫੈਰ ਸ੍ਰੀ ਅਕਾਲ ਤਖਤ ਦੇ ਵਿਹੜੇ ਵਿੱਚ ਕਰਨਾ ਪਿਆ ਵੀ ਕਿਤੇ ਸਿੰਘਾਂ ਦਾ ਧਿਆਨ ਹੈਲੀਕਾਪਟਰਾਂ ਵੱਲ ਨਾ ਪੈ ਜੇ। ਜਦੋਂ ਸਾਰੇ ਫੌਜੀ ਉਹਨਾਂ ਬਿਲਡਿੰਗਾਂ ਉੱਤੇ ਤਾਰ ਦਿੱਤੇ ਗਏ, ਅਕਾਲ ਤਖਤ ਉੱਤੇ ਤਾਰ ਦਿੱਤੇ ਗਏ। ਆਂਦਾ ਜਿਹੜੇ ਜਮਦੂਤਾਂ ਦਾ ਰੂਪ ਧਾਰਨ ਕਰੀ ਬੈਠੇ ਸੀ ਤੇ ਸਮੇਂ ਤੋਂ ਪਹਿਲਾਂ ਹਮਲਾ ਕਰਨਾ ਚਾਹੁੰਦੇ ਸੀ। ਆਂਦੇ ਉਹਨਾਂ ਇਹੋ ਜਿਹਾ ਤੂਫਾਨ ਖੜਾ ਕਰਨਾ ਸੀ ਕਿ ਇੱਕ ਨਾ ਭਿੰਡਰਾਂ ਵਾਲੇ ਦੇ ਚੇਲਿਆਂ ਨੂੰ ਪਤਾ ਲੱਗ ਜਾਣਾ ਸੀ ਸਰਕਾਰ ਨਾਲ ਮੱਥਾ ਤੇ ਲਾ ਲਿਆ, ਪਰ ਹੁਣ ਜਾਣਾ ਕਿੱਧਰ ਆ। ਉਹ ਜਿਹੜੇ ਸਮੇਂ ਤੋਂ ਪਹਿਲਾਂ ਹਮਲਾ ਬੋਲਣਾ ਚਾਹੁੰਦੇ ਸੀ, ਉਹਨਾਂ ਉੱਤੇ ਉਹ ਬਿਜਲੀ ਕੜਕੀ। ਉਹ ਬਿਜਲੀ ਕੋਈ ਅਸਮਾਨੀ ਨਹੀਂ ਸੀ, ਉਹ ਬਿਜਲੀ ਸੀ ਮਸ਼ੀਨ ਗਨਾਂ ਦੀ, ਜਿਨ੍ਹਾਂ ਦੀ 1800 ਮੀਟਰ ਰੇਂਜ ਸੀ। 1800 ਮੀਟਰ। ਆਂਦਾ ਇਸ ਵੇਲੇ ਸਾਡੇ ਮਰਨ ਵਾਲਿਆਂ ਦੀ ਗਿਣਤੀ 2988 ਹੋ ਚੁੱਕੀ ਸੀ। ਪੜ੍ਹੇ ਲਿਖੇ ਜੇ ਜੋੜ ਲਾ ਕੇ ਵੇਖ ਲਓ, 2076 ਤੇ 912 ਦਾ ਜੋੜ ਕਰ ਲਓ, ਇਹ ਗਿਣਤੀ 2988 ਬਣਦੀ ਆ। ਇਹਦਾ ਮਤਲਬ ਵੀ ਇੱਕ ਵੀ ਕਮਾਂਡੋ ਫੋਰਸ ਦਾ ਜਵਾਨ ਉਹਨਾਂ ਨੇ ਉੱਥੋਂ ਸੁੱਕਾ ਨਹੀਂ ਜਾਣ ਦਿੱਤਾ। ਆਂਦਾ ਵੀ ਜੱਲਿਆਂ ਵਾਲੇ ਬਾਗ ਤਾਂ 1919 ਵਿੱਚ ਘਟਨਾ ਵਾਪਰੀ ਸੀ ਨਾ, ਸਾਡਾ ਉਹ ਜੱਲਿਆਂ ਵਾਲੇ ਬਾਗ ਵਾਲੀ ਹੋਈ। ਸਾਡੇ ਸਾਰੇ ਦੇ ਸਾਰੇ ਫੌਜੀ ਆ ਉਹ ਦਾਣਿਆਂ ਵਾਂਗੂ ਸਿੰਘਾਂ ਨੇ ਭੁੰਨ ਕੇ ਰੱਖ ਦਿੱਤੇ। ਸਾਡਾ ਸੀਨੀਅਰ ਅਫਸਰ ਮਰਨ ਲੱਗਾ, ਇਹ ਨਾ ਦੱਸ ਆ ਕਿਦੋਂ ਰਹੀ ਆ। ਇਹ ਜਰਨਲ ਸ਼ਬੇਗ ਸਿੰਘ ਦੀ ਕਾਢ ਸੀ, ਜਿਨੇ ਬੱਬਰ ਖਾਲਸੇ ਉਹ ਬੁਰਜਾਂ ਵਿੱਚ ਟੈਂਕੀਆਂ ਵਿੱਚ ਬਿਠਾਏ ਸੀ। ਉਹ ਗੋਲੀ ਉੱਤੋਂ ਆ ਰਹੀ ਸੀ, ਉੱਤੋਂ। ਇਹ ਵੀ ਸਾਡੀ ਚਾਲ ਫੇਲ ਹੋ ਗਈ। ਹੁਣ ਤੇ ਇਹੋ ਲੱਗਦਾ ਸੀ ਵੀ ਜਿਸ ਤਰ੍ਹਾਂ 4 ਸਫੇਰੇ ਘੇਰਾ ਪਾ ਕੇ ਬਹਿ ਜੀ ਅਕਾਲ ਤਖਤ ਨੂੰ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾਇਆ ਸੀ ਨਾ 22 ਧਰ ਦੀਆਂ ਫੌਜਾਂ ਔਰੰਗਜ਼ੇਬ ਦੀਆਂ ਨੇ, ਵੀ ਘੇਰਾ ਪਾ ਕੇ ਬਹਿ ਜੀ। ਇਹ ਵੀ ਸਾਡਾ ਇਹਨਾਂ ਚਾਲ ਫੇਲ ਕਰਦੀ ਆ। ਉਸ ਤੋਂ ਬਾਅਦ 33 ਗੱਡੀਆਂ ਜਿਹੜੀਆਂ ਗੁਰੂ ਮਹਾਰਾਜ ਜਿੱਥੇ ਆਪਾਂ ਕਥਾ ਸੁਣਦੇ ਆ ਮੰਜੀ ਸਾਹਿਬ ਗੁਰਦੁਆਰਾ, ਇਸ ਤੋਂ ਇਹਦੇ ਰਸਤੇ ਥਾਣੀ 33 ਗੱਡੀਆਂ ਅੰਦਰ ਭੇਜੀਆਂ, ਜਿਨ੍ਹਾਂ ਵਿੱਚ 19 ਗੱਡੀਆਂ ਉਹ ਸੀ ਜਿਨ੍ਹਾਂ ਉੱਤੇ ਗੰਨਾ ਫਿੱਟ ਸੀ। ਜਦੋਂ ਉਹ ਟੈਂਕ ਅੰਦਰ ਜਾਣ ਲੱਗੇ, ਗਿਆਨੀ ਪੂਰਨ ਸਿੰਘ ਜੀ ਲਿਖਦੇ ਆ ਵੀ ਉੱਥੇ ਸੰਗਮਰਮਰ ਪੱਥਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਟੰਕਾਂ ਨੇ ਸਾਰਾ ਹੀ ਉਹ ਪੱਥਰ ਚਕਨਾ ਚੂਰ ਕਰ ਦਿੱਤਾ ਸੀ। ਜਦੋਂ ਅੰਦਰ ਗੱਡੀਆਂ ਉਹ ਜਾਣ ਲੱਗੀਆਂ, ਭਾਈ ਮੋਹਰ ਸਿੰਘ, ਜੇ ਕਈ ਆਂਦੇ ਸੰਤ ਬਾਬਾ ਜਰਨੈਲ ਸਿੰਘ ਦਾ ਹਿੰਦੂਆਂ ਨਾਲ ਵੈਰ ਸੀ, ਨਹੀਂ, ਉਹਨਾਂ ਦਾ ਹਿੰਦੂਆਂ ਨਾਲ ਵੈਰ ਨਹੀਂ ਸੀ, ਉਹਨਾਂ ਦਾ ਸਭ ਦੇ ਨਾਲ ਪਿਆਰ ਸੀ। ਵੈਰ ਸੀ ਤੇ ਕੇਵਲ ਉਹਨਾਂ ਦਾ ਜ਼ੁਲਮ ਦੇ ਨਾਲ ਸੀ। ਸੱਚ ਹੈ। ਹਿੰਦੂਆਂ ਦੀ ਲੜਕੀ ਉਹਨਾਂ ਨੇ ਜਲਾਲ ਨਗਰ ਜਲਾਲਾਬਾਦ ਤੋਂ ਸਿੰਘ ਨੂੰ ਭੇਜ ਕੇ ਉਹ ਸਿੰਘ ਦੀ ਲੜਕੀ, ਉਸ ਹਿੰਦੂ ਦੀ ਲੜਕੀ ਛਡਵਾਈ, ਜਿਹੜਾ ਟਾਈਮ ਦਾ ਜੇ ਤੂੰ ਸੱਚਾ ਆ 5 ਵਜੇ ਤੋਂ ਪਹਿਲਾਂ ਤੇਰੀ ਲੜਕੀ ਤੇਰੇ ਘਰ ਹੋਏਗੀ। ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਭਾਈ ਅਮਰੀਕ ਸਿੰਘ ਨੇ ਜਿੱਥੇ ਗੁਰਦੁਆਰਾ ਬਣਾਇਆ ਉੱਥੇ ਮੰਦਿਰ ਵੀ ਬਣਾਇਆ। ਇੱਕ ਸਿੱਖ ਦੀ ਇੱਕ ਹਿੰਦੂ ਦੀ ਦੁਕਾਨ ਸੜ ਗਈ ਤੇ ਉਹ ਸੰਤਾਂ ਦੇ ਕੋਲ ਆ ਗਿਆ, ਦਾ ਬਾਬਾ ਜੀ ਤੁਸੀਂ ਬਹੁਤ ਦਿਆਲੂ ਜੇ, ਮੇਰੀ ਦੁਕਾਨ ਸੜ ਗਈ ਆ ਤੇ ਮੈਨੂੰ ਕੋਈ ਨਾ ਕੋਈ ਤੁਸੀਂ ਕਿਰਪਾ ਕਰੋ, ਮੈਨੂੰ ਥੋੜੇ ਬਹੁਤੇ ਪੈਸੇ ਦਿਓ, ਮੇਰੀ ਤੋਰ ਤੁਰ ਪਏਗੀ, ਮੇਰਾ ਘਰ ਬਣ ਜਾਏਗਾ। ਸੰਤਾਂ ਨੇ ਉਹਨੂੰ ਵੀ ਪੈਸੇ ਦਿੱਤੇ, ਉਹਦੀ ਦੁਕਾਨ ਵੀ ਬਣਾਈ। ਗੁਰੂ ਕੇ ਸਿੱਖੋ, ਸੰਤ ਬਾਬਾ ਜਰਨੈਲ ਸਿੰਘ ਦਾ ਵੈਰ ਸੀ ਤੇ ਕੇਵਲ ਜ਼ੁਲਮ ਦੇ ਨਾਲ। ਜਿਸ ਵੇਲੇ ਮੈਂ ਮੋਹਰ ਸਿੰਘ ਦੀ ਗੱਲ ਕਰ ਰਿਹਾ ਸੀ, ਮੋਹਰ ਸਿੰਘ ਇੱਕ ਪੰਡਤ ਸੀ, ਪੰਡਤ ਮੋਹਰ ਚੰਦ ਸੀ ਉਹਦਾ ਨਾਮ, ਪਰ ਸੰਤਾਂ ਦੀ ਸੰਗਤ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹ ਮੋਹਰ ਸਿੰਘ ਸੱਜ ਚੁੱਕਾ ਸੀ।
ਉਹਦੀਆਂ 3 ਲੜਕੀਆਂ ਸਨ। ਇੱਕ ਦਾ ਨਾਮ ਸਤਨਾਮ ਕੌਰ, ਦੂਜੀ ਦਾ ਵਾਹਿਗੁਰੂ ਕੌਰ, ਤੀਸਰੀ ਬੱਚੀ ਉਹਦੀ ਨਿਊਜ਼ੀਲੈਂਡ ਅੱਜ ਵੀ ਜਿਉਂਦੀ ਜਾਗਦੀ ਆ। ਜਦੋਂ ਟੈਂਕ ਅੰਦਰ ਦਾਖਲ ਹੋਣ ਲੱਗੇ ਨਾ, ਉਹਨੇ ਦੋਵਾਂ ਬੱਚੀਆਂ ਨੂੰ ਉਹਨਾਂ ਦੇ ਜਿਸਮ ਦੇ ਉੱਪਰ ਬੰਬ ਬੰਨ ਕੇ ਉਹਨਾਂ ਟੈਂਕਾਂ ਨੂੰ ਤਬਾਹ ਕੀਤਾ। ਫਿਰ ਉਹਨੇ ਆਪ RDX ਛਾਤੀ ਨਾਲ ਬੰਨ ਕੇ ਟੈਂਕਾਂ ਨੂੰ ਤਬਾਹ ਕੀਤਾ। ਉਹਦੀ ਧਰਮ ਪਤਨੀ ਵੀ ਇਸ ਧਰਮ ਯੁੱਧ ਦੇ ਵਿੱਚ ਸ਼ਹੀਦ ਹੋਈ। ਉਹਨੇ ਆਖਿਆ ਜਿੰਨਾ ਚਿਰ ਸਰੀਰ ਦੇ ਅੰਦਰ ਇਹ ਸਵਾਸਾਂ ਦੀ ਲੜੀ ਚੱਲਦੀ ਆ, ਗੁਰੂ ਰਾਮਦਾਸ ਦੀਆਂ ਪ੍ਰਕਰਮਾਂ ਦੇ ਵਿੱਚ ਮੈਂ ਟੈਂਕ ਨਹੀਂ ਦਾਖਲ ਹੋਣ ਦੇਣੇ। ਐਡੇ ਐਡੇ ਯੋਧੇ ਸੰਤ ਬਾਬਾ ਜਰਨੈਲ ਸਿੰਘ ਦੀ ਫੌਜ ਹੋਏ ਆ। ਵਾਹ! ਜਦੋਂ ਗੱਡੀਆਂ ਇਹ ਵਾਪਸ ਮੁੜ ਗਈਆਂ, ਹੋਰ ਵੱਡੀਆਂ ਗੱਡੀਆਂ ਲਿਆਂਦੀਆਂ ਗਈਆਂ। ਉਸ ਵੇਲੇ ਵਾਕੀ ਟਾਕੀ ਰਾਹੀਂ ਜਰਨਲ ਸ਼ਬੇਗ ਸਿੰਘ ਨੇ ਸਿੰਘਾਂ ਨੂੰ ਹਦਾਇਤ ਕੀਤੀ ਵੀ ਟੈਂਕ ਅੰਦਰ ਕੋਈ ਦਾਖਲ ਨਹੀਂ ਹੋਣ ਦੇਣਾ। ਆਂਦੇ ਸਿੰਘਾਂ ਨੇ ਐਡਾ ਜ਼ਬਰਦਸਤ ਧਮਾਕਾ ਕੀਤਾ, ਜਿੰਨੇ ਏਕੜਾਂ ਛੱਤਾਂ ਦੇ ਲੈਂਟਰ ਹਿਲਾ ਕੇ ਰੱਖ ਦਿੱਤੇ ਸੀ। ਲੈਂਟਰ ਇਹ 10-10 ਮੀਲ ਤੱਕ ਖੜਾਕਾ ਲੋਕਾਂ ਨੇ ਸੁਣਿਆ। ਇਹ ਦੁਸ਼ਮਣ ਦੀ ਚਾਲ ਫੇਲ ਹੋ ਗਈ। ਉਸ ਤੋਂ ਬਾਅਦ ਰੂਸ ਦੀਆਂ ਬਣੀਆਂ ਹੋਈਆਂ ਗੱਡੀਆਂ, ਜਿਨ੍ਹਾਂ ਉੱਤੇ 27-27 ਇੰਚ ਮੋਟਾ ਲੋਹਾ ਲੱਗਾ ਸੀ। 27-27 ਇੰਚ ਮੋਟਾ ਲੋਹਾ, ਜਿਹੜੀਆਂ ਉੱਤੋਂ ਐਨ ਕੱਛੂ ਕੁੰਮੇ ਵਾਂਗੂ ਢੱਕੀਆਂ ਹੋਈਆਂ ਸੀ, ਜਿਨ੍ਹਾਂ ਤੇ ਮਾਰੂ ਤੋਂ ਮਾਰੂ ਕੋਈ ਬਰੂਦ ਜਿਹੜਾ ਉਹਨਾਂ ਨੂੰ ਤੋੜ ਨਹੀਂ ਸੀ ਸਕਦਾ। ਜਿਸ ਵੇਲੇ ਇਹ ਗੱਡੀਆਂ ਅੰਦਰ ਜਾਣ ਲੱਗੀਆਂ ਤੇ ਪਹਿਲਾਂ ਲਾਊਡ ਸਪੀਕਰ ਆਈ ਕੁਲਦੀਪ ਬਰਾੜ ਨੇ ਆਖਿਆ, ਓਏ ਅੱਤਵਾਦੀਓ, ਹੁਣ ਤੁਹਾਡਾ ਕੋਈ ਬਚਣ ਦਾ ਰਸਤਾ ਨਹੀਂ। ਜੇ ਤੁਹਾਨੂੰ 15 ਮਿੰਟ ਕੇਵਲ ਦਿੱਤੇ ਜਾਂਦੇ ਆ, ਜੇ ਤੇ ਹੱਥ ਖੜੇ ਕਰਕੇ ਬਾਹਰ ਆ ਜਾਓਗੇ ਤੇ ਤੁਹਾਨੂੰ ਛੱਡ ਦਿੱਤਾ ਜਾਏਗਾ, ਨਹੀਂ ਤੇ ਤੁਹਾਡਾ ਤੁੰਬਾ ਸਰੀਰ ਦਾ ਡਾ ਦਿੱਤਾ ਜਾਏਗਾ। ਬਾਹਰ ਵੀ ਬਰਾੜ ਤੇ ਅੰਦਰ ਵੀ ਬਰਾੜ। ਰਾਜਾ ਸੰਤ ਬਾਬਾ ਜਰਨੈਲ ਸਿੰਘ ਵੀ ਬਰਾੜ ਸੀ। ਹਮਲਾ ਕਰਨ ਵਾਲਾ ਵੀ ਬਰਾੜ ਤੇ ਅੱਗੇ ਰੋਕਣ ਵਾਲਾ ਵੀ ਬਰਾੜ। ਇਹਨਾਂ ਦਾ ਥੋੜਾ ਜਿਹਾ ਪਿਛੋਕੜ ਤੁਹਾਨੂੰ ਦੱਸ ਦਈਏ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਮਾਲਵੇ ਦੀ ਧਰਤੀ ਤੇ ਆਏ ਨਾ, ਮਾਲਵੇ ਦੀ ਧਰਤੀ ਤੇ ਨਾਲ ਸਿੰਘ ਸਨ। ਇੱਕ ਪਿੰਡ ਪੈਂਦਾ ਨੱਥੇਹਾਂ, ਇੱਕ ਪਿੰਡ ਪੈਂਦਾ ਕਾਲ ਚੜਾਣੀ, ਇੱਕ ਪਿੰਡ ਪੈਂਦਾ ਬੰਬੀਹਾ, ਇੱਕ ਬੜਾ ਪਿੰਡ, ਔਰ ਇੱਕ ਪਿੰਡ ਹੈ ਛੱਤਿਆਣਾ, ਇੱਕ ਪਿੰਡ ਹੈ ਪੱਤੋ ਹੀਰਾ। ਜਦੋਂ ਮਹਾਰਾਜ ਛੱਤਿਆਣੇ ਪਿੰਡ ਚ ਆਏ ਨਾ, ਤੇ ਸਿੱਖਾਂ ਨੇ ਆਖਿਆ ਮਹਾਰਾਜ ਸਾਨੂੰ ਤਨਖਾਹਾਂ ਦਿੱਤੀਆਂ ਜਾਣ, ਅਸੀਂ ਆਪਣੇ ਘਰਾਂ ਨੂੰ ਜਾਣਾ। ਮਹਾਰਾਜ ਕਹਿਣ ਲੱਗੇ ਵੀ ਅਜੇ ਖਜ਼ਾਨਾ ਜਿਹੜਾ ਸਾਡਾ ਮਸਤਾਨਾ ਹੋਇਆ, ਥੋੜਾ ਸਮਾਂ ਹੋਰ ਸੇਵਾ ਕਰੋ, ਤੁਹਾਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਕੁਝ ਬਹੁਤੇ ਬਜਿਦਗੀ ਹੋ ਗਿਆ ਤੇ ਬਾਬਾ ਜੀ ਹੁਣੇ ਤਨਖਾਹ ਚਾਹੀਦੀ ਤੇ ਹੁਣੇ ਅਸੀਂ ਬੱਚਿਆਂ ਨੂੰ ਮਿਲਣ ਜਾਣਾ। ਵਾਹਿਗੁਰੂ। ਉਹਨਾਂ ਚਿਰ ਨੂੰ ਇੱਕ ਸਿੱਖ ਬੜਾ ਕਿਰਤੀ, ਜਿਹੜਾ ਆਪਣੀ ਕਮਾਈ ਦਾ ਦਸਵੰਧ ਕੱਢਦਾ ਸੀ, ਉਹਨੇ ਦਸਮ ਪਾਤਸ਼ਾਹ ਵਾਸਤੇ ਉਹਨਾਂ ਦੇ ਚਰਨਾਂ 'ਚ ਬਹੁਤ ਸਾਰੀ ਮਾਇਆ ਰੱਖ ਕੇ ਤੇ ਨਮਸਕਾਰ ਕੀਤੀ। ਮਹਾਰਾਜ ਕਹਿਣ ਲੱਗੇ ਵੀ ਆਓ, ਜਿਨ੍ਹਾਂ ਨੇ ਤਨਖਾਹਾਂ ਲੈਣੀਆਂ ਵੀ ਆਪਣੀ ਆਪਣੀ ਲਾਈਨ ਦੇ ਵਿੱਚ ਸਾਰੇ ਜਾਣੇ ਖਲੋ ਜਾਓ। ਗੁਰੂ ਸਿੱਖੋ ਇੱਕ ਉਹਦੇ ਵਿੱਚ ਸੀ ਕਬੀਲਾ ਬਰਾੜਾਂ ਦਾ। ਜਦੋਂ ਲੈਣ ਅੱਗੇ ਆਈ ਤੇ ਸਤਿਗੁਰੂ ਪੁੱਛਦੇ ਆ ਵੀ ਦੱਸੋ ਤੁਹਾਨੂੰ ਤਨਖਾਹ ਹੀ ਚਾਹੀਦੀ ਕਿ ਸਿੱਖੀ ਚਾਹੀਦੀ ਹੈ? ਕਈ ਮੇਰੇ ਲਗੇ ਖਚਰੀ ਜੀ ਹਾਸੀ ਕਰਕੇ ਕਹਿਣ ਲੱਗੇ ਬਾਬਾ ਜੀ ਸਿੱਖੀ ਤੇ ਆਈ ਆ, ਸਾਨੂੰ ਤਨਖਾਹ ਦਿਓ, ਪੈਸਿਆਂ ਦੀ ਲੋੜ ਆ। ਮਹਾਰਾਜ ਨੂੰ ਪੈਸੇ ਦਿੰਦੇ ਸੀ। ਕੁਝ ਤਨਖਾਹੀਏ ਸੀ ਤੇ ਕੁਝ ਤਨਖਾਹੀਏ ਸੀ, ਕੁਝ ਸੇਵਾਦਾਰ ਸੀ। ਮਹਾਰਾਜ ਤਨਖਾਹਾਂ ਦੇ ਰਹੇ। ਇਹਨਾਂ ਵਿੱਚ ਸੀ ਇੱਕ ਸੀ ਦਾਨਾ ਬਰਾੜ। ਜਦੋਂ ਉਹ ਚੱਲਦਾ ਚੱਲਦਾ ਲੱਗ ਗਿਆ ਤੇ ਮਹਾਰਾਜ ਕਹਿਣ ਲੱਗੇ ਦਾਨਿਆ ਦੱਸ ਤੈਨੂੰ ਸਿੱਖੀ ਚਾਹੀਦੀ ਤਨਖਾਹ ਚਾਹੀਦੀ ਹੈ? ਉਹ ਦਾਨੇ ਬਰਾੜ ਨੇ ਆਖਿਆ ਮਹਾਰਾਜ ਮੈਨੂੰ ਤੇ ਤੁਹਾਡੇ ਚਰਨਾਂ ਵਿੱਚੋਂ ਸਿੱਖੀ ਚਾਹੀਦੀ ਹੈ। ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਗੱਲ ਵਕੜੀ 'ਚ ਲੈ ਲਿਆ। ਉਹਨੇ ਆਖਿਆ ਉਹ ਭਾਈ ਦਾਨਿਆ ਤੇਰੇ ਗੁਰੂ ਮਿਹਰਬਾਨ ਹੋਵੇ, ਤੇਰਾ ਜੀਵਨ ਸਾਰਾ ਚੜ੍ਹਦੀ ਕਲਾ 'ਚ ਰਵੇ। ਮਹਾਰਾਜ ਨੇ ਇਹਨੂੰ ਸਿੱਖੀ ਦਿੱਤੀ। ਜਿਹੜੀ ਬਚੀ ਹੋਈ ਮਾਇਆ ਸੀ ਨਾ ਤਨਖਾਹ ਦੇ ਕੇ, ਉਹ ਮਹਾਰਾਜ ਨੇ ਛੱਤਿਆਣੇ ਪਿੰਡ ਦੇ ਵਿੱਚ ਹੀ ਟੋਆ ਕੱਢ ਕੇ ਗਾਤੀ, ਉੱਥੇ ਦੱਬ ਦਿੱਤੀ। ਮਹਾਰਾਜ ਆਪ ਅੱਗੇ ਚਾਲਾਂ ਮਾਰ ਗਏ। ਜਿਹੜੇ ਉਹ ਤਨਖਾਹਾਂ ਲੈਣ ਵਾਲੇ ਸੀ ਨਾ ਕਬੀਲੇ ਬਰਾੜ ਦੇ ਦੂਜੇ ਸਾਥੀ, ਉਹਨਾਂ ਨੇ ਉਹ ਮਿੱਟੀ ਫੋਲਣੀ ਸ਼ੁਰੂ ਕਰ ਦਿੱਤੀ ਵੀ ਮਹਾਰਾਜ ਖਜ਼ਾਨਾ ਕਿੱਥੇ ਦੱਬ ਕੇ ਗਏ ਹੋ? ਮਹਾਰਾਜ ਤੇ ਆਪ ਹੁਣ ਗਾਂਹ ਚਲੇ ਗਏ। ਉਹਨਾਂ
ਪਰ ਉਹਨਾਂ ਨੂੰ ਕੱਚੀ ਕੌਡੀ ਨਹੀਂ ਉੱਥੋਂ ਮਿਲੀ। ਇਹਨਾਂ ਦੀ ਅੰਸ ਬੰਸ ਵਧਦੀ ਗਈ। ਪੱਤੋ ਹੀਰੇ ਪਿੰਡ ਦੇ ਵਿੱਚ ਇਹਨਾਂ ਦੀ ਅੰਸ ਬੰਸ ਵਿੱਚ ਇੱਕ ਬੱਚਾ ਪੈਦਾ ਹੋਇਆ, ਉਹਦਾ ਨਾਮ ਕੁਲਦੀਪ ਸਿੰਘ ਰੱਖਿਆ, ਜਿਹੜਾ ਕੁਲਦੀਪ ਬਰਾੜ ਬਾਅਦ ਚ ਬਣਿਆ ਹਮਲਾ ਬੋਲਣ ਵਾਲਾ। ਇੱਧਰ ਉਸ ਬਾਬਾ ਦਾਨ ਸਿੰਘ ਦੀ ਅੰਸ ਵੱਧਦੀ ਗਈ ਤੇ ਪਿੰਡ ਰੋਡੇ ਦੇ ਵਿੱਚ ਬਾਬਾ ਜੋਗਿੰਦਰ ਸਿੰਘ ਦਾ ਜਨਮ ਹੋਇਆ, ਜਿਹਦੇ ਘਰ ਵਿੱਚ ਬਾਬਾ ਜਰਨੈਲ ਸਿੰਘ ਦਾ ਜਨਮ ਹੋਇਆ। ਇੱਕ ਪਾਸੇ ਮਿੱਟੀ ਛੰਨ ਵਾਲੇ ਤੇ ਇੱਕ ਪਾਸੇ ਜਿਨ੍ਹਾਂ ਨੇ ਗੁਰੂ ਦੇ ਕੋਲੋਂ ਸਿੱਖੀ ਮੰਗੀ ਸੀ। ਕੁਲਦੀਪ ਬਰਾੜ ਨੇ ਆਖਿਆ, ਜੇ ਤੇ ਹੱਥ ਖੜੇ ਕਰਕੇ ਬਾਹਰ ਨਿਕਲ ਜਾਓਗੇ ਤੁਹਾਨੂੰ ਛੱਡ ਦਿੱਤਾ ਜਾਏਗਾ, ਨਹੀਂ ਤੇ ਤੁਹਾਡਾ ਬਚਣ ਦਾ ਕੋਈ ਰਸਤਾ ਨਹੀਂ ਜੇ। ਜਿਨ੍ਹਾਂ ਨੇ ਇਹ ਮਨ ਚ ਠਾਣਿਆ ਸੀ, कबीर महे मरने का चाव है, मरो तो हर के द्वार, मत हर पूछो कौन है परा हमारे बार। पार मरण मुनसा सूर्य हक है, जो होए मरण परवाना सूर्य से ही आगे आखिए धर के पावे सच मानो। जिन्हां ने मन दे विच बाणी वसी होई सी, सिद्ध रुचे सद भोजन मास, एक गुरबाणी का फरमान है, सिंह रुचे सद भोजन मास, रण देख सूरे चित लास। सिंह क्या गया शेर नू, जितना मास वेख के शेर नू चा चढ़दा ना, सूरमे नू जंग वेख के चा चढ़दा। उन्हां एक पासे जनरल बराड़ कुलदीप ते एक पासे संत बाबा जरनैल सिंह जी। उन्हें आख्या तू अपनी फौज नू अंदर भेज के वेख, फिर तेनू पता लगा भी तेरा भी किसी ना मत्था लगा। सुनिए, एक पासे बाबा जरनैल सिंह जी, एक पासे कुलदीप बराड़, गल्लां बातां उत्तर सवाल जोड़ी तुहाडे सामने इंज बयान कर रही। जदों फौज ने घेरा पा के तेरी लाउड स्पीकर ला के ते, क्या फौज ने सुना के ते जिंदगी ना मुड़ आउणी है, करो बाहां खड़ियां पेश होवो जे सिंगो जान, जे तुसां ने जान बचाउणी है। अगो भुप शेर ने मार के आते वैरी नू ललकार गया, तू लाले जोर हजार गया, असी होनी को नहीं, असी पुत्र कलगी वाले दे कदे बाहां खड़ियां, कदे बाहां खड़ियां कर देनी। जदों फौज ने घेरा पा के तेरी लाउड स्पीकर ला के ते, क्या फौज ने सुना के ते जिंदगी ना मुड़ आउणी है, करो बाहां खड़ियां पेश होवो जे सिंगो जान, जे तुसां ने जान बचाउणी है। भुप शेर ने मार के आते वैरी नू ललकार गया, तू लाले जोर हजार गया, असी होनी कोलों डरदे नहीं, असी पुत्र कलगी वाले दे कदे बाहां खड़ियां, कदे बाहां खड़ियां कर देनी। साडे कोल है बहुती शक्ति जे मिट जाने तुहाडी हस्ती जे, क्यों जिंद लगाती सस्ती जे असी जान दे ईन मनाउणी है, करो बाहां खड़ियां पेश होवो जे सिंगो जान, जे तुसां ने जान बचाउणी है। असी रोकना हमले घातक नू, जेड़ी मर्जी आ जे आफत नू, सिंह नहीं बदलते आत नू, असी सिर दियां बिन हट देनी, असी पुत्र कलगी वाले दे कदे बाहां खड़ियां, कदे बाहां खड़ियां कर देनी। क्यों मरन वास्ते तुल दे जे, क्यों हिंद फौज नू भुल दे जे, साडे मां दे मूंह खुल गए जे, इन्हां ने अग वराउणी है, करो बाहां खड़ियां पेश होवो जे सिंगो जान, जे तुसां ने जान बचाउणी है। ओ सिंह जदों मैदाने आउंदे ने, ए नवां इतिहास बनाउंदे ने, ए सीस तरमली लाउंदे ने, कैरां दी मुल्ते मरदे नी, असी पुत्र कलगी
ਅਸੀਂ ਨੀ ਪੁੱਤਰ ਕਲਗੀ ਵਾਲੇ ਦੇ ਕਦੇ ਬਾਹ ਖੜੀਆਂ ਉਹ ਕਦੇ ਬਾਹਾਂ ਖੜੀਆਂ ਕਰਦੇ ਨਹੀਂ। ਜਿਹੜੇ ਸੰਤ ਬਾਬਾ ਜਰਨੈਲ ਸਿੰਘ ਦੇ ਸੰਗੀ ਸੀ, ਜਿਨ੍ਹਾਂ ਦੇ ਅੰਦਰ ਬਾਣੀ ਰਚੀ ਹੋਈ ਸੀ, ਕਬੀਰ ਮੋਹੇ ਮਰਨੇ ਕਾ ਚਾਉ ਹੈ, ਮਰੂ ਤੋ ਮਰੋ ਤਾਂ ਹਰ ਕੇ द्वार, ਮਤ ਹਰ पूछो कौन है पर हमारे बार। कबीर बड़े शब्द आउंदे बाबा कबीर जी दे। कबीर ऐसी होए परी मन को भावत कीन, ਆਹਾ मरने ते क्या डरपना जब हाथ संढौरा लीन। ਲੀਨ ਉਹਨਾਂ ਦੇ ਮਨ ਦੇ ਵਿੱਚ ਮਰਨ ਦਾ ਚਾਹ ਸੀ। ਆਂਦੇ ਜਿਸ ਵੇਲੇ ਉਹ 6 ਗੱਡੀਆਂ ਰੂਸ ਦੀਆਂ ਬਣੀਆਂ ਹੋਈਆਂ ਅੰਦਰ ਗਈਆਂ, ਆਹਾ ਉਹਨਾਂ ਨੂੰ ਸੀ ਪਤਾ ਵੀ ਜਰਨਲ ਸ਼ਬੇਗ ਸਿੰਘ ਦੀ ਅੰਦਰ ਕਮਾਂਡ ਹੈ। ਵਾਹ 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 ਵਾਹ। ਉਹਨੇ ਫਿਰ ਉਹ ਰਾਕਟ ਛੱਡਿਆ ਜਿਹੜਾ ਚੀਨ ਦਾ ਬਣਿਆ ਹੋਇਆ ਸੀ, ਜਿਹਦਾ 58 ਕਿਲੋ ਵਜਨ ਸੀ, 58 ਕਿਲੋ ਵਜਨ ਤੇ 90 ਟਨ ਦੇ ਟੈਂਕ ਨੂੰ ਉਹ 21 ਫੁੱਟ ਹਵਾ 'ਚ ਉਡਾਉਣ ਦੀ ਉਹਦੇ ਵਿੱਚ ਸਮਰੱਥਾ ਸੀ। ਸ਼ਕਤੀਸ਼ਾਲੀ ਉਹ ਬੰਬ ਸੀ। ਆਹਾ ਜਦੋਂ ਪਹਿਲਾ ਰਾਕਟ ਲਾਂਚਰ ਛੱਡਿਆ, ਆਂਦਾ ਸਾਡੀ ਗੱਡੀ ਰੂਹ ਵਾਂਗੂ ਸਮਾਨ ਚੁੱਡ ਕੇ ਤੇ ਸਰੋਵਰ ਦੇ ਕੰਢੇ ਤੋਂ 61 ਫੁੱਟ ਅੱਗੇ ਜਾ ਕੇ ਸਰੋਵਰ 'ਚ ਡਿੱਗੀ। ਬਾਕੀ ਗੱਡੀਆਂ ਦੇ ਡਰਾਈਵਰ ਉਹ ਵੇਖ ਕੇ ਨਾ ਆਂਦਾ ਵੀ ਐ ਭੱਜ ਗਏ ਜਿਸ ਤਰ੍ਹਾਂ ਪਤੰਗ ਦੀ ਡੋਰ ਟੁੱਟ ਗਈ ਹੁੰਦੀ ਹੈ। ਵਾਹਿਗੁਰੂ ਇਸ ਤਰ੍ਹਾਂ ਭੱਜੇ ਫਿਰਦੀ ਸੀ ਫੌਜ ਜਿਸ ਤਰ੍ਹਾਂ ਸ਼ੇਰ ਤੋਂ ਬੱਕਰੀ ਦਾ ਡੇਲੇਲਾ ਡਰਦਾ। ਆਂਦਾ ਮੈਂ ਉਹਨਾਂ ਸਿੰਘਾਂ ਦੀ ਬਹਾਦਰੀ ਦੀ ਦਾਤ ਦਿੰਨਾ। ਇਹ ਦੁਸ਼ਮਣ ਲਿਖ ਰਿਹਾ ਕੁਲਦੀਪ ਬਰਾੜ ਦਾ, ਮੈਂ ਅੱਖੀਂ ਆਪਣੇ ਸੀਨ ਵੇਖਿਆ ਵੀ ਇਹੋ ਜੀ ਜੁਰਤ ਵਾਲੇ ਸੰਤ ਬਾਬਾ ਜਰਨੈਲ ਸਿੰਘ ਦੀ ਫੌਜ ਵਿੱਚ ਯੋਧੇ ਭਰਤੀ ਸੀ। ਆਂਦਾ ਜੇ ਕਿਤੇ ਮੇਰੀ ਫੌਜ ਇਸ 'ਚ ਯੋਧੇ ਭਰਤੀ ਹੋਣ ਨਾ ਤੇ ਮੈਂ 2 ਘੰਟੇ 'ਚ ਪਾਕਿਸਤਾਨ ਨੂੰ ਆਪਣੇ ਕਬਜ਼ੇ ਲੈ ਲਾਂ। ਆਂਦਾ ਉਹਨਾਂ ਦੀ ਜੁਰਤ ਉਹ ਆਂਦਾ ਨਾ ਉਹਨਾਂ ਨੂੰ ਕੋਈ ਮਰਨ ਦਾ ਡਰ, ਨਾ ਕੋਈ ਖਾਣ ਦਾ ਕੁਪੋਸ, ਨਾ ਕੋਈ ਪਰਿਵਾਰ ਦਾ ਮੋਹ। ਆਂਦਾ ਮੇਰੇ ਵੇਂਦਿਆਂ ਵੇਂਦਿਆਂ 2 ਖਾੜਕੂ ਜਿਨ੍ਹਾਂ ਨੇ ਆਪਣੀ ਛਾਤੀ ਦੇ ਨਾਲ RDX ਦੀ ਬੈਲਟ ਬੰਨੀ, ਆਂਦਾ ਉਹਨਾਂ ਟੈਂਕਾਂ ਦੇ ਨਾਲ ਜਿਤਨਾ ਆ ਕੇ ਟਕਰਾਇਆ। ਆਂਦਾ ਵੀ ਮੈਂ ਵੇਖ ਕੇ ਸੀਨੋ ਹੈਰਾਨ ਰਹਿ ਗਿਆ। ਸਾਡੇ ਟੈਂਕ ਤਨਾ ਉਹ ਤਬਾਹ ਕਰ ਸਕੇ, ਪਰ ਉਹਨਾਂ ਟੈਂਕਾਂ ਨੂੰ ਉਹਨਾਂ ਨੇ ਚੱਲਣ ਤੋਂ ਨਕਾਰਾ ਕਰ ਦਿੱਤਾ। ਤਾਪਮਾਨ ਆਂਦਾ ਇੰਨਾ ਵੱਧ ਚੁੱਕਾ ਸੀ ਉਸ ਵੇਲੇ ਵੀ ਜਿਹੜਾ ਉਹਨਾਂ ਟੈਂਕਾਂ ਦੇ ਅੰਦਰ ਬਰੂਦ ਸੀ ਨਾ, ਉਹ ਤਾਪਮਾਨ ਦੇ ਨਾਲ ਹੀ ਸਾਰਾ ਫਟਣ ਲੱਗਾ। ਸਾਡੇ 59 ਫੌਜੀ ਉਸ ਹਮਲੇ ਦੇ ਵਿੱਚ ਮਾਰੇ ਗਏ। ਇਹ ਵੀ ਚਾਲ ਫੇਲ ਹੋ ਗਈ ਗੁਰੂ ਕੇ ਸਿੱਖੋ। ਗਿਆਨੀ ਪੂਰਨ ਸਿੰਘ ਜੀ ਜਿਸ ਵੇਲੇ ਉਸ ਵੇਲੇ ਮੌਜੂਦਾ ਚਸ਼ਨਦੀਪ ਗਵਾ ਵਾ, ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਜੀ ਔਰ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਆਂਦੇ ਅਸੀਂ ਆਪਣੇ ਨੇਤਰਾਂ ਦੇ ਨਾਲ ਸਾਰੀ ਜੰਗ ਨੂੰ ਆਪਣੇ ਅੱਖਾਂ ਨਾਲ ਵੇਖਿਆ। ਸਾਰੀ ਜੰਗ ਨੂੰ 4 ਜੂਨ ਨੂੰ 4 ਵਜੇ ਦੇ ਕਰੀਬ ਵੱਡਾ ਗੋਲਾ ਤੋਪ ਦਾ ਆਇਆ, ਜਿਹੜਾ ਥੜਾ ਸਾਹਿਬ ਦੇ ਅੱਗੇ ਇੱਕ ਬੁੰਗਾ ਬਣਿਆ ਸੀ, ਪੁਜਾਰੀਆਂ ਦਾ ਬੁੰਗਾ। ਆਂਦਾ ਉਹ ਗੋਲਾ ਥੜੇ ਤੇ ਵੱਜਾ, ਜਿਹਦੇ ਚ ਬਹੁਤ ਸਾਰੇ ਸ਼ਹੀਦ ਸਿੰਘ ਸ਼ਹੀਦ ਹੋਏ। ਇੱਕ ਦੀ ਲੱਤ ਟੁੱਟ ਗਈ। ਆਂਦਾ 3 ਤੋਪਾਂ ਲਾਈਆਂ ਸੀ, 3 ਤੋਪਾਂ, ਇੱਕ ਰੇਲ ਜੇਲ੍ਹ ਵਾਲੇ ਪਾਸੇ, ਇੱਕ ਮਾਲ ਮੰਡੀ ਵਾਲੇ ਪਾਸੇ, ਤੇ ਤੀਸਰੀ ਤੋਪ ਲਾਈ ਸੀ ਉਹਨੂੰ ਭਗਤਾਂ ਵਾਲਾ ਗੇਟ ਕਹਿੰਦੇ ਆ, ਜਿਹੜੀਆਂ ਰੇਂਜ ਬਣ ਕੇ ਕਾਲ ਤਖਤ ਉੱਤੇ ਲਗਾਤਾਰ ਗੋਲੇ ਦਾਗ ਰਹੇ ਸੀ। ਆਂਦਾ ਮੈਂ ਉਸ ਵੇਲੇ ਸੰਤਾਂ ਦੇ ਕੋਲ ਗਿਆ ਨੇ ਥੱਲੇ ਤਹਿਖਾਨੇ ਅਕਾਲ ਤਖਤ ਦੇ। ਆਂਦਾ ਮੈਨੂੰ ਕਹਿਣ ਲੱਗੇ ਪਿਆ ਜਿਹੜੀਆਂ ਬੀਬੀਆਂ ਬੱਚੇ ਹਨ ਇਹਨਾਂ ਸਾਰਿਆਂ ਨੇ ਉੱਥੋਂ ਬਾਹਰ ਲੈ ਜਾ। ਹੁਣ ਬਾਹਰ ਲਿਆਉਣਾ ਕਿਹੜਾ ਸੌਖਾ ਸੀ। ਭਾਈ ਦਾਰਾ ਸਿੰਘ ਦੀ ਸਿੰਘਣੀ, ਭਾਈ ਤਾਰਾ ਸਿੰਘ ਦੀ ਸਿੰਘਣੀ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਸਿੰਘਣੀ, ਜਿਹਨੂੰ ਬੱਚਾ ਪੈਦਾ ਹੋਣ ਵਾਲਾ ਸੀ, ਜਿਹੜਾ ਉਹਨਾਂ ਦਾ ਪੁੱਤਰ ਪੈਦਾ ਹੋਇਆ ਜਿਹਦਾ ਨਾਂ ਤਰਲੋਚਨ ਸਿੰਘ, ਉਹ ਬਾਅਦ ਚ ਹੋਇਆ, ਉਹ ਅਮਰੀਕਾ ਵਿੱਚ ਰਹਿੰਦਾ। ਆਂਦਾ ਬਹੁਤ ਸਾਰੀਆਂ ਬੀਬੀਆਂ ਬੱਚੇ ਮੈਂ ਆਪਣੇ ਘਰ ਵਿੱਚ ਛੱਡ ਕੇ ਆਇਆ।
ਕਿਉਂਕਿ ਉਹ ਗਲੀ ਦਾ ਕਿਸੇ ਨੂੰ ਪਤਾ ਨਹੀਂ ਸੀ। ਉਹਨੂੰ ਸ਼ਹੀਦ ਬੁੰਗਾ ਵਾਲੀ ਗਲੀ ਕਹਿੰਦੇ। ਉਹਦਾ ਦਰਵਾਜ਼ਾ ਆ ਕੇ ਪ੍ਰਕਰਮਾਂ 'ਚ ਖੋਲਦਾ ਸੀ। ਆਂਦਾ ਮੈਂ ਸਾਰੇ ਬੀਬੀਆਂ ਬੱਚੇ ਛੱਡ ਕੇ ਫਿਰ ਆਂਦਾ ਵੀ ਲੋਥ ਦੇ ਉੱਤੇ ਲੋਥ ਚੜੀ ਪਈ ਸੀ। ਪਤਾ ਨਹੀਂ ਕਿੰਨੀਆਂ ਕੁ ਸਿੱਖਾਂ ਦੀਆਂ ਪੱਗਾਂ ਰੁਲ ਰਹੀਆਂ ਸੀ। ਆਂਦਾ ਜਿਹੜਾ ਪੈਰ ਰੱਖਦਾ ਸਾਂ ਮੈਂ ਉਹ ਲੋਥ ਦੇ ਉੱਤੇ ਰੱਖਦਾ ਸਾਂ। ਆਂਦਾ ਜਦੋਂ ਮੈਂ ਸੰਤ ਬਾਬਾ ਜਰਨੈਲ ਸਿੰਘ ਦੇ ਕੋਲ ਫਿਰ ਆਇਆ, ਚਿਹਰੇ ਤੇ ਜਿੰਨੀ ਵੀ ਨਿਰਾਸ਼ਾ ਨਹੀਂ ਸੀ। ਉਹ ਮੈਗਜ਼ੀਨ ਭਰ ਭਰ ਕੇ ਰੱਖੀ ਜਾਂਦੇ ਸੀ ਤੇ ਸਿਰ ਚੁੱਕ ਕੇ ਲਈ ਜਾਂਦੇ ਸੀ। ਮੈਨੂੰ ਆਂਦਾ ਜਾ ਹੁਣ ਗੁਰੂ ਦੀ ਮਰਿਆਦਾ ਚ ਫਰਕ ਪੈ, ਤੂੰ ਜਾ ਕੇ ਪਾਠ ਕਰ। ਆਂਦਾ ਮੈਂ ਨੀਵੇਂ ਲੱਗ ਹੋ ਕੇ ਸਾਹਿਬ ਜਾ ਕੇ ਫਿਰ ਪਾਠ ਆਰੰਭ ਕੀਤਾ। ਇੱਧਰ 7 ਜੂਨ ਨੂੰ ਗੁਰੂ ਕੇ ਸਿੱਖੋ 6 ਜੂਨ ਨੂੰ ਰਾਗੀ ਸਿੰਘ ਭਾਈ ਸਾਹਿਬ ਭਾਈ ਉਹਦਾ ਨਾਂ ਸੀ ਅਵਤਾਰ ਸਿੰਘ, ਆਸਾ ਦੀ ਵਾਰ ਦਾ ਭੋਗ ਪਾ ਕੇ ਅਜੇ ਸਮਾਪਤੀ ਕੀਤੀ ਸੀ। ਉਸ ਸਿੰਘ ਦੇ ਪੱਟ ਦੇ ਵਿੱਚ ਗੋਲੀ ਵੱਜੀ, ਉਹਦਾ ਖੂਨ ਥੰਮਿਆ ਨਹੀਂ ਸੀ ਰਹਿੰਦਾ। ਇੱਕ ਗੋਲੀ ਹੋਰ ਆਈ ਜਿਹੜੀ ਜੰਗਲੇ ਨੂੰ ਦਰਵਾਜ਼ੇ ਨੂੰ ਪਾੜ ਕੇ ਉਹਦੀ ਦੂਜੀ ਲੱਤ ਵਿੱਚ ਵੱਜੀ। ਦੋਵਾਂ ਲੱਤਾਂ ਤੋਂ ਜ਼ਖਮੀ ਹੋ ਗਿਆ, ਉਹਦਾ ਸਾਰਾ ਖੂਨ ਨੁੱਚੜ ਚੁੱਕਾ ਸੀ। ਇੱਕ ਗੋਲੀ ਇੱਧਰ ਆਟਾ ਚੱਕੀ ਵੱਲੋਂ ਆਈ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਦੀ ਵਿੱਚ ਵੱਜ ਕੇ ਦੱਖਣੀ ਓਂਕਾਰ ਤੇ ਗਈ। ਉਹ ਸਰੂਪ ਅਜੇ ਵੀ ਸੰਭਾਲ ਕੇ ਰੱਖਿਆ, ਉਹ ਗੋਲੀ ਵੀ ਸੰਭਾਲ ਕੇ ਰੱਖੀ। ਇਹ ਕਿਤੇ ਜੂਨ 84 ਵਾਲਾ ਸਾਡਾ ਭੁੱਲਣ ਵਾਲਾ ਥੋੜਾ। ਗੁਰੂ ਕੇ ਸਿੱਖੋ ਜਿਉਂਦੀਆਂ ਕੌਮਾਂ ਆਪਣਾ ਇਤਿਹਾਸ ਆਪਣੇ ਵੱਡਿਆਂ ਵਡੇਰਿਆਂ ਨੂੰ ਚੇਤਾ ਕਰਦੀਆਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨਾ, ਉਹ ਸਲੇਟ ਦੇ ਅੱਖੇ ਤਰ੍ਹਾਂ ਕੱਚੇ ਤਾਂ ਸਦਾ ਲਈ ਮਿਟਿਆ ਕਰਦੇ। ਆਪ ਧੰਦਾ ਦੇ ਜੋਗ ਸੀਨ ਕੀ ਗੱਲ ਦੱਸਾਂ, ਕਿੰਨਾ ਸਾਡੇ ਤੇ ਕਹਿਰ ਹੋਇਆ। ਸੰਤਾਂ ਦਾ ਪੀਏ ਸੀ ਜਿਹਦਾ ਨਾਮ ਸੀ ਭਾਈ ਰਿਸ਼ਪਾਲ ਸਿੰਘ, ਉਹਦੀ ਸਿਮਰੀ ਦਾ ਨਾਮ ਬੀਬੀ 17 ਦਿਨਾਂ ਦਾ ਬੱਚਾ ਸੀ। ਦੁੱਧ ਚੁੰਗਦਾ ਮਾਂ ਦੀ ਛਾਤੀ ਉੱਤੇ ਬੱਚਾ ਉਹਦੀ ਗੋਦੀ ਵਿੱਚ ਵੱਜੀ ਪਿੱਠ ਤੇ, ਬੱਚਾ ਦੁੱਧ ਚੁੰਗਦਾ ਸ਼ਹੀਦ ਹੋ ਗਿਆ। ਲਾਗੇ ਪਤੀ ਪਿਆ, ਪਤੀ ਵੀ ਸ਼ਹੀਦ ਆ, ਪੁੱਤਰ ਵੀ ਸ਼ਹੀਦ ਹੋ ਗਿਆ। ਉਹਨੂੰ 4 ਸਾਲ ਉਸ ਤੋਂ ਬਾਅਦ ਵੀ ਜੇਲ੍ਹ ਕੱਟਣੀ ਬੀਬੀ ਪ੍ਰੀਤਮ ਕੌਰ ਨੂੰ। ਉਹ ਚੰਡੀਗੜ੍ਹ ਕੋਲ ਸਾਡੇ ਕਹਿੰਦੇ ਅੱਖੀ ਡੱਠਾ ਸੀ ਸਾਰਾ ਦੱਸਦਾ ਜੋ ਮੇਰਾ ਦੁਰਦਸ਼ਾ ਉਹਨਾਂ ਨੇ ਕੀਤੀ। 8 ਸਾਲ ਦੇ ਬੱਚੇ 50 ਉਹਨਾਂ ਨੇ ਗੋਲੀਆਂ ਨਾਲ ਮਾਰੇ ਤੇ ਹਮਲਾ ਵੀ 3 ਜੂਨ ਤੋਂ ਹੋਇਆ, ਕਿਉਂਕਿ 3 ਜੂਨ ਨੂੰ ਸਾਰਾ ਸਿੱਖ ਜਗਤ ਇਕੱਠਾ ਹੋਇਆ ਸੀ। ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਸੀ ਉਸ ਦਿਨ। ਵਾਹਿਗੁਰੂ ਪੀਰਾਂ ਦਾ ਇਹੋ ਜਿਹਾ ਹੱਕ ਤੋੜਿਆ ਜਾਏ, ਮੁੜ ਕੇ ਆਪਣੇ ਹੱਕਾਂ ਦੀ ਗੱਲ ਨਾ ਕਰ ਸਕਣ। ਸਭ ਦਾ ਕੋਈ ਵੀ ਸੀਸਾ ਨਹੀਂ ਬਚਿਆ ਜਿਹੜਾ ਟੁੱਟਾ ਨਾ ਹੋਵੇ। ਉਹ ਰਾਗੀ ਸਿੰਘ ਜਿਹੜਾ ਚੌਂਕੜਾ ਮਾਰ ਕੇ ਬੈਠਾ ਸੀ, ਪਰ ਉਹਦਾ ਇਲਾਜ ਨਾ ਉਸ ਨੂੰ ਬਾਹਰ ਕੋਈ ਸੰਭਾਲ ਨਾ ਸਕਿਆ। ਉਹਦੀ ਹਰਮੰਦਰ ਸਾਹਿਬ ਦੇ ਵਿੱਚ ਹੀ ਸ਼ਹੀਦੀ ਹੋਈ। ਗੁਰੂ ਕੇ ਸਿੱਖੋ ਆਓ ਮੈਂ ਤੁਹਾਡੇ ਸਾਹਮਣੇ ਉਹ ਬਿਆਨ ਕਰਨ ਲੱਗਾ। ਇੱਕ ਸਿੰਘ ਭਾਈ ਕੇ ਭੱਠਣ ਵਾਲਾ ਅਜੇ ਜਿਉਂਦਾ ਜਾਗਦਾ, ਉਹ ਜੋਧਪੁਰ ਜੇਲ੍ਹ ਵਿੱਚ ਸਮਾਂ ਕੱਟ ਕੇ ਆਇਆ। ਆਂਦਾ ਸਾਡੇ ਕੋਲ ਜਿਹੜਾ ਅਸਲਾ ਸੀ ਨਾ, ਆਂਦਾ ਜਿਹੜੀਆਂ ਸਾਡੀਆਂ ਮਸ਼ੀਨ ਗਨਾਂ ਦੀਆਂ ਬੈਰਲਾਂ ਸੀ ਲਾ ਕੇ ਇੰਨੀਆਂ ਗਰਮ ਹੋ ਜਾਂਦੀਆਂ ਸੀ ਜਿੱਦਾਂ ਹਲ ਦਾ ਫਾਲਾ ਚੰਡਣ ਲੱਗਾ ਲਵਾਰ ਗਰਮ ਕਰਦਾ ਨਾ। ਆਂਦਾ ਵੀ ਇੰਨੀਆਂ ਗਰਮ ਹੋ ਜਾਂਦੀਆਂ ਤੇ ਸਾਨੂੰ ਫਿਰ ਗੱਲ ਬਦਲਣੀ ਪੈਂਦੀ ਸੀ। ਆਂਦਾ ਮੈਂ ਉਹਨਾਂ ਦੇ ਜਿੰਦਾ ਹੀ ਕਾਬੂ ਆ ਗਿਆ। ਮੇਰੇ ਫਿਰ ਹੱਥਾਂ ਬਾਹਾਂ ਬੰਨ ਕੇ ਮੈਨੂੰ ਤੱਤੀ ਸੜਕ ਉੱਤੇ ਜੇਠ ਜੂਨ ਦਾ ਮਹੀਨਾ ਹੋਵੇ ਤੇ ਸੜਕ ਕੀ ਹਾਲ ਕਰਦੀ ਆ। ਆਂਦਾ ਮੈਨੂੰ ਠੁੱਡਾ ਨਾ ਰੇੜ ਕਿਉਂ ਨਾ ਖੜਿਆ। ਮੇਰੇ ਸਾਹਮਣੇ ਜੋ ਸੰਤਾਂ ਨੇ ਆਖਿਆ ਸੀ ਨਾ ਵੀ ਜਿਹੜੇ ਬੂਟ ਪਾ ਕੇ ਆ ਗਏ ਉਹ ਇੱਥੋਂ ਤੁਰ ਕੇ ਨਹੀਂ ਜਾਣਗੇ, ਉਹਨਾਂ ਨੂੰ ਇੱਥੋਂ ਲੱਦ ਕੇ ਖੜਨਾ ਪਏਗਾ। ਭਾਈ ਅਮਰੀਕ ਸਿੰਘ ਦੀ ਸਿੰਘਣੀ ਨੇ ਮੈਨੂੰ ਅੱਖੀ ਡਿੱਠਾ ਸੀਨ ਦੱਸਿਆ। ਆਂਦੀ ਮੈਂ ਉਸ ਵੇਲੇ ਰਾਤ ਦੇ ਸਮੇਂ ਤੇ ਇੱਕ ਕੋਠੇ ਤੇ ਆਰਾਮ ਕਰ ਰਹੇ ਸਾਂ। ਆਂਦੀ ਮੈਂ ਉਹ ਟਰੱਕ ਭਰ ਕੇ ਵੇਖਿਆ, ਲੋਥਾਂ ਦੇ ਕਿਸੇ ਦੀ ਲੱਤ ਬਾਹ ਸੀ, ਕਿਸੇ ਦਾ ਸਿਰ ਲਮਕ ਰਿਹਾ ਸੀ। ਜੋ ਨਾ ਕਿਹਾ ਉਹਨਾਂ ਉਹ ਕਰਕੇ ਵਿਖਾਇਆ। ਗੁਰੂ ਕੇ ਸਿੱਖੋ ਇੱਥੇ ਹੀ ਬਸ ਨਹੀਂ, ਫਿਰ ਸਮਾਂ ਬਹੁਤ ਲੱਗ ਜਾਏਗਾ। ਕੀ ਉੱਥੇ ਹੋਇਆ? ਉਹ ਆਂਦਾ ਮੇਰੇ ਸਾਹਮਣੇ ਇੱਕ ਬਜ਼ੁਰਗ ਦਾ ਨੌਜਵਾਨ ਪੁੱਤ ਸ਼ਹੀਦ ਹੋ ਗਿਆ ਸੀ। ਉਹਦੀ ਲੋਥ ਦੇ ਉੱਤੇ ਰੋ ਰਿਹਾ ਸੀ। ਆਂਦੇ ਉਹਦੀ ਲੋਥ ਨੂੰ ਮੇਰੇ ਸਾਹਮਣੇ ਟਰੱਕ ਵਿੱਚ ਸੁੱਟਿਆ ਤੇ ਉਹ ਬੁੱਢਾ ਭੱਜ ਕੇ ਉਹ ਆਪਣੀ ਲੋਥ ਦੇ ਮਗਰ ਗਿਆ ਤੇ ਲੱਤਾਂ ਤੋਂ ਚੁੱਕ ਕੇ ਉਹਨੂੰ ਵੀ ਉਸੇ ਟਰੱਕ ਸੁੱਟਦਾ। ਉੱਤੇ ਉਹਦੇ ਹੋਰ ਲੋਥਾਂ ਸੁੱਟਦੀਆਂ।
ਕਿੰਨਾ ਕੁ ਸਾਡੇ ਉੱਤੇ ਕਹਿਰ ਕੀਤਾ ਗਿਆ। ਆਓ ਇੱਕ ਇੱਕ ਸੀਨ ਤੁਹਾਡੇ ਸਾਹਮਣੇ ਜੋੜੀ ਕਵਿਤਾ ਬਿਆਨ ਕਰ ਰਹੀ ਹੈ। ਇਹਨੂੰ ਤੀਜਾ ਘੱਲੂਘਾਰਾ ਆਖਿਆ ਜਾਂਦਾ। ਜੋ ਕਹਿਰ ਜੋ ਤਸ਼ੱਦਦ ਗੁਰੂ ਕੇ ਸਿੱਖੋ ਸਾਡੇ ਉੱਤੇ ਹੋਇਆ, ਜਦੋਂ ਸਾਰੀਆਂ ਚਾਲਾਂ ਫੇਲ ਹੋ ਗਈਆਂ, ਫਿਰ ਵੱਡੀਆਂ ਤੋਪਾਂ ਮੰਗਾ ਕੇ ਕਿਸ ਤਰ੍ਹਾਂ ਉਸ ਲਾਜੀ ਬੇਰ ਦਾ ਲੱਕ ਤੋੜਿਆ, ਕਿਸ ਤਰ੍ਹਾਂ ਦਰਸ਼ਨੀ ਡਿਉੜੀ ਵਿੱਚ ਪਾੜ ਪਾਏ, ਕਿਸ ਤਰ੍ਹਾਂ ਸ੍ਰੀ ਅਕਾਲ ਤਖਤ ਦੇ ਛੱਜੇ ਨੂੰ ਥੱਲੇ ਸੁੱਟਿਆ। ਆਂਦਾ ਅਕਾਲ ਤਖਤ ਦੀ ਬਿਲਡਿੰਗ ਦਾ ਮਲਬਾ ਜਿਹੜਾ ਨਾ ਉਹ ਦਰਸ਼ਨੀ ਡਿਉੜੀ ਤੱਕ ਆ ਚੁੱਕਾ ਸੀ, ਦਰਸ਼ਨੀ ਡਿਉੜੀ ਤੱਕ। ਆਓ ਜੋ ਜੋ ਸਾਡਾ ਹਾਲ ਹੋਇਆ ਉਹ ਤੁਹਾਡੇ ਸਾਹਮਣੇ ਜੋੜੀ ਕਵਿਤਾ 'ਚ ਬਿਆਨ ਕਰ ਰਹੀ ਹੈ। ਛੰਦ ਦਾ ਸਿਰ ਲੇਖ ਹੈ। ਜਿੱਦਾਂ ਤੁਸੀਂ ਨਾ ਭੁੱਲਿਆ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਭੁੱਲ ਨਾ ਜਾਇਓ ਸਾਕਾ ਸਿੱਖੋ ਜੂਨ 84 ਦਾ। ਹੱਥ ਕਾਲਜੇ ਧਰ ਕੇ ਸਾਖੀ ਸੱਚ ਬਿਆਨਾ ਜੀ, ਜੋ ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ, ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ। ਉਹ ਅਸਰ ਮਨਾ ਤੇ ਕਰਿਓ ਜੇ ਗੱਲ ਸੱਚੀ ਆਖੀ ਦਾ, ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ, ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ। ਹੱਥ ਕਾਲਜੇ ਧਰ ਕੇ ਸਾਖੀ ਸੱਚ ਬਿਆਨਾ ਜੀ, ਜੋ ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ, ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ। ਉਹ ਅਸਰ ਮਨਾ ਤੇ ਕਰਿਓ ਜੇ ਗੱਲ ਸੱਚੀ ਆਖੀ ਦਾ, ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ, ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ। ਤੱਕ ਕੇ ਚੜ੍ਹਦੀ ਕਲਾ ਅਸਾਂ ਦੀ ਗੈਰ ਨਜ਼ਰ ਦੇ ਜੀ, ਨਿਤ ਸਾਸਾਂ ਕੜ ਕੇ ਕਨ ਪਾਪੁਣ ਦੇ ਪਰਦੇ ਜੀ, ਨਿਤ ਸਾਸਾਂ ਕੜ ਕੇ ਕਨ ਪਾਪਣ ਦੇ ਪਰਦੇ ਜੀ। ਉਹ ਕੰਨਾਂ ਦੀ ਕੱਚੀ ਪਾਗੀ ਫਲ ਚਲਾਕੀ ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਕੇ ਗੁਰਾਂ ਹੋ ਕੇ ਗੁਰਾਂ ਦੇ ਦਰਸ਼ਨ ਨੂੰ ਗੰਨਾਂ ਨਾਲ ਰਾੜੇ ਗਏ, ਇੱਕ ਮਾਰੀ ਪਾਪਣੇ ਇੰਦਰਾ ਤੇ ਲੱਖਾਂ ਸਿੱਖ ਸਾੜੇ ਗਏ, ਮਾਰੀ ਪਾਪਣੇ ਇੰਦਰਾ ਤੇ ਲੱਖਾਂ ਸਿੱਖ ਸਾੜੇ ਗਏ। ਦਿਲ ਕੰਬਦਾ ਜਦ ਚੇਤਾ ਆਉਂਦਾ ਬੀਤੀ ਝਾਕੀ ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਅਣਖ ਮੁਨਾਰਾ ਕਾਲ ਤਖਤ ਜੋ ਸਾਡਾ ਢਾ ਦਿੱਤਾ, ਅੰਮ੍ਰਿਤ ਸੋਮਾ ਜਲਦਾ ਸੀ ਲਹੂ ਬਣਾ ਦਿੱਤਾ, ਅੰਮ੍ਰਿਤ ਸੋਮਾ ਜਲਦਾ ਲਹੂ ਦਾ ਰੰਗ ਚੜਾ ਦਿੱਤਾ। ਮੁਕਤ ਮਨਾਣੂ ਕਰਦਾ ਜਿਸ ਦਾ ਪੁਰਬ ਵਿਸਾਖੀ ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਲੁੱਟੀਆਂ ਗਈਆਂ ਜਿੱਤਾਂ ਤੇ ਘਰ-ਬਾਰ ਵੀ ਲੁੱਟੇ ਗਏ, ਤੇਗ ਦੀ ਤਾਰ ਲਗਾ ਕੇ ਸਿੱਖ ਗੱਟਰਾਂ ਵਿੱਚ ਸੁੱਟੇ ਗਏ, ਤੇਗ ਦੀ ਤਾਰ ਸਿੱਖ ਗੱਟਰਾਂ ਵਿੱਚ ਸੁੱਟੇ ਗਏ। ਉਹ ਭੱਜ ਗਏ ਜਿਹੜੇ ਫਿਕਰ ਪੈ ਗਿਆ ਇੱਜ਼ਤ ਦੀ ਰਾਖੀ ਦਾ, ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ,
ਸਾਗਾ ਜੂਨ 84 ਦਾ ਜਿੱਥੇ ਜਿੱਥੇ ਸਿੱਖ ਵਸਦੇ, ਜਿੱਥੇ ਜਿੱਥੇ ਸਿੱਖ ਵਸਦੇ, ਜ਼ੁਲਮੀ ਬੱਦਲ ਝੁੱਲ ਗਏ। ਸਾਰੇ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ। ਸਭ ਸਰਕਾਰੀ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ। ਉਹ ਫਾਇਦਾ ਗਲ ਗਈਆਂ ਵਰਦੀ ਖਾਖੀ ਦਾ ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ ਵਿਸ਼ਵ ਦੀਆਂ ਸਰਕਾਰਾਂ ਕਿਸੇ ਨੂੰ ਇੰਜ ਲਤਾੜਿਆ ਨਾ, ਜਿਵੇਂ ਸੀ ਸਿੱਖ ਮਾਰੇ ਕਿਸੇ ਨੂੰ ਏਦਾਂ ਮਾਰਿਆ ਨਾ। ਪਾਟੈਰ ਗਲੀ ਸਿੱਖ ਸਾਰੇ ਕਿਸੇ ਨੂੰ ਏਦਾਂ ਨਾ। ਉਹ ਵੱਖਰਾ ਰਾਹ ਵਿਖਾਇਆ ਸਾਨੂੰ ਮੌਤ ਦੀ ਝਾਕੀ ਦਾ ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ ਬੇਰਹਿਮੀ ਹੋ ਓਏ ਬੇਰਹਿਮੀ ਨਾਲ ਕੋਇਆ ਤੇ ਸਿੱਖੋਂ ਕੋ ਮਾਰ ਦਿੱਤੇ। ਦਰਗਾਹ ਪੁਰੀਆਂ ਬਿਨਾ ਵਾਰਸੋਂ ਕਰ ਸੰਸਕਾਰ ਦਿੱਤੇ। ਦਰਗਾਹ ਪੁਰੀਆਂ ਬਿਨਾ ਵਾਰਸੋਂ ਕਰ ਸੰਸਕਾਰ ਦਿੱਤੇ। ਉਹ ਜ਼ਖਮ ਬਹੁਤ ਹੀ ਗਹਿਰਾ ਹੋ ਗਿਆ ਬੇਇਨਸਾਫੀ ਦਾ ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ ਗੁਰੂ ਕੇ ਸਿੱਖੋ ਇਹ ਸਾਕਾ ਭੁੱਲਣ ਵਾਲਾ ਨਹੀਂ। 8 ਜੂਨ ਤੋਂ ਬਾਅਦ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਗੋਲੇ ਮਾਰ ਕੇ ਉਡਾਇਆ ਗਿਆ। ਇਹ 8 ਜੂਨ ਤੋਂ ਬਾਅਦ ਜਿਹੜਾ ਸਾਡਾ ਸਿੱਖ ਰੈਫਰੈਂਸ ਲਾਇਬ੍ਰੇਰੀ ਸੀ, ਜਿਹਦੇ ਵਿੱਚ ਸਾਡੇ ਕੀਮਤੀ ਗ੍ਰੰਥ ਰਹਿਤਨਾਮੇ ਔਰ ਗੁਰੂ ਮਹਾਰਾਜ ਦੇ ਹੁਕਮਨਾਮੇ, ਉਹਨਾਂ ਨੂੰ ਵੀ ਇਹ 8 ਜੂਨ ਨੂੰ ਸਾੜਿਆ ਗਿਆ ਤੋਪਾਂ ਦੇ ਗੋਲੇ ਮਾਰ ਮਾਰ ਕੇ। ਕੀ ਕਾਰਨ ਸੀ ਉਹਦਾ? ਫੜਨਾ ਤੇ ਸੰਤਾਂ ਨੂੰ ਸੀ। 38 ਹੋਰ ਗੁਰਦੁਆਰਿਆਂ ਤੇ ਹਮਲਾ ਕੀਤਾ ਗਿਆ। ਕਿਉਂ ਕੀਤਾ ਗਿਆ? ਜਰਾ ਗੌਰ ਧਿਆਨ ਨਾਲ ਸੋਚਿਓ। ਗੁਰੂ ਕੇ ਸਿੱਖੋ, ਠਾਡੀ ਨਸਲ ਕੁਸ਼ੀ ਕਰਨ ਵਾਸਤੇ ਕਿੰਨਾ ਇਹ ਸਰਕਾਰ ਨੇ ਜ਼ੋਰ ਲਾਇਆ, ਪਰ ਜਿਹਦਾ ਜਨਮ ਹੀ ਖੰਡੇ ਦੀ ਧਾਰ ਵਿੱਚੋਂ ਹੋਇਆ ਹੋਵੇ ਉਹਨੂੰ ਮਾਰੇਗਾ ਕੌਣ? ਮੰਨੂ ਤੇਰੀ ਦਾਤਰੀ ਅਸੀਂ ਮੰਨੂ ਅਸੀਂ ਮੰਨੂ ਦੇ ਸੋਏ, ਉਹ ਜਿਉਂ ਜਿਉਂ ਮੰਨੂ ਜੋ ਮੰਨੂ ਵੱਢਦਾ ਅਸੀਂ ਦੂਰ ਸੋਏ ਹੋਏ। ਹਾਂ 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 ਸੰਤ ਬਾਬਾ ਜਰਨੈਲ ਸਿੰਘ ਜੀ, ਮੈਂ ਵੀ ਆਂਦੇ ਜਦੋਂ ਬਿਲਕੁਲ ਫੌਜ ਸਾਰੀ ਅੰਦਰ ਆ ਵੜੀ ਨਾ, ਸੰਤ ਬਾਬਾ ਜਰਨੈਲ ਸਿੰਘ ਜੀ ਉਸ ਵੇਲੇ ਅਰਦਾਸ ਕਰਕੇ ਤਹਿਖਾਨੇ ਚ ਨਿਕਲਿਆ। ਉਹਨਾਂ ਨਾਲ ਹੋਰ ਵੀ ਸਿੰਘ ਸਨ, ਔਰ ਇੱਕ ਸਿੰਘ ਸੀ ਉਹਦਾ ਨਾਂ ਸੀ ਕਹਿੰਦੇ ਸੀ। ਹਾਂ ਹਾਂ ਜਦੋਂ ਬਿਲਕੁਲ ਫੌਜ ਅੰਦਰ ਆਈ, ਤੋਪਾਂ ਦੇ ਗੋਲੇ ਸਭ ਕੁਝ ਉਡਾਈ ਜਾ ਰਹੇ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਫਿਰ ਹਿੱਕਾਂ ਤਾੜ ਕੇ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਬਾਹਰ ਆਏ। ਉਹ ਭਾਈ ਮਸਤਾਨੇ ਨੇ ਆਪਣੇ ਮੂੰਹ ਦੇ ਗਾੜੀ ਬਾਲਟੀ ਲੈ ਲਈ, ਬਾਲਟੀ। ਕਿਸੇ ਸਿੱਖ ਨੇ ਆਖਿਆ, ਮਸਤਾਨਿਆ ਮੌਤ ਤੋਂ ਡਰਦਾ? ਆਂਦਾ ਨਹੀਂ, ਮੌਤ ਤੋਂ ਨਹੀਂ ਡਰਦਾ। ਜੇ ਮੇਰੇ ਮੂੰਹ ਤੇ ਕਿਤੇ ਬ੍ਰੈਸਟ ਵੱਜ ਗਿਆ, ਮੂੰਹ ਉੱਡ ਗਿਆ, ਤੇ ਕਿਸੇ ਨੂੰ ਕੀ ਪਤਾ ਲੱਗੂ ਵੀ ਇੱਥੇ ਮਸਤਾਨੇ ਵੀ ਸ਼ਹੀਦੀਆਂ ਪਾਈਆਂ। ਆਂਦਾ ਮੂੰਹ ਆਪਣਾ ਤਾਂ ਕਰਕੇ ਬਚਾਇਆ। ਆਂਦਾ ਮੈਂ ਮਰਨ ਤੋਂ ਨਹੀਂ ਡਰਦਾ। ਇਹ ਲੜਾਈ 8 ਜੂਨ ਤੱਕ ਜਾਰੀ ਰਹੀ। 8 ਜੂਨ ਤੱਕ। ਤੁਸੀਂ ਆਖੋਗੇ ਉਹ ਕਿਸ ਤਰ੍ਹਾਂ? ਬੁੰਗਾ ਰਾਮਗੜੀਆ ਬਾਬਾ ਜੱਸਾ ਸਿੰਘ ਜੀ ਦਾ, ਉਹਦੇ ਥੱਲੇ ਇੱਕ ਖੂਹ ਸੀ, ਤਹਿਖਾਨਾ ਉਹਦੇ ਥੱਲੇ ਇੱਕ ਖੂਹ ਸੀ। ਉਹ ਖੂਹ ਦੇ ਵਿੱਚ 4 ਸਿੰਘ ਬੈਠੇ ਸਨ, 4 ਸਿੰਘ ਲੜ ਰਹੇ। ਉਧਰ ਬਾਬਾ ਖੜਕ ਸਿੰਘ ਦਾ ਖਜ਼ਾਨਾ ਵੀ ਸੀ। ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਵੀਰ ਸਾਹਿਬ ਵਾਲੇ, ਤੇ ਕਾਰ ਸੇਵਾ ਤੁਹਾਨੂੰ ਪਤਾ ਵੀ ਮਾਇਆ ਬਹੁਤ ਖੁੱਲੀ ਹੁੰਦੀ ਆ।
ਉਹਨਾਂ ਬੋਰੀਆਂ ਭਰ ਭਰ ਕੇ ਉੱਧਰ ਰੱਖੀਆਂ ਸੀ ਬੋਰੀਆਂ, ਤੇ ਜਿਹੜਾ ਫੌਜੀ ਜਾਂਦਾ ਸੀ ਨਾ ਉਹ ਜੇਬਾਂ ਭਰ ਲੈਂਦਾ ਸੀ, ਦੂਜਿਆਂ ਨੂੰ ਘੱਲਦਾ ਵੀ ਤੂੰ ਹੀ ਗੱਫਾ ਲਾਇਆ, ਤੇ ਉੱਧਰ ਭੱਜ ਭੱਜ ਕੇ ਜਾਂਦੇ ਸੀ। ਇੱਕ ਬ੍ਰਿਗੇਡੀਅਰ ਤੇ ਉਹਦੇ ਨਾਲ ਅਫਸਰ, ਉਹਨਾਂ ਆਖਿਆ ਬਾਹਰ ਬੋਰੀਆਂ ਪਈਆਂ ਲੋਟਾਂ ਦੀਆਂ, ਅੰਦਰ ਤਹਿਖਾਨੇ 'ਚ ਕੀ ਹੋਊਗਾ? ਉੱਥੇ ਸੋਨਾ ਸਪਟਾਣਾ ਜਾਂ ਕੋਈ ਹੀਰੇ ਜਵਾਹਰਾਤ ਹੋਣੇ, ਉਹ ਸਿੰਘਾਂ ਨੇ ਥੱਲੇ ਖੂਹ 'ਚ ਖਿੱਚ ਲਏ। ਵਾਹਿਗੁਰੂ। ਉੱਥੇ ਉਹਨਾਂ ਤਿੰਨਾਂ ਨੂੰ ਵਿਛਾ ਕੇ ਰੱਖ ਦਿੱਤਾ। ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਕਹਿਣ ਲੱਗਾ ਵੀ ਮੈਨੂੰ ਕੁਲਦੀਪ ਬਰਾੜ ਨੇ ਬਾਹਰ ਬੁਲਾਇਆ ਲਾਊਡ ਸਪੀਕਰ ਰਾਹੀਂ। ਉਹਨੇ ਆਖਿਆ ਵੀ ਸਾਡਾ ਨੁਕਸਾਨ ਬਹੁਤ ਭਾਰੀ ਹੋ ਚੁੱਕਾ, ਸਾਡੇ 43 ਸੀਨੀਅਰ ਅਫਸਰ ਇਸ ਜੰਗ ਵਿੱਚ ਮਾਰੇ ਗਏ, 43 ਸਿੰਘ, 43 ਸੀਨੀਅਰ ਅਫਸਰ ਔਰ 109 ਜੂਨੀਅਰ ਦੂਜੇ ਰੈਂਕ ਦੇ, ਤੇ ਜੂਨੀਅਰ ਅਕਸਰ 109 ਉਹਦੇ ਵਿੱਚ ਉਹ ਲਿਖਦਾ, ਔਰ 332 ਜਿਹੜੇ ਦੂਜੇ ਰੈਂਕ ਦੇ ਸੀ। ਕਹਿੰਦਾ ਇੰਨੇ ਤੇ ਸਾਡੇ ਅਫਸਰ ਹੀ ਮਾਰੇ ਗਏ, ਤੇ ਫੌਜ ਦਾ ਤੇ ਕੋਈ ਪਤਾ ਨਹੀਂ ਵੀ ਕਿੰਨੀ ਕੁ ਮਾਰਤੀ। ਸੰਤਾਂ ਨੇ ਆਖਿਆ ਸੀ ਨਾ ਭਾਵੇਂ 20 ਦਾ 30 ਲੱਖ ਵੀ ਕਿਉਂ ਨਾ ਚੜ ਕੇ ਆ ਜੇ, ਆਂਦਾ ਲੱਖ ਦੀ ਢੇਰੀ ਤੇ ਮੈਂ ਲਾ ਦੂੰਗਾ। ਜੋ ਉਹਨਾਂ ਕਿਹਾ ਉਹਨਾਂ ਕਰਕੇ ਵਿਖਾਇਆ। ਵਾਹ ਵਾਹ ਵਾਹ। ਉਸ ਵੇਲੇ ਦੇ ਮੁੱਖ ਮੰਤਰੀ ਜਿਹਨੂੰ ਉਹ ਜਕਰੀਆ ਕਿਹਾ ਕਰਦੇ ਸੀ, ਉਹਨਾਂ ਆਖਿਆ ਸੰਤ ਅੰਦਰ ਵੜ ਕੇ ਬੈਠਾ, ਕਿਤੇ ਬਾਹਰ ਨਿਕਲੇ ਨੂੰ ਦਸੀਏ ਗੌਰਮੈਂਟ ਕੀ ਹੁੰਦੀ ਤੇ ਸਰਕਾਰਾਂ ਕੀ ਹੁੰਦੀਆਂ। ਜੋ ਉਹਦਾ ਸੰਤਾਂ ਨੇ ਜਵਾਬ ਦਿੱਤਾ ਨਾ, ਨੌਜਵਾਨੋ ਤੁਸੀਂ ਟੇਪਾਂ 'ਚ ਹੁਣ ਵੀ ਸੁਣ ਸਕਦੇ ਜੀ, ਜੇ ਨਾ ਲੱਭਾ ਤਾਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਦੱਸ ਦੂੰਗਾ ਉਹ ਲਿੰਕ। ਉਹਨਾਂ ਆਖਿਆ ਵੀ ਤੁਸੀਂ ਆ ਤੇ ਮੈਂ ਅੰਦਰ ਵੜ ਕੇ ਬੈਠਾ, ਇੱਥੋਂ ਦਿੱਲੀ ਦਾ 10 ਘੰਟੇ ਦਾ ਰਸਤਾ, ਗੱਡੀ ਦਾ 10 ਘੰਟੇ ਦਾ ਰਸਤਾ, ਮੈਂ 6ਵੇਂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਕੇ ਤੁਰੂੰਗਾ। ਜਿੰਨੀ ਮਰਜ਼ੀ ਜੈਡ ਸਿਕਿਉਰਿਟੀ ਲਾ ਲਿਓ, ਜਿੰਨੇ ਮਰਜ਼ੀ ਕਰੜੇ ਪਹਿਰੇ ਦਿੱਲੀ ਤੱਕ ਲਾ ਲਿਓ, ਜੇ ਮੈਂ 10 ਘੰਟਿਆਂ 'ਚ ਲਾਲ ਕਿਲੇ ਤੇ ਪਹੁੰਚ ਗਿਆ ਨਾ, ਤੁਹਾਨੂੰ ਸਿੱਖਾਂ ਦੀ ਹਰ ਸ਼ਰਤ ਮਨਜ਼ੂਰ ਕਰਨੀ ਪੈਣੀ ਜੇ। ਅਜੇ ਤੱਕ ਸਰਕਾਰਾਂ ਨੂੰ ਉਹਦਾ ਜਵਾਬ ਨਹੀਂ ਆਇਆ। ਵਾਹ ਵਾਹ। ਕੁਲਦੀਪ ਬਰਾੜ ਆਂਦਾ ਮੈਨੂੰ ਉਹਦੇ ਪੀਏ ਨੇ ਖੁਦ ਦੱਸਿਆ ਵੀ ਜਿਹੜਾ ਮੁੱਖ ਮੰਤਰੀ ਅੰਦਰੋਂ ਦੀ ਡਰਦਾ ਸੀ ਵੀ ਇਹ ਪੂਰਨ ਗੁਰਸਿੱਖ ਆ, ਜੋ ਇਹਨੇ ਕਹਿਤਾ ਨੇ ਕਰਕੇ ਵਿਖਾ ਦੇਣਾ। ਹਾਏ ਹਾਏ। ਆਓ ਗੁਰੂ ਘਰ ਅਰਦਾਸ ਕਰਿਓ, ਇਹ ਸ਼ਕਤੀ ਮਹਾਰਾਜ ਕਿੱਥੋਂ ਮਿਲਦੀ ਆ? ਇਹ ਉਸ ਬਾਣੀ ਦੇ ਸੋਮੇ 'ਚੋਂ ਮਿਲਦੀ ਆ। ਵਾਹ ਵਾਹ ਵਾਹ। ਨਿਰਭਉ ਜਪੈ ਸਗਲ ਪਾਉ ਮਿਟੇ, ਜਿਨ੍ਹਾਂ ਦਾ 22 ਘੰਟੇ ਦਾ 22 ਘੰਟੇ ਦਾ ਸਰਕਾਰਾਂ ਦੇ ਮਨ ਦੇ ਵਿੱਚ ਉਹਨਾਂ ਦੇ ਭੌ ਕਿੱਥੋਂ ਰਹਿ ਜਾਣੇ ਸੀ। ਗੁਰੂ ਕੇ ਸਿੱਖੋ ਆਓ, ਉਹਨਾਂ ਦੀ ਤੁਸੀਂ ਯਾਦ ਵਿੱਚ ਜੁੜ ਬੈਠੇ ਜੇ। ਉਹਨਾਂ ਨੂੰ ਪਤਾ ਸੀ ਜਿਹੜੀਆਂ ਫੌਜਾਂ ਦਿੱਲੀ ਤੋਂ ਚੜ ਕੇ ਆ ਗਈਆਂ ਨਾ, ਇਹ ਫੌਜਾਂ ਸਾਡੇ ਕੋਲ ਮੰਨੀਆਂ ਨਹੀਂ ਗਈਆਂ। ਅਸੀਂ ਸ਼ਹੀਦ ਹੋਣਾ ਤੇ ਜਿੱਤ ਕੇਵਲ ਜੀਦੇ ਰਹਿਣ ਦੇ ਨਾਲ ਹੀ ਨਹੀਂ ਗਈ। ਜਿਹੜਾ ਬੰਦਾ ਆਪਣੇ ਹਥਿਆਰ ਨਹੀਂ ਸੁੱਟਦਾ, ਆਪਣੇ ਪ੍ਰਾਣਾਂ ਦੀ ਕਿਸੇ ਐ ਪਿੱਛਾ ਨਹੀਂ ਮੰਗਦਾ, ਆਪਣੇ ਮਿਸ਼ਨ ਦੀ ਪੂਰਤੀ ਵਾਸਤੇ ਆਪਾ ਕੁਰਬਾਨ ਕਰ ਦਿੰਦਾ, ਉਹ ਦੁਨੀਆ ਦਾ ਜੇਤੂ ਆਦਮੀ ਮਿਥਿਆ ਗਿਆ ਜੀ। ਜਿਨ੍ਹਾਂ ਨੇ ਸੱਚ ਦੇ ਹੱਕ ਵਿੱਚ ਖਲੋ ਕੇ ਜਾਨਾਂ ਦਿੱਤੀਆਂ, ਜਿਨ੍ਹਾਂ ਦੇ ਪ੍ਰਥਾਏ ਬੜੇ ਸੁੰਦਰ ਪ੍ਰਮਾਣ ਹਨ। ਧੰਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ। ਉਹ ਸੂਰਮਾ ਮੁਕੰਮਲ ਸੂਰਮਾ ਹੈ, ਵਾਹ ਵਾਹ, ਜਿਹੜਾ ਸਿਮਰਨ ਵੀ ਕਰਦਾ ਤੇ ਦੇਸ਼ ਦੀ ਆਜ਼ਾਦੀ ਦੀਆਂ ਸਕੀਮਾਂ ਵੀ ਬਣਾਉਂਦਾ। ਸੱਚ ਹੈ। ਸਤਿਗੁਰੂ ਕਿਰਪਾ ਕਰੇ। ਉਹਨਾਂ ਦਾ ਦਿਨ ਮਨਾਉਣਾ ਮੈਨੂੰ ਪੀਰ ਦੱਸ ਰਹੇ ਸੀ, ਨਾ ਭੁੱਲ ਗਿਆ, ਸਾਡੇ ਨਾਲ ਰਿਹਾ। ਉਹਨਾਂ ਦਾ ਦਿਨ ਮਨਾਉਣਾ, ਉਹਨਾਂ ਦੀਆਂ ਵਾਰਾਂ ਪੜ੍ਹਨੀਆਂ ਇੱਕ ਮਰਦਾਂ ਦਾ ਕੰਮ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਇੱਕ ਵਾਰ ਫਿਰੋਜ਼ਪੁਰ ਦੇ ਇਲਾਕੇ 'ਚ ਗਏ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਆ ਗੌਰ ਕਰਿਓ। ਤੇ ਉੱਥੋਂ ਦੇ ਪ੍ਰਬੰਧਕ ਚੰਨ ਕਹਿਣ ਲੱਗੇ, ਮਹਾਂਪੁਰਸ਼ੋ ਕੋਈ ਇੱਥੇ ਠੰਡੀ ਜੀ ਕਥਾ ਕਰਿਓ, ਠੰਡੀ ਜੀ ਗਰਮ ਕਥਾ ਨਾ ਕਰਿਓ। ਵਾਹਿਗੁਰੂ। ਤੇ ਮਹਾਂਪੁਰਸ਼ਾਂ ਨੂੰ ਸਮੇਂ ਦੇ ਹਾਲਾਤ ਵੇਖ ਕੇ ਸਭ ਨੂੰ ਕਹਿਣਾ ਪੈਂਦਾ ਸੀ। ਉਹਨੇ ਆਖਿਆ ਵੀ ਤੁਸੀਂ ਦੱਸ ਦਿਓ ਕਿਹੜੀ ਠੰਡੀ ਕਥਾ ਕਰੀਏ। ਕਹਿਣ ਲੱਗੇ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਕਰੋ। ਤੇ ਮਹਾਂਪੁਰਸ਼ ਕਹਿਣ ਲੱਗੇ ਫਿਰ ਚੋਣ ਤੁਸੀਂ ਕਰ ਲਓ। ਕਹਿਣ ਲੱਗੇ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਦੀ ਕਥਾ ਕਰੋ, ਗੁਰੂ ਨਾਨਕ ਸਾਹਿਬ ਦੀ। ਤੇ ਮਹਾਂਪੁਰਸ਼ ਕਹਿਣ ਲੱਗੇ ਫਿਰ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਆ? ਜੋ ਤੋ ਪ੍ਰੇਮ ਖੇਡਣ ਕਾ ਚਾਓ, ਸਿਰ ਤਰਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਨ ਨਾ ਕੀਜੈ।
ਮਹਾਰਾਜ ਇਹ ਤੇ ਗਰਮ ਬੜੀ ਆ, ਕੋਈ ਠੰਡੀ ਕਥਾ ਕਰ ਦਿਓ ਠੰਡੀ, ਆਹਾ ਕਿਸੇ ਭਗਤ ਬਾਣੀ ਦੀ ਕਥਾ ਕਰ ਦਿਓ। ਉਹਨਾਂ ਆਖਿਆ ਵੀ ਤੁਸੀਂ ਦੱਸ ਦਿਓ ਕਿਹੜੇ ਭਗਤ ਦੀ ਬਾਣੀ ਦੀ ਕਥਾ ਕਰੀਏ। ਜੇ ਕਿਤੇ ਬਾਣੀ ਪੜ੍ਹੀ ਤੇ ਦੱਸ ਦਿੰਦੇ ਨਾ, ਆਂਦੇ ਭਗਤ ਕਬੀਰ ਸਾਹਿਬ ਦੀ ਬਾਣੀ ਦੀ ਕਥਾ ਕਰ ਦਿਓ। ਤੇ ਉਹ ਮਹਾਂਪੁਰਸ਼ ਜਿਨ੍ਹਾਂ ਦੇ ਰੋਮ ਰੋਮ ਵਿੱਚ ਬਾਣੀ ਰਚੀ ਹੋਈ ਸੀ, ਕਹਿਣ ਲੱਗੇ ਫਿਰ ਆਓ ਸੁਣ ਲਓ ਕਬੀਰ ਦੀ। ਗਗਨ ਤਮਾਮਾ ਬਾਜਿਓ ਪਰਿਓ ਨਿਸ਼ਾਨੇ ਗਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਣ ਕੋ ਦਾਓ, ਕਬੀਰ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰਾ ਕਬਹੂ ਨਾ ਛੱਡੈ ਖੇਤ। ਕਿਹੜੀ ਸ਼ਾਂਤੀ ਲੱਭਦੇ ਜੇ। ਗੁਰੂ ਗ੍ਰੰਥ ਸਾਹਿਬ ਵਿੱਚ ਕਿਸੇ ਕਹਿਰ ਦੀ ਬਾਣੀ ਦਰਜ ਨਹੀਂ, ਸੱਚ ਹੈ। ਇਹਦੇ ਵਿੱਚ ਸੂਰਬੀਰ ਯੋਧਿਆਂ ਦੀ ਬਾਣੀ ਦਰਜ ਹੈ। ਵਾਹ ਬਾਬੇ ਨਾਮਦੇਵ ਦੀ ਮਾਂ ਨੇ ਕੀ ਕਿਹਾ ਸੀ? ਇਹੋ ਕਿਹਾ ਸੀ ਨਾ, ਬੇਟਾ ਛੋੜ ਰਾਮ ਕੀ ਨਾ ਭਜੇ ਖੁਦਾਏ। ਤੇ ਬਾਬੇ ਨਾਮਦੇਵ ਨੂੰ ਪਤਾ ਨਹੀਂ ਸੀ, ਮਾਤਾ ਮੈਨੂੰ ਪਤਾ ਵੀ ਖੁਦਾ ਵੀ ਉਹੀ ਆ ਤੇ ਰਾਮ ਵੀ ਉਹੀ ਆ, ਪਰ ਮੇਰੇ ਕੋਲੋਂ ਇਹ ਜ਼ਬਰਦਸਤੀ ਘੋਣਾ ਚਾਹੁੰਦੇ ਆ, ਇਹਦੇ ਨਾਲ ਮੈਂ ਲਿਖਣ ਵਾਲਾ ਨਹੀਂਗਾ। ਬੇਟਾ ਆਪਣੀ ਜਾਨ ਬਚਾ ਲਾ, ਨਾ ਹੋ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਂ, ਨਾ ਤੂੰ ਮੇਰੀ ਮਾਏ। ਕੀ ਜਵਾਬ ਦਿੱਤਾ ਸੀ? ਆਹਾ ਉਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਹੈ, ਤੂੰ ਮੇਰੀ ਮਾਂ ਹੀ ਨਹੀਂ ਗੀ ਜਿਹੜੀ ਮੈਨੂੰ ਕਹਿਰਤਾ ਦਾ ਉਪਦੇਸ਼ ਦਿੰਦੀ ਆ। ਵਾਹ ਜਿਹੜੀ ਸ਼ਾਂਤੀ ਸ਼ਬਦ ਵਿੱਚੋਂ ਉਪਜਦੀ ਆ, ਜਿਹੜੀ ਸ਼ਾਂਤੀ ਇਹਨਾਂ ਸ਼ਸਤਰਾਂ ਵਿੱਚੋਂ ਉਪਜਦੀ ਆ, ਉਹ ਸ਼ਾਂਤੀ ਸਦਾ ਕਾਇਮ ਰਹੇਗੀ, ਉਹ ਸਦਾ ਬਹਾਰ ਰਹੇਗੀ। ਸਾਡੇ ਬਹੁਤੇ ਪ੍ਰਚਾਰਕ ਕਹਿਣ ਲੱਗ ਪਏ ਆ ਵੀ ਹੱਥ 'ਚ ਕਿਰਪਾਨ ਫੜੀ ਆਉਂਦੇ ਅੰਦਰ ਬੱਕਰਾ ਵੱਢਣਾ, ਤੇ ਮੇਰੇ ਗੁਰੂ ਦਾ ਹੁਕਮ ਹੈ ਇਹ ਮੋਰ ਆ ਗਿਆ ਸੁਣ ਲੈ ਹੋ ਪਿਆਰੇ, ਸੁਣ ਲਿਓ ਪਿਆਰੇ, ਬਿਨਾ ਕੇਸੰ ਸ਼ਸਤਰੰ ਨਾ ਦਿਉ ਦਦਾਰੇ। ਨਾ ਦਿਉ ਦਦਾਰੇ। ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ, ਤੇਰੇ ਕੋਲ ਕੇਸ ਹੋਣ, ਤੇਰੇ ਕੋਲ ਸ਼ਸਤਰ ਹੋਣ। ਵਾਹ ਬਿਨਾ ਕੇਸੰ ਸ਼ਸਤਰੰ ਨਰੰਗ ਪੇੜ ਜਾ, ਰੰਗ ਭੇੜ ਜਾਣੋ ਗਹੇ ਕਾਂਤਾ ਕੋ ਕਿਤੇ ਲੈ ਸਿਦਾਨ। ਉਹ ਸ਼ਸਤਰ ਤੋਂ ਬਿਨਾ ਤੇ ਬੰਦਾ ਇੱਕ ਭੇਡ ਦੀ ਨਿਆਈ ਹੈ। ਭੇਡ ਨੂੰ ਕੰਨੋਂ ਫੜ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜੇ। ਮਹਾਰਾਜ ਦੇ ਬਚਨ ਕਿਰਪਾਨ ਪਾਨ ਧਾਰਿਯੰ ਕਰੋੜ ਪਾਪ ਟਾਰਿਯੰ। ਜੋ ਦਿੱਲੀ ਵਿੱਚ ਸਿੱਖਾਂ ਦੀ ਕਤਲੇਆਮ ਹੋਈ, ਕਿਤਰਾ ਗਾਜਾਂ ਤੇ ਮੂੜੀਆਂ ਵਾਂਗੂ ਸਿੱਖਾਂ ਨੂੰ ਵੜ ਦਿੱਤਾ ਗਿਆ। ਨੌਜਵਾਨ ਧੀਆਂ ਗੁੰਡੇ ਖਿੱਚ ਕੇ ਲੈ ਗਏ। ਉਹ ਨੌਜਵਾਨ ਧੀਆਂ ਮਾਪਿਆਂ ਨੂੰ 5-5 ਦਿਨ ਬਾਅਦ ਨਸੀਬ ਹੋਈਆਂ ਸੀ। 5-5 ਦਿਨ ਬਾਅਦ ਉਹਨਾਂ ਤੇ ਕੀ ਕਹਿਰ ਦੀ ਹਨੇਰੀ ਝੁੱਲੀ ਹੋਏਗੀ, ਉਹ ਦੱਸ ਸਕਦੀਆਂ ਜਾਂ ਵਾਹਿਗੁਰੂ ਜਾਣਦਾ। ਅੱਜ ਛੜੀਆਂ ਲਾਸ਼ਾਂ ਸਿੱਖਾਂ ਦੀਆਂ ਟਰੱਕਾਂ ਵਿੱਚ ਇਹਨਾਂ ਤੇ ਮੱਖੀਆਂ ਭਿਣਕ ਰਹੀਆਂ ਸੀ। ਕੀ ਕਸੂਰ ਸੀ ਉਹਨਾਂ ਦਾ? ਗੌਰ ਕਰਿਓ ਗੁਰੂ ਕੇ ਸਿੱਖੋ, ਜਿੱਥੇ ਇੰਨਾ ਦਿੱਲੀ ਵਿੱਚ ਸਾਡਾ ਨੁਕਸਾਨ ਹੋਇਆ 1984 ਨਵੰਬਰ, ਉਹ ਭੁੱਲਣ ਵਾਲਾ ਨਹੀਂਗਾ। 1, 2, 3 ਨਵੰਬਰ ਨੂੰ ਕਿਤਨਾ ਸਿੱਖਾਂ ਦੀ ਕਤਲੇਆਮ ਹੋਈ। ਜਿੱਥੇ ਦਿੱਲੀ 'ਚ ਭਾਰੀ ਨੁਕਸਾਨ ਹੋਇਆ, ਉੱਥੇ ਯੂਪੀ ਵਿੱਚ ਵੀ ਬਹੁਤ ਭਾਰੀ ਕਾਨਪੁਰ 'ਚ ਸਿੱਖਾਂ ਦਾ ਨੁਕਸਾਨ ਹੋਇਆ। ਸੰਤ ਬਾਬਾ ਠਾਕਰ ਸਿੰਘ ਜੀ, ਗੱਲ ਗੌਰ ਨਾਲ ਸੁਣਿਓ, ਸੰਤ ਬਾਬਾ ਠਾਕਰ ਸਿੰਘ ਜੀ ਭਿੰਡਰਾਂ ਵਾਲੇ ਕਥਾ ਕਰਨ ਗਏ ਕਾਨਪੁਰ। ਇੱਕ ਬੜਾ ਅਮੀਰ ਪਰਿਵਾਰ, ਉਹਨੇ ਮਹਾਂਪੁਰਸ਼ਾਂ ਨੂੰ ਘਰ ਸੱਦ ਕੇ ਤੇ ਲੰਗਰ ਪਾਣੀ ਛਕਾਇਆ। ਤੇ ਜਦੋਂ ਸਰੋਪਾ ਭੇਟ ਕਰਨ ਲੱਗਾ ਨਾ, ਉਹਦੀਆਂ ਅੱਖਾਂ ਵਿੱਚੋਂ ਜਾਰ-ਜਾਰ ਨੀਰ ਜਾਣ ਲੱਗਾ ਤੇ ਕਹਿਣ ਲੱਗਾ, ਮਹਾਂਪੁਰਸ਼ੋ ਜਿੱਥੇ ਤੁਸੀਂ ਆ ਕੇ ਮੇਰੇ ਘਰ ਬੈਠੇ ਜੇ ਨਾ, ਇੱਥੇ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਆ ਕੇ ਬੈਠੇ ਸੀ। ਤੇ ਜਦੋਂ ਉਹਨਾਂ ਨੂੰ ਮੈਂ ਸਰੋਪਾ ਭੇਟ ਕਰਨ ਲੱਗਾ ਸਾਂ ਨਾ, ਉਹਨਾਂ ਨੇ ਮੈਨੂੰ ਇੱਕ ਬਚਨ ਆਖਿਆ ਸੀ, ਜਿਹਦਾ ਕਰਕੇ ਮੇਰੀ ਜ਼ਿੰਦਗੀ ਤੇ ਮੇਰੀ ਇੱਜ਼ਤ ਬਚ ਗਈ। ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਕੀ ਬਚਨ ਆਖੇ ਸੀ? ਕਹਿਣ ਲੱਗੇ, ਜਦੋਂ ਮੈਂ ਸਰੋਪਾ ਭੇਟ ਕਰਨ ਲੱਗਾ ਤੇ ਮੈਨੂੰ ਕਹਿਣ ਲੱਗੇ, ਓਏ ਸਿੱਖਾ ਤੇਰੇ ਘਰ ਦੇ ਵਿੱਚ ਕੋਈ ਸ਼ਸਤਰ ਹੈ? ਆਂਦਾ, ਮੈਂ ਕਿਹਾ ਨਹੀਂ ਮਹਾਂਪੁਰਸ਼ੋ, ਸ਼ਸਤਰ ਤੇ ਕੋਈ ਨਹੀਂਗਾ। ਕਹਿਣ ਲੱਗੇ, ਜੇ ਤੇਰੇ ਤੇ ਕੋਈ ਚੜ੍ਹਾਈ ਕਰਕੇ ਆ ਜੇ, ਉਹਦੇ ਸਿਰ ਵਿੱਚ ਚੁੱਕ ਕੇ ਆ ਟੈਲੀਵਿਜ਼ਨ ਮਾਰੇਗਾ ਕਿ ਫਰਿੱਜ ਮਾਰੇਗਾ ਜਿਹੜੀ ਅੰਦਰ ਰੱਖੀ ਹੋਈ? ਆਂਦਾ, ਮੈਂ ਕਿਹਾ ਬੋਲ ਤੇ ਮਹਾਂਪੁਰਸ਼ਾਂ ਦੇ ਬਿਲਕੁਲ ਠੀਕ ਆ। ਆਨਾ ਉਹਨਾਂ ਦੇ ਬੋਝ ਮੇਰੇ ਘਰ ਕਰ ਗਏ। ਮੈਂ ਫਿਰ ਆਂਦਾ ਕਾਨੂੰਨ ਮੁਤਾਬਕ ਲਾਇਸੈਂਸ ਬਣਾਇਆ ਤੇ ਲਾਇਸੈਂਸੀ ਹਥਿਆਰ ਖਰੀਦੇ ਆਪਣੀ ਸਵੈ ਰੱਖਿਆ ਵਾਸਤੇ। ਆਂਦਾ ਜਦੋਂ ਕਾਨਪੁਰ ਵਿੱਚ ਸਿੱਖਾਂ ਦੇ ਘਰਾਂ ਨੂੰ ਅੱਗਾਂ ਲੱਗਣ ਲੱਗੀਆਂ, ਭਾਂਬੜ ਮੱਚਣ ਲੱਗੇ, ਹਾਲ ਭਾਈ ਪੈਣ ਲੱਗੀ, ਚੜ੍ਹਦੇ ਹੋਏ ਟ੍ਰੇਨਾਂ 'ਚ ਸਿੱਖ ਲਾ ਕੇ ਵੜ ਦਿੱਤੇ ਗਏ। ਆਂਦਾ ਇੱਕ ਚੰਡਾਲ ਚੌਂਕੜੀ, ਇੱਕ ਦੁਸ਼ਟ ਚੌਂਕੜੀ,
ਆਂਦਾ ਮੇਰੇ ਵੀ ਘਰ ਨੂੰ ਆ ਕੇ ਪੈ ਗਈ। ਆਹਾ ਆਂਦਾ ਮੇਰੇ ਘਰ ਦੇ ਦਰਵਾਜ਼ੇ ਦਾ ਉਹਨਾਂ ਜਿੰਦਰਾ ਤੋੜ ਦਿੱਤਾ। ਜੇ ਕਿਤੇ ਮੈਂ ਮਹਾਂਪੁਰਸ਼ਾਂ ਦੇ ਬਚਨ ਨਾ ਕਮਾਏ ਹੁੰਦੇ, ਆਹਾ ਮੇਰੀ ਨੌਜਵਾਨ ਧੀਆਂ ਦੀ ਪੱਤ ਬਰਬਾਦ ਹੋ ਜਾਂਦੀ, ਮੈਂ ਲੁੱਟੇ ਜਾਣਾ ਸੀ। ਆਂਦਾ ਜਦੋਂ ਉਹ ਚਨਾਲ ਚੌਕੜੀ ਘਰ ਆ ਵੜੀ, ਆਂਦਾ ਮੈਂ ਆਪਣੇ ਰਿਵਾਲਵਰ ਚੋਂ ਗੋਲੀ ਚਲਾਈ। ਆਹਾ ਜਿਹੜਾ ਉਹਦਾ ਆਗੂ ਬਛੜਿਆ ਆਉਂਦਾ ਸੀ ਨਾ, ਜਦੋਂ ਉਹਦੀ ਇੱਥੇ ਪੁਰਪੜੀ 'ਚ ਵੱਜੀ, ਉਹ ਪੁੱਠਾ ਹੋ ਕੇ ਉੱਥੇ ਡਿੱਗ ਪਿਆ। ਆਹਾ ਆਂਦਾ ਉੱਤੋਂ ਮੇਰੇ ਪੁੱਤਰਾਂ ਨੇ ਫੈਰਨ ਖੋਲਤੀ। ਬਾਬਾ ਜੀ ਸਾਡੇ ਵਿਹੜੇ 'ਚ ਬਸ ਚੱਪਲਾਂ ਹੀ ਰਹਿ ਗਈਆਂ, ਬਾਕੀ ਕੁਝ ਵੀ ਨਹੀਂ ਸੀ। ਆਹਾ ਸਤਿ ਸ੍ਰੀ ਅਕਾਲ। ਤੇ ਜਾਂ ਉਹ ਲੋਥਾਂ ਪਈਆਂ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਸੀ। ਹਾਏ ਹਾਏ ਓਏ ਜੇ ਸ਼ੇਰ ਦੀਆਂ ਨੌਂਦਰਾਂ ਹੀ ਨਾ ਹੋਣ, ਆਹਾ ਜੇ ਸ਼ੇਰ ਦੀਆਂ ਜੜ੍ਹਾਂ ਹੀ ਨਾ ਹੋਣ, ਉਹ ਤੇ ਗਿੱਦੜ ਨਾਲੋਂ ਭੈੜਾ। ਸੱਚ ਅੱਜ ਦੇ ਸਮਾਗਮ 'ਚੋਂ ਇਹ ਸਿੱਖਿਆ ਲਿਓ, ਸਾਰੇ ਜਿੱਥੇ ਤੁਸੀਂ ਆਪਣੇ ਕਾਰੋਬਾਰਾਂ ਨਾਲ ਪਿਆਰ ਕਰਦੇ ਜੇ ਨਾ, ਨਾਲ ਨਾਲ ਸ਼ਸਤਰਾਂ ਦੇ ਨਾਲ ਵੀ ਪਿਆਰ ਕਰੋ। ਵਾਹ ਵਾਹ शस्त्र के अधीन है राज, ਜੋ ਨਾ ਪੈਰੇ जो ना पैरे ਤਿਸ ਬਿਗੜੇ ਕਾਜ। ਉਹਨਾਂ ਦੇ ਕਾਜ ਵਿਣਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ। ਹਾਏ ਹਾਏ ਜਿਨ੍ਹਾਂ ਦੇ ਕੋਲ ਸ਼ਸਤਰ ਸੀ, ਦਿੱਲੀ ਯੂਪੀ 'ਚ ਉਹਨਾਂ ਦੀ ਕਿਸੇ ਨੇ ਵਾਹ ਵੱਲੇ ਨਹੀਂ ਵੇਖਿਆ। ਉਸ ਵੇਲੇ ਰਾਜੀਵ ਗਾਂਧੀ ਨੇ ਜਿਹੜਾ ਨੰਦੇੜ ਦਾ ਡੀਸੀ ਸੀ ਹਜੂਰ ਸਾਹਿਬ, ਉਹਨੂੰ ਵੈਲੈਸ ਕੀਤੀ ਵੀ ਇੱਥੇ ਵੀ ਸਿੰਘਾਂ ਦਾ ਖਾਤਮਾ ਕੀਤਾ ਜਾਏ। ਉਹਨੇ ਅੱਗੇ ਜਵਾਬ ਦਿੱਤਾ, ਇੱਥੇ ਜਿੰਨੇ ਵੀ ਦੱਖਣੀਏ ਸਾਰੇ ਸ਼ਸਤਰਧਾਰੀ ਆ, ਤੇ ਇਹਨਾਂ ਨੇ ਕੋਠੇ ਸ਼ਸਤਰਾਂ ਨਾਲ ਭਰੇ ਆ। ਇੱਥੇ ਲੈਣੇ ਤੇ ਦੇਣੇ ਪੈ ਜਾਣੇ ਆ ਜੇ ਇੱਥੇ ਛੇੜਾ ਛਾੜੀ ਕੀਤੀ ਤੇ। ਤੁਹਾਨੂੰ ਪਤਾ ਕੋਈ ਦੱਖਣ ਦੇਣ ਵਿੱਚ ਇਹੋ ਜਿਹੀ ਘਟਨਾ ਵਾਪਰੀ? ਜੇ ਗੁਰੂ ਦੇ ਬਚਨਾਂ ਨੂੰ ਭੁੱਲ ਜਾਾਂਗੇ, ਸਾਡੀ ਦੁਰਦਸ਼ਾ ਹੋਣੀ। ਜੇ ਗੁਰੂ ਦੇ ਬਚਨਾਂ ਨੂੰ ਪਾਲਾਂਗੇ, ਸਾਡੀ ਕੋਈ ਵਾਹ ਭਲੇ ਨਹੀਂ ਵੇਖ ਸਕਦਾ। ਸੱਚ ਹੈ। ਆਓ ਗੁਰੂ ਕਿਰਪਾ ਕਰੇ। ਸਮਾਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਹੋ ਗਿਆ। ਗੁਰੂ ਕਿਰਪਾ ਕਰੇ, ਤੁਸੀਂ ਪਿਆਰ ਹੀ ਇਹਨਾਂ ਦਿੱਤਾ। ਆਓ ਆਖਰੀ ਲੈਣਾ ਜਿਹੜੀਆਂ ਬੜੀਆਂ ਜ਼ਰੂਰੀ, ਮੇਰੇ ਵੀਰ ਜਸਪ੍ਰੀਤ ਸਿੰਘ ਜੀ, ਜਿੰਨਾ ਕਿੰਨਾ ਕੁ ਪਿਆਰ ਦਿੱਤਾ, ਮੈਂ ਉਹਨਾਂ ਦੇ ਪਿਆਰ ਦੀ ਕਦਰਦਾਨੀ ਦਾ ਤੱਕ ਸਿਰੇ ਤੋਂ ਧੰਨਵਾਦ ਕਰਦਾ। ਗੁਰੂ ਕਿਰਪਾ ਕਰੇ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਕਿੰਨੀ ਕੁ ਉਹਨਾਂ ਨੇ ਸੇਵਾ ਕੀਤੀ। ਮਹਾਰਾਜ ਉਹਨਾਂ ਦੀ ਸੇਵਾ ਨੂੰ ਭਾਗ ਲਾਉਣ। ਇੱਕ ਕਵਿਤਾ ਉਹਨਾਂ ਦਾ ਹੁਕਮ ਸੀ ਕਿ ਜਫਰਨਾਮਾ ਜੋ ਕਲਗੀਧਰ ਪਾਤਸ਼ਾਹ ਦੀ ਲਿਖਤ ਹੈ, ਸੰਤ ਬਾਬਾ ਜਰਨੈਲ ਸਿੰਘ ਦੇ ਨਾਂ ਤੋਂ ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲੇ, ਜਿਨ੍ਹਾਂ ਨੇ ਫਿਰ ਬਾਬਾ ਜਰਨੈਲ ਸਿੰਘ ਦੀ ਲਹਿਰ ਨੂੰ ਤੋਰਿਆ। ਵਾਹ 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 ਉਹਨਾਂ ਦੇ ਨਾਂ ਤੋਂ ਮਾਇਆ ਹਾਜ਼ਰ ਹੋਈ ਹੈ। 500 ਲੱਖ ਦੰਬੜਾ ਹਾਜ਼ਰ ਕੀਤਾ ਗਿਆ। ਭਾਈ ਸੰਦੀਪ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਉਹ ਸੂਰੀ ਨੂੰ ਸੋਧਿਆ, ਜਿਹੜਾ ਬੜਾ ਗਲਤ ਬੋਲਦਾ ਸੀ। ਗੁਰੂ ਕਿਰਪਾ ਕਰੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਬਹੁਤ ਸਾਰੀ ਮਾਇਆ ਹਾਜ਼ਰ ਕੀਤੀ ਆ। ਆਓ ਗੁਰੂ ਕਿਰਪਾ ਕਰੇ, ਤੁਹਾਡੇ ਸਾਹਮਣੇ ਜਫਰਨਾਮਾ, ਜਿਹੜੀ ਕਲਗੀਧਰ ਪਾਤਸ਼ਾਹ ਦੀ ਲਿਖਤ, ਉਸ ਰੰਗੇ ਦਾ ਖਾਤਮਾ ਕਰ ਰਹੀ ਹੈ। ਸਿੱਖੋ, ਇਹ 2 ਮਿੰਟ ਜ਼ਿਆਦਾ ਲੱਗਣੀ, ਗੁੱਸਾ ਤਾਂ ਨਾ ਕਰੋਗੇ, ਕਿਉਂਕਿ ਘੜੀ ਤੇ ਟੱਪ ਗਈ। ਪਰ ਸਾਡੀ ਘੜੀ ਜਿਹੜੀ ਹੈ ਨਾ, ਉਹ ਤੁਹਾਡੇ ਚਿਹਰੇ ਹੁੰਦੇ, ਚਿਹਰੇ, ਤੇ ਤੁਹਾਡੇ ਚਿਹਰੇ ਦੱਸ ਰਹੇ ਵੀ ਹੋਰ ਕੋਈ ਸੁਣਨਾ ਜੀ। ਗੁਰੂ ਕਿਰਪਾ ਕਰੇ, ਮੈਂ ਆਖਰੀ ਲੈਣਾ, ਕਿਉਂਕਿ ਬੜੇ ਲੰਮੇ ਸਮੇਂ ਤੋਂ ਆਏ ਪਹਿਲੀ ਵਾਰਾਂ ਤੋਂ। ਗੁਰੂ ਕਿਰਪਾ, ਉਹ ਜਫਰਨਾਮਾ ਜਿੱਥੇ AK-47 ਕੰਮ ਨਹੀਂ ਨਾ ਕਰਦੀ, ਸਿੰਘ ਉੱਥੇ ਵਿਦਿਆ ਕੰਮ ਕਰਦੀ। ਜੇ ਵਿਦਿਆ ਕਿਹੋ ਜਿਹਾ ਧੰਨਵਾਦ। ਸੱਚ ਹੈ। ਔਰੰਗਜ਼ੇਬ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ। ਆਹਾ ਡੱਡਾ ਖੜਾ ਵੀ ਆਂਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੋਈ ਨਹੀਂ ਦਿੱਤਾ। ਆਹਾ ਹਾਰਿਆ ਕਦੋਂ? ਜਦੋਂ ਜਫਰਨਾਮਾ ਭੇਜਿਆ। ਉਹ ਜਫਰਨਾਮਾ, ਉਹ ਚਿੱਠੀ ਸੀ, ਉਹ ਛਬਸ ਸੀ। ਜਦੋਂ ਰੰਗੇ ਨੇ ਉਹ ਪੜ੍ਹੇ ਨਾ, ਮੁੜ ਕੇ ਉਹਦੀ ਸਰੀਰ ਦੀ ਸਤਾ ਸਾਰੀ ਖਤਮ ਹੋ ਗਈ। ਕੀ ਲਿਖਿਆ ਸੀ ਮਹਾਰਾਜ ਨੇ ਉਹਦੇ ਵਿੱਚ? ਗੁਰਸ਼ਨੇ ਚੇਕਾਰ ਕੁੰਨਦ ਕੁੰਨਦ ਚੇਲਰ ਕੇ 10 ਲੱਖ ਆਏ ਬਰਿਆਦ ਪਰੋ ਬੇਖਬਰ। ਰੰਗਜੇਬ ਤੂੰ ਮੇਰੇ ਚਾੜੀਆਂ ਉੱਤੇ 10 ਲੱਖ ਚਾੜਦਾ ਈ। ਆਹਾ ਉਹ ਜਿਹਦੇ ਪੇਟ ਵਿੱਚ ਰੋਟੀ ਨਹੀਂ, ਬੰਦੂਕਾਂ 'ਚ ਬਰੂਦ ਨਹੀਂ, ਪੈਰਾਂ 'ਚ ਜੋੜਾ ਨਹੀਂ, ਤੇ ਤੂੰ ਮੈਨੂੰ ਦੱਸਿਆ ਵੀ ਨਹੀਂਗਾ। ਵਾਈ ਉਹ ਤੈਨੂੰ ਮਰ ਜਾਣਾ ਚਾਹੀਦਾ ਸੀ ਸ਼ਰਮ। ਤੇਰੇ ਵੱਡੇ ਵੱਡੇ ਜਰਨੈਲ ਚੜ ਕੇ ਆਏ, ਜਿਨ੍ਹਾਂ ਸਤਿਗੁਰੂ ਨੇ ਜ਼ਿਕਰ ਕੀਤਾ। ਚੁਦੀਦਨ ਕੇ ਨਾਹਰ ਬਯਾਮਨ ਬਯੰ ਚੁਸ਼ੀਦਨ ਜੋ ਸ਼ੀਤਨ ਜਕੇ ਤੀਰ ਤਨ
ਭੇਟ ਰੰਗ ਔਰੰਗਜ਼ੇਬ ਤੇਰਾ ਵੱਡਾ ਜਰਨੈਲ ਚੜ ਕੇ ਆਇਆ, ਆਹਾ ਮੇਰਾ ਇੱਕ ਤੀਰ ਵੱਜਾ ਉਹ ਲਹੂ ਚ ਡੁੱਬ ਗਿਆ, ਸੱਚ ਹੈ ਦੂਜਾ ਗਣੀ ਖਾਇਆ ਉਹਦੀ ਗਿੱਜੀ 'ਚ ਛੱਡਿਆ, ਉਹ ਸਦਾ ਦੀ ਨੀਂਦ ਸੌਂ ਗਿਆ। ਇੱਕ ਬੜਾ ਹੰਕਾਰਿਆ ਜਰਨੈਲ ਖਵਾਜਾ ਮਰਦੂਲ ਅਲੀ ਪਿਛਾਂਹ ਨੂੰ ਭੱਜਣ ਲੱਗਾ, ਇਹਨੂੰ ਸੂਬਾ ਸਰਹੰਦ ਨੇ ਵੰਗਾਰ ਕੇ ਆਖਿਆ, ਖਵਾਜਾ ਸਾਹਿਬ ਗੁਰੂ ਗੋਬਿੰਦ ਸਿੰਘ ਇਸ ਕਿਲੇ ਦੇ ਵਿੱਚੋਂ ਜੀਦਾ ਬਚ ਕੇ ਨਾ ਨਿਕਲ ਜੇ। ਉਹਨੇ ਆਖਿਆ, ਨਾਜ਼ਮ ਸਾਹਿਬ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਫੱਲਣਾ, ਓਏ ਨਾ ਤੇ ਤੇਰੇ ਵੱਸ ਦੀ ਗੱਲ ਹੀ ਨਾ ਇਹ ਮੇਰੇ ਵੱਸ ਦੀ ਗੱਲ ਆ। ਜੇ ਤੈਨੂੰ ਮੈਂ ਤੁਰਿਆ ਫਿਰਦਾ ਨਹੀਂ ਚੰਗਾ ਲੱਗਦਾ ਤੇ ਮੈਂ ਵੀ ਪੌੜੀ ਚੜ ਜਾਣਾ। ਉਹਨੇ ਆਖਿਆ, ਫਿਰ ਹੋਗਾ ਇਹ ਬਹਾਦਰੀ ਦੀਆਂ ਗੱਪਾਂ ਜਨਾਨੀਆਂ ਕੋ ਬਹਿ ਕੇ ਮਾਰਨੀਆਂ ਜਾਣਦੇ ਜੇ। ਆਹਾ ਜਦੋਂ ਇਹ 5-7 ਡੰਡੇ ਤਾਂ ਚੜਿਆ ਨਾ, ਜਦੋਂ ਕਲਗੀਧਰ ਪਾਤਸ਼ਾਹ ਨੂੰ ਬੁਰਜ ਵਿੱਚ ਬੈਠਿਆਂ ਵੇਖਿਆ, ਆਹਾ ਇਹ ਇਤਨਾ ਛਹਿ ਗਿਆ ਜਿਤਨਾ ਕਬੂਤਰ ਬਾਜ ਨੂੰ ਵੇਖ ਕੇ ਛਹਿ ਜਾਂਦਾ। ਮਹਾਰਾਜ ਲਿਖ ਕੇ ਘੱਲਦੇ ਆਪਣੀ ਕਲਮ ਨਾ, ਡਰੇਗਾ ਅਗਰੋ ਰੂਏ ਦੀਦ ਮੈਂ ਭਈ ਜੱਕ ਬਾਯਕ ਤੀ ਲਾਚਾ ਬਖਸ਼ੀਦ ਮੇ ਰੰਗਜ਼ੇਬ ਤੇਰਾ ਜਰਨੈਲ ਥੋੜਾ ਜਾਤਾ ਹੋ ਜਾਂਦਾ। ਆਹਾ ਇੱਕ ਤੀਰ ਮੈਂ ਉਹਨੂੰ ਵੀ ਬਖਸ਼ ਦੇਣਾ ਸੀ। ਚਿਹਾ ਸ਼ੁੱਧ ਕੇ ਚੂ ਬਚਗਾ ਕੁਸ਼ਤੇ ਚਾਰ। ਚਾਰ ਉਹ ਰੰਗਿਆ ਕੀ ਹੋ ਗਿਆ ਜੇ ਤੂੰ ਮੇਰੇ 4 ਪੁੱਤ ਮਾਰ ਦਿੱਤੇ ਤੇ। ਹੋ ਚਿਹਾ ਸ਼ੁੱਧ ਕੇ ਚੂ ਬਚਕਾ ਬਚਗਾ ਕੁਸ਼ਤੇ ਚਾਰ ਕਿ ਬਾਕੀ ਕਿ ਬਾਕੀ ਬਿਮਾ ਦਸਤਾ ਪੇਚੀਦੇ ਮਾਰ। ਪਿਚੀਦੇ ਮਾਰ ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ ਖਾਲਸਾ, ਆਹਾ ਜਿਹੜਾ ਤੇਰੇ ਪੈਰਾਂ ਥਲੇ ਕਰਾ ਭਾਂਬੜ ਮਚਾ ਕੇ ਰੱਖ ਦੇਗਾ। ਨਿਹੰਗ ਸਿੰਘ ਬੱਚੇ ਨੂੰ ਕਦੇ ਮੁੰਡਾ ਨਹੀਂ ਜਾਂਦੇ, ਮੁੰਡਾ ਉਹਨੂੰ ਆਖਿਆ ਜਾਂਦਾ ਸੀ ਜਿਹਦਾ ਸਿਰ ਮੂੰਹ ਮੁੰਨਿਆ ਜਾਂਦਾ ਸੀ, ਉਹਨੂੰ ਆਖਿਆ ਮੁੰਡਿਆ ਉਹਰਾ। ਨਿਹੰਗ ਸਿੰਘ ਬੱਚੇ ਨੂੰ ਪਚੰਗੀ ਕਹਿੰਦੇ ਆ, ਤੇ ਪਚੰਗੀ ਸੱਪ ਦਾ ਨਾਂ ਹੁੰਦਾ। ਦੋ ਚੀਜ਼ਾਂ ਤੋਂ ਬੰਦਾ ਬਹੁਤ ਡਰਦਾ, ਇੱਕ ਸੱਪ ਤੋਂ ਤੇ ਦੂਜਾ ਸ਼ੇਰ ਤੋਂ। ਤੇ ਮਹਾਰਾਜ ਨੇ ਦਵਾ ਦੀ ਤਸ਼ਬੀਹ ਆਪਣੇ ਸਿੱਖ ਨੂੰ ਦਿੱਤੀ ਆ, ਸ਼ੇਰ ਦੀ ਤੇ ਸੱਪ ਦੀ। ਮਹਾਰਾਜ ਕਹਿਣ ਲੱਗੇ, ਜੇ ਮੇਰਾ ਖਾਲਸਾ ਜਿਉਂਦਾ ਜਿਹੜਾ ਤੇਰੇ ਪੈਰਾਂ ਥਲੇ ਇੱਕ ਅੱਗ ਮਚਾ ਕੇ ਰੱਖ ਦੇਗਾ। ਆਓ ਜਫਰਨਾਮਾ ਤੇ ਪੜ ਲਿਆ, ਉਸ ਚਿੱਠੀ ਦੇ ਥੱਲੇ ਸਤਿਗੁਰਾਂ ਲਿਖਿਆ ਸੀ, ਰੰਗਿਆ ਹੁਣ ਬੋਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਰੰਗ ਜੇ ਸ਼ਰਮ ਦਾ ਮਾਰਾ ਕਹਿੰਦਾ ਨਹੀਂ ਸੀ। ਇੱਕ ਸਿਆਣਾ ਮੌਲਵੀ ਕਾਜੀ ਜਿਹੜਾ ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਸੀ, ਉਹਨੇ ਆਖਿਆ, ਓਏ ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਉਹ ਤੇਰੀ ਜਾਨ ਸੌਖੀ ਨਿਕਲ ਜੂਗੀ। ਉਦੋਂ ਤੇ ਇਹ ਕਰਨਾ ਸੀ ਨਾ। ਹੁਣ ਕਈ ਰੰਗੇ ਜਿਹੜੇ ਸਿੱਖੀ ਨੂੰ ਮੁਕਾਉਣਾ ਚਾਹੁੰਦੇ ਆ, ਪਰ ਖਹਿੜਾ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਛੁੱਟਣਾ। ਵੇ ਰੰਗੇ ਦਾ ਨਹੀਂ ਛੁੱਟਿਆ, ਕਿਹੜੇ ਬਾਗ ਦੀ ਮੂਲੀ ਆ। ਇੱਕ ਇੱਕ ਪਾਤਸ਼ਾਹ ਦਾ ਬੋਲ ਰੰਗੇ ਦਾ ਕਿਤਨਾ ਖਾਤਮਾ ਕਰ ਰਿਹਾ। ਸਕੇ ਭਰਾਵਾਂ ਦੀ ਜੋੜੀ ਆਖਰੀ ਲੈਣਾ ਇੰਜ ਬਿਆਨ ਕਰ ਰਹੀ, ਸੁਣੀਏ ਬਈ। ਐਨ ਪੁਰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਬਲੰਦਾ ਝੂਟਦਾ ਤੇ ਤੂੰ ਹੈ ਬੰਦਾ ਪੁਰਫੁਰੇ। ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ। ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ।
वाह वाह बच्चे तुम्हारे कितड़ा की होया जे लित तू फिरदा फुंडाई लितड़ा ओ जो खुदा दे नाम ते चुकिया तू कसमा मर गया तेरिया पंजे नवाजा नो कलंकित कर गया सुनावा किस तरह कर दे नियो दे गुफ्तगू आव खावा किस तरह लड़ दे ने जंगा जंग जो ओ जग दे मैदान अंदर फौजा सजाइया ਜਾਂਦੀਆਂ हो के अम्मो सामने ते गाय उठाइया ਜਾਂਦੀਆਂ ਜੇ ਨਾ ਫੌਜਾਂ ਨਾਲ ਲੜਾਉਂਦਾ ਚਾਣਿਓ ਦੇ ਸ਼ਾਕਰੇ ਜੇ ਨਾ ਫੌਜਾਂ ਨੂੰ ਲੜਾਉਂਦਾ ਚਾਣਿਓ ਦੇ ਸ਼ਾਕਰੇ ਦੋਹਾਂ ਤਰ੍ਹਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ ओ तू ही ता फौज लेके आजा मेरे रूबरू मैं लड़ाका चंगिया से ही तरह दी हुबहू ਕੀਤਾ ਤੇਰੀਆਂ ਫੌਜਾਂ ਗੜੀ ਚਮਕੌਰ ਵਿੱਚ ਬੁਜ਼ਦਿਲੀ ਨਹੀਂ ਇਸ ਤੋਂ ਵੱਡੀ ਹੈ ਕੋਈ ਇਸ ਦੌਰ ਵਿੱਚ दिया जा तीर मेरे ने खान नार खान नू सब तेरे जरनैल फिर दे सील को दे जाने नू ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ ਡਟ ਗਏ ਮੇਰੇ ਲੜਾਕੇ ਸਿੰਘ 40 ਡਟ ਗਏ ओ तेरा खामा जो मरदूद वड्डा सूरमा जे ना लुकदा उस दा मैं कट दिंदा चूरमा ਸੁਣੋ ਕਿ ਅੱਜ ਆਈ ਸੱਚ ਜਿਸ ਦਾ ਯਾਰ ਹੈ ਉਸ ਨੂੰ ਕੀ ਅੱਜ ਆਉਣੀ ਸੱਚ ਜਿਸ ਦਾ ਯਾਰ ਹੈ ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ ओ सच दा झंडा मैं तेरे तख्ता उत्ते कट के ਉਲੀਕਾ ਗਾਨਵਾ ਇੱਕ ਤੀਰ ਆਪਣਾ छट के एक तीर ਤੀਰ ਆਪਣਾ छट के चढ़ती कला उस कौम दी सदा ओ रहिंदी कौम दी सदा रहिंदी केदी ओ जेड़ी ਜਿਹੜੀ ਆਪਣੇ ਫਰਜ਼ ਪਛਾਣਦੀ ਹੈ फर्ज पछाणदी ਤੇ है ਤਖਤਾ ਤਾਜਾ ਲੋਭ ਤੇ ਥੁੱਕਦੀ ओ ਨਹੀਂ लोभ ते थुकदी ਤੇ नहीं ਸੋਝੀ ਆ ਜਾਵੇ ਆਪਣੀ ਸ਼ਾਨ ਦੀ ਹੈ किसे दुखी मजलूम दी हाँ सुन के ਤੇ ਬਾਜੀ ਲਾ ਦਿੰਦੀ ਆਪਣੀ ਜਾਨ ਦੀ वो ਹੈ अपनी जानदी है ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ ओ चंदन सिखिया तेरे ਨਿਸ਼ਾਨ ਦੀ ਹੈ ਨਿਸ਼ਾਨ ਨਾ ਦੀ। ਕਿਸੇ ਤੇ ਵਾਅਦਾ ਕਰੋ ਨਾ ਵਾਅਦਾ ਕਰੋ ਸਿੱਖੀ ਚ ਪੂਰੇ ਹੋ ਅੰਮ੍ਰਿਤ ਵੇਲੇ ਜਾਗਿਆ ਕਰੋ ਖਾਸ ਕਰਕੇ ਮੈਂ सत सुनिया काला ਗੁਰੂ ਕਿਰਪਾ ਕਰੇ ਸਾਰੇ ਸ਼ਹਿਰ ਦੀਆਂ ਸੰਗਤਾਂ ਦਾ ਮੁਜ਼ੱਫਰ ਨਗਰੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਤੁਸੀਂ ਇੰਨਾ ਅੰਤਾਂ ਦਾ ਪਿਆਰ ਦਿੱਤਾ ਸਮੇਂ ਦਾ ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਨਿਕਲ ਗਿਆ ਸਤਿਗੁਰੂ ਕਿਰਪਾ ਕਰੇ ਮੈਂ ਖਾਸ ਕਰਕੇ ਭੈਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਆਪਣੀਆਂ ਗੱਲਾਂ ਨਹੀਂ ਕੀਤੀਆਂ ਤੇ ਸਾਹ ਰੋਕ ਰੋਕ ਕੇ ਸ਼ਹੀਦੀ ਪ੍ਰਸੰਗ ਸੁਣਿਆ वाह ਸਾਰੇ ਇੱਥੋਂ ਦੇ ਨੌਜਵਾਨਾਂ ਦਾ ਤੁਹਾਡੇ ਮਖਾਰ ਬਿੰਦ ਤੇ ਸੁੰਦਰ ਦਾੜੇ ਵੇਖ ਕੇ ਅੰਮ੍ਰਿਤਧਾਰੀ ਹੋ ਤੁਸੀਂ ਮੈਨੂੰ ਬੜੀ ਅੰਤਾਂ ਦੀ ਖੁਸ਼ੀ ਹੋਈ ਆ ਗੁਰੂ ਕਿਰਪਾ ਕਰੇ ਜਿਨ੍ਹਾਂ ਗੁਰੂ ਦੀ ਸਿੱਖੀ ਨੂੰ ਸੰਭਾਲਿਆ ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ ਬਾਣੀ ਪੜ੍ਹਿਆ ਕਰੋ ਜਿਹੜਾ ਵੀ ਫੁਰਨਾ ਮੰਚ ਕਰੋਗੇ ਨਾ ਗੁਰੂ ਤੇ ਸੁਪਨੇ ਵੀ ਪੂਰੇ ਕਰਦਾ ਸਿੱਖ ਦੇ ਸੁਪਨੇ ਵੀ ਪਰ ਗੁਰੂ ਕਿਰਪਾ ਕਰੇ ਆਓ ਸਾਡੇ ਸਾਰਿਆਂ ਦੀ ਝੋਲੀ ਅੰਮ੍ਰਿਤ ਵੇਲੇ ਦੀ ਦਾਤ ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ ਗੁਰੂ ਕੇ ਚੌਰ ਬਰਦਾਰ ਉਹਨਾਂ ਦਾ ਧੰਨਵਾਦ ਸਮੂਹ ਪ੍ਰਬੰਧਕਾਂ ਦਾ ਮਹਾਂਪੁਰਸ਼ਾਂ ਦਾ ਧੰਨਵਾਦ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਤੇ ਸਾਡੀ ਆਵਾਜ਼ ਜਿਹੜੀ ਹੈ ਨਾ ਉਹ ਸ੍ਰੀ ਅਕਾਲ ਤਖਤ ਸਾਹਿਬ ਤੱਕ ਜਾਏ काना जावे न्याल हो जावे सत सनिया ਕਾਲ चलिया बाजा वालियो सतगुरु रखिया पद बने दी
ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰ ਸਭਨਾ ਸੀ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਇਸ ਦੇ ਨਾਲ ਜੂਨ 1984 ਵਿੱਚ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ 'ਤੇ ਹੋਏ ਹਮਲੇ ਵਿੱਚ ਜੋ ਸ਼ਹੀਦ ਹੋਏ ਉਹਨਾਂ ਦੀ ਯਾਦ ਵਿੱਚ ਇਹ ਅੱਜ ਦਾ ਸਮਾਗਮ ਸਮੂਹ ਸੰਗਤਾਂ ਦੇ ਸੰਯੋਗ ਦੇ ਨਾਲ ਰੱਖਿਆ ਗਿਆ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਪਾਵਨ ਪ੍ਰਕਾਸ਼ ਸੰਨ 1595 ਦੇ ਵਿੱਚ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਗੰਗਾ ਜੀ ਦੀ ਪਾਵਨ ਕੁੱਖ ਤੋਂ ਹੋਇਆ। ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਸਤਿਗੁਰਾਂ ਨੇ ਜੋ ਨਗਰ ਦੇ ਵਿੱਚ ਲੋੜ ਸੀ ਬਹੁਤ ਪਾਣੀ ਦੀ, ਉਹ ਖੂਹ ਲਵਾਇਆ, ਜਿਹਨੂੰ ਜੋ 6 ਹਲਟਾਂ ਵਾਲਾ ਖੂਹ ਸੀ। ਇਸ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਗੁਰਗੱਦੀ ਨਹੀਂ ਮਿਲੀ, ਅੱਗੋਂ ਸਾਡੇ ਪੁੱਤਰ ਮਿਹਰਬਾਨ ਨੂੰ ਮਿਲ ਜਾਏਗੀ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੇ ਖੁਸ਼ੀ ਦੇ ਵਿੱਚ ਸ਼ੁਕਰਾਨਾ ਕਰਦੇ ਹੋਏ ਮਾਲਕ ਦਾ ਲੋੜਵੰਦਾਂ ਦੇ ਲਈ ਪਾਣੀ ਦੇ ਖੂਹ ਲਵਾ ਰਹੇ ਨੇ। ਪਰ ਉਧਰ ਉਹਨਾਂ ਦੇ ਵੱਡੇ ਭਰਾਤਾ ਸਾਜ਼ਿਸ਼ਾਂ ਘੜਨ ਲੱਗ ਪਏ ਕਿ ਜੇ ਹੁਣ ਹੋ ਹੀ ਗਿਆ ਜਨਮ ਗੁਰੂ ਅਰਜਨ ਦੇਵ ਜੀ ਦੇ ਘਰ ਬੱਚੇ ਦਾ, ਤੇ ਇਸ ਨੂੰ ਖਤਮ ਕਰਵਾਇਆ ਜਾਵੇ। ਜਿਵੇਂ ਆਪ ਜਾਣਦੇ ਹੋ, ਇੱਕ ਦਾਈ ਨੂੰ ਭੇਜਿਆ, ਉਹਨੂੰ ਪੈਸੇ ਦਿੱਤੇ ਕਿ ਤੂੰ ਇਸ ਬੱਚੇ ਨੂੰ ਦੁੱਧ ਪਿਆਈ, ਥੜਾਂ ਨੂੰ ਦੁੱਧ ਲਾ ਕੇ ਜ਼ਹਿਰ ਲਾ ਕੇ, ਔਰ ਜਦੋਂ ਦੁੱਧ ਪੀਵੇਗਾ ਬੱਚਾ ਖਤਮ ਹੋ ਜਾਏਗਾ। ਹੁਣ ਦਾਈ ਨੇ ਜ਼ਹਿਰ ਤੇ ਲਾ ਲਿਆ, ਪੈਸੇ ਦੇ ਲਾਲਚ ਵਿੱਚ ਆ ਗਈ, ਪਰ ਬੱਚੇ ਨੇ ਦੁੱਧ ਨਹੀਂ ਪੀਤਾ, ਉਹ ਜ਼ਹਿਰ ਉਸ ਨੂੰ ਚੜ੍ਹ ਗਿਆ, ਆਖਰ ਉਹਦੀ ਮੌਤ ਹੋ ਗਈ। ਔਰ ਜਾਂਦੀ ਜਾਂਦੀ ਇਹ ਦੱਸ ਗਈ ਕਿ ਮੈਨੂੰ ਪ੍ਰਿਥੀ ਚੰਦ ਨੇ ਭੇਜਿਆ ਹੈ। ਫਿਰ ਦੂਸਰੀ ਘਟਨਾ, ਇੱਕ ਸਪੇਰੇ ਨੂੰ ਭੇਜਿਆ ਜੋ ਸੱਪ ਲੈ ਕੇ ਗਿਆ ਸੀ ਕਿ ਸੱਪ ਡੰਗ ਮਾਰ ਦੇਗਾ, ਇਹ ਵੀ ਹੁਣ ਜ਼ਹਿਰ ਦਾ ਵਿਸ਼ਾ ਹੈ, ਤੇ ਬੱਚੇ ਦੀ ਮੌਤ ਹੋ ਜਾਵੇ। ਉਸ ਤੋਂ ਵੀ ਸਤਿਗੁਰੂ ਜੀ ਬਚ ਗਏ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਏ। ਤੀਸਰੀ ਘਟਨਾ ਹੁੰਦੀ, ਇੱਕ ਬ੍ਰਾਹਮਣ ਨੂੰ ਜੋ ਘਰ ਵਿੱਚ ਕੰਮਕਾਰ ਕਰਨ ਵਾਸਤੇ ਗਿਆ, ਉਹਨੂੰ ਰਿਸ਼ਵਤ, ਉਹਨੂੰ ਪੈਸੇ ਦਿੱਤੇ ਗਏ ਕਿ ਤੂੰ ਇਸ ਬੱਚੇ ਨੂੰ ਕਿਸੇ ਤਰੀਕੇ ਨਾਲ ਖਾਣੇ ਦੇ ਵਿੱਚ ਜ਼ਹਿਰ ਦੇ ਕੇ ਖਤਮ ਕਰ ਦੇ। ਹੁਣ ਉਸ ਬ੍ਰਾਹਮਣ ਨੇ ਸਾਜ਼ਿਸ਼ ਘੜੀ ਔਰ ਦਹੀਂ ਦੇ ਵਿੱਚ ਜ਼ਹਿਰ ਪਾਇਆ। ਬਾਲ ਗੁਰੂ ਹਰਗੋਬਿੰਦ ਸਾਹਿਬ ਜੀ, ਬੜੀ ਛੋਟੀ ਅਵਸਥਾ ਹੈ, ਉਹਨਾਂ ਨੂੰ ਜ਼ਹਿਰ ਖਵਾਉਣ ਦਾ ਯਤਨ ਕਰਦੇ ਨੇ, ਪਰ ਉਹ ਦਹੀਂ ਖਾਂਦੇ ਨਹੀਂ। ਅੱਗੋਂ ਛੋਟੀ ਆਵਾਜ਼ ਦੇ ਵਿੱਚ, ਕਿਉਂਕਿ ਅਵਸਥਾ ਬੜੀ ਛੋਟੀ ਹੈ, ਰੌਲਾ ਚੀਕ ਚਿਹਾੜ ਦੀ ਆਵਾਜ਼ ਹੁੰਦੀ ਹੈ। ਆਖਰ ਕਰਦਿਆਂ ਕਰਾਇਆ ਹੁਣ ਉਸ ਬ੍ਰਾਹਮਣ ਦੇ, ਉਸ ਪੰਡਿਤ ਜੋ ਸੀ ਦਹੀਂ ਖਵਾਉਣ ਵਾਲਾ, ਜ਼ਹਿਰ ਪਾ ਕੇ ਕੁਦਰਤੀ ਉਹਦੇ ਅੰਦਰ ਦਰਦ ਉੱਠੀ, ਸੂਲ ਉੱਠਿਆ ਬੜੀ ਜ਼ੋਰ ਦੀ। ਉਹ ਦਰਦ ਇਤਨੀ ਵੱਧ ਗਈ, ਦਰਦ ਰੁਕੀ ਨਹੀਂ। ਉਹਨੇ ਜਦੋਂ ਦੇਖਿਆ ਕਿ ਮੇਰਾ ਬਚਣਾ ਮੁਸ਼ਕਲ ਹੈ, ਮੌਤ ਦੇ ਕਿਨਾਰੇ ਆ ਗਿਆ, ਤਾਂ ਉਸ ਸਮੇਂ ਉਹਨੇ ਦੱਸ ਦਿੱਤਾ ਸਹੀ ਕਿ ਮੈਨੂੰ ਵੀ ਪ੍ਰਿਥੀ ਚੰਦ ਨੇ ਪੈਸੇ ਦਿੱਤੇ ਔਰ ਇਸ ਬਾਲ ਨੂੰ ਖਤਮ ਕਰਨ ਦੇ ਲਈ ਇਸ ਦਹੀਂ ਦੇ ਵਿੱਚ ਮੈਂ ਜ਼ਹਿਰ ਮਿਲਾਇਆ ਹੈ। ਪਰ ਹੁਣ ਕੁਦਰਤੀ ਬ੍ਰਾਹਮਣ ਦੁਸ਼ਟ ਮੁਆ ਹੋਏ ਕੇ ਸੂਲ, ਗੁਰਬਾਣੀ ਵਿੱਚ ਵੀ ਜ਼ਿਕਰ ਹੁੰਦਾ ਹੈ, ਉਹਦੀ ਵੀ ਮੌਤ ਹੋ ਗਈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਇਹਨਾਂ ਦੀ ਉਮਰ ਥੋੜ੍ਹੀ ਵੱਡੀ ਹੋਈ, ਅਵਸਥਾ ਵੱਧਦੀ ਗਈ।
5-6 ਸਾਲ ਦੀ ਉਮਰ ਦੇ ਵਿੱਚ ਫਿਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਲੱਗ ਗਈ ਔਰ ਬਾਬਾ ਜੀ ਨੇ ਇਹਨਾਂ ਦੀ ਪੜ੍ਹਾਈ ਲਿਖਾਈ ਸ਼ਸਤਰ ਵਿਦਿਆ ਘੋੜ ਸਵਾਰੀ ਆਰੰਭ ਕਰਾ ਦਿੱਤੀ। ਕਿਉਂਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪਤਾ ਸੀ ਆਉਣ ਵਾਲੇ ਸਮੇਂ ਦੇ ਲਈ ਤਿਆਰੀ ਕਰਨੀ ਜ਼ਰੂਰੀ ਹੈ। ਔਰ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਫਿਰ ਜਹਾਂਗੀਰ ਦੇ ਹੁਕਮ ਨਾਲ ਲਾਹੌਰ ਸ਼ਹੀਦ ਕੀਤੇ ਗਏ, ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਬਖਸ਼ਿਸ਼ ਕਰਕੇ ਚਲੇ ਗਏ। ਜਿਸ ਸਮੇਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ 11 ਸਾਲ ਦੀ ਉਮਰ ਸੀ ਸੰਸਾਰਕ, ਔਰ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰਤਾ ਗੱਦੀ ਦੀ ਬਖਸ਼ਿਸ਼ ਕਰਕੇ ਆਉਣ ਵਾਲੇ ਸਮੇਂ ਦੇ ਲਈ ਸਮਝਾ ਗਏ ਕਿ ਜਿੱਥੇ ਵਿਚਾਰ ਨਾਲ ਪੰਜਵੇਂ ਗੁਰੂ ਤੱਕ ਚੱਲਦਾ ਰਿਹਾ, ਉਸ ਤੋਂ ਬਾਅਦ ਸ਼ਹਾਦਤ ਵੀ ਹੁਣ ਹੋ ਜਾਣੀ ਹੈ ਅਤੇ ਸ਼ਹਾਦਤ ਤੋਂ ਅੱਗੇ ਫਿਰ ਜ਼ੁਲਮ ਜੇ ਨਹੀਂ ਰੁਕਦਾ, ਧੱਕਾ ਜੇ ਲੋਕ ਕਰਦੇ ਨੇ ਅਤੇ ਫਿਰ ਕਿਰਪਾਨ ਨੂੰ ਵੀ ਹੱਥ ਪਾਉਣਾ। ਮੇਰੀ ਅਤੇ ਪੀਰੀ ਦੀਆਂ 2 ਤਲਵਾਰਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਪਹਿਨਾਈਆਂ ਸਨ। ਇਸ ਤਰੀਕੇ ਨਾਲ ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਫੌਜਾਂ ਤਿਆਰ ਕੀਤੀਆਂ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਸਾਹਮਣੇ 2 ਨਿਸ਼ਾਨ ਸਾਹਿਬ ਚਲਾਏ, ਮੀਰੀ ਅਤੇ ਪੀਰੀ ਦਾ ਪ੍ਰਤੀਕ। ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਨੌਜਵਾਨਾਂ ਨੂੰ, ਸਿੱਖ ਸੰਗਤਾਂ ਨੂੰ ਕਿਹਾ ਜਿੱਥੇ ਹੋਰ ਭੇਟਾਵਾਂ ਲੈ ਕੇ ਆਉਂਦੇ ਉੱਥੇ ਅੱਜ ਤੋਂ ਵਧੀਆ ਘੋੜੇ ਹਥਿਆਰ ਬਣਾਏ ਜਾਣ, ਲੈ ਕੇ ਭੇਟਾ ਕਰਨੇ ਨੇ ਔਰ ਜਵਾਨੀਆਂ। ਇਸ ਤਰੀਕੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੀ ਫੌਜ ਤਿਆਰ ਕੀਤੀ ਔਰ ਸ਼ਾਹੀ ਫੌਜਾਂ ਦੇ ਨਾਲ ਮੁਕਾਬਲੇ ਕੀਤੇ, ਜੋ ਜੰਗਾਂ ਦੇ ਵਿੱਚ ਜਿੱਤ ਹੁੰਦੀ ਰਹੀ। ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਅਮਰਦਾਸ ਮਹਾਰਾਜ ਜੀ ਤੋਂ ਆਰੰਭਤਾ ਹੋ ਗਈ। ਗੁਰੂ ਰਾਮਦਾਸ ਪਾਤਸ਼ਾਹ ਜੀ ਤੋਂ ਲੈ ਕੇ 5ਵੇਂ ਸਤਿਗੁਰ ਜੀ ਤੱਕ ਕਾਰਜ ਚੱਲਿਆ। ਸ੍ਰੀ ਦਰਬਾਰ ਸਾਹਿਬ ਦੀ ਸਿਰਜਣਾ ਹੋਈ। ਹਰਿਮੰਦਰ ਸਾਹਿਬ ਸੱਚਖੰਡ ਵਿਖੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਹੋਏ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਔਰ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਗੁਰੂ ਸਾਹਿਬਾਨਾਂ ਦਾ ਜੀਵਨ ਕਾਲ, ਉਸ ਤੋਂ ਅੱਗੇ ਵੀ ਸਿੱਖਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਔਰ ਜੋ ਵੀ ਸਮੇਂ ਦੀਆਂ ਜੋ ਹਕੂਮਤਾਂ ਸਰਕਾਰਾਂ ਆਈਆਂ, ਉਹਨਾਂ ਦੀ ਨਜ਼ਰ ਦਰਬਾਰ ਸਾਹਿਬ 'ਤੇ ਸ਼ੁਰੂ ਤੋਂ ਰਹੀ ਹੈ। ਪਹਿਲਾਂ ਸਭ ਤੋਂ 1741 ਵਿੱਚ ਮੱਸਾ ਰੰਗੜ ਆ ਕੇ ਬੈਠ ਗਿਆ, ਜਿਹਨੂੰ ਸੁੱਖਾ ਸਿੰਘ, ਭਾਈ ਸੁੱਖਾ ਸਿੰਘ ਅਤੇ ਮਹਤਾਬ ਸਿੰਘ ਜੀ ਉਹਨਾਂ ਦਾ ਸਿਰ ਵੱਢ ਕੇ ਲੈ ਗਏ। ਇਸ ਤਰ੍ਹਾਂ ਅੱਗੇ ਘਟਨਾਵਾਂ ਭਾਈ ਮਨੀ ਸਿੰਘ ਜੀ ਦੇ ਸਮੇਂ ਵੀ ਜ਼ਕਰੀਆ ਖਾਨ ਨੇ, ਸ਼ਾਹਜਹਾਨ ਨੇ, ਅਬਦਾਲੀ ਨੇ ਹਮਲਾ ਕੀਤਾ ਔਰ ਸ਼ੁਰੂ ਤੋਂ ਸਿੱਖ ਜੂਝਦੇ ਆ ਰਹੇ ਔਰ ਸ਼ਹਾਦਤਾਂ ਦੇ ਕੇ ਇਸ ਕੇਂਦਰੀ ਸਥਾਨ ਨੂੰ ਬਚਾਉਂਦੇ ਆ ਗਏ। ਔਰ ਅਖੀਰ ਸਮਾਂ ਜੋ 19 ਜੂਨ 1984 ਵਿੱਚ ਵਾਪਰਿਆ, ਜਿਹਦੇ ਮਸਤਕ ਵਿੱਚ ਜਿਸ ਮਕਸਦ ਲਈ ਅੱਜ ਦਾ ਇਹ ਸਮਾਗਮ ਲਿਖਿਆ ਗਿਆ ਹੈ। ਸੋ ਸਾਡੇ ਪਾਸ ਬਹੁਤ ਹੀ ਪ੍ਰਸਿੱਧ ਕਵੀਸ਼ਰ ਜੱਥਾ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ ਪਹੁੰਚ ਚੁੱਕੇ ਨੇ ਔਰ ਉਹਨਾਂ ਨੇ ਵਿਸਥਾਰ ਦੇ ਨਾਲ ਆਪ ਸੰਗਤਾਂ ਨੂੰ ਇਤਿਹਾਸ ਨਾਲ ਜੋੜਨਾ ਹੈ, ਕਵਿਤਾ ਰਾਹੀਂ ਨਿਹਾਲ ਕਰਨਗੇ। ਸੋ ਉਹਨਾਂ ਨੂੰ ਜੀ ਆਇਆਂ ਨੂੰ ਸਾਰੀਆਂ ਸੰਗਤਾਂ ਵੱਲੋਂ। ਸੋ ਮੈਂ ਬੇਨਤੀ ਕਰਾਂਗਾ ਕਿ ਭਾਈ ਸਾਹਿਬ ਜੀ ਸਟੇਜ 'ਤੇ ਆ ਗਏ ਨੇ, ਉਹ ਆਪ ਸੰਗਤਾਂ ਨੂੰ ਕਵਿਤਾਵਾਂ ਰਾਹੀਂ ਔਰ ਅੱਜ ਦੇ ਇਤਿਹਾਸ ਨਾਲ ਜੋੜਨਗੇ। ਇਸੇ ਤਰ੍ਹਾਂ ਹੀ ਆਪ ਜੀ ਨੇ ਇਕਾਗਰਤਾ ਬਖਸ਼ਿਸ਼ ਕਰਨੀ ਜੀ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਸਤਿਗੁਰੂ ਜੀ ਤੇ ਸਾਧ ਸੰਗਤ ਜੀ ਬਖਸ਼ਣਹਾਰ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਸ਼ਰਤ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ ਜੀ ਵਾਹਿਗੁਰੂ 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 ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਜਿਹੜੇ ਹੱਕ ਹਕੀਕਤ ਨੂੰ ਜਾਣਦੇ ਨਾ ਤੇ ਨਾ ਮੁਰਸ਼ਿਦ ਤੇ ਨਾ ਮਰੀਦ ਹੁੰਦੇ ਨਾ ਦਈਏ ਤੇ ਸੌਦੇ ਅਣਖ ਦੇ ਨਹੀਂ ਖਰੀਦ ਹੁੰਦੇ ਤੇਗ ਜਬਰ ਦੀ ਜਿਨ੍ਹਾਂ ਨੂੰ ਝਟਕਦੀ ਏ ਤੇ ਟਹਿੰਦੇ ਦਿਲਾਂ ਦੀ ਉਹ ਉਮੀਦ ਹੁੰਦੇ ਕਤਲਗਾਹਾਂ ਵੀ ਪੂਜੀਆਂ ਜਾਣ ਸਫਰੇ ਤੇ ਜਿੱਥੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ ਤੇ ਜਿੱਥੇ ਮਾਵਾਂ ਦੇ ਪੁੱਤ ਸ਼ਹੀਦ ਹੁੰਦੇ सोरा सो पहचानिए जो लरे दीन के हेत पुरजा पुरजा कट मारे कब हूं न छाड़े खेत लाया बूटा पंचम गुर ने आप शहादत है सिखा कीती इस बूटे दी सदा इबादत है सिखा कीती इस बूटे दी सदा इबादत है नाल जुल्म दे लड़ना सदा कानून शहीदां दा बिरथा कदे ना जावे डुलिया खून शहीदां दा बिरथा कदे ना जावे डुलिया खून शहीदां दा लाया बूटा पंचम गुर ने आप शहादत है सिखा कीती इस बूटे दी सदा इबादत है सिखा कीती इस बूटे दी सदा इबादत है ओ नाल जुल्म दे लड़ना सदा कानून शहीदां दा बिरथा कदे ना जावे डुलिया खून शहीदां दा बिरथा कदे ना जावे डुलिया खून शहीदां दा हिंदियां बदले दे कुर्बानी हिंदियां बदले दे कुर्बानी
ਚਾਦਰ ਗਏ ਸ਼੍ਰੀ ਗੁਰੂ ਤੇਗ ਬਹਾਦਰ ਬਨ ਸੰਸਾਰ ਦੀ ਚਾਦਰ ਗਏ ਉਹ ਕਰਕੇ ਸਾਕਾ ਦਿੱਤਾ ਦੱਸ ਜਨੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਛਠਮ ਗੁਰੂ ਤੇ ਦਸਮ ਗੁਰੂ ਨੇ ਤੇਗ ਉਠਾਈ ਹੈ ਵਿੱਚ ਜੰਗ ਦੇ ਦਿਓ ਸ਼ਹਾਦਤ ਜਾਤ ਸਿਖਾਈ ਹੈ ਛਠਮ ਗੁਰੂ ਤੇ ਦਸਮ ਗੁਰੂ ਨੇ ਤੇਗ ਉਠਾਈ ਹੈ ਵਿੱਚ ਜੰਗ ਦੇ ਦਿਓ ਸ਼ਹਾਦਤ ਜਾਤ ਸਿਖਾਈ ਹੈ ਵਿੱਚ ਜੰਗ ਦੇ ਦਿਓ ਸ਼ਹਾਦਤ ਜਾਤ ਸਿਖਾਈ ਹੈ ਉਹ ਮਹਿੰਗਾ ਮੁੱਲ ਚੁਕਾਇਆ ਸਿੱਖੀ ਦੀਆਂ ਖਰੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਲੜੇ ਜੰਗ ਦੇ ਵਿੱਚ ਦੁਨੀਆ ਵਿੱਚ ਖੜੋਤੇ ਸੀ ਲਾਲ ਦਸਮ ਸਤਿਗੁਰ ਦੇ ਓਏ ਮਾਂ ਗੁਜਰੀ ਦੇ ਪੋਤੇ ਸੀ ਹੋ ਲਾਲ ਦਸਮ ਸਤਿਗੁਰ ਦੇ ਮਾਂ ਗੁਜਰੀ ਦੇ ਪੋਤੇ ਸੀ ਉਹ ਡਰੇ ਜਰਾਣਾ ਪਾਇਆ ਪੂਰਾ ਮੁੱਲ ਅਮੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਮਤੀ ਦਾਸ ਤੇ ਸਤੀ ਦਾਸ ਜੀ ਭਾਈ ਦਿਆਲਾ ਜੋ ਮਨੀ ਸਿੰਘ ਤੇ ਤਾਰੂ ਸਿੰਘ ਜੀ ਭੋਲਿਆ ਵਾਲਾ ਜੋ ਮਨੀ ਸਿੰਘ ਤੇ ਤਾਰੂ ਸਿੰਘ ਜੀ ਭੋਲਿਆ ਵਾਲਾ ਜੋ ਉਹ ਬਾਬਾ ਦੀਪ ਸਿੰਘ ਜੀ ਵਰਗੇ ਅਮਰ ਮੁਰੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਕਿੰਨੇ ਕੁਲ ਸ਼ਹੀਦ ਕੋਈ ਗਿਣਤੀ ਨਾ ਹੋਵੇ ਜੀ ਕਰਕੇ ਯਤਨ ਪੈਂਕਿਆ ਸ਼ੰਦਾ ਵਿੱਚ ਪਰੋਵੇ ਜੀ ਕਿੰਨੇ ਕੁਲ ਸ਼ਹੀਦ ਕੋਈ ਗਿਣਤੀ ਨਾ ਹੋਵੇ ਜੀ ਕਰਕੇ ਯਤਨ ਪੈਂਕਿਆ ਸ਼ੰਦਾ ਵਿੱਚ ਪਰੋਵੇ ਜੀ ਕਰਕੇ ਯਤਨ ਪੈਂਕਿਆ ਸ਼ੰਦਾ ਵਿੱਚ ਪਰੋਵੇ ਜੀ ਕੈਮ ਸਦਾ ਗੁਰਜੰਟ ਸਿੰਘਾ ਜਨੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਬਿਰਥਾ ਕਦੇ ਨਾ ਜਾਵੇ ਡੁੱਲਿਆ ਖੂਨ ਸ਼ਹੀਦਾਂ ਦਾ ਸੋ ਗੁਰ ਕਰਹੁ ਜੇ ਬਹੁਰ ਨਾ ਕਰਨਾ ਸੋ ਪਦ ਰਵਹੁ ਜੇ ਬਹੁਰ ਨਾ ਰਵਨਾ ਸੋ ਧਿਆਨ ਧਰਹੁ ਜੇ ਬਹੁਰ ਨਾ ਜੇ ਬਹੁਰ ਨਾ ਧਰਨਾ ਐਸੇ ਹੀ ਮਰ ਐਸੇ ਮਰਹੁ ਜੇ ਬਹੁਰ ਨਾ ਮਰਨਾ ਬਹੁਰ ਨਾ ਮਰਨਾ ਪਹਿਲਾ ਮਰਨ ਕਬੂਲ ਜੀਵਨ ਕੀ जीवन की छड़ आस ओहो सबना की रेणुका तो आओ हमारे पास हमारे पास। कबीर मरता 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 जग मुआ मर पीना मर पे ना जाने कोई ऐसी मरने ऐसी मरनी जो मरै बौर ना बहुर ना मरना होए वाह ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਅੰਤਲੇ ਸਮੇਂ ਤੇ
ਸਾਈਂ ਮੀਆਂ ਮੀਰ ਨੇ ਪੁੱਛਿਆ ਸੀ ਮਹਾਰਾਜ ਇਸ ਤੋਂ ਅੱਗੇ ਹੁਣ ਹੋਰ ਕੀ ਹੋਣ ਵਾਲਾ। ਵਾਹਿਗੁਰੂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ ਸਾਈਂ ਮੀਆਂ ਮੀਰ ਇਸ ਤੋਂ ਅੱਗੇ ਹੁਣ ਬਹੁਤ ਕੁਝ ਹੋਣ ਵਾਲਾ। ਸਾਡੇ ਤੋਂ ਪਹਿਲਾਂ ਸ਼ਹੀਦਾਂ ਵਿੱਚ ਬੜੇ ਪਾੜੇ ਪੈਂਦੇ ਆਏ ਆ, ਬੜਾ ਸਮਾਂ ਲੱਗਦਾ ਆ। ਹੁਣ ਕੋਈ ਬਹੁਤਾ ਸਮਾਂ ਨਹੀਂ ਲੱਗੇਗਾ, ਥੋੜੇ ਦਿਨਾਂ ਦੇ ਅੰਦਰ ਹੀ ਫੁੱਲ ਇਸ ਦੇ, ਥੋੜੇ ਦਿਨਾਂ ਦੇ ਅੰਦਰ ਹੀ ਫੁੱਲ ਇਸ ਦੇ ਉਹ ਖਿਲਰ ਜਾਣਗੇ ਸਾਰੇ ਸੰਸਾਰ ਅੰਦਰ। ਵਾਹ ਵਾਹ। ਕੋਈ ਚਾਂਦਨੀ ਚੌਕ ਨੂੰ ਭਾਗ ਲਾਸੀ, ਓਏ ਚੜ ਕੇ ਦੇਸ਼ ਦੇ ਦਰਦ ਪਿਆਰ ਅੰਦਰ ਮੈਂ ਮਹਿਕ ਉੱਠੂ ਚਮਕੌਰ ਦੀ ਜੂ ਸਾਰੀ। ਆਹਾ। ਟੁੱਟੇ ਫੁੱਲ ਜਦੋਂ ਦੋ ਬਹਾਰ ਅੰਦਰ। ਵਾਹਿਗੁਰੂ। ਸਾਈਂ ਮੀਆਂ ਮੀਰ ਇਸ ਬਾਗ ਵਿੱਚ ਇਹੋ ਜਿਹਾ ਖੇੜਾ ਆਏਗਾ, ਇਹੋ ਜਿਹਾ ਗੁਲਸ਼ਨ ਆਏਗਾ, ਖਿੜੀ ਰਹੇਗੀ ਸਦਾ ਬਹਾਰ ਇਸ ਤੇ। ਕੋਲ ਖਿਜਾ ਦੇ ਇਸ ਨੇ ਢੁਕਣਾ ਨਹੀਂ, ਇਹਦੀਆਂ ਟਾਹਣੀਆਂ ਨੇ ਕਦੇ ਸੁੱਕਣਾ ਨਹੀਂ, ਕਿਉਂਕਿ ਖੂਨ ਸ਼ਹੀਦਾਂ ਦਾ ਮੁੱਕਣਾ ਨਹੀਂ। ਸਾਡੇ ਤੋਂ ਬਾਅਦ ਇੰਨੇ ਸ਼ਹੀਦ ਹੋਣਗੇ, ਵਾਹ ਵਾਹ। ਸ਼ਹੀਦਾਂ ਦੀਆਂ ਲਾਈਨਾਂ ਲੱਗ ਜਾਣਗੀਆਂ, ਸ਼ਾਹਾਂ ਦੇ ਤਾਜ ਡਿੱਗ ਪੈਣਗੇ, ਉਹਨਾਂ ਦੇ ਤਖਤ ਡੋਲ ਜਾਣਗੇ, ਜਲਾਦਾਂ ਦੀਆਂ ਤਲਵਾਰਾਂ ਖੁੰਡੀਆਂ ਹੋ ਜਾਣਗੀਆਂ, ਪਰ ਸ਼ਹੀਦਾਂ ਦਾ ਸ਼ੌਕ ਨਹੀਂ ਪੂਰਾ ਕਰ ਸਕਣਗੀਆਂ। ਸੱਚ ਹੈ। ਲਾਸਾਨੀ ਕੁਰਬਾਨੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਉਹਨਾਂ ਲੀਹਾਂ ਤੇ ਚੱਲ ਕੇ ਫਿਰ ਮਹਾਨ ਯੋਧਿਆਂ ਨੇ ਵਾਹਿਗੁਰੂ ਕਿਸ ਤਰ੍ਹਾਂ ਕੌਮ ਦਾ ਮਹਾਂਦਰਾ ਸਵਾਰਿਆ, ਕਿਸ ਤਰ੍ਹਾਂ ਦੇਸ਼ ਦੀ ਵਿਗੜੀ ਨੂੰ ਸਵਾਰਿਆ। ਵਾਹ ਵਾਹ। ਉਹਨਾਂ ਅਣਖੀਲੇ ਯੋਧੇ ਸੂਰਬੀਰਾਂ ਦੀ ਆਪਾਂ ਯਾਦ ਵਿੱਚ ਸਮੂਹ ਮੁਜ਼ੱਫਰਨਗਰ ਦੀਆਂ, ਗਾਂਧੀ ਨਗਰ ਦੀਆਂ ਸੰਗਤਾਂ ਬੜੇ ਸ਼ਰਧਾ ਤੇ ਭਾਵਨਾ ਦੇ ਨਾਲ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਜੇ। ਆਓ ਸਭ ਤੋਂ ਪਹਿਲਾਂ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੀ ਬਖਸ਼ਿਸ਼ ਦੁਹਰਾਈਏ, ਕੋਈ ਵੀ ਰਸਨਾਬਾਜ਼ੀ ਨਾ ਰਹੇ, ਸਭ ਮਾਈ ਭਾਈ ਫਤਿਹ ਦੇ ਸਿਮਰਨ ਨਾਲ ਜੁੜੋ ਔਰ ਉਸ ਸਿਮਰਨ ਦੇ ਮਿਲੇ ਬਲ ਵਿੱਚੋਂ ਦਾਸਰਿਆਂ ਨੂੰ ਕੁਝ ਬੋਲਣ ਦਾ ਬਲ ਬਖਸ਼ ਕਰੋ। ਫਤਿਹ ਇੱਕ ਸਿਮਰਨ ਹੈ ਵਾਹਿਗੁਰੂ ਜੋ ਦਸਮ ਪਾਤਸ਼ਾਹ ਮਹਾਰਾਜ ਨੇ ਸਾਨੂੰ ਅੰਮ੍ਰਿਤ ਛਕਾਉਣ ਵੇਲੇ ਬਖਸ਼ਿਸ਼ ਕੀਤੀ। ਅਸੀਂ ਇਹਨੂੰ ਚੰਗੀ ਤਰ੍ਹਾਂ ਸਮਝਿਆ ਨਹੀਂ, ਅਸੀਂ ਬਾਕੀ ਸ਼ਬਦਾਂ ਦਾ ਸਿਮਰਨ ਤੇ ਬਹੁਤ ਕਰਦੇ ਹਾਂ। ਕੋਈ 25-25 ਪਾਠ ਤੇ ਜਪਜੀ ਸਾਹਿਬ ਦੇ ਕਰਦਾ ਹੈ, ਸੁਖਮਣੀ ਸਾਹਿਬ ਦੇ ਨਾਂ ਦੇ ਨਾਲ ਸੁਸਾਇਟੀ ਬਣਾ ਕੇ ਸਾਰੇ ਹਿੰਦੁਸਤਾਨ ਵਿੱਚ ਚਲਾਈ ਗਈ ਹੈ। ਪਰ ਜਿਹੜੀ ਅਸਲ ਗੱਲ ਹੈ ਕਿ ਆਦਮੀ ਨੇ ਆਪਣੀ ਜ਼ਿੰਦਗੀ ਵਿੱਚ ਵਕਾਰਾਂ ਤੇ ਫਤਿਹ ਪਾਉਣੀ ਆ, ਤੇ ਫਿਰ ਇਸ ਨੇ ਉਹਨਾਂ ਦੁਸ਼ਮਣਾਂ ਤੇ ਫਤਿਹ ਪਾਉਣੀ ਆ ਜਿਹੜੇ ਸੱਚ ਦੇ ਖਿਲਾਫ ਲੜਦੇ ਆ। ਇਹ ਤਾਂ ਪਾਏਗਾ ਜੇ ਪਹਿਲਾਂ ਫਤਿਹ ਦਾ ਸਿਮਰਨ ਕਰੇਗਾ। ਵਾਹ ਵਾਹ। ਫਤਿਹ ਇੱਕ ਸਿਮਰਨ ਹੈ। ਜਦੋਂ ਅਸੀਂ ਫਤਿਹ ਗਜਾਉਂਦੇ ਆ ਨਾ, 2 ਵਾਰਾਂ ਵਾਹਿਗੁਰੂ ਦਾ ਪਵਿੱਤਰ ਨਾਮ ਚੇਤੇ ਆਉਂਦਾ ਜੇ, ਜਿਹੜਾ ਅਸੀਂ ਬਹੁਤ ਘੱਟ ਸਿਮਰਦੇ ਆ। ਜਗਿਆਸੂਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੁੱਛਿਆ, ਮਹਾਰਾਜ ਜੀ ਤੁਹਾਡੇ ਜਗਤ ਛੱਡ ਜਾਣ ਤੋਂ ਬਾਅਦ ਅਗਰ ਜੇ ਤੁਹਾਡਾ ਕਿਸੇ ਨੇ ਦਰਸ਼ਨ ਕਰਨਾ ਹੋਵੇ ਤੇ ਫਿਰ? ਉਹਨਾਂ ਆਖਿਆ ਮੈਂ ਖਾਲਸੇ ਵਿੱਚ ਹੋਵਾਂਗਾ। ਕਿਸੇ ਸਜੇ ਹੋਏ ਖਾਲਸੇ ਨੂੰ ਵੇਖ ਲਿਓ ਤੇ ਆਪਣੇ ਮਨ ਵਿੱਚ ਉਹਨੂੰ ਇਹ ਅਕੀਦਾ ਬਣਾ ਕੇ ਵੇਖਿਓ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਸਰੂਪ ਨੂੰ ਵੇਖ ਰਿਹਾ, ਮੈਂ ਤੁਹਾਨੂੰ ਉਹਦੇ ਵਿੱਚ ਬੈਠਾ ਦੱਸਾਂਗਾ, ਉਹੀ ਮੇਰਾ ਟਿਕਾਣਾ ਹੋਵੇਗਾ। ਬਾਕੀ ਦੁਨੀਆ ਦੇ ਪਕੰਬਰਾਂ ਨੇ ਆਪਣੀ ਉਮਤ ਨੂੰ ਇਹ ਮਾਣ ਨਹੀਂ ਜੇ ਦਿੱਤਾ। ਸ਼ਾਇਦ ਸਾਡੇ ਅੰਦਰ ਇਹ ਕਮੀ ਹੈ ਕਿ ਅਸੀਂ ਇਹਨੂੰ ਸੰਭਾਲ ਹੀ ਨਹੀਂ ਸਕੇ। ਸਵਾਲ ਕਰਨ ਵਾਲੇ ਫਿਰ ਸਵਾਲ ਕੀਤਾ, ਮਹਾਰਾਜ ਅਗਰ ਕੋਈ ਇਹੋ ਜਿਹਾ ਸਮਾਂ ਬਣ ਜਾਏ ਤੁਹਾਡਾ ਸਜਿਆ ਹੋਇਆ ਸਿੰਘ ਕੋਈ ਵੇਖਣ ਨੂੰ ਨਾ ਮਿਲੇ ਤੇ ਫਿਰ ਤੁਹਾਡਾ ਦਰਸ਼ਨ ਕਿਵੇਂ ਹੋਵੇ? ਸਵਾਲ ਕਰਨ ਵਾਲੇ ਵੀ ਬੜੇ ਅਜੀਬ ਹੁੰਦੇ ਆ। ਤਾੜਨੇ ਵਾਲੇ ਕਿਆਮਤ ਕੀ ਨਜ਼ਰ ਰੱਖते हैं। ਵਾਹਿਗੁਰੂ। ਹਜੂਰ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਫਿਰ ਤੂੰ ਆਪਣੇ ਗਾਤਰੇ ਪਈ ਤਲਵਾਰ ਮਿਆਨ ਵਿੱਚੋਂ ਕੱਢ ਲਈ, ਇਹਨੂੰ ਫਤਿਹ ਬੁਲਾ ਕੇ ਤੇ ਇਹਦੀ ਤਿੱਖੀ ਧਾਰ ਵੱਲੇ ਵੇਖੀ। ਵਾਹ ਵਾਹ। ਮੈਂ ਤੈਨੂੰ ਤੇਗ ਦੀ ਤਿੱਖੀ ਧਾਰ ਦੇ ਵਿੱਚੋਂ ਨਜ਼ਰ ਆਉਂਗਾ। ਸੱਚ ਹੈ। ਤੇ ਜੇ ਮੈਨੂੰ ਸਿੰਘ ਵਿੱਚੋਂ ਲੱਭਣਾ ਨਾ, ਤੇ ਜਦੋਂ ਤੂੰ ਫਤਿਹ ਬੁਲਾਏਗਾ ਨਾ ਉਦੋਂ ਮੈਂ ਤੈਨੂੰ ਦਿਸ ਪਾਂਗਾ। ਫਤਿਹ ਇੱਕ ਸਿਮਰਨ ਹੈ ਜਿਹਦੇ ਵਿੱਚੋਂ ਸਹਿਬ ਗੁਰੂ ਗੋਬਿੰਦ ਸਿੰਘ ਦਾ ਦਰਸ਼ਨ ਹੁੰਦਾ। ਆਓ ਸਾਰੇ ਮਿਲ ਕੇ ਫਤਿਹ ਬੁਲਾਈਏ। ਬੰਦੇ ਦੀ ਕੋਈ ਸਮਰੱਥਾ ਨਹੀਂ ਕਿ ਉਹ ਕੋਈ ਗੁਰੂ ਦੀ ਗੱਲ ਕਰ ਸਕੇ। ਗੁਰੂ ਪੂਰਾ ਹੈ, ਮਨੁੱਖ ਅਧੂਰਾ ਹੈ।
ਤੇ ਅਧੂਰਾ ਮਨੁੱਖ ਪੂਰੇ ਗੁਰੂ ਦੀ ਕੀ ਗੱਲ ਕਰੇਗਾ। ਮਨੁੱਖ ਜਿਹੜਾ ਪੰਜ ਭੂਤਕ ਸਰੀਰ ਦੇ ਅੰਦਰ ਘਿਰਿਆ, ਪਰਮੇਸ਼ਰ ਸਰੀਰ ਵਿੱਚ ਨਹੀਂ ਹੈ। ਪਰਮੇਸ਼ਰ ਬੇਹੱਦਾ ਹੈ ਤੇ ਬੇਹੱਦੇ ਪਰਮੇਸ਼ਰ ਦੀ ਇੱਕ ਹੱਦ ਵਾਲਾ ਜੀਵ ਕੀ ਗੱਲ ਕਰੇਗਾ। ਸਿੱਖ ਕਦੇ ਗੁਰੂ ਦੀ ਲਖਤਾ ਨਹੀਂ ਕਰ ਸਕਦਾ। ਸਿੱਖ ਤੇ ਗੁਰੂ ਦੇ ਪਿਆਰ ਦਾ ਪ੍ਰਤੀਕ ਹੈ ਤੇ ਪਿਆਰ ਵਿੱਚ ਕਦੇ ਅਕਲ ਕੰਮ ਨਹੀਂ ਆਉਂਦੀ, ਉੱਥੇ ਸ਼ਰਧਾ ਤੇ ਜਜ਼ਬਾ ਕੰਮ ਆਉਂਦਾ। ਆਓ ਬੇਨਤੀ ਕਰਾਂ, ਪਹਿਲਾਂ ਫਤਿਹ ਬੁਲਾਈਏ ਤੇ ਫਿਰ ਜੋ ਤੁਸੀਂ ਸਾਨੂੰ ਬੁੱਧੀ ਬਖਸ਼ੋਗੇ। ਮੈਂ ਆਪਣੇ ਸਮੇਂ ਦੀ ਸਥਿਤੀ ਨੂੰ ਮੁੱਖ ਰੱਖਦਿਆਂ ਕੁਝ ਕਹਿਣ ਦਾ ਯਤਨ ਕਰੂੰਗਾ। ਸਾਰੀ ਸੰਗਤ ਅਦਬ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਨੌਜਵਾਨਾਂ ਨੂੰ ਮੈਂ ਵਧਾਈ ਦਿੰਦਾ ਜਿਨ੍ਹਾਂ ਨੇ ਮਹਾਨ ਗੁਰਮਤਿ ਸਮਾਗਮ, ਸ਼ਹੀਦੀ ਸਮਾਗਮ ਰੱਖਿਆ। ਉਹ ਕੌਮਾਂ ਸਦਾ ਲਈ ਮਲੀਆ ਮੇਟ ਹੋਇਆ ਕਰਦੀਆਂ, ਸਲੇਟ ਦੇ ਕੱਚੇ ਅੱਖਰਾਂ ਮਿਟ ਜਾ ਕਰਦੀਆਂ ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ। ਇਤਿਹਾਸ ਕੌਮਾਂ ਦੀ ਜਿੰਦ ਜਾਨ ਤੇ ਪਥ ਪ੍ਰਦਰਸ਼ਕ ਹੋਇਆ ਕਰਦੇ। ਆਹਾ, ਜੋ ਸਮੇਂ-ਸਮੇਂ ਤੇ ਡਿੱਗਦੀ ਢਹਿੰਦੀ ਡੋਲਦੀ ਕੌਮ ਨੂੰ ਉਹਦੇ ਗੌਰਵਮਈ ਵਿਰਸੇ ਤੋਂ ਜਾਣੂ ਕਰਵਾ ਕੇ ਉਹਨੂੰ ਸੱਚੀ ਗਵਾਹੀ ਦੀ ਪ੍ਰੇਰਨਾ ਦੇ ਕੇ ਜਾਗਰੂਕ ਕਰਨ। ਵਾਹ ਵਾਹ। ਤੇ ਉਸ ਨੂੰ ਲੜ ਮਰਨ ਤੇ ਕੁਝ ਕਰ ਗੁਜ਼ਰਨ ਦੇ ਸਮਰੱਥ ਬਣਾਉਣ ਲਈ ਇਤਨੀ ਤਾਕਤ ਰੱਖਦੇ ਹਨ। ਸਿੱਖ ਕੌਮ ਨੂੰ ਆਪਣੇ ਅਦੁੱਤੀ ਵਡਮੁੱਲੇ ਇਤਿਹਾਸ ਉੱਤੇ ਮਾਣ ਹੈ ਜਿਹਦਾ ਦੁਨੀਆ ਭਰ ਵਿੱਚ ਕੋਈ ਸਾਨੀ ਨਹੀਂ। ਸੱਚ ਹੈ। ਜਿਸ ਮਹਾਂਪੁਰਸ਼ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ। ਇੱਕ ਕਵੀ ਕਹਿੰਦਾ, ਉਹ ਆਂਦਾ ਸਫਲ ਤਿਨਾਂ ਦਾ ਜੀਵਿਆ ਬਾਹੂ, ਕਬਰ ਜਿਨ੍ਹਾਂ ਦੀ ਜੀਵੇ। ਜਿਨ੍ਹਾਂ ਦੀ ਜੀਵੇ ਆਂਦਾ ਅਸਲ ਜੀਣਾ ਉਹਨਾਂ ਦਾ ਜਿਨ੍ਹਾਂ ਨੂੰ ਬਾਅਦ ਚ ਵੀ ਯਾਦ ਕੀਤਾ ਜਾਂਦਾ। 20ਵੀਂ ਸਦੀ ਦੇ ਮਹਾਨ ਯੋਧੇ ਸਿੱਖ ਕੌਮ ਦੀ ਨੌਜਵਾਨਾਂ ਦੀ ਦਿਲਾਂ ਦੀ ਧੜਕਣ ਮਰਦੇ ਮੁਝਾਤ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ। ਵਾਹ ਵਾਹ। ਕੌਣ ਨਹੀਂ ਉਹਨਾਂ ਨੂੰ ਜਾਣਦਾ। ਸੱਚ ਹੈ। ਨੌਜਵਾਨੋ, ਮੈਂ ਉਹਨਾਂ ਦੇ ਦਰਸ਼ਨ ਕੀਤੇ ਆ, ਮੈਂ ਉਹਨਾਂ ਦੀ ਸੰਗਤ ਕੀਤੀ ਆ। ਉਹ ਜਿੱਧਰ ਨੂੰ ਲੰਘ ਜਿਆ ਕਰਦੇ ਸੀ ਨਾ, ਨੀਲੀਆਂ ਪੀਲੀਆਂ ਦਸਤਾਰਾਂ ਸਿੰਘਾਂ ਦੇ ਸਿਰਾਂ ਤੇ ਸੋਭਦੀਆਂ ਸੀ। ਵਾਹ ਵਾਹ ਵਾਹ। ਉਹਨਾਂ ਦੇ ਇੱਕ ਹੁਕਮ ਤੋਂ ਸਿੱਖ ਖੂਨ ਦੇ ਖਾਲ ਵਗਾ ਦਿਆ ਕਰਦੇ ਸੀ। ਓਹੋ। 3 ਲੱਖ ਨੌਜਵਾਨ ਗੱਭਰੂ ਦੀ ਲਿਸਟ ਸੰਤ ਬਾਬਾ ਜਰਨੈਲ ਸਿੰਘ ਦੇ ਹੱਥ ਵਿੱਚ ਸੀ, ਜਿਹੜੇ ਆਪਣੇ ਹੱਕਾਂ ਦੀ ਖਾਤਰ ਐ ਜਾਨਾਂ ਤਲੀ ਤੇ ਰੱਖੀ ਬੈਠੇ ਸੀ। ਅੱਜ ਪੁੱਤ ਪਿਓ ਦੇ ਆਖੇ ਨਹੀਂ ਲੱਗਦਾ। ਉਹਨਾਂ ਦਾ ਕਿੰਨਾ ਉੱਚਾ ਸੁੱਚਾ ਜੀਵਨ ਸੀ। ਪਿੰਡ ਰੋਡੇ ਦੇ ਵਿੱਚ ਉਹਨਾਂ ਦਾ ਜਨਮ ਬਾਪੂ ਜੋਗਿੰਦਰ ਸਿੰਘ ਦੇ ਗ੍ਰਹਿ ਵਿਖੇ ਹੋਇਆ 1947 ਵਿੱਚ। ਉਹਨਾਂ ਦਾ ਮੁੱਢਲਾ ਜੀਵਨ, ਮੈਂ ਉਹਨਾਂ ਦੇ ਪਿੰਡ ਰੋਡੇ ਜਾਣ ਦਾ ਬੜੀ ਵਾਰ ਸੁਭਾਗ ਸਮਾਂ ਪ੍ਰਾਪਤ ਹੋਇਆ। ਮੈਨੂੰ ਉਹਨਾਂ ਦੇ ਪਰਿਵਾਰ ਦੇ ਕੋਲ ਉਹਨਾਂ ਦਾ ਜੀਵਨ ਸੁਣਨ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਉਹਨਾਂ ਦੇ ਵੱਡੇ ਭਰਾ ਕੈਪਟਨ ਹਰਚਰਨ ਸਿੰਘ ਜੀ ਦੱਸ ਰਹੇ ਸੀ ਵੀ ਬਾਬਾ ਜਰਨੈਲ ਸਿੰਘ ਜੀ 3 ਕਲਾਸ 'ਚ ਪੜ੍ਹ ਰਹੇ ਸੀ ਤੇ ਝੋਲਾ ਰੱਖ ਕੇ ਤੇ ਆ ਕੇ ਲੰਮੇ ਪੈ ਗਏ। ਉਹਨਾਂ ਦੇ ਪਿਤਾ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਜੀ ਕਹਿਣ ਲੱਗੇ, ਉਹ ਭਚੰਗੀਆ, ਉਹ ਤੂੰ ਬਹੁਤ ਹਲਵਾਉਂਦਾ ਆਇਆ, ਤੈਨੂੰ ਬਹੁਤ ਥਕੇਵਾਂ ਚੜਿਆ, ਉੱਠ ਕੇ ਤੇ ਮੈਨੂੰ ਜਪਜੀ ਸਾਹਿਬ ਦੇ ਪਾਠ ਸੁਣਾ। ਪਿਤਾ ਦਾ ਬਚਨ ਮੰਨ ਕੇ ਤੇ 5 ਜਪਜੀ ਸਾਹਿਬ ਦੇ ਪਾਠ ਸੁਣਾਏ। ਫਿਰ 5 ਤੋਂ 10, 10 ਤੋਂ 15, 15 ਤੋਂ 25 ਇਹੋ ਜੀ ਬਾਣੀ ਦੇ ਨਾਲ ਲੱਗਣ ਲੱਗੀ। 101 ਪਾਠ ਨਿੱਤਾ ਪ੍ਰਤੀ ਵਾਈ ਜੋਤੀ ਦਾ ਕੰਮ ਕਰਦੇ ਹੋਏ ਤੇ ਮਾਲ ਡੰਗਰ ਨੂੰ ਸੰਭਾਲਦੇ ਕਰਿਆ ਕਰਦੇ ਸੀ। ਸਤਿ ਸ੍ਰੀ ਅਕਾਲ। ਵੱਡੇ ਮਹਾਂਪੁਰਸ਼ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਉਹਨਾਂ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ, ਭਾਈ ਜੋਗਿੰਦਰ ਸਿੰਘ, ਕਿੰਨੇ ਭਜੰਗੀ ਤੇਰੇ, ਕਿੰਨੇ ਪੁੱਤਰ ਆ? ਆਂਦਾ ਜੀ, ਗੁਰੂ ਦੀ ਕਿਰਪਾ ਨਾਲ 7 ਪੁੱਤਰ ਆ, 7। ਇਹ 7 ਭਰਾ ਸਨ ਬਾਬਾ ਜਰਨੈਲ ਸਿੰਘ ਹੁਣੀ। 2 ਇੱਕ ਮਾਂ ਦੇ ਤੇ 5 ਇੱਕ ਮਾਂ ਦੇ। ਮਾਵਾਂ ਇਹਨਾਂ ਦੀਆਂ 2 ਸਨ। ਭਾਈ ਵੀਰ ਸਿੰਘ ਤੇ ਬਾਬਾ ਜਰਨੈਲ ਸਿੰਘ ਜੀ ਇੱਕ ਮਾਂ ਦੇ ਸਨ, 5 ਦੂਜੀ ਦੇ ਸਨ। ਕਹਿਣ ਲੱਗੇ, ਫਿਰ ਸਾਨੂੰ ਕਿਹੜਾ ਦੇਣਾ ਹੀ? ਸਾਡੇ ਵੀ ਜਿਹੜਾ ਮਰਜ਼ੀ ਲੈ ਜਾਓ। ਉਹਨਾਂ ਫਿਰ ਇਸ ਭਜੰਗੀ ਤੇ ਹੱਥ ਰੱਖਿਆ ਵੀ ਆਹ ਸਾਨੂੰ ਛੋਟਾ ਭਜੰਗੀ ਜਰਨੈਲ ਸਿੰਘ ਦੇ ਦਿਓ। ਜਦੋਂ ਜਥੇ 'ਚ ਭਰਤੀ ਹੋਇਆ, ਇੰਨੀ ਗੁਰੂ ਦੀ ਰਹਿਮਤ ਹੋਈ, 8 ਘੰਟਿਆਂ ਦੇ ਵਿੱਚ
ਆਸਾ ਦੀ ਵਾਰ ਛੱਕਿਆ ਸਮੈਤ ਜਵਾਨੀ ਯਾਦ ਕਰਕੇ ਮਹਾਂਪੁਰਸ਼ਾਂ ਨੂੰ ਸੁਣਾਈ 8 ਘੰਟਿਆਂ 'ਚ। ਕਿੰਨੀ ਉਹਨਾਂ ਦੀ ਤੀਕਸ਼ਣ ਬੁੱਧੀ ਸੀ। ਸੰਤ ਬਾਬਾ ਜਰਨੈਲ ਸਿੰਘ ਜੀ ਉਹਨਾਂ ਦੀ ਕਿੰਨੀ ਬੰਦਗੀ ਸੀ। ਉਹਨਾਂ ਦੇ ਵੱਡੇ ਪੁੱਤਰ ਈਸਰ ਸਿੰਘ ਜਿਹੜੇ ਜਲੰਧਰ ਵਿਖੇ ਇਸ ਟਾਈਮ ਰਹਿੰਦੇ ਆ, ਉਹ ਇੱਕ ਦਿਨ ਬਿਮਾਰ ਹੋ ਗਏ। ਅੱਧੀ ਰਾਤ ਦਾ ਸਮਾਂ ਸੀ। ਉਹਨਾਂ ਦੇ ਭਤੀਜੇ ਭਾਈ ਜਸਵੀਰ ਸਿੰਘ ਜੀ ਰੋਡੇ ਜਿਹੜੇ ਨੰਦੀ ਸਾਹਿਬ ਕਥਾ ਕਰ ਰਹੇ ਸੀ, ਉਹਨਾਂ ਦੇ ਸਗੇ ਭਤੀਜੇ ਅੱਜ ਦੀ ਕਥਾ ਸੁਣਨ ਆਨੇ ਵੀ ਰਾਤ ਹੋਈ ਤੇ ਮੈਨੂੰ ਕਹਿਣ ਲੱਗਾ ਜਸਵੀਰ ਸਿੰਘਾ ਚਲ ਕਿਸੇ ਮੈਚ ਨੂੰ ਲੈ ਕੇ ਚੱਲੀਏ। ਤੇ ਮੈਂ ਕਿਹਾ ਵੀ ਅੱਧੀ ਰਾਤ ਕਿਹੜੇ ਮੈਚ ਨੂੰ ਖਾਣਾ। ਪਰ ਜਗੀਰ ਨੂੰ ਚੁੱਕਿਆ ਤੇ ਸ੍ਰੀ ਗੋਇੰਦਵਾਲ ਸਾਹਿਬ ਆ ਗਏ। 84 ਪੌੜੀਆਂ ਗੁਰੂ ਨਾਨਕ ਦਾਸ ਜੀ ਦੀ ਉਹ ਪੌੜੀ। ਮੈਨੂੰ ਕਹਿਣ ਲੱਗੇ ਵੀ ਇਹਨੂੰ ਪਾਣੀ ਦਾ ਇਸ਼ਨਾਨ ਕਰਾ ਦੇ ਪੌੜੀ 'ਚ। ਜਦੋਂ ਮੈਂ ਕਿਹਾ ਚਾਚਾ ਜੀ ਇਸ ਝੱਗੀ ਨੂੰ ਤੇ ਇੰਨਾ ਬੁਖਾਰ ਤੇ ਆਇਆ ਕਿ ਇਹ ਮੇਰੇ ਸਰੀਰ ਨੂੰ ਵੀ ਗਰਮ ਕਰੀ ਜਾਂਦਾ। ਆਹਾ ਕਿਤੇ ਤੱਤਾ ਠੰਡਾ ਹੋ ਗਿਆ ਹੋਗਾ ਕੋਈ ਘਟਨਾ ਵਾਪਰ ਦੇ। ਕੱਲ੍ਹ ਨੂੰ ਫਿਰ ਦੁਨੀਆ ਨਾਲ ਗੱਲ ਹੀ ਕੀਤੀ, ਮੇਰੇ ਕੁਛ ਲੋਕ ਝੱਗੀ ਨੂੰ ਚੁੱਕ ਲਿਆ, 5 ਵਾਰ ਉਹਦਾ ਇਸ਼ਨਾਨ ਕਰਾਤਾ ਤੇ ਕਹਿਣ ਲੱਗੇ ਜਾ ਇਹਨੂੰ ਬਾਹਰ ਲੈ ਜਾਓ। ਆਹਾ ਉਹਨਾਂ ਨੇ ਪੌੜੀਆਂ ਚੜ੍ਹਦਾ ਜਾ ਰਿਹਾ ਸੀ ਤੇ ਬੁਖਾਰ ਚੜ੍ਹਦਾ ਜਾ ਰਿਹਾ ਸੀ। ਵਾਹਿਗੁਰੂ ਉਹਨਾਂ ਦਾ ਗੁਰੂ ਤੇ ਕਿੰਨਾ ਭਰੋਸਾ ਸੀ। ਜਦੋਂ ਕਦੇ ਜਿਸ ਤਰ੍ਹਾਂ ਸੰਤ ਬਾਬਾ ਗੁਰਬਚਨ ਸਿੰਘ ਜੀ ਦਾ ਪਲੋਖਾ ਸਾਹਿਬ ਦੀ ਧਰਤੀ ਤੇ ਬੜਾ ਸਨੇਹ ਸੀ, ਵਾਹਿਗੁਰੂ ਇਸ ਤਰ੍ਹਾਂ ਸੰਤ ਬਾਬਾ ਕਰਤਾਰ ਸਿੰਘ ਜੀ ਦਾ ਸ੍ਰੀ ਅਨੰਦਪੁਰ ਸਾਹਿਬ ਨਾਲ ਬੜਾ ਸਨੇਹ ਸੀ। ਤੇ ਇਸੇ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਾਂ ਵਾਲੇ ਆਹਾ ਜਦੋਂ ਕਦੇ ਚਮਕੌਰ ਦੇ ਲਾਗੇ ਜਾ ਕਰਦੇ ਸੀ ਨਾ, ਚਮਕੌਰ ਦੀ ਗੜੀ ਦੇ ਦਰਸ਼ਨ ਕਰਨ ਤੋਂ ਬਿਨਾਂ ਕਦੇ ਉਹ ਵਾਪਸ ਨਹੀਂ ਸੀ ਮਿਲਿਆ ਕਰਦੇ। ਆਹਾ ਇੱਕ ਦਿਨ ਤੀਰ ਦੀ ਨੋਕ ਦੇ ਨਾਲ ਦੱਸ ਰਿਹਾ ਸੀ ਵੀ ਇੱਥੇ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋਏ ਸੀ, ਵਾਹਿਗੁਰੂ ਆਹ ਉੱਥੇ ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋਏ ਸੀ, ਆਹ ਉੱਥੇ ਭਾਈ ਮੋਹਕਮ ਸਿੰਘ ਤੇ ਆਹ ਉੱਥੇ ਭਾਈ ਸਾਹਿਬ ਸਿੰਘ। ਸਿੰਘਾਂ ਨੇ ਇਹਨੂੰ ਪੁੱਛਿਆ ਮਹਾਂਪੁਰਸ਼ੋ ਉਦੋਂ ਤੁਸੀਂ ਕਿੱਥੇ ਸੀ? ਆਹਾ ਕਹਿਣ ਲੱਗੇ ਨਹੀਂ ਨਹੀਂ ਇਹ ਤੇ ਵੱਡੇ ਮਹਾਂਪੁਰਸ਼ ਦੱਸਿਆ ਕਰਦੇ ਸੀ। ਵਾਹਿਗੁਰੂ ਕਹਿਣ ਤੋਂ ਇੱਕ ਉਹ ਪੁਰਾਤਨ ਰੂਹ ਸੀ ਜਿਨ੍ਹਾਂ ਚਮਕੌਰ ਦੀ ਗੜੀ ਦਾ ਸਾਕਾ ਆਹਾ। ਇੱਕ ਨਾ ਫਿਰ ਤਾਜ਼ਾ ਕਰਕੇ ਵਿਖਾਇਆ। ਵਾਹ ਵਾਹ ਉਹਨਾਂ ਦੇ ਨਾਲ ਕਿਹੋ ਕਿਹੋ ਜੇ ਯੋਧੇ, ਭਾਈ ਸੁਰਿੰਦਰ ਸਿੰਘ ਸੋਢੀ ਵਰਗੇ। ਵਾਹ ਓਏ ਉਹ ਸੋਢੀ ਆਹਾ ਜਿਹੜਾ ਰੇਲ ਦੀ ਪਟੜੀ ਉੱਤੇ 3 ਕਿਲੋਮੀਟਰ ਮੋਟਰਸਾਈਕਲ ਚਲਾ ਦਿਆ ਕਰਦਾ ਸੀ। 3 ਕਿਲੋਮੀਟਰ। ਇਹ ਮੈਂ ਨਹੀਂ ਕਹਿ ਰਿਹਾ, ਉਹਨਾਂ ਦੇ ਤੁਸੀਂ ਬਚਨ ਅੱਜ ਵੀ ਸੁਣ ਸਕਦੇ ਜੇ ਸੰਤਾਂ ਦੇ। ਕਿਹੋ ਜਿਹੇ ਜਰਨੈਲ ਜੰਗੀ ਜਰਨੈਲ ਬਾਬਾ ਠਾਰਾ ਸਿੰਘ ਵਰਗੇ ਆ ਉਹਨਾਂ ਦੀ ਚੜ੍ਹਤ ਸਮੇਂ ਦੀਆਂ ਸਰਕਾਰਾਂ ਉਹਨਾਂ ਕੋਲੋਂ ਕਿਤਨਾ ਥਰੀਅਰ ਕੰਬਦੀਆਂ ਸਨ। ਲੈਣਾ ਬੜੀਆਂ ਕਾਬਲੇ ਗੌਰ ਉਹਨਾਂ ਦੇ ਸਮੁੱਚੇ ਜੀਵਨ ਦੀਆਂ ਭਾਈ। ਚੜਿਆ ਸੂਰਜ ਵਾਂਗਰਾ ਕੁਝ ਹੀ ਵਿੱਚ ਸਾਲਾ, ਆਗੂ ਬਣਿਆ ਪੰਥ ਦਾ ਕਰਕੇ ਮਸਾਲਾ। ਉਹ 20ਵੀਂ ਸਦੀ ਇਤਿਹਾਸ ਵਿੱਚ ਜਿੰਨੇ ਮਾਰੀਆਂ ਮਾਰਾਂ, ਪਿੰਡਰਾਂ ਵਾਲੇ ਸ਼ਹਿਰ ਤੋਂ ਡਰੀਆਂ ਸਰਕਾਰਾਂ। ਚੜਿਆ ਸੂਰਜ ਵਾਂਗਰਾ ਕੁਝ ਹੀ ਵਿੱਚ ਸਾਲਾ, ਆਗੂ ਬਣਿਆ ਪੰਥ ਦਾ ਕਰਕੇ
ਲੈਂਦੇ ਉਹ ਰੋਜ਼ ਨੇ ਜਨਮ ਲੈਂਦੇ ਬੇਗੈਰਤ ਰੋਜ਼ ਨੇ ਰੋਜ਼ ਨੇ ਜਨਮ ਲੈਂਦੇ ਐ ਪਰ ਜੰਮਦੇ ਮਰਦ ਦਲੇਰ ਫਿਰਦੇ ਤੇ ਗੱਪਾਂ ਮਾਰ ਗਵਾਰ ਹਜ਼ਾਰ ਜਾਂਦੇ ਉਹ ਪੂਰੇ ਕੋਲ ਪੂਰੇ ਕੋਲ ਇਕਰਾਰ ਨਿਭਾਉਣ ਵਿਰਲੇ ਓਏ ਜਦੋਂ ਯਾਰ ਦੇ ਜਦੋਂ ਯਾਰ ਦੇ ਹੱਥ ਤਲਵਾਰ ਹੋਏ ਉਹ ਭੇਟਾ। ਤੇ ਭੇਟਾ ਸੀਸ ਦੀ ਉਦੋਂ ਚੜਾਉਣ ਵਿਰਲੇ ਅਮਰ ਵਸੇ ਓਏ ਅਮਰ ਵਸੇ ਪਰਮਾਤਮਾ ਦਿਲ ਅੰਦਰ ਆਹਾ। ਤੇ ਦੀਦ ਪਾਉਣ ਲਈ ਸੀਸ ਝੁਕਾਉਣ ਵਿਰਲੇ ਕੌਣ ਹੀ ਵਿਰਲੇ ਵਿਰਲੀਆਂ ਮਾਵਾਂ ਇਹੋ ਜਿਹੇ ਮਰਦ ਪੈਦਾ ਕਰਦੀਆਂ ਵਾਹ ਵਾਹ ਮੇਰੇ ਬਜ਼ੁਰਗ ਬੈਠੇ ਮਾਤਾਵਾਂ ਬੈਠੀਆਂ ਜਿਨ੍ਹਾਂ ਨੇ ਬਹੁਤ ਸਾਰਾ ਸੀਨ ਉਸ ਵੇਲੇ ਪਿੰਡਿਆਂ ਤੇ ਹਟਾਇਆ ਹੋਵੇਗਾ ਭਾਈ ਅਵਤਾਰ ਸਿੰਘ ਜੀ ਇਧਰ ਗੁਰੂ ਕੀਆਂ ਲਾਡਲੀਆਂ ਫੌਜਾਂ ਨੌਜਵਾਨਾਂ ਨੂੰ ਨਹੀਂ ਪਤਾ ਵੀ ਭਾਰਤ ਦੀ ਸਰਕਾਰ ਦੇ ਨਾਲ ਸੰਤਾਂ ਦੀ ਕਿਉਂ ਲੜਾਈ ਸੀ ਵਾਹਿਗੁਰੂ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਗੋਰੀ ਸਰਕਾਰ ਨੂੰ ਕੱਢਣ ਵਾਸਤੇ 93% ਕੁਰਬਾਨੀਆਂ ਕੱਲੀਆਂ ਸਿੱਖਿਆਂ ਦੀਆਂ ਇਸ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਵੱਡੇ ਵਡੇਰੇ ਸਾਡੇ ਫਾਂਸੀਆਂ ਤੇ ਚੜੇ ਆਹੋ ਜਿਨ੍ਹਾਂ ਨੂੰ ਕਾਲੇ ਪਾਣੀ ਭੇਜਿਆ ਗਿਆ ਪਰ ਅਸੀਂ ਉਸ ਆਜ਼ਾਦ ਦੇਸ਼ ਦੇ ਵਿੱਚ ਅੱਜ ਅਸੀਂ ਗੁਲਾਮ ਹਾਂ ਆਹੋ ਫਸਲ ਅਸੀਂ ਬੀਜਦੇ ਹਾਂ ਮੋਲੇ ਦਾ ਦਿੱਲੀ ਦਰਬਾਰ ਬੰਦ ਆਹੋ ਜਿਹੜੀ ਉਸ ਵੇਲੇ ਕਣਕ ਜ਼ਿਮੀਦਾਰ ਦੀ 154 ਰੁਪਏ ਕੁਇੰਟਲ ਨੂੰ ਖਰੀਦੀ ਜਾਂਦੀ ਸੀ ਉਹੋ ਹੀ ਕਣਕ ਬਾਹਰ ਜਾ ਕੇ 350 ਰੁਪਏ ਕੁਇੰਟਲ ਨੂੰ ਵਿਕਦੀ ਹੈ ਜਿਹੜਾ ਉਤਲਾ 200 ਰੁਪਇਆ ਮੁਨਾਫਾ ਉਹ ਦਿੱਲੀ ਦੀ ਸਰਕਾਰ ਤੇ ਦੇਸ਼ ਦਾ ਵਪਾਰੀ ਰਲ ਕੇ ਖਾਂਦਾ ਸੀ ਆਹੋ ਜਿਹਨੂੰ ਇਹ ਨਹੀਂ ਪਤਾ ਵੀ ਕਣਕ ਬੂਟੇ ਨੂੰ ਲੱਗਦੀ ਕਿ ਵੱਲ ਨੂੰ ਲੱਗਦੀ ਹੈ ਜਿੰਨੇ ਵਾਹੀ ਕਰਨੀ ਬੀ ਪਾਉਣੇ ਖਾਦਾਂ ਪਾਉਣੀਆਂ ਦਵਾਈਆਂ ਪਾਉਣੀਆਂ 6-6 ਮਹੀਨੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਉਸ ਫਸਲ ਨੂੰ ਪਾਲਣਾ ਉਹਨੂੰ ਤੇ 150 ਰੁਪਇਆ ਕੁਇੰਟਲ ਤੇ ਜਿਹੜਾ ਦਿੱਲੀ ਬੈਠਾ ਹੈਲੋ ਕਰਕੇ ਬੋਰੀਆਂ ਭਰਾਈ ਜਾਂਦਾ 200 ਰੁਪਇਆ ਮੁਨਾਫਾ ਉਥੇ ਉਹ ਬੈਠਾ ਹੀ ਲਈ ਜਾਂਦਾ ਆਹੋ ਜਿਹੜੇ ਜ਼ਿਮੀਂਦਾਰ ਦੇ ਵਧੀਆ ਬਾਸਮਤੀ ਦੇ ਚੌਲ ਸੈਂਟਰ ਸਰਕਾਰ ਉਸ ਵੇਲੇ 550 ਰੁਪਏ ਨੂੰ ਖਰੀਦਦੀ ਸੀ ਉਹੋ ਹੀ ਚੌਲ ਇਰਾਨ ਵਿੱਚ ਜਾ ਕੇ 1650 ਰੁਪਏ ਕੁਇੰਟਲ ਨੂੰ ਵਿਕਦੇ ਆ ਆਹੋ ਜਿਹੜਾ ਬਾਲਾਰੂਸ ਟਰੈਕਟਰ ਰਸ਼ੀਆ ਦਾ ਬਣਿਆ ਬੜਾ ਪੱਕਾ ਟਰੈਕਟਰ ਉਹ ਬਾਹਰੋਂ ਤੇ ਕੇਵਲ 32000 ਦਾ ਆਉਂਦਾ ਸੀ ਪਰ ਦਿੱਲੀ ਦੀ ਸਰਕਾਰ ਸਾਨੂੰ ਟੈਕਸ ਲਾ ਕੇ ਜ਼ਿਮੀਂਦਾਰਾਂ ਨੂੰ ਉਹੋ ਹੀ ਟਰੈਕਟਰ 92000 ਦਾ ਦਿੱਤਾ ਜਾਂਦਾ ਸੀ ਆਹੋ ਇਹ ਲੁੱਟ ਬੰਦ ਕਰਨ ਵਾਸਤੇ ਸੰਤਾਂ ਨੇ ਮੋਰਚਾ ਲਾਇਆ ਸੀ ਵੀ ਸੈਂਟਰ 4 ਮਹਿਕਮੇ ਆਪਣੇ ਕੋਲ ਰੱਖ ਲਏ ਡਾਕ ਦਾ ਕਰੰਸੀ ਦਾ ਰੇਲ ਦਾ ਤੇ ਫੌਜ ਦਾ ਬਾਕੀਆਂ ਵਿੱਚੋਂ ਆਪਣੀ ਲੱਤ ਕੱਢ ਦੇ ਆਹੋ ਪੰਜਾਬ ਵਿੱਚ ਭਾਵੇਂ ਸਰਕਾਰ ਅਕਾਲੀਆਂ ਦੀ ਹੋਵੇ ਭਾਵੇਂ ਕਾਂਗਰਸੀਆਂ ਦੀ ਹੋਵੇ ਇਹਦੇ ਵਿੱਚ ਦਿੱਲੀ ਦਰਬਾਰ ਦਖਲ ਨਾ ਦੇਵੇ ਅਸੀਂ ਆਪਣੇ ਜਿਨਸਾਂ ਦੇ ਜਿਹੜੇ ਮੁੱਲ ਆ ਉਹ ਆਪ ਬਾਹਰਲੀਆਂ ਕੰਟਰੀਆਂ ਨਾਲ ਤੈਅ ਕਰਾਂਗੇ ਗੁਰੂ ਕੇ ਸਿੱਖੋ ਪਰ ਇਹ ਕਿੱਥੋਂ ਪਾਉਂਦਾ ਸੀ ਜਿਹੜੇ ਵਿਹਲੜ ਬੰਦੇ ਵਿਹਲੇ ਰਹਿ ਕੇ ਖਾਣ ਵਾਲੇ ਆ ਨਵੇਂ ਦਿਨ ਕੋਈ ਨਵਾਂ ਕਾਰਾ ਹੁੰਦਾ ਸੀ ਮੇਰੇ ਹਿੰਦੂ ਵੀਰ ਵੀ ਇੱਥੇ ਬੈਠੇ ਆ ਸੁਲਝੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝੀਏ ਜੇ ਤੇ ਆਖਣ ਵੀ ਸਾਡਾ ਮਥੁਰਾ ਸ਼ਹਿਰ ਪਵਿੱਤਰ ਕਰ ਦਿਓ ਵੀ ਇੱਥੇ ਬੀੜੀ ਸਿਗਰਟ ਤਮਾਕੂ ਦੀ ਸ਼ਰਾਬ ਦੀ ਮਾਸ ਦੀ ਦੁਕਾਨ ਨਾ ਹੋਵੇ ਤੇ ਸ਼ਹਿਰ ਸਿੱਖ ਇਹਦੇ ਨਾਲ ਸਹਿਮਤ ਹੋ ਜਾਣ ਜੇ ਆਖੇ ਵੀ ਹਰਿਦੁਆਰ ਸ਼ਹਿਰ ਵੀ ਇਹ ਕਿਸੇ ਪਵਿੱਤਰ ਸਥਾਨ ਹੈ ਇਹ ਰਿਖੀਆਂ ਮੁਨੀਆਂ ਦੀ ਧਰਤੀ ਇਹਨੂੰ ਵੀ ਪਵਿੱਤਰ ਕਰਾਰ ਦਾ ਦਰਜਾ ਦਿੱਤਾ ਜਾਵੇ ਸਿੱਖ ਇਹਦੇ ਨਾਲ ਵੀ ਸਹਿਮਤ ਹੋ ਜਾਣ ਤੇ ਜੇ ਸਿੱਖ ਆਪਣੀ ਮੰਗ ਰੱਖਣ ਵੀ ਅੰਮ੍ਰਿਤਸਰ ਸ਼ਹਿਰ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਵਸਾਇਆ ਹੋਇਆ ਸ਼ਹਿਰ ਆ ਉਹਨਾਂ ਤੁੰਗ ਪਿੰਡ ਦੇ ਜ਼ਿਮੀਂਦਾਰ ਦੇ ਕੋਲੋਂ 700 ਰੁਪਏ 'ਚ 500 ਵਿਗਾ ਜ਼ਮੀਨ ਲੈ ਕੇ ਸਰੋਵਰ ਦਾ ਟੱਪ ਲਾਇਆ ਸੀ ਵੀ ਇਸ ਸ਼ਹਿਰ ਨੂੰ ਵੀ ਪਵਿੱਤਰ ਕਰਾਰ ਦਾ ਦਰਜਾ ਦਿੱਤਾ ਜਾਵੇ ਮੀਟ ਸ਼ਰਾਬ ਤਮਾਕੂ ਬੀੜੀ ਦੀ ਇੱਥੇ ਕੋਈ ਦੁਕਾਨ ਨਾ ਹੋਵੇ ਤੇ ਫਿਰ ਇਹਨਾਂ ਨੂੰ ਚੰਡਾਲ ਚੌਂਕੜੀ ਨੂੰ ਅੱਗ ਲੱਗ ਜੇ ਸਿੱਖ ਸਟੂਡੈਂਟ ਦੇ ਫੈਡਰੇਸ਼ਨ ਦੇ ਸਿੰਘਾਂ ਨੇ ਇੱਕ ਬੈਨਰ ਬਣਾ ਕੇ ਲਾਇਆ ਪੋਸਟਰ ਲਾਏ ਕੰਧਾਂ ਉੱਤੇ ਜਿਹੜੇ ਕਿਸੇ ਦੇ ਵੀ ਖਿਲਾਫ ਨਹੀਂ ਸੀ ਕਿਸੇ ਵੀ ਧਰਮ ਦੇ ਅੰਮ੍ਰਿਤਸਰ ਪਵਿੱਤਰ ਸ਼ਹਿਰ ਤਮਾਕੂ ਹਰ ਧਰਮ ਲਈ ਜ਼ਹਿਰ ਇਹ ਕਿਸੇ ਦੇ ਵੀ ਖਿਲਾਫ ਨਹੀਂ ਸੀ ਪਰ ਇਹਨਾਂ ਚੰਡਾਲ ਚੌਂਕੜੀ ਨੇ ਜਿਨ੍ਹਾਂ ਦੇਸ਼ ਨੂੰ ਖਰਾਬ ਕਰਨਾ ਸੀ
ਗੁਰੂ ਕੇ ਸਿੱਖੋ ਉਹਨਾਂ ਨੇ ਉਹ ਪੋਸਟਰ ਪਾੜੇ ਔਰ ਇੱਕ ਡਾਂਗ ਉੱਤੇ ਬੀੜੀ ਦੇ ਬੰਡਲ ਸਿਗਰਟਾਂ ਦੇ ਬੰਡਲ ਬੰਨ੍ਹ ਕੇ ਤੇ ਇੱਕ ਜਲੂਸ ਕੱਢਿਆ, 21 ਦੁੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਰਹਿਣ ਨਹੀਂ ਦੇਣੀ। ਕੱਛ ਕੜਾ ਕੰਘਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ। ਇਹ ਨਾਰਾ ਲਾਇਆ। ਇੱਥੇ ਬਸ ਨਹੀਂ ਇੱਕ ਕਿਰਤੀ ਸਿੱਖ ਜਿਹੜਾ ਆਪਣੀ ਕਿਰਤ ਕਰਕੇ ਦਿਹਾੜੀ ਕਰਕੇ ਸਾਈਕਲ ਤੇ ਆ ਰਿਹਾ ਸੀ, ਉਹਦੀ ਜ਼ਬਰਦਸਤੀ ਪੱਗ ਲਾਈ ਗਈ, ਉਹਦੀ ਪੱਗ ਨੂੰ ਵੀ ਡਾਂਗ ਉੱਤੇ ਟੰਗਿਆ ਗਿਆ ਤੇ ਇਹਦੇ ਵਿੱਚ ਨਾਰਾ ਫਿਰ ਉਹਨਾਂ ਲਾਇਆ, 21 ਦੁੱਕੀ ਖਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਕੱਛ ਕੜਾ ਕੰਘਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ, बीड़ी सिगरेट पिएंगे हम शान से जिएंगे। ਇੱਥੇ ਬਸ ਨਹੀਂ, ਵੇਖੋ ਵਾਅਦਾ ਕਿੰਨਾ ਕੀਤਾ, ਇਹ ਕੰਮ ਐਵੇਂ ਨਹੀਂ ਮਗਿਆ। ਵੈਸੇ ਤੇ 78 ਤੋਂ ਹੀ ਮਗ ਪਿਆ ਸੀ। ਜਦੋਂ ਨਿਰੰਕਾਰੀ ਕਾਂਡ ਹੋਇਆ ਸੀ ਤੇ 13 ਸਿੰਘ ਸ਼ਹੀਦ ਕੀਤੇ ਗਏ ਸੀ। ਗੁਰੂ ਕੇ ਸਿੱਖੋ, ਇੱਥੇ ਬਸ ਨਹੀਂ, ਗੁਰੂ ਰਾਮਦਾਸ ਮਹਾਰਾਜ ਦਾ ਰੇਲਵੇ ਸਟੇਸ਼ਨ ਨੂੰ ਇੱਕ ਮਾਡਲ ਲੱਗਾ ਹੈ ਹਰਿਮੰਦਰ ਸਾਹਿਬ ਦਾ, ਉਸ ਮਾਡਲ ਨੂੰ ਵੀ ਵੱਟੇ ਮਾਰ ਕੇ ਨਾ ਥੱਲੇ ਤੋੜ ਕੇ ਸੁੱਟਿਆ। ਗੁਰੂ ਰਾਮਦਾਸ ਦੀ ਫੋਟੋ ਦੀ ਵੀ ਬੇਅਦਬੀ ਕੀਤੀ ਗਈ। ਸੰਤਾਂ ਨੇ ਫਿਰ ਚੈਲੰਜ ਕੀਤਾ, ਉਹਨਾਂ ਆਖਿਆ ਤੁਸੀਂ ਸਿੱਖਾਂ ਦੀ ਹੁਣ ਪੱਗਾਂ ਲਾਉਣ ਤੇ ਤੁੱਲ ਗਏ ਜੇ, ਸਾਨੂੰ ਹੱਕ ਤੇ ਕੀ ਮਿਲਣੇ ਸੀ, ਸਾਡੀ ਤੁਸੀਂ ਪੱਤ ਲਾਉਣ ਤੇ ਵੀ ਤੁੱਲ ਗਏ ਜੇ। ਇਹ ਪੱਗ ਜੇ ਸਾਡੀ ਕੱਲ ਨੂੰ ਇੱਥੇ ਵਾਪਸ ਨਾ ਆਈ ਤੇ ਇੱਥੇ ਪਤਾ ਨਹੀਂ ਕਿੰਨੀਆਂ ਕਸਰੀਆਂ ਲੈਣਗੀਆਂ। ਚੈਲੰਜ ਕਰਕੇ ਸੰਤਾਂ ਨੇ ਉਹ ਪੱਗ ਮੰਗਾਈ ਤੇ ਇੱਕ ਐਲਾਨ ਕੀਤਾ, ਸ੍ਰੀ ਮੰਜੀ ਸਾਹਿਬ ਤੋਂ ਜੇ ਛੱਲੀ ਰਾਮ ਗੁੱਲੀ ਰਾਮ ਤੁਹਾਡੀ ਪੱਗ ਲਾ ਦੇ ਤੇ ਤੁਹਾਡੇ ਫਿਰ ਜੀਣ ਖੜੋ ਕੀ ਥੁੜਿਆ, ਜੇ ਜੀਵੇ ਪੱਤ ਲੱਥੀ ਜਾਏ ਸਭ ਹਰਾਮ ਜੇਦਾ ਕਿਛ ਖਾਏ। ਸੁਣੀਏ ਜੋ ਸੰਤਾਂ ਨੇ ਤਕਰੀਰ ਕੀਤੀ, ਉਹ ਤਕਰੀਰ ਦਾ ਅਸਰ ਨੌਜਵਾਨਾਂ ਉੱਤੇ ਕਿਸ ਤਰ੍ਹਾਂ ਹੋਇਆ, ਲੈਣਾ ਬੜੀਆਂ ਕਾਬਲੇ ਗੌਰ ਇੰਜ ਬਿਆਨ ਕੀਤੀਆਂ ਜਾ ਰਹੀਆਂ। ਪੁੱਤਰੋ ਦਸ਼ਮੇਸ਼ ਦਿਓ ਤੁਹਾਨੂੰ ਗਿੱਦੜ ਚੋਣ ਦਬਾਉਣਾ, ਇੱਕ ਵਾਰੀ ਖੁੱਸ ਗਿਆ ਵੇਲਾ ਫਿਰ ਹੱਥ ਨਹੀਂ ਆਉਣਾ। ਮੈਂ ਤੋੜ ਦਬਾਵਾਂਗਾ ਜਿਹੜਾ ਵਜਰ ਜ਼ਬਾਨੋਂ ਕਰਨਾ, ਜੇ ਚੋਣਾ ਕਿਰਤ ਨਾਲ ਸਿੱਖ ਲੋ ਅਣਖਿਆਣ ਲਈ ਮਰਨਾ। ਪੁੱਤਰੋ ਦਸ਼ਮੇਸ਼
ਆਂਦਾ ਸੀ ਕੱਛ ਕੜਾ ਕੰਘਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ। ਇੱਕੀ ਦੁੱਕੀ ਖੈਣ ਨਹੀਂ ਦੇਣੀ ਤੇ ਸਿਰ ਤੇ ਪਗੜੀ ਨਹੀਂ ਰਹਿਣ ਦੇਣੀ। ਉਹਦਾ ਨਾਂ ਸੀ ਹਰਬੰਸ ਲਾਲ ਖੰਨਾ। ਦੋ ਸਿੰਘ ਕਾਲੀਆਂ ਲੋਈਆਂ ਦੀਆਂ ਉਹਨਾਂ ਨੇ ਬੁਕਲਾਂ ਮਾਰੀਆਂ। ਉਹਦਾ ਮੈਡੀਕਲ ਸਟੋਰ ਆਪਣਾ ਸੀ। AK-47 ਸਿੰਘਾਂ ਦੇ ਕੋਲ ਕਹਿਣ ਲੱਗੇ ਲਾਲਾ ਜੀ ਸਾਨੂੰ ਗੋਲੀ ਚਾਹੀਦੀ ਹੈ। ਹਾਂ ਬਾਬਾ ਜੀ ਕਿਹੜੀ ਗੋਲੀ? ਹਾਂ ਤੇ ਗੋਲੀ ਉਹ ਚਾਹੀਦੀ ਵੀ ਖਾਵੇਂ ਤੂੰ ਤੇ ਰਾਮ ਸਾਨੂੰ ਆਵੇ। ਵਾਹਿਗੁਰੂ। ਉਹਨੇ ਆਖਿਆ ਮੈਂ ਤੁਹਾਡੀ ਗੱਲ ਸਮਝਿਆ ਨਹੀਂ। ਉਹਨੇ ਆਖਿਆ ਅਸੀਂ ਫਾਰਮੇਸੀ ਨਵੀਂ ਖੋਲੀ ਤੇ ਸੈਂਪਲ ਅਸੀਂ ਲੈ ਕੇ ਆਏ। ਵਾਹ ਵਾਹ। ਜਿਸ ਤਰ੍ਹਾਂ ਉਹਨੂੰ ਫਿਰ ਉੱਥੇ ਲੱਥ-ਪੱਥ ਕੀਤਾ। ਜੀਓ। ਜੇ ਨਵੇਂ ਦਿਨ ਕੋਈ ਨਵਾਂ ਹੀ ਕਾਰਾ ਹੁੰਦਾ ਸੀ। ਸੰਤ ਬਾਬਾ ਜਰਨੈਲ ਸਿੰਘ ਦਾ ਦਰਬਾਰ ਲੱਗਿਆ ਕਰਦਾ ਸੀ। ਦਰਬਾਰ ਜਿਸ ਤਰ੍ਹਾਂ 6ਵੇਂ ਪਾਤਸ਼ਾਹ ਦਾ ਦਰਬਾਰ ਲੱਗਿਆ ਕਰਦਾ ਸੀ ਨਾ, ਉਹਨਾਂ ਦਾ ਦਰਬਾਰ ਲੱਗਿਆ ਕਰਦਾ ਸੀ। ਇੱਕ ਮਾਤਾ ਸੰਤਾਂ ਦੇ ਦਰਬਾਰ 'ਚ ਆਈ, ਆਂਦੀ ਬਾਬਾ ਜੀ ਮੈਂ ਆਪਣਾ ਪੁੱਤ ਤੁਹਾਡਾ ਸੰਗੀ ਬਣਾਉਣਾ ਚਾਹੁੰਦੀ ਹਾਂ, ਜੇ ਇਹਨੂੰ ਆਪਣੇ ਨਾਲ ਜਥੇ ਵਿੱਚ ਭਰਤੀ ਕਰੋ। ਤੇ ਸੰਤਾਂ ਨੇ ਆਖਿਆ ਮਾਈ ਇੱਥੇ ਲੰਗਾ ਵੀ ਪ੍ਰਵਾਨ, ਇੱਥੇ ਅੰਨਾ ਵੀ ਪ੍ਰਵਾਨ। ਅੰਨਾ ਜਿਹੜਾ ਭਾਂਡੇ ਮਾਂਜੀ ਜਾਊਗਾ, ਲੰਗਾ ਅੱਗ ਡਾਈ ਜਾਊਗਾ, ਗੁਰੂ ਕਾ ਲੰਗਰ ਪੱਕਦਾ ਰਹੂਗਾ। ਉਸ ਮਾਈ ਨੇ ਆਖਿਆ ਬਾਬਾ ਨਾ ਤੇ ਮੇਰਾ ਪੁੱਤ ਲੰਗਾ ਹੀ ਤੇ ਨਾ ਅੰਨਾ ਹੀ, ਮੈਂ ਤੁਹਾਡੇ ਨਾਲ ਉਹਨੂੰ ਰੱਖਣਾ ਚਾਹੁੰਦੀ ਵੀ ਤੁਸੀਂ ਇੱਥੇ ਪੈਰ ਆਪਣੀ ਜੀਭ ਦੇ ਵਿੱਚ ਹੀ ਰੱਖੋ ਉਹਨੂੰ। ਸੰਤਾਂ ਨੇ ਆਖਿਆ ਮਾਈ ਇਸ ਤਰ੍ਹਾਂ ਗੱਲ ਨਹੀਂ ਬਣਨੀ, ਅਸੀਂ ਆਪਣੇ ਨਾਲ ਜਥੇ 'ਚ ਉਹਨੂੰ ਰੱਖਦੇ ਆ ਜਿਹੜਾ ਪੁਲਿਸ ਵਾਲਾ ਜਾਂ ਰਫਲ ਜਾਂ ਛਟੇਨ ਖੋ ਕੇ ਲਿਆਵੇ। ਉਹ ਮਾਈ ਤੇ ਉੱਥੇ ਹੀ ਚੁੱਪ ਕਰ ਗਈ। ਭਾਈ ਮਥਰਾ ਸਿੰਘ ਬੈਠਾ ਸੀ, ਚੌੜੇ ਮਧਰੇ ਦੇ ਰਹਿਣ ਵਾਲਾ। ਉਹਨੇ ਆਖਿਆ ਬਾਬਾ ਜੇ ਤੁਹਾਡਾ ਹੁਕਮ ਹੋਇਆ ਕੰਮ ਤੇ ਹੁਣੇ ਕਰ ਦੇਣਾ। ਸੂਰਮਾ ਲੰਗਰ ਦੀਆਂ ਪੌੜੀਆਂ ਉੱਤਰ ਆਇਆ। CRP ਦੀ ਭੀੜ ਲੱਗੀ ਸੀ। ਇੱਕ ਦੀਆਂ ਖੋਚਾਂ ਵਿੱਚ ਜੱਟ ਨੇ ਲੱਤ ਮਾਰੀ, ਮੂੰਹ ਤੇ ਮੂੰਹ ਕਰਕੇ ਸੁੱਟ ਦਿੱਤਾ। ਸਟੇਨ ਖੋ ਕੇ ਤੇ ਸੰਤਾਂ ਦੇ ਕੋਲ ਆਇਆ। ਸੰਤਾਂ ਨੇ ਸਰੋਪੇ ਦੇ ਕੇ ਨਵਾਜਿਆ। ਉਸ ਭਾਈ ਮਥਰਾ ਸਿੰਘ ਨੇ ਸੁੱਖੇ ਤੇ ਜਿੰਦੇ ਦਾ ਸਾਥ ਦੇ ਕੇ ਦਿੱਲੀ ਦੇ ਕਾਤਲਾਂ ਨੂੰ ਸੋਧਾ ਲਾਇਆ, ਲਲਤ ਮਾਖਣ ਤੇ ਅਰਜਨ ਗੁੰਡੇ ਨੂੰ, ਜਿਹਦਾ 15 ਲੱਖ ਰੁਪਇਆ ਉਸ ਵੇਲੇ ਨਾਮ ਸੀ, ਜਿਹਨੂੰ ਜੰਡਿਆਲਾ ਗੁਰੂ ਦੀ ਪੁਰਸ਼ ਨੇ ਘੇਰਾ ਪਾ ਕੇ ਸ਼ਹੀਦ ਕੀਤਾ। ਇਹੋ ਜਿਹੇ ਯੋਧੇ ਉਹਨਾਂ ਦੀ ਫੌਜ ਵਿੱਚ ਰਿਹਾ ਕਰਦੇ ਸੀ। ਗੁਰੂ ਕੇ ਸਿੱਖੋ, ਉਸ ਵੇਲੇ ਦਿੱਲੀ ਦਰਬਾਰ ਦੇ ਖਜ਼ਾਨੇ, ਕੋਟ ਕਚਹਿਰੀਆਂ ਸਭ ਖਾਲੀ ਹੋਣ ਲੱਗ ਪਏ ਸੀ। ਕੋਈ ਜਾਂਦਾ ਸੀ ਨਿਆਜ਼ ਸੰਤ ਬਾਬਾ ਜਰਨੈਲ ਸਿੰਘ ਜੀ ਕਰਿਆ ਕਰਦੇ ਸੀ। ਦਿੱਲੀ ਸਰਕਾਰ ਉਸ ਵੇਲੇ ਤਲਮਲਾ ਉੱਠੀ। ਉਹਨੇ ਆਖਿਆ ਕੋਈ ਪੰਜਾਬ ਵਿੱਚ ਆਪਣੇ ਹੱਕਾਂ ਦੀ ਗੱਲ ਕਰਨ ਵਾਲਾ, ਕੋਈ ਅੱਤਵਾਦੀ, ਕੋਈ ਵੱਖਵਾਦੀ ਜਿਹੜਾ ਆਪਣੇ ਹੱਕਾਂ ਦੀ ਗੱਲ ਕਰਦਾ ਉਹਨੂੰ ਜਿਉਂਦਾ ਨਹੀਂ ਰਹਿਣ ਦਿੱਤਾ ਜਾਏਗਾ। ਭਾਵੇਂ ਇਹਨਾਂ ਦੇ ਗੁਰਦੁਆਰੇ ਢਾਉਣੇ ਪੈਣ, ਭਾਵੇਂ ਇਹਨਾਂ ਨੂੰ ਝੂਠੇ ਮੁਕਾਬਲੇ ਬਣਾ ਕੇ ਮਾਰਨਾ ਪਵੇ। 6 ਲੱਖ ਫੌਜ ਦਿੱਲੀ ਤੋਂ ਚੜ੍ਹ ਕੇ ਆਈ। 1,25,000 ਫੌਜ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਉੱਤੇ ਹਮਲਾ ਬੋਲਣ ਵਾਸਤੇ ਰੱਖੀ ਗਈ। 2 ਲੱਖ ਫੌਜ ਅੰਮ੍ਰਿਤਸਰ ਤੋਂ 25 ਕਿਲੋਮੀਟਰ ਦੇ ਘੇਰੇ ਵਿੱਚ ਲਾਈ ਗਈ। ਬਾਕੀ ਫੌਜ ਸਾਰੇ ਪੰਜਾਬ ਵਿੱਚ, ਸਾਰੇ ਪੰਜਾਬ ਨੂੰ ਛਾਉਣੀ ਦਾ ਰੂਪ ਦਿੱਤਾ ਗਿਆ। ਬਾਹਰਲੀਆਂ ਸਟੇਟਾਂ ਦੇ ਨਾਲੋਂ ਪੰਜਾਬ ਦੇ ਬਿਲਕੁਲ ਸੰਬੰਧ ਤੋੜ ਦਿੱਤੇ ਗਏ ਸੀ। ਕੋਈ ਟਰੱਕ ਬੱਸ ਪੰਜਾਬ ਵਿੱਚ ਦਾਖਲ ਨਹੀਂ ਸੀ ਹੋ ਸਕਦਾ। ਕੁਲਦੀਪ ਬਰਾੜ ਜਿਨੇ ਹਮਲਾ ਬੋਲਿਆ, ਉਹ ਆਪਣੀ ਕਲਮ ਨਾਲ ਦੁਸ਼ਮਣ ਸਭ ਕੁਝ ਲਿਖਦਾ। ਬਾਅਦ ਆਂਦਾ ਵੀ ਜਦੋਂ ਅਸੀਂ 1 ਜੂਨ ਨੂੰ ਹਮਲਾ ਬੋਲਣ ਲੱਗੇ, ਉਸ ਦਿਨ ਭਾਈ ਮਹਿੰਗਾ ਸਿੰਘ ਦੀ ਸ਼ਹਾਦਤ ਹੋਈ ਸੀ। 1 ਜੂਨ ਨੂੰ ਉੱਥੋਂ ਕੰਮ ਛੜਿਆ। ਸਾਨੂੰ ਦਿੱਲੀ ਦਰਬਾਰ ਵੱਲੋਂ ਹਦਾਇਤ ਕੀਤੀ ਗਈ, ਉਹਦੇ ਵਿੱਚ ਇੱਕ ਪੈਕੇਜ ਭੇਜਿਆ ਜਿਹੜੇ ਉਹਨਾਂ 14 ਫੌਜੀ ਧਰਮੀ ਅੰਦਰ ਸੰਤਾਂ ਦੇ ਨਾਲ ਸੁਲ੍ਹਾ ਕਰਨ ਵਾਸਤੇ ਭੇਜੇ ਸੀ। ਉਹ ਪੈਕੇਜ ਵਿੱਚ ਦਿੱਲੀ ਸਰਕਾਰ ਨੇ ਕੀ ਲਿਖਿਆ ਸੀ ਵੀ ਤੁਹਾਨੂੰ 1 ਅਰਬ ਅਮਰੀਕੀ ਡਾਲਰ ਦਿੱਤਾ ਜਾਏਗਾ, ਤੁਸੀਂ ਆਪਣੀ ਯੂਰਪ ਚੋਂ ਕਿਤੇ ਵੀ ਵਸੋਂ ਕਰ ਸਕਦੇ ਜੀ, ਤੁਹਾਡੀ ਧਾਰਮਿਕ ਮੰਗ ਸਰਕਾਰ ਹਰ ਇੱਕ ਮੰਨ ਲੈਂਦੀ ਆ, ਪਰ ਜ਼ਿਮੀਂਦਾਰਾਂ ਦੀਆਂ ਮੰਗਾਂ ਵਿੱਚੋਂ ਆਪਣੀ ਲੱਤ ਕੱਢ ਦਿਓ। ਸਾਡੀ ਫੌਜ ਤੁਹਾਨੂੰ ਕੇਵਲ ਫੜਨ ਦਾ ਹੀ ਰੋਲ ਕਰੇਗੀ। 2 ਘੰਟੇ ਤੋਂ ਪਹਿਲਾਂ
ਜਿੰਨੇ ਵੀ ਤੁਹਾਡੇ ਅਮਰੀਕਾ ਵਿੱਚ ਕੈਨੇਡਾ ਵਿੱਚ ਸ਼ਰਧਾਲੂ ਰਹਿੰਦੇ ਆ ਨਾ, 1 ਅਰਬ ਅਮਰੀਕੀ ਡਾਲਰ ਉਹਨਾਂ ਦੇ ਅਕਾਊਂਟਾਂ ਵਿੱਚ ਪਾਇਆ ਜਾਏਗਾ ਤਾਂ ਕਿ ਖੂਨ ਖਰਾਬਾ ਨਾ ਹੋਵੇ। ਹੋਰ ਇੱਕ ਮੰਗ ਕੀਤੀ, ਉਹਨਾਂ ਆਖਿਆ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਜਾਏਗਾ, ਪੰਜਾਬ ਦੇ MLA ਤੁਹਾਨੂੰ ਸਮਰਥਨ ਦੇਣਗੇ, ਤੁਹਾਡੀ ਪਾਰਟੀ ਦਾ ਨਾਮ ਦਸ਼ਮੇਸ਼ ਪਾਰਟੀ ਰੱਖਿਆ ਜਾਏਗਾ, ਤੁਸੀਂ ਆਪਣੀ ਐਸ਼ ਦੀ ਜ਼ਿੰਦਗੀ ਬਤੀਤ ਕਰ ਸਕਦੇ ਜੀ। ਪਰ ਉਹ ਮਰਦ ਉਹਨੂੰ ਬੜਾ ਲਾਲਚ ਦਾ ਚੋਗਾ ਪਾਇਆ, ਪਰ ਉਸ ਮਰਦ ਨੇ ਉਹ ਚੋਗਾ ਚੁਗਿਆ ਨਾ। ਸੰਤਾਂ ਦਾ ਘਰ ਜਾ ਕੇ ਵੇਖਿਓ ਕਿਤੇ, ਜਦੋਂ ਪ੍ਰਸ਼ਾਦਾ ਛਕ ਰਹੇ ਸੀ, ਕੋਈ ਸ਼ਰਧਾਲੂ ਵਿਦੇਸ਼ਾਂ ਦੇ ਆਏ, ਪ੍ਰਸ਼ਾਦਾ ਛਕ ਰਹੇ ਤੇ ਕਿੱਕਰ ਦੇ ਲੌਂਗ ਥਾਲੀ ਵਿੱਚ ਪੈ ਰਹੇ ਸੀ, ਕਿੱਕਰ ਦੇ ਲੌਂਗ। ਤੇ ਕਿਸੇ ਨੇ ਆਖਿਆ ਬਾਬਾ ਜੀ ਤੁਹਾਡਾ ਅਮਰੀਕਾ ਕੈਨੇਡਾ ਇੰਗਲੈਂਡ ਦੀਆਂ ਸੰਗਤਾਂ ਨਾਲ ਇੰਨਾ ਪਿਆਰ ਆ ਤੇ ਘਰ ਹੀ ਚੱਜ ਦਾ ਬਣਾ ਲਓ। ਉਹਨਾਂ ਆਖਿਆ ਜੇ ਘਰ ਹੀ ਬਣਾਉਂਦੇ ਰਹਿੰਦੇ ਤੇ ਫੇਰ ਸੰਗਤਾਂ ਨਹੀਂ ਸੀ ਜੁੜਦੀਆਂ। ਤੇ ਜਿਹੜੀਆਂ ਜ਼ੁਲਮ ਦੀਆਂ ਜੜ੍ਹਾਂ ਨਾ ਉਹ ਕੁੱਲੀ ਵਾਲਿਆਂ ਪੁੱਟੀਆਂ, ਉਹ ਕੋਠੀਆਂ ਵਾਲਿਆਂ ਨਹੀਂ ਪੁੱਟੀਆਂ। ਵਾਹ ਵਾਹ ਵਾਹ। ਗੁਰੂ ਕੇ ਸਿੱਖੋ ਸੰਤ ਬਾਬਾ ਜਰਨੈਲ ਸਿੰਘ ਜੀ, ਉਹਨਾਂ ਨੇ ਇਹ ਲਾਲਚ ਵਿੱਚ ਆ ਕੇ ਕੋਈ ਚੋਗਾ ਨਾ ਚੁਗਿਆ। ਉਹ ਜਿਹੜੇ ਧਰਮੀ ਫੌਜੀ 14 ਅੰਦਰ ਸੰਤਾਂ ਦੇ ਨਾਲ ਸੁਲ੍ਹਾ ਕਰਨ ਗਏ ਸੀ ਨਾ, ਉਹਨਾਂ ਦੇ ਉੱਤੇ ਉਹਨਾਂ ਦੇ ਬੋਲਾਂ ਦਾ ਇੰਨਾ ਪ੍ਰਭਾਵ ਪਿਆ ਵੀ ਉਹ ਫੌਜ ਵਾਲੇ ਬੰਦੇ ਮੁੜ ਕੇ ਬਾਹਰ ਨਹੀਂ ਆਏ, ਉਹ ਸੰਤਾਂ ਦੇ ਹੋ ਕੇ ਰਹਿ ਗਏ। ਦੁਸ਼ਮਣ ਲਿਖਦਾ ਵੀ ਮੈਨੂੰ ਇਹ ਫਿਕਰ ਪੈ ਗਿਆ ਵੀ ਸਾਡੀ ਫੌਜ ਦੀਆਂ ਵਰਦੀਆਂ ਪਾ ਕੇ ਸਾਡਾ ਕਿਤੇ ਭਾਰੀ ਨੁਕਸਾਨ ਨਾ ਕਰ ਦੇਣ। ਜਦੋਂ ਅਸੀਂ ਹਮਲਾ ਬੋਲਣ ਲੱਗੇ, 2000 ਫੌਜੀ, 2200 ਫੌਜੀ ਜਿਨ੍ਹਾਂ ਨੇ ਅੰਦਰ ਰੀਂਗ ਕੇ ਜਾਣਾ ਸੀ, ਰੀਂਗ ਕੇ ਢਿੱਡ ਪਾਰਨੇ ਹੋ ਗਏ, ਤੇ 1700 ਫੌਜੀ ਉੱਤੇ ਕਬਰਨ ਫੈਰਨ ਵਾਸਤੇ ਰੱਖਿਆ ਗਿਆ ਸੀ, ਜਿਨ੍ਹਾਂ ਨੇ ਉੱਤੋਂ ਲਗਾਤਾਰ ਗੋਲੀ ਚਲਾਉਣੀ ਸੀ ਵੀ ਜਿਹੜੇ ਬੁਰਜਾਂ ਵਿੱਚ ਬਿਲਡਿੰਗਾਂ ਵਿੱਚ ਉੱਤੇ ਸਿੰਘ ਬੈਠੇ ਆ, ਕਿਤੇ ਜਿਹੜੀ ਫੌਜ ਰੀਂਗ ਕੇ ਜਾਵੇ ਉਹਨਾਂ ਵੱਲੇ ਉਹਨਾਂ ਦਾ ਧਿਆਨ ਹੀ ਨਾ ਜਾਏ। ਇਹ ਸਕੀਮ ਸੀ ਸਰਕਾਰ ਦੀ। ਜਿਸ ਵੇਲੇ 2200 ਫੌਜੀ, ਜਿਨ੍ਹਾਂ ਵਿੱਚ 1800 ਉਹ ਫੌਜੀ ਸੀ ਜਿਨ੍ਹਾਂ ਨੇ ਪਾਕਿਸਤਾਨ ਦੀ ਜੰਗ ਨੂੰ ਜਿੱਤਿਆ ਸੀ, ਜਿਨ੍ਹਾਂ ਦੇ ਕੋਲ ਆਧੁਨਿਕ ਹਥਿਆਰ ਸਨ ਔਰ ਬੜੇ ਦਲੇਰ ਫੌਜੀ ਸਨ, ਉਹ ਫੌਜ 1800 ਫੌਜੀ 2200 ਵਿੱਚੋਂ ਉਹ ਸਨ ਜਿਹੜੇ ਜੰਗ ਦੇ ਤਰੀਕੇ ਜਾਣਦੇ ਸੀ। ਜਦੋਂ ਫੌਜ ਅੰਦਰ ਰੀਂਗ ਕੇ ਜਾਣ ਲੱਗੀ, ਉਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਨੂੰ ਕਿਸੇ ਨੇ ਆਖਿਆ ਬਾਬਾ ਜੀ ਜਿਹੜੀ ਫੌਜ ਆ ਉਹ ਤੇ ਬੂਟ ਪਾ ਕੇ ਅੰਦਰ ਵੜ ਚੱਲੀ ਆ। ਉਹਨਾਂ ਆਖਿਆ ਬੂਟ ਪਾ ਕੇ ਫੌਜੀ ਆਉਣਗੇ ਜ਼ਰੂਰ, ਪਰ ਉਹਨਾਂ ਪੈਰਾਂ ਦੇ ਨਾਲ ਮੁੜ ਕੇ ਉਹ ਤੁਰ ਕੇ ਇੱਥੋਂ ਵਾਪਸ ਨਹੀਂ ਜਾਣਗੇ। ਸਤਿ ਸ੍ਰੀ ਅਕਾਲ। ਉਹਨਾਂ ਆਖਿਆ ਅਸੀਂ ਇੱਥੇ ਰਬੜ ਦੀਆਂ ਗੋਲੀਆਂ ਲੈ ਕੇ ਨਹੀਂ ਬੈਠੇ, ਸਿੱਖ ਦੇ ਖੂਨ ਦਾ ਕਤਰਾ ਕਤਰਾ ਤੇ ਵਹਿਜੇਗਾ, ਪਰ ਉਹ ਆਪਣੇ ਗੁਰਧਾਮਾਂ ਦੀ ਕਦੇ ਬਿਆਬਦੀ ਨੂੰ ਸਹਾਰੇਗਾ। ਹਰਮੰਦਰ ਸਾਹਿਬ ਸਿੱਖਾਂ ਦਾ ਸੀਨਾ ਹੈ, ਸੀਨਾ। ਜੇ ਕੋਈ ਸੀਨੇ ਤੇ ਪੈਰ ਰੱਖ ਕੇ ਆਖੇ ਮੈਂ ਗਾਂ ਲੰਘ ਜਾ, ਇਹ ਉਹਦੀ ਇਹ ਭੁੱਲ ਹੈ। ਜਿਸ ਵੇਲੇ ਫੌਜ ਅੰਦਰ ਆਉਣ ਲੱਗੀ, ਜਰਨਲ ਸ਼ਬੇਗ ਸਿੰਘ, ਕੁਲਦੀਪ ਬਰਾੜ ਆਪਣੀ ਕਰਨ ਲਿਖਦਾ ਵੀ ਮੈਨੂੰ ਉਹਦਾ ਬੜਾ ਡਰ ਸੀ ਵੀ ਅੰਦਰ ਦੀ ਕਮਾਂਡ ਜਿਹੜੀ ਹੈ ਨਾ ਉਹ ਜਰਨਲ ਸ਼ਬੇਗ ਸਿੰਘ ਸੰਭਾਲ ਰਿਹਾ। ਸਾਡੀ CID ਐਵੇਂ ਨਕਮੀ ਨਿਕਲੀ। ਆਂਦਾ ਜਦੋਂ CID ਅੰਦਰ ਵਾਸਤੇ ਭੇਜੇ ਤੇ ਉਹਨਾਂ ਆਖਿਆ 500 ਸਿੰਘ ਸੰਤਾਂ ਦੇ ਨਾਲ ਤੇ 7-8 ਉਹਨਾਂ ਦੇ ਕੋਲ ਮੋਰਚੇ ਆ, ਕੱਚੀਆਂ ਰਫਲਾਂ ਲਈ ਬੈਠੇ ਆ। ਜਦੋਂ ਅਸੀਂ ਅੰਦਰ ਦਾ ਜਾਇਜ਼ਾ ਲੈਣ ਵਾਸਤੇ ਫਾਇਰਿੰਗ ਕੀਤੀ ਤੇ ਸਾਨੂੰ ਅੰਦਰੋਂ ਜਵਾਬ ਉਹਨਾਂ ਨੇ ਕੱਚੀਆਂ ਰਫਲਾਂ ਦਿੱਤਾ, ਤੇ ਅਸੀਂ ਆਖਿਆ ਵੀ ਇਹਨਾਂ ਨੂੰ ਤੇ ਅਸੀਂ 4 ਘੰਟਿਆਂ 'ਚ ਬੰਨ੍ਹ ਕੇ ਦਿੱਲੀ ਲੈ ਜਾਣਾ। ਪਰ ਮੈਨੂੰ ਅੰਦਰੋਂ ਅੰਦਰੀ ਖਤਰਾ ਇਹ ਵੀ ਸੀ ਵੀ ਇਹਨਾਂ ਹਾਥੀ ਦੇ ਦੰਦਾਂ ਨੂੰ ਸਾਨੂੰ ਵਿਖਾਉਣਾ ਕੁਝ ਆ ਤੇ ਕਰਨਾ ਕੁਝ ਆ, ਕਿਉਂਕਿ ਉਹ ਜਰਨਲ ਸ਼ਬੇਗ ਸਿੰਘ ਜਿਹਨੇ ਬੰਗਲਾਦੇਸ਼ ਦੀ ਲੜਾਈ ਦੇ ਵਿੱਚ 90,000 ਫੌਜ ਦੇ ਹੱਥ ਖੜੇ ਕਰਾਏ ਸੀ, 90,000 ਦੇ। ਸਤਿ ਸ੍ਰੀ ਅਕਾਲ। ਆਂਦੇ ਜਿਸ ਵੇਲੇ ਸਾਡੀ ਫੌਜ ਰੀਂਗ ਕੇ ਅੰਦਰ ਜਾਣ ਲੱਗੀ, ਜਰਨਲ ਸ਼ਬੇਗ ਸਿੰਘ ਨੂੰ ਸੰਤ ਬਾਬਾ ਜਰਨੈਲ ਸਿੰਘ ਨੇ ਆਖਿਆ ਹੁਣ ਸ਼ਹਾਦਤ ਪਾਉਣ ਦਾ ਸਮਾਂ ਆ ਗਿਆ, ਇਹ ਜਿਹੜਾ ਫੌਜੀ ਆ ਕੋਈ ਬਾਹਰ ਨਾ ਜਾਵੇ। ਉਹਨੇ ਆਖਿਆ ਬਾਬਾ ਜੀ ਤੁਸੀਂ ਉਸ ਘੜੀ ਦਾ ਇੰਤਜ਼ਾਰ ਕਰੋ, ਇਹਨਾਂ ਨੂੰ ਚੰਗੀ ਤਰ੍ਹਾਂ ਸਾਰਿਆਂ ਨੂੰ ਅੰਦਰ ਆ ਲੈਣ ਦਿਓ। ਵਾਹਿਗੁਰੂ।
ਜਦੋਂ ਸਾਰੀ ਫੌਜ ਅੰਦਰ ਜਾਣ ਲੱਗੀ, ਇਧਰ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਨਾਲ ਦੋ ਗੱਲਾਂ ਜਰਨਲ ਸਬੇਗ ਸਿੰਘ ਕਰ ਰਿਹਾ, ਬਾਬਾ ਜੀ ਇਹਨਾਂ ਨੂੰ ਫੌਜ ਨੂੰ ਇੱਕ ਅੰਦਰ ਆਉਣ ਦਿਓ, ਇਹਨਾਂ ਦੇ ਦਿੱਲੀ ਵੱਲ ਨੂੰ ਮੂੰਹ ਵੇਖਿਓ ਕਿਤਨਾ ਭੋਨੇ ਆ। ਸੁਣੀਏ ਜਰਨਲ ਸਬੇਗ ਸਿੰਘ ਜੋ ਗੱਲਾਂ ਸਾਂਝੀਆਂ ਸੰਤਾਂ ਨਾਲ ਕਰ ਰਿਹਾ, ਲੈਣਾ ਬੜੀਆਂ ਕਾਬਲੇ ਗੌਰ, ਇੰਜ ਬਿਆਨ ਕੀਤੇ ਜਾਂਦੇ। ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਓ ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਓ ਕਿਹਾ ਸੰਤਾਂ ਨੂੰ ਜਰਨਲ ਸ਼ਬੇਗ ਸਿੰਘ ਨੇ, ਜ਼ਿੰਦਗੀ ਧਰਮ ਲਈ ਬਾਬਾ ਜੀ ਲਾ ਦਿਆਂਗੇ। ਜਿਹੜੀ ਚਾਹੁੰਦੀ ਏ ਤਖਤੇ ਅਕਾਲ ਟੋਣਾ, ਚਾਹੁੰਦੀ ਏ ਤਖਤੇ ਅਕਾਲ ਟੋਣਾ, ਕਿਲਾ ਉਹਦੇ ਹੰਕਾਰ ਦਾ ਢਾ ਦਿਆਂਗੇ। ਓ ਜਿਹੜੀ ਚਾਹੁੰਦੀ ਐ ਤਖਤੇ ਅਕਾਲ ਟੋਣਾ, ਕਿਲਾ ਉਹਦੇ ਹੰਕਾਰ ਦਾ ਢਾ ਦਿਆਂਗੇ। ਜਿਹੜੀ ਫੌਜ ਦਾ ਮਾਣ ਹੈ ਇੰਦਰਾ ਨੂੰ, ਤਾਰੇ ਉਸ ਜੀ ਨੂੰ, ਬਈ। ਤਾਰੇ ਉਸ ਨੂੰ, ਤਾਰੇ ਉਸ ਨੂੰ ਦਿਨੇ ਦਿਖਾ ਦਿਆਂਗੇ। ਜਿਹੜੀ ਫੌਜ ਦਾ ਮਾਣ ਹੈ ਇੰਦਰਾ ਨੂੰ, ਤਾਰੇ ਉਸ ਨੂੰ ਦਿਨੇ ਦਿਖਾ ਦਿਆਂਗੇ। ਆਗ ਜਦੋਂ ਮਮਦੀਓ ਮਾਰ ਥੱਲੇ, ਉਹਨਾਂ ਸਭਨਾਂ ਨੂੰ ਨਰਕੀ ਪਹੁੰਚਾ ਦਿਆਂਗੇ। ਉਹਨਾਂ ਸਭਨਾਂ ਨੂੰ ਨਰਕੀ ਪਹੁੰਚਾ ਦਿਆਂਗੇ। ਜਦੋਂ ਸਾਰੀ ਫੌਜ ਪ੍ਰਕਰਮਾਂ ਦੇ ਵਿੱਚ ਅਮਰਵੇਲ ਵਾਂਗੂ ਚਾਰ ਛੇਰੇ ਫੈਲ ਗਈ, ਉਤੋਂ 1700 ਫੌਜੀ ਪਿੱਛੋਂ ਕਵਰਨ ਫੈਰਨ ਦੇ ਰਿਹਾ ਸੀ ਵੀ ਉਹਨਾਂ ਸਿੰਘਾਂ ਦਾ ਖਾੜਕੂਆਂ ਦਾ ਧਿਆਨ ਫੌਜ ਵੱਲੇ ਨਾ ਪਵੇ। ਆਂਦਾ ਫਿਰ ਇਹੋ ਜਿਹੀ ਘਟਨਾ ਸਾਡੇ ਨਾਲ ਵਾਪਰੀ ਵੀ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਵੀ ਸਾਡੇ ਨਾਲ ਆਹ ਕੁਝ ਹੋਏਗਾ। ਆਂਦਾ ਭਿੰਡਰਾਂ ਵਾਲੇ ਦੇ ਚੇਲਿਆਂ ਨੇ ਜ਼ਬਰਦਸਤ ਫੈਰਿੰਗ ਅੰਦਰੋਂ ਕੀਤੀ। ਫੌਜ ਸੀ ਨਾ ਵੱਡੇ ਵੱਡੇ ਅਭਮਨੂ ਚੱਕਰ ਲੈਣ ਵਾਲੇ, ਉਹਨਾਂ ਨੂੰ ਗੋਡਿਆਂ ਦੇ ਵਿੱਚ ਸਿਰ ਦੇਣਾ ਪੈ ਗਿਆ ਸੀ। ਸਾਨੂੰ ਵਾਪਸ ਗੇਟ ਆਉਣ ਤੱਕ ਭਾਰੀ ਪੈ ਗਿਆ ਸੀ ਵੀ ਹੁਣ ਕਿਤਨਾ ਪਿਛਾਂ ਨੂੰ ਭੱਜੀਏ। ਹਾਈ ਅਲਰਟ ਦਾ ਅਲਾਰਮ ਅਸੀਂ ਵਜਾਇਆ ਵੀ ਦੁਸ਼ਮਣ ਦੇ ਕੋਲੋਂ ਬਚੋ ਜਿਸ ਤਰ੍ਹਾਂ ਵੀ ਬਚਿਆ ਜਾਂਦਾ। ਕਿਸੇ ਨੂੰ ਪਤਾ ਨਹੀਂ ਸੀ ਲੱਗਦਾ ਵੀ ਇਹ ਗੋਲੀ ਆ ਕਿੱਧਰੋਂ ਰਹੀ ਆ। ਗੋਲੀ ਧਰਤੀ ਕੱਢ ਰਹੀ ਸੀ, ਧਰਤੀ। ਆਂਦਾ ਸਾਨੂੰ 8 ਜੂਨ ਨੂੰ ਪਤਾ ਲੱਗਾ ਵੀ ਜਰਨਲ ਸ਼ਬੇਗ ਸਿੰਘ ਦੇ ਜਿਹੜੇ ਪ੍ਰਕਰਮਾਂ ਦੇ ਵਿੱਚ ਕਮਰੇ ਬਣੇ ਹਨ, ਉਹਨਾਂ ਦੇ ਵਿੱਚ ਧਰਤੀ ਤੋਂ 3 ਇੰਚ ਜਗ੍ਹਾ ਛੱਡ ਕੇ ਤੇ 2 ਸਰਾਖ ਕੱਢੇ ਸੀ, ਇੱਕ ਮਸ਼ੀਨ ਗਨ ਦੀ ਨਾਲੀ ਵਾਸਤੇ ਤੇ ਦੂਜਾ ਅੱਖ ਨਾਲ ਵੇਖਣ ਵਾਸਤੇ। ਧਰਤੀ 3 ਇੰਚ ਤੋਂ ਗੋਲੀ ਆ ਰਹੀ ਸੀ, ਜਿਹੜਾ ਬੰਦਾ ਰੀਂਗ ਕੇ ਜਾਂਦਾ ਸੀ ਉਹਦੇ ਸਿਰ 'ਚ ਵੱਜ ਜਾਂਦੀ ਸੀ, ਜਿਹੜਾ ਬੰਦਾ ਖਲੋਤਾ ਸੀ ਉਹਦੇ ਪੈਰ ਢਾ ਕੇ ਰੱਖ ਦਿੰਦੀ ਸੀ। ਆਂਦਾ ਇਸ ਹਮਲੇ ਦੇ ਵਿੱਚ 2200 ਦੇ ਵਿੱਚੋਂ ਕੇਵਲ ਤੇ ਕੇਵਲ 637 ਫੌਜੀ ਬਾਕੀ ਬਚੇ। 1513 ਫੌਜੀ ਮੌਤ ਦੇ ਮੂੰਹ 'ਚ ਪਾ ਕੇ ਰੱਖਦੇ। ਜਿਹੜਾ 1700 ਕਵਰਨ ਫੈਰਨ ਦੇ ਰਿਹਾ ਸੀ, ਉਹਨਾਂ ਵਿੱਚੋਂ ਵੀ 1187 ਬਚੇ। 513 ਫੌਜੀ ਉਹਨਾਂ ਦੇ ਵਿੱਚੋਂ ਵੀ ਖਾਲਸੇ ਨੇ ਜਿਉਂਦੇ ਨਾ ਰਹਿਣ ਦਿੱਤੇ। ਇਸ ਹਮਲੇ ਦੇ ਵਿੱਚ ਸਾਡਾ 2076 ਫੌਜੀ ਮੌਤ ਦੇ ਮੂੰਹ 'ਚ ਪੈ ਗਿਆ। ਅਫਸੋਸ ਇਸ ਗੱਲ ਦਾ ਵੀ ਅਸੀਂ ਦੁਸ਼ਮਣ ਦਾ ਇੱਕ ਬੰਦਾ ਵੀ ਨਾ ਮਾਰ ਸਕੇ। ਇਹ ਚਾਲ ਸਾਡੀ ਉਹਨਾਂ ਫੇਲ ਕਰਕੇ ਰੱਖਤੀ। ਵੱਡੇ ਵੱਡੇ ਸੁੰਦਰ ਜੀ ਵਰਗੇ, ਦਿਆਲ ਜੀ ਵਰਗੇ ਵੱਡੇ ਵੱਡੇ ਜਿਹੜੇ ਜਨਰਲ ਕਰਨਲ ਸੀ, ਉਹਨਾਂ ਦੇ ਇੱਕ ਰਾਤ ਧਰਤੀ ਪੈਰਾਂ ਥੱਲੇ ਨਿਕਲ ਗਈ ਸੀ। ਵੀ ਐਡਾ ਧਮਾਕਾ ਪਹਿਲੀ ਵਾਰ ਕੀਤਾ, ਇਹਨਾਂ ਦੇ ਕੋਲ ਕੀ ਹੋਏਗਾ। ਵਾਹਿਗੁਰੂ ਵਾਹਿਗੁਰੂ। ਅਸੀਂ ਦਿਨ ਚੜ੍ਹਨ ਤੋਂ ਪਹਿਲਾਂ ਫਿਰ ਇੱਕ ਤੂਫਾਨੀ ਮੀਟਿੰਗ ਕੀਤੀ ਸਾਰੇ ਜਰਨਲਾਂ ਨੇ ਰਲ ਕੇ
ਵੀ ਹੁਣ ਹੈਲੀਕਾਪਟਰਾਂ ਦੇ ਨਾਲ ਹਮਲਾ ਬੋਲਿਆ ਜਾਵੇ। 11 ਹੈਲੀਕਾਪਟਰ ਲਿਆਂਦੇ ਗਏ, ਜਿਨ੍ਹਾਂ ਵਿੱਚ ਕਮਾਂਡੋ ਫੋਰਸ ਦੇ ਜਵਾਨ 912 ਕਮਾਂਡੋ ਫੋਰਸ ਦੇ ਜਵਾਨ, ਜਿਨ੍ਹਾਂ ਨੂੰ ਗੰਨਾਂ ਦੇ ਕੇ ਤੇ 60 ਗ੍ਰਨੇਡ ਇੱਕ ਕਮਾਂਡੋ ਫੋਰਸ ਨੂੰ ਦਿੱਤਾ। ਉਹਨਾਂ ਨੂੰ ਉਹਨਾਂ ਬਿਲਡਿੰਗਾਂ ਉੱਤੇ ਤਾਰਨਾ ਸੀ, ਛੱਤਾਂ ਉੱਤੇ ਤਾਰਨਾ ਸੀ। ਉਹਨਾਂ 'ਚ ਮੋਰੇ ਕਰਕੇ ਉਹਨਾਂ ਨੇ ਉਹ ਬੰਬ ਸੁੱਟਣੇ ਸੀ ਤੇ ਖਾੜਕੂਆਂ ਨੂੰ ਗੈਸ ਨਾਲ ਮਾਰਨਾ ਸੀ ਜਾਂ ਥੱਲੇ ਭੇਜਣਾ ਸੀ। ਆਂਦੇ ਉਹ 11 ਹੈਲੀਕਾਪਟਰ ਜਦੋਂ 6:20 ਤੇ ਉਹਨਾਂ ਨੂੰ ਕਮਾਂਡਰ ਫੋਰਸ ਦੇ ਜਵਾਨਾਂ ਨੂੰ ਤਾਰਨ ਲੱਗੇ, ਉਹਨਾਂ ਨੂੰ ਤਾਰਨ ਵਾਸਤੇ ਸਾਨੂੰ 1 ਲੱਖ ਗੋਲੀ ਦਾ ਫੈਰ ਸ੍ਰੀ ਅਕਾਲ ਤਖਤ ਦੇ ਵਿਹੜੇ ਵਿੱਚ ਕਰਨਾ ਪਿਆ ਵੀ ਕਿਤੇ ਸਿੰਘਾਂ ਦਾ ਧਿਆਨ ਹੈਲੀਕਾਪਟਰਾਂ ਵੱਲ ਨਾ ਪੈ ਜੇ। ਜਦੋਂ ਸਾਰੇ ਫੌਜੀ ਉਹਨਾਂ ਬਿਲਡਿੰਗਾਂ ਉੱਤੇ ਤਾਰ ਦਿੱਤੇ ਗਏ, ਅਕਾਲ ਤਖਤ ਉੱਤੇ ਤਾਰ ਦਿੱਤੇ ਗਏ। ਆਂਦਾ ਜਿਹੜੇ ਜਮਦੂਤਾਂ ਦਾ ਰੂਪ ਧਾਰਨ ਕਰੀ ਬੈਠੇ ਸੀ ਤੇ ਸਮੇਂ ਤੋਂ ਪਹਿਲਾਂ ਹਮਲਾ ਕਰਨਾ ਚਾਹੁੰਦੇ ਸੀ। ਆਂਦੇ ਉਹਨਾਂ ਇਹੋ ਜਿਹਾ ਤੂਫਾਨ ਖੜਾ ਕਰਨਾ ਸੀ ਕਿ ਇੱਕ ਨਾ ਭਿੰਡਰਾਂ ਵਾਲੇ ਦੇ ਚੇਲਿਆਂ ਨੂੰ ਪਤਾ ਲੱਗ ਜਾਣਾ ਸੀ ਸਰਕਾਰ ਨਾਲ ਮੱਥਾ ਤੇ ਲਾ ਲਿਆ, ਪਰ ਹੁਣ ਜਾਣਾ ਕਿੱਧਰ ਆ। ਉਹ ਜਿਹੜੇ ਸਮੇਂ ਤੋਂ ਪਹਿਲਾਂ ਹਮਲਾ ਬੋਲਣਾ ਚਾਹੁੰਦੇ ਸੀ, ਉਹਨਾਂ ਉੱਤੇ ਉਹ ਬਿਜਲੀ ਕੜਕੀ। ਉਹ ਬਿਜਲੀ ਕੋਈ ਅਸਮਾਨੀ ਨਹੀਂ ਸੀ, ਉਹ ਬਿਜਲੀ ਸੀ ਮਸ਼ੀਨ ਗਨਾਂ ਦੀ, ਜਿਨ੍ਹਾਂ ਦੀ 1800 ਮੀਟਰ ਰੇਂਜ ਸੀ। 1800 ਮੀਟਰ। ਆਂਦਾ ਇਸ ਵੇਲੇ ਸਾਡੇ ਮਰਨ ਵਾਲਿਆਂ ਦੀ ਗਿਣਤੀ 2988 ਹੋ ਚੁੱਕੀ ਸੀ। ਪੜ੍ਹੇ ਲਿਖੇ ਜੇ ਜੋੜ ਲਾ ਕੇ ਵੇਖ ਲਓ, 2076 ਤੇ 912 ਦਾ ਜੋੜ ਕਰ ਲਓ, ਇਹ ਗਿਣਤੀ 2988 ਬਣਦੀ ਆ। ਇਹਦਾ ਮਤਲਬ ਵੀ ਇੱਕ ਵੀ ਕਮਾਂਡੋ ਫੋਰਸ ਦਾ ਜਵਾਨ ਉਹਨਾਂ ਨੇ ਉੱਥੋਂ ਸੁੱਕਾ ਨਹੀਂ ਜਾਣ ਦਿੱਤਾ। ਆਂਦਾ ਵੀ ਜੱਲਿਆਂ ਵਾਲੇ ਬਾਗ ਤਾਂ 1919 ਵਿੱਚ ਘਟਨਾ ਵਾਪਰੀ ਸੀ ਨਾ, ਸਾਡੇ ਨਾਲ ਉਹ ਜੱਲਿਆਂ ਵਾਲੇ ਬਾਗ ਵਾਲੀ ਹੋਈ। ਸਾਡੇ ਸਾਰੇ ਦੇ ਸਾਰੇ ਫੌਜੀ ਆ ਉਹ ਦਾਣਿਆਂ ਵਾਂਗੂ ਸਿੰਘਾਂ ਨੇ ਭੁੰਨ ਕੇ ਰੱਖ ਦਿੱਤੇ। ਸਾਡਾ ਸੀਨੀਅਰ ਅਫਸਰ ਮਰਨ ਲੱਗਾ, ਇਹ ਨਾ ਦੱਸ ਆ ਕਿਦੋਂ ਰਹੀ ਆ। ਇਹ ਜਰਨਲ ਸ਼ਵੇਕ ਸਿੰਘ ਦੀ ਕਾਢ ਸੀ, ਜਿਨੇ ਬੱਬਰ ਖਾਲਸੇ ਉਹ ਬੁਰਜਾਂ ਵਿੱਚ ਟੈਂਕੀਆਂ ਵਿੱਚ ਬਿਠਾਏ ਸੀ। ਉਹ ਗੋਲੀ ਉੱਤੋਂ ਆ ਰਹੀ ਸੀ, ਉੱਤੋਂ। ਇਹ ਵੀ ਸਾਡੀ ਚਾਲ ਫੇਲ ਹੋ ਗਈ। ਹੁਣ ਤੇ ਇਹੋ ਲੱਗਦਾ ਸੀ ਵੀ ਜਿਸ ਤਰ੍ਹਾਂ 4 ਸਫੇਰੇ ਘੇਰਾ ਪਾ ਕੇ ਬਹਿ ਜੀ ਅਕਾਲ ਤਖਤ ਨੂੰ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾਇਆ ਸੀ ਨਾ 22 ਧਰ ਦੀਆਂ ਫੌਜਾਂ ਔਰੰਗਜ਼ੇਬ ਦੀਆਂ ਨੇ, ਵੀ ਘੇਰਾ ਪਾ ਕੇ ਬਹਿ ਜੀ। ਇਹ ਵੀ ਸਾਡਾ ਇਹਨਾਂ ਚਾਲ ਫੇਲ ਕਰਦੀ ਆ। ਉਸ ਤੋਂ ਬਾਅਦ 33 ਗੱਡੀਆਂ ਜਿਹੜੀਆਂ ਗੁਰੂ ਮਹਾਰਾਜ ਜਿੱਥੇ ਆਪਾਂ ਕਥਾ ਸੁਣਦੇ ਆ ਮੰਜੀ ਸਾਹਿਬ ਗੁਰਦੁਆਰਾ, ਇਸ ਤੋਂ ਇਹਦੇ ਰਸਤੇ ਥਾਣੀ 33 ਗੱਡੀਆਂ ਅੰਦਰ ਭੇਜੀਆਂ, ਜਿਨ੍ਹਾਂ ਵਿੱਚ 19 ਗੱਡੀਆਂ ਉਹ ਸੀ ਜਿਨ੍ਹਾਂ ਉੱਤੇ ਗੰਨਾ ਫਿੱਟ ਸੀ। ਜਦੋਂ ਉਹ ਟੈਂਕ ਅੰਦਰ ਜਾਣ ਲੱਗੇ, ਗਿਆਨੀ ਪੂਰਨ ਸਿੰਘ ਜੀ ਲਿਖਦੇ ਆ ਵੀ ਉੱਥੇ ਸੰਗਮਰਮਰ ਪੱਥਰ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ। ਟੰਕਾਂ ਨੇ ਸਾਰਾ ਹੀ ਉਹ ਪੱਥਰ ਚਕਨਾ ਚੂਰ ਕਰ ਦਿੱਤਾ ਸੀ। ਜਦੋਂ ਅੰਦਰ ਗੱਡੀਆਂ ਉਹ ਜਾਣ ਲੱਗੀਆਂ, ਭਾਈ ਮੋਹਰ ਸਿੰਘ, ਜੇ ਕਈ ਆਂਦੇ ਸੰਤ ਬਾਬਾ ਜਰਨੈਲ ਸਿੰਘ ਦਾ ਹਿੰਦੂਆਂ ਨਾਲ ਵੈਰ ਸੀ, ਨਹੀਂ, ਉਹਨਾਂ ਦਾ ਹਿੰਦੂਆਂ ਨਾਲ ਵੈਰ ਨਹੀਂ ਸੀ, ਉਹਨਾਂ ਦਾ ਸਭ ਦੇ ਨਾਲ ਪਿਆਰ ਸੀ। ਵੈਰ ਸੀ ਤੇ ਕੇਵਲ ਉਹਨਾਂ ਦਾ ਜ਼ੁਲਮ ਦੇ ਨਾਲ ਸੀ। ਸੱਚ ਹੈ। ਹਿੰਦੂਆਂ ਦੀ ਲੜਕੀ ਉਹਨਾਂ ਨੇ ਜਲਾਲ ਨਗਰ ਜਲਾਲਾਬਾਦ ਤੋਂ ਸਿੰਘ ਨੂੰ ਭੇਜ ਕੇ ਉਹ ਸਿੰਘ ਦੀ ਲੜਕੀ, ਉਸ ਹਿੰਦੂ ਦੀ ਲੜਕੀ ਛੁਡਵਾਈ। ਜਿਹੜਾ ਟਾਈਮ ਦਾ ਜੇ ਤੂੰ ਸੱਚਾ ਆ 5 ਵਜੇ ਤੋਂ ਪਹਿਲਾਂ ਤੇਰੀ ਲੜਕੀ ਤੇਰੇ ਘਰ ਹੋਏਗੀ। ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਭਾਈ ਅਮਰੀਕ ਸਿੰਘ ਨੇ ਜਿੱਥੇ ਗੁਰਦੁਆਰਾ ਬਣਾਇਆ, ਉੱਥੇ ਮੰਦਿਰ ਵੀ ਬਣਾਇਆ। ਇੱਕ ਸਿੱਖ ਦੀ, ਇੱਕ ਹਿੰਦੂ ਦੀ ਦੁਕਾਨ ਸੜ ਗਈ ਤੇ ਉਹ ਸੰਤਾਂ ਦੇ ਕੋਲ ਆ ਗਿਆ। ਦਾ ਬਾਬਾ ਜੀ ਤੁਸੀਂ ਬਹੁਤ ਦਿਆਲੂ ਜੇ, ਮੇਰੀ ਦੁਕਾਨ ਸੜ ਗਈ ਆ ਤੇ ਮੈਨੂੰ ਕੋਈ ਨਾ ਕੋਈ ਤੁਸੀਂ ਕਿਰਪਾ ਕਰੋ, ਮੈਨੂੰ ਥੋੜੇ ਬਹੁਤੇ ਪੈਸੇ ਦਿਓ, ਮੇਰੀ ਤੋਰ ਤੁਰ ਪਏਗੀ, ਮੇਰਾ ਘਰ ਬਣ ਜਾਏਗਾ। ਸੰਤਾਂ ਨੇ ਉਹਨੂੰ ਵੀ ਪੈਸੇ ਦਿੱਤੇ, ਉਹਦੀ ਦੁਕਾਨ ਵੀ ਬਣਾਈ। ਗੁਰੂ ਕੇ ਸਿੱਖੋ, ਸੰਤ ਬਾਬਾ ਜਰਨੈਲ ਸਿੰਘ ਦਾ ਵੈਰ ਸੀ ਤੇ ਕੇਵਲ ਜ਼ੁਲਮ ਦੇ ਨਾਲ। ਜਿਸ ਵੇਲੇ ਮੈਂ ਮੋਹਰ ਸਿੰਘ ਦੀ ਗੱਲ ਕਰ ਰਿਹਾ ਸੀ, ਮੋਹਰ ਸਿੰਘ ਇੱਕ ਪੰਡਤ ਸੀ, ਪੰਡਤ ਮੋਹਰ ਚੰਦ ਸੀ ਉਹਦਾ ਨਾਮ, ਪਰ ਸੰਤਾਂ ਦੀ ਸੰਗਤ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਉਹ ਮੋਹਰ ਸਿੰਘ ਸੱਜ ਚੁੱਕਾ ਸੀ।
ਉਹਦੀਆਂ 3 ਲੜਕੀਆਂ ਸਨ। ਇੱਕ ਦਾ ਨਾਮ ਸਤਨਾਮ ਕੌਰ, ਦੂਜੀ ਦਾ ਵਾਹਿਗੁਰੂ ਕੌਰ, ਤੀਸਰੀ ਬੱਚੀ ਉਹਦੀ ਨਿਊਜ਼ੀਲੈਂਡ ਅੱਜ ਵੀ ਜਿਉਂਦੀ ਜਾਗਦੀ ਆ। ਜਦੋਂ ਟੈਂਕ ਅੰਦਰ ਦਾਖਲ ਹੋਣ ਲੱਗੇ ਨਾ, ਉਹਨੇ ਦੋਵਾਂ ਬੱਚੀਆਂ ਨੂੰ ਉਹਨਾਂ ਦੇ ਜਿਸਮ ਦੇ ਉੱਪਰ ਬੰਬ ਬੰਨ ਕੇ ਉਹਨਾਂ ਟੈਂਕਾਂ ਨੂੰ ਤਬਾਹ ਕੀਤਾ। ਫਿਰ ਉਹਨੇ ਆਪ RDX ਛਾਤੀ ਨਾਲ ਬੰਨ ਕੇ ਟੈਂਕਾਂ ਨੂੰ ਤਬਾਹ ਕੀਤਾ। ਉਹਦੀ ਧਰਮ ਪਤਨੀ ਵੀ ਇਸ ਧਰਮ ਯੁੱਧ ਦੇ ਵਿੱਚ ਸ਼ਹੀਦ ਹੋਈ। ਉਹਨੇ ਆਖਿਆ ਜਿੰਨਾ ਚਿਰ ਸਰੀਰ ਦੇ ਅੰਦਰ ਇਹ ਸਵਾਸਾਂ ਦੀ ਲੜੀ ਚੱਲਦੀ ਆ, ਗੁਰੂ ਰਾਮਦਾਸ ਦੀਆਂ ਪ੍ਰਕਰਮਾਂ ਦੇ ਵਿੱਚ ਮੈਂ ਟੈਂਕ ਨਹੀਂ ਦਾਖਲ ਹੋਣ ਦੇਣੇ। ਐਡੇ ਐਡੇ ਯੋਧੇ ਸੰਤ ਬਾਬਾ ਜਰਨੈਲ ਸਿੰਘ ਦੀ ਫੌਜ ਹੋਏ ਆ। ਵਾਹ! ਜਦੋਂ ਗੱਡੀਆਂ ਇਹ ਵਾਪਸ ਮੁੜ ਗਈਆਂ, ਹੋਰ ਵੱਡੀਆਂ ਗੱਡੀਆਂ ਲਿਆਂਦੀਆਂ ਗਈਆਂ। ਉਸ ਵੇਲੇ ਵਾਕੀ ਟਾਕੀ ਰਾਹੀਂ ਜਰਨਲ ਸ਼ਬੇਗ ਸਿੰਘ ਨੇ ਸਿੰਘਾਂ ਨੂੰ ਹਦਾਇਤ ਕੀਤੀ ਵੀ ਟੈਂਕ ਅੰਦਰ ਕੋਈ ਦਾਖਲ ਨਹੀਂ ਹੋਣ ਦੇਣਾ। ਆਂਦੇ ਸਿੰਘਾਂ ਨੇ ਐਡਾ ਜ਼ਬਰਦਸਤ ਧਮਾਕਾ ਕੀਤਾ, ਜਿੰਨੇ ਏਕੜਾਂ ਛੱਤਾਂ ਦੇ ਲੈਂਟਰ ਹਿਲਾ ਕੇ ਰੱਖ ਦਿੱਤੇ ਸੀ। ਲੈਂਟਰ ਇਹ 10-10 ਮੀਲ ਤੱਕ ਖੜਾਕਾ ਲੋਕਾਂ ਨੇ ਸੁਣਿਆ। ਇਹ ਦੁਸ਼ਮਣ ਦੀ ਚਾਲ ਫੇਲ ਹੋ ਗਈ। ਉਸ ਤੋਂ ਬਾਅਦ ਰੂਸ ਦੀਆਂ ਬਣੀਆਂ ਹੋਈਆਂ ਗੱਡੀਆਂ, ਜਿਨ੍ਹਾਂ ਉੱਤੇ 27-27 ਇੰਚ ਮੋਟਾ ਲੋਹਾ ਲੱਗਾ ਸੀ, 27-27 ਇੰਚ ਮੋਟਾ ਲੋਹਾ, ਜਿਹੜੀਆਂ ਉੱਤੋਂ ਐਨ ਕੱਛੂ ਕੁੰਮੇ ਵਾਂਗੂ ਢੱਕੀਆਂ ਹੋਈਆਂ ਸੀ, ਜਿਨ੍ਹਾਂ ਤੇ ਮਾਰੂ ਤੋਂ ਮਾਰੂ ਕੋਈ ਬਰੂਦ ਜਿਹੜਾ ਉਹਨਾਂ ਨੂੰ ਤੋੜ ਨਹੀਂ ਸੀ ਸਕਦਾ। ਜਿਸ ਵੇਲੇ ਇਹ ਗੱਡੀਆਂ ਅੰਦਰ ਜਾਣ ਲੱਗੀਆਂ ਤਾਂ ਪਹਿਲਾਂ ਲਾਊਡ ਸਪੀਕਰ ਆਈ ਕੁਲਦੀਪ ਬਰਾੜ ਨੇ ਆਖਿਆ, ਓਏ ਅੱਤਵਾਦੀਓ, ਹੁਣ ਤੁਹਾਡਾ ਕੋਈ ਬਚਣ ਦਾ ਰਸਤਾ ਨਹੀਂ। ਜੇ ਤੁਹਾਨੂੰ 15 ਮਿੰਟ ਕੇਵਲ ਦਿੱਤੇ ਜਾਂਦੇ ਆ, ਜੇ ਤੇ ਹੱਥ ਖੜੇ ਕਰਕੇ ਬਾਹਰ ਆ ਜਾਓਗੇ ਤੇ ਤੁਹਾਨੂੰ ਛੱਡ ਦਿੱਤਾ ਜਾਏਗਾ, ਨਹੀਂ ਤੇ ਤੁਹਾਡਾ ਤੁੰਬਾ ਸਰੀਰ ਦਾ ਡਾ ਦਿੱਤਾ ਜਾਏਗਾ। ਬਾਹਰ ਵੀ ਬਰਾੜ ਤੇ ਅੰਦਰ ਵੀ ਬਰਾੜ। ਦੱਸਦਿਆਂ ਸੰਤ ਬਾਬਾ ਜਰਨੈਲ ਸਿੰਘ ਵੀ ਬਰਾੜ ਸੀ। ਹਮਲਾ ਕਰਨ ਵਾਲਾ ਵੀ ਬਰਾੜ ਤੇ ਅੱਗੇ ਰੋਕਣ ਵਾਲਾ ਵੀ ਬਰਾੜ। ਇਹਨਾਂ ਦਾ ਥੋੜਾ ਜਿਹਾ ਪਿਛੋਕੜ ਤੁਹਾਨੂੰ ਦੱਸ ਦਈਏ। ਗੁਰੂ ਕਲਗੀਧਰ ਇੱਕ ਪਾਤਸ਼ਾਹ ਮਹਾਰਾਜ ਜਦੋਂ ਮਾਲਵੇ ਦੀ ਧਰਤੀ ਤੇ ਆਏ ਨਾ, ਮਾਲਵੇ ਦੀ ਧਰਤੀ ਤੇ ਨਾਲ ਸਿੰਘ ਸਨ। ਇੱਕ ਪਿੰਡ ਪੈਂਦਾ ਨੱਥੇਹਾਂ, ਇੱਕ ਪਿੰਡ ਪੈਂਦਾ ਕਾਲ ਚੜਾਣੀ, ਇੱਕ ਪਿੰਡ ਪੈਂਦਾ ਬੰਬੀਹਾ, ਇੱਕ ਬੜਾ ਪਿੰਡ, ਔਰ ਇੱਕ ਪਿੰਡ ਹੈ ਛੱਤਿਆਣਾ, ਇੱਕ ਪਿੰਡ ਹੈ ਪੱਤੋ ਹੀਰਾ। ਜਦੋਂ ਮਹਾਰਾਜ ਛੱਤਿਆਣੇ ਪਿੰਡ ਚ ਆਏ ਨਾ, ਤੇ ਸਿੱਖਾਂ ਨੇ ਆਖਿਆ ਮਹਾਰਾਜ ਸਾਨੂੰ ਤਨਖਾਹਾਂ ਦਿੱਤੀਆਂ ਜਾਣ, ਅਸੀਂ ਆਪਣੇ ਘਰਾਂ ਨੂੰ ਜਾਣਾ। ਮਹਾਰਾਜ ਕਹਿਣ ਲੱਗੇ ਵੀ ਅਜੇ ਖਜ਼ਾਨਾ ਜਿਹੜਾ ਸਾਡਾ ਮਸਤਾਨਾ ਹੋਇਆ, ਥੋੜਾ ਸਮਾਂ ਹੋਰ ਸੇਵਾ ਕਰੋ, ਤੁਹਾਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਕੁਝ ਬਹੁਤੇ ਬਜਿਦਗੀ ਹੋ ਗਿਆ ਤੇ ਬਾਬਾ ਜੀ ਹੁਣੇ ਤਨਖਾਹ ਚਾਹੀਦੀ ਤੇ ਹੁਣੇ ਅਸੀਂ ਬੱਚਿਆਂ ਨੂੰ ਮਿਲਣ ਜਾਣਾ। ਵਾਹਿਗੁਰੂ। ਉਹਨਾਂ ਚਿਰ ਨੂੰ ਇੱਕ ਸਿੱਖ ਬੜਾ ਕਿਰਤੀ, ਜਿਹੜਾ ਆਪਣੀ ਕਮਾਈ ਦਾ ਦਸਵੰਧ ਕੱਢਦਾ ਸੀ, ਉਹਨੇ ਦਸਮ ਪਾਤਸ਼ਾਹ ਵਾਸਤੇ ਉਹਨਾਂ ਦੇ ਚਰਨਾਂ 'ਚ ਬਹੁਤ ਸਾਰੀ ਮਾਇਆ ਰੱਖ ਕੇ ਤੇ ਨਮਸਕਾਰ ਕੀਤੀ। ਮਹਾਰਾਜ ਕਹਿਣ ਲੱਗੇ ਵੀ ਆਓ, ਜਿਨ੍ਹਾਂ ਨੇ ਤਨਖਾਹਾਂ ਲੈਣੀਆਂ ਵੀ ਆਪਣੀ ਆਪਣੀ ਲਾਈਨ ਦੇ ਵਿੱਚ ਸਾਰੇ ਜਾਣੇ ਖਲੋ ਜਾਓ। ਗੁਰੂ ਸਿੱਖੋ ਇੱਕ ਉਹਦੇ ਵਿੱਚ ਸੀ ਕਬੀਲਾ ਬਰਾੜਾਂ ਦਾ। ਜਦੋਂ ਲੈਣ ਅੱਗੇ ਆਈ ਤੇ ਸਤਿਗੁਰੂ ਪੁੱਛਦੇ ਆ ਵੀ ਦੱਸੋ ਤੁਹਾਨੂੰ ਤਨਖਾਹ ਹੀ ਚਾਹੀਦੀ ਕਿ ਸਿੱਖੀ ਚਾਹੀਦੀ? ਕਈ ਮੇਰੇ ਲਗੇ ਖਚਰੀ ਜੀ ਹਾਸੀ ਕਰਕੇ ਕਹਿਣ ਲੱਗੇ ਬਾਬਾ ਜੀ ਸਿੱਖੀ ਤੇ ਆਈ ਆ, ਸਾਨੂੰ ਤਨਖਾਹ ਦਿਓ, ਪੈਸਿਆਂ ਦੀ ਲੋੜ ਆ। ਮਹਾਰਾਜ ਨੂੰ ਪੈਸੇ ਦਿੰਦੇ ਸੀ, ਕੁਝ ਤਨਖਾਹੀਏ ਸੀ ਤੇ ਕੁਝ ਤਨਖਾਹੀਏ ਸੀ, ਕੁਝ ਸੇਵਾਦਾਰ ਸੀ। ਮਹਾਰਾਜ ਤਨਖਾਹਾਂ ਦੇ ਰਹੇ। ਇਹਨਾਂ ਵਿੱਚ ਸੀ ਇੱਕ ਸੀ ਦਾਨਾ ਬਰਾੜ। ਜਦੋਂ ਉਹ ਚੱਲਦਾ ਚੱਲਦਾ ਲੱਗ ਗਿਆ ਤੇ ਮਹਾਰਾਜ ਕਹਿਣ ਲੱਗੇ ਦਾਨਿਆ ਦੱਸ ਤੈਨੂੰ ਸਿੱਖੀ ਚਾਹੀਦੀ ਤਨਖਾਹ ਚਾਹੀਦੀ ਆ? ਉਹ ਦਾਨੇ ਬਰਾੜ ਨੇ ਆਖਿਆ ਮਹਾਰਾਜ ਮੈਨੂੰ ਤੇ ਤੁਹਾਡੇ ਚਰਨਾਂ ਵਿੱਚੋਂ ਸਿੱਖੀ ਚਾਹੀਦੀ ਹੈ। ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਗੱਲ ਵਕੜੀ 'ਚ ਲੈ ਲਿਆ। ਉਹਨੇ ਆਖਿਆ ਉਹ ਭਾਈ ਦਾਨਿਆ ਤੇਰੇ ਗੁਰੂ ਮਿਹਰਬਾਨ ਹੋਵੇ, ਤੇਰਾ ਜੀਵਨ ਸਾਰਾ ਚੜ੍ਹਦੀ ਕਲਾ 'ਚ ਰਵੇ। ਮਹਾਰਾਜ ਨੇ ਇਹਨੂੰ ਸਿੱਖੀ ਦਿੱਤੀ। ਜਿਹੜੀ ਬਚੀ ਹੋਈ ਮਾਇਆ ਸੀ ਨਾ ਤਨਖਾਹ ਦੇ ਕੇ, ਉਹ ਮਹਾਰਾਜ ਨੇ ਛੱਤਿਆਣੇ ਪਿੰਡ ਦੇ ਵਿੱਚ ਹੀ ਟੋਆ ਕੱਢ ਕੇ ਗਾਤੀ, ਉੱਥੇ ਦੱਬ ਦਿੱਤੀ। ਮਹਾਰਾਜ ਆਪ ਅੱਗੇ ਚਾਲਾਂ ਮਾਰ ਗਏ। ਜਿਹੜੇ ਉਹ ਤਨਖਾਹਾਂ ਲੈਣ ਵਾਲੇ ਸੀ ਨਾ ਕਬੀਲੇ ਬਰਾੜ ਦੇ ਦੂਜੇ ਸਾਥੀ, ਉਹਨਾਂ ਨੇ ਉਹ ਮਿੱਟੀ ਫੋਲਣੀ ਸ਼ੁਰੂ ਕਰ ਦਿੱਤੀ ਵੀ ਮਹਾਰਾਜ ਖਜ਼ਾਨਾ ਕਿੱਥੇ ਦੱਬ ਕੇ ਗਏ ਹੋ? ਮਹਾਰਾਜ ਤੇ ਆਪ ਹੁਣ ਗਾਂਹ ਚਲੇ ਗਏ।
ਉਹਨਾਂ ਸਾਰੀ ਮਿੱਟੀ ਛਾਣ ਮਾਰੀ, ਪਰ ਉਹਨਾਂ ਨੂੰ ਕੱਚੀ ਕੌਡੀ ਨਹੀਂ ਉੱਥੋਂ ਮਿਲੀ। ਇਹਨਾਂ ਦੀ ਅੰਸ ਬੰਸ ਵੱਧਦੀ ਗਈ। ਪੱਤੋ ਹੀਰੇ ਪਿੰਡ ਦੇ ਵਿੱਚ ਇਹਨਾਂ ਦੀ ਅੰਸ ਬੰਸ ਵਿੱਚ ਇੱਕ ਬੱਚਾ ਪੈਦਾ ਹੋਇਆ, ਉਹਦਾ ਨਾਮ ਕੁਲਦੀਪ ਸਿੰਘ ਰੱਖਿਆ, ਜਿਹੜਾ ਕੁਲਦੀਪ ਬਰਾੜ ਬਾਅਦ ਚ ਬਣਿਆ ਹਮਲਾ ਬੋਲਣ ਵਾਲਾ। ਇੱਧਰ ਉਸ ਬਾਬਾ ਦਾਨ ਸਿੰਘ ਦੀ ਅੰਸ ਵੱਧਦੀ ਗਈ ਤੇ ਪਿੰਡ ਰੋਡੇ ਦੇ ਵਿੱਚ ਬਾਬਾ ਜੋਗਿੰਦਰ ਸਿੰਘ ਦਾ ਜਨਮ ਹੋਇਆ, ਜਿਹਦੇ ਘਰ ਵਿੱਚ ਬਾਬਾ ਜਰਨੈਲ ਸਿੰਘ ਦਾ ਜਨਮ ਹੋਇਆ। ਇੱਕ ਪਾਸੇ ਮਿੱਟੀ ਛੰਨ ਵਾਲੇ ਤੇ ਇੱਕ ਪਾਸੇ ਜਿਨ੍ਹਾਂ ਨੇ ਗੁਰੂ ਦੇ ਕੋਲੋਂ ਸਿੱਖੀ ਮੰਗੀ ਸੀ। ਕੁਲਦੀਪ ਬਰਾੜ ਨੇ ਆਖਿਆ, ਜੇ ਤੇ ਹੱਥ ਖੜੇ ਕਰਕੇ ਬਾਹਰ ਨਿਕਲ ਜਾਓਗੇ ਤੁਹਾਨੂੰ ਛੱਡ ਦਿੱਤਾ ਜਾਏਗਾ, ਨਹੀਂ ਤੇ ਤੁਹਾਡਾ ਬਚਣ ਦਾ ਕੋਈ ਰਸਤਾ ਨਹੀਂ ਜੇ। ਜਿਨ੍ਹਾਂ ਨੇ ਇਹ ਮਨ ਚ ਠਾਣਿਆ ਸੀ, कबीर महे मरने का चाव है, मरो तो हर के द्वार, मत हर पूछो कौन है परा हमारे बार। पार मरण मुर्सा सूर्य हक है, जो होए मरण परवाना सूर्य से ही आगे आखिए धर के पावे सच मानो। जिन्हां ने मन दे विच बाणी वसी होई सी, सिद्ध रुचे सद भोजन मास, एक गुरबाणी का फरमान है। सिंह रुचे सद भोजन मास, रण देख सूरे चित लास। सिंह क्या गया शेर नू, जितना मास वेख के शेर नू चा चढ़दा ना, सूरमे नू जंग वेख के चा चढ़दा। उन्हां एक पासे जनरल बराड़ कुलदीप ते एक पासे संत बाबा जरनैल सिंह जी। उन्हें आख्या तू अपनी फौज नू अंदर भेज के वेख, फिर तेनू पता लगा भी तेरा भी किसी ना मत्था लगा। सुनिए, एक पासे बाबा जरनैल सिंह जी, एक पासे कुलदीप बराड़, गल्लां बातां उत्तर सवाल जोड़ी तुहाडे सामने इंज बयान कर रही। जदों फौज ने घेरा पा के तेरी लाउड स्पीकर ला के ते, क्या फौज ने सुना के ते जिंदगी ना मुड़ आउणी है। करो बाहां खड़ियां पेश होवो जे सिंगो जान, जे तुसां ने जान बचाउणी है। अगो भुप शेर ने मार के आते वैरी नू ललकार गया, तू लाले चोर हजार गया, असी होनी को नहीं, असी पुत्र कलगी वाले दे कदे बाहां खड़ियां, कदे बाहां खड़ियां कर देनी। जदों फौज ने घेरा पा के तेरी लाउड स्पीकर ला के ते, क्या फौज ने इंज सुना के ते जिंदगी ना मुड़ आउणी है। करो बाहां खड़ियां पेश होवो जे सिंगो जान, जे तुसां ने जान बचाउणी है। भुप शेर ने मार के आते वैरी नू ललकार गया, तू लाले चोर हजार गया, असी होनी कोलों डरदे नहीं, असी पुत्र कलगी वाले दे कदे बाहां खड़ियां, कदे बाहां खड़ियां कर देनी। साडे कोल है बहुती शक्ति, जे मिट जानी तुहाडी हस्ती जे, क्यों जिंद लगाती सस्ती जे असी जान देन मनाउणी है। करो बाहां खड़ियां पेश होवो जे सिंगो जान, जे तुसां ने जान बचाउणी है। असी रोकड़ा हमले घातक नू, जेड़ी मर्जी आ जे आफत नू, सिंह नहीं बदलते आत नू, असी सिर दियां बिन हट देनी, असी पुत्र कलगी वाले दे कदे बाहां खड़ियां, कदे बाहां खड़ियां कर देनी। क्यों मरन वास्ते तुल दे जे, क्यों हिंद फौज नू भुल दे जे, साडे मां दे मूंह खुल गए जे, इन्हां ने अग वराउणी है। करो बाहां खड़ियां पेश होवो जे सिंगो जान, जे
अंदर बाणी ये रची हुई सी, कबीर मोहे मरने का चाव है, मरु तो मरो ता हर के द्वार, मत हर। पूछो कौन है पर हमारे बार। कबीर बड़े शब्द आउंदे बाबा कबीर जी दे। कबीर ऐसी होए परी मन को भावत कीन, आहा मरने ते क्या डरपना जब हास संडौरा लीन। लीन ਉਹਨਾਂ ਦੇ ਮਨ ਦੇ ਵਿੱਚ ਮਰਨ ਦਾ ਚਾਹ ਸੀ। ਆਂਦੇ ਜਿਸ ਵੇਲੇ ਉਹ 6 ਗੱਡੀਆਂ ਰੂਸ ਦੀਆਂ ਬਣੀਆਂ ਹੋਈਆਂ ਅੰਦਰ ਗਈਆਂ, ਆਹਾ ਉਹਨਾਂ ਨੂੰ ਸੀ ਪਤਾ ਵੀ ਜਰਨਲ ਸ਼ਬੇਗ ਸਿੰਘ ਦੀ ਅੰਦਰ ਕਮਾਂਡ ਹੈ। ਵਾਹ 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 ਵਾਹ। ਉਹਨੇ ਫਿਰ ਉਹ ਰਾਕਟ ਛੱਡਿਆ ਜਿਹੜਾ ਚੀਨ ਦਾ ਬਣਿਆ ਹੋਇਆ ਸੀ, ਜਿਹਦਾ 58 ਕਿਲੋ ਵਜਨ ਸੀ, 58 ਕਿਲੋ ਵਜਨ ਤੇ 90 ਟਨ ਦੇ ਟੈਂਕ ਨੂੰ ਉਹ 21 ਫੁੱਟ ਹਵਾ 'ਚ ਉਡਾਉਣ ਦੀ ਉਹਦੇ ਵਿੱਚ ਸਮਰੱਥਾ ਸੀ। ਸ਼ਕਤੀਸ਼ਾਲੀ ਉਹ ਬੰਬ ਸੀ। ਜਦੋਂ ਪਹਿਲਾ ਰਾਕਟ ਲਾਂਚਰ ਛੱਡਿਆ, ਆਂਦਾ ਸਾਡੀ ਗੱਡੀ ਰੂਹ ਵਾਂਗੂ ਸਮਾਨ ਚੁੱਡ ਕੇ ਤੇ ਸਰੋਵਰ ਦੇ ਕੰਢੇ ਤੋਂ 61 ਫੁੱਟ ਅੱਗੇ ਜਾ ਕੇ ਸਰੋਵਰ 'ਚ ਡਿੱਗੀ। ਬਾਕੀ ਗੱਡੀਆਂ ਦੇ ਡਰਾਈਵਰ ਉਹ ਵੇਖ ਕੇ ਨਾ ਆਂਦਾ ਵੀ ਐ ਭੱਜ ਗਏ ਜਿਸ ਤਰ੍ਹਾਂ ਪਤੰਗ ਦੀ ਡੋਰ ਟੁੱਟ ਗਈ ਹੁੰਦੀ ਹੈ। ਵਾਹਿਗੁਰੂ ਇਸ ਤਰ੍ਹਾਂ ਭੱਜੇ ਫਿਰਦੀ ਸੀ ਫੌਜ ਜਿਸ ਤਰ੍ਹਾਂ ਸ਼ੇਰ ਤੋਂ ਬੱਕਰੀ ਦਾ ਡੇਲੇਲਾ ਡਰਦਾ। ਆਂਦਾ ਮੈਂ ਉਹਨਾਂ ਸਿੰਘਾਂ ਦੀ ਬਹਾਦਰੀ ਦੀ ਦਾਤ ਦਿੰਨਾ। ਇਹ ਦੁਸ਼ਮਣ ਲਿਖ ਰਿਹਾ ਕੁਲਦੀਪ ਬਰਾੜਾਂ ਦਾ। ਮੈਂ ਅੱਖੀਂ ਆਪਣੇ ਸੀਨ ਵੇਖਿਆ ਵੀ ਇਹੋ ਜੀ ਜੁਰਤ ਵਾਲੇ ਸੰਤ ਬਾਬਾ ਜਰਨੈਲ ਸਿੰਘ ਦੀ ਫੌਜ ਵਿੱਚ ਯੋਧੇ ਭਰਤੀ ਸੀ। ਆਂਦਾ ਜੇ ਕਿਤੇ ਮੇਰੀ ਫੌਜ ਇਸ 'ਚ ਯੋਧੇ ਭਰਤੀ ਹੋਣ ਨਾ ਤੇ ਮੈਂ 2 ਘੰਟੇ 'ਚ ਪਾਕਿਸਤਾਨ ਨੂੰ ਆਪਣੇ ਕਬਜ਼ੇ ਲੈ ਲਾਂ। ਆਂਦਾ ਉਹਨਾਂ ਦੀ ਜੁਰਤ ਉਹ ਆਂਦਾ ਨਾ ਉਹਨਾਂ ਨੂੰ ਕੋਈ ਮਰਨ ਦਾ ਡਰ, ਨਾ ਕੋਈ ਖਾਣ ਦਾ ਕੁਪੋਸ, ਨਾ ਕੋਈ ਪਰਿਵਾਰ ਦਾ ਮੋਹ। ਆਂਦਾ ਮੇਰੇ ਵੇਂਦਿਆਂ ਵੇਂਦਿਆਂ 2 ਖਾੜਕੂ ਜਿਨ੍ਹਾਂ ਨੇ ਆਪਣੀ ਛਾਤੀ ਦੇ ਨਾਲ RDX ਦੀ ਬੈਲਟ ਬੰਨੀ, ਆਂਦਾ ਉਹਨਾਂ ਟੈਂਕਾਂ ਦੇ ਨਾਲ ਜਿਤਨਾ ਆ ਕੇ ਟਕਰਾਇਆ। ਆਂਦਾ ਵੀ ਮੈਂ ਵੇਖ ਕੇ ਸੀਨੋ ਹੈਰਾਨ ਰਹਿ ਗਿਆ। ਸਾਡੇ ਟੈਂਕ ਤਾਂ ਨਾ ਉਹ ਤਬਾਹ ਕਰ ਸਕੇ, ਪਰ ਉਹਨਾਂ ਟੈਂਕਾਂ ਨੂੰ ਉਹਨਾਂ ਨੇ ਚੱਲਣ ਤੋਂ ਨਕਾਰਾ ਕਰ ਦਿੱਤਾ। ਤਾਪਮਾਨ ਆਂਦਾ ਇੰਨਾ ਵੱਧ ਚੁੱਕਾ ਸੀ ਉਸ ਵੇਲੇ ਵੀ ਜਿਹੜਾ ਉਹਨਾਂ ਟੈਂਕਾਂ ਦੇ ਅੰਦਰ ਬਰੂਦ ਸੀ ਨਾ, ਉਹ ਤਾਪਮਾਨ ਦੇ ਨਾਲ ਹੀ ਸਾਰਾ ਫਟਣ ਲੱਗਾ। ਸਾਡੇ 59 ਫੌਜੀ ਉਸ ਹਮਲੇ ਦੇ ਵਿੱਚ ਮਾਰੇ ਗਏ। ਇਹ ਵੀ ਚਾਲ ਫੇਲ ਹੋ ਗਈ ਗੁਰੂ ਕੇ ਸਿੱਖੋ। ਗਿਆਨੀ ਪੂਰਨ ਸਿੰਘ ਜੀ ਜਿਸ ਵੇਲੇ ਉਸ ਵੇਲੇ ਮੌਜੂਦਾ ਚਸ਼ਨਦੀਪ ਗਵਾ ਵਾ ਸਿੰਘ ਸਾਹਿਬ, ਗਿਆਨੀ ਪੂਰਨ ਸਿੰਘ ਜੀ ਔਰ ਸਿੰਘ ਸਾਹਿਬ ਗਿਆਨੀ ਮੋਹਨ ਸਿੰਘ ਜੀ ਆਂਦੇ ਅਸੀਂ ਆਪਣੇ ਨੇਤਰਾਂ ਦੇ ਨਾਲ ਸਾਰੀ ਜੰਗ ਨੂੰ ਆਪਣੇ ਅੱਖਾਂ ਨਾਲ ਵੇਖਿਆ। ਸਾਰੀ ਜੰਗ ਨੂੰ 4 ਜੂਨ ਨੂੰ 4 ਵਜੇ ਦੇ ਕਰੀਬ ਵੱਡਾ ਗੋਲਾ ਤੋਪ ਦਾ ਆਇਆ, ਜਿਹੜਾ ਥੜਾ ਸਾਹਿਬ ਦੇ ਅੱਗੇ ਇੱਕ ਬੁੰਗਾ ਬਣਿਆ ਸੀ, ਪੁਜਾਰੀਆਂ ਦਾ ਬੁੰਗਾ। ਆਂਦਾ ਉਹ ਗੋਲਾ ਥੜੇ ਤੇ ਵੱਜਾ, ਜਿਹਦੇ ਚ ਬਹੁਤ ਸਾਰੇ ਸ਼ਹੀਦ ਸਿੰਘ ਸ਼ਹੀਦ ਹੋਏ। ਇੱਕ ਦੀ ਲੱਤ ਟੁੱਟ ਗਈ। ਆਂਦਾ 3 ਤੋਪਾਂ ਲਾਈਆਂ ਸੀ, 3 ਤੋਪਾਂ, ਇੱਕ ਰੇਲ ਜੇਲ੍ਹ ਵਾਲੇ ਪਾਸੇ, ਇੱਕ ਮਾਲ ਮੰਡੀ ਵਾਲੇ ਪਾਸੇ, ਤੇ ਤੀਸਰੀ ਤੋਪ ਲਾਈ ਸੀ ਉਹਨੂੰ ਭਗਤਾਂ ਵਾਲਾ ਗੇਟ ਕਹਿੰਦੇ ਆ, ਜਿਹੜੀਆਂ ਰੇਂਜ ਬਣ ਕੇ ਕਾਲ ਤਖਤ ਉੱਤੇ ਲਗਾਤਾਰ ਗੋਲੇ ਦਾਗ ਰਹੇ ਸੀ। ਆਂਦਾ ਮੈਂ ਉਸ ਵੇਲੇ ਸੰਤਾਂ ਦੇ ਕੋਲ ਗਿਆ ਨੇ ਥੱਲੇ ਤਹਿਖਾਨੇ ਅਕਾਲ ਤਖਤ ਦੇ। ਆਂਦਾ ਮੈਨੂੰ ਕਹਿਣ ਲੱਗੇ ਵੀ ਆ ਜਿਹੜੀਆਂ ਬੀਬੀਆਂ ਬੱਚੇ ਹਨ ਇਹਨਾਂ ਸਾਰਿਆਂ ਨੇ ਉੱਥੋਂ ਬਾਹਰ ਲੈ ਜਾ। ਹੁਣ ਬਾਹਰ ਲਿਆਉਣਾ ਕਿਹੜਾ ਸੌਖਾ ਸੀ। ਭਾਈ ਦਾਰਾ ਸਿੰਘ ਦੀ ਸਿੰਘਣੀ, ਭਾਈ ਤਾਰਾ ਸਿੰਘ ਦੀ ਸਿੰਘਣੀ, ਅਮਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਸਿੰਘਣੀ, ਜਿਹਨੂੰ ਬੱਚਾ ਪੈਦਾ ਹੋਣ ਵਾਲਾ ਸੀ, ਜਿਹੜਾ ਉਹਨਾਂ ਦਾ ਪੁੱਤਰ ਪੈਦਾ ਹੋਇਆ ਜਿਹਦਾ ਨਾਮ ਤਰਲੋਚਨ ਸਿੰਘ, ਉਹ ਬਾਅਦ 'ਚ ਹੋਇਆ, ਉਹ ਅਮਰੀਕਾ ਵਿੱਚ ਰਹਿੰਦਾ। ਆਂਦਾ ਬਹੁਤ ਸਾਰੀਆਂ ਬੀਬੀਆਂ ਬੱਚੇ ਮੈਂ ਆਪਣੇ ਘਰ ਵਿੱਚ ਛੱਡ ਕੇ ਆਇਆ, ਕਿਉਂਕਿ ਉਹ ਗਲੀ ਦਾ ਕਿਸੇ ਨੂੰ ਪਤਾ ਨਹੀਂ ਸੀ। ਉਹਨੂੰ ਸ਼ਹੀਦ ਬੁੰਗਾ ਵਾਲੀ ਗਲੀ ਕਹਿੰਦੇ। ਉਹਦਾ ਦਰਵਾਜ਼ਾ ਆ ਕੇ ਪ੍ਰਕਰਮਾਂ 'ਚ ਖੋਲਦਾ ਸੀ। ਆਂਦਾ ਮੈਂ ਸਾਰੇ ਬੀਬੀਆਂ ਬੱਚੇ ਛੱਡ ਕੇ ਫਿਰ ਆਂਦਾ ਵੀ ਲੋਥ ਦੇ ਉੱਤੇ ਲੋਥ ਚੜੀ ਪਈ ਸੀ। ਪਤਾ ਨਹੀਂ ਕਿੰਨੀਆਂ ਕੁ ਸਿੱਖਾਂ ਦੀਆਂ ਪੱਗਾਂ ਰੁੜ ਰਹੀਆਂ ਸੀ। ਆਂਦਾ ਜਿਹੜਾ ਪੈਰ ਰੱਖਦਾ ਸਾਂ ਮੈਂ ਉਹ ਲੋਥ ਦੇ ਉੱਤੇ ਰੱਖਦਾ ਸਾਂ। ਆਂਦਾ ਜਦੋਂ ਮੈਂ ਸੰਤ ਬਾਬਾ ਜਰਨੈਲ ਸਿੰਘ ਕੋਲ ਫੇਰ ਆਇਆ, ਚਿਹਰੇ ਤੇ
ਮੈਨੂੰ ਆਂਦਾ ਜਾ ਹੁਣ ਗੁਰੂ ਦੀ ਮਰਿਆਦਾ ਤੇਰਾ ਫਰਕ ਪੈ ਤੂੰ ਜਾ ਕੇ ਪਾਠ ਕਰ। ਆਂਦਾ ਮੈਂ ਨੀਵੇਂ ਲੱਗ ਹੋ ਕੇ ਹਰਿਮੰਦਰ ਸਾਹਿਬ ਜਾ ਕੇ ਫਿਰ ਪਾਠ ਆਰੰਭ ਕੀਤਾ। ਇਧਰ 7 ਜੂਨ ਨੂੰ ਗੁਰੂ ਕੇ ਸਿੱਖੋ 6 ਜੂਨ ਨੂੰ ਰਾਗੀ ਸਿੰਘ ਭਾਈ ਸਾਹਿਬ ਭਾਈ ਉਹਦਾ ਨਾਂ ਸੀ ਅਵਤਾਰ ਸਿੰਘ, ਆਸਾ ਦੀ ਵਾਰ ਦਾ ਭੋਗ ਪਾ ਕੇ ਅਜੇ ਸਮਾਪਤੀ ਕੀਤੀ ਸੀ। ਉਸ ਸਿੰਘ ਦੇ ਪੱਟ ਦੇ ਵਿੱਚ ਗੋਲੀ ਵੱਜੀ, ਉਹਦਾ ਖੂਨ ਥੰਮਿਆ ਨਹੀਂ ਸੀ ਰਹਿੰਦਾ। ਇੱਕ ਗੋਲੀ ਹੋਰ ਆਈ ਜਿਹੜੀ ਜੰਗਲੇ ਨੂੰ ਦਰਵਾਜ਼ੇ ਨੂੰ ਪਾੜ ਕੇ ਉਹਦੀ ਦੂਜੀ ਲੱਤ ਵਿੱਚ ਵੱਜੀ, ਦੋਵਾਂ ਲੱਤਾਂ ਤੋਂ ਜ਼ਖਮੀ ਹੋ ਗਿਆ। ਉਹਦਾ ਸਾਰਾ ਖੂਨ ਨੁੱਚੜ ਚੁੱਕਾ ਸੀ। ਇੱਕ ਗੋਲੀ ਇਧਰ ਆਟਾ ਚੱਕੀ ਵੱਲੋਂ ਆਈ ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੱਦੀ ਵਿੱਚ ਵੱਜ ਕੇ ਦੱਖਣੀ ਓਂਕਾਰ ਤੱਕ ਗਈ। ਉਹ ਸਰੂਪ ਅਜੇ ਵੀ ਸੰਭਾਲ ਕੇ ਰੱਖਿਆ, ਉਹ ਗੋਲੀ ਵੀ ਸੰਭਾਲ ਕੇ ਰੱਖੀ। ਇਹ ਕਿਤੇ ਜੂਨ 84 ਵਾਲਾ ਸਾਡਾ ਭੁੱਲਣ ਵਾਲਾ ਥੋੜਾ। ਗੁਰੂ ਕੇ ਸਿੱਖੋ ਜਿਉਂਦੀਆਂ ਕੌਮਾਂ ਆਪਣਾ ਇਤਿਹਾਸ ਆਪਣੇ ਵੱਡਿਆਂ ਵਡੇਰਿਆਂ ਨੂੰ ਚੇਤਾ ਕਰਦੀਆਂ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨਾ, ਉਹ ਸਲੇਟ ਦੇ ਅੱਖੇ ਤਰ੍ਹਾਂ ਕੱਚੇ ਦਾ ਸਦਾ ਲਈ ਮਿਟਿਆ ਕਰਦੇ। ਆਪ ਧੰਦਾ ਦੇ ਜੋਗ ਸੀਨ ਕੀ ਗੱਲ ਦੱਸਾਂ, ਕਿੰਨਾ ਸਾਡੇ ਤੇ ਕਹਿਰ ਹੋਇਆ। ਸੰਤਾਂ ਦਾ ਪੀਐਸਸੀ ਜਿਹਦਾ ਨਾਮ ਸੀ ਭਾਈ ਰਿਸ਼ਪਾਲ ਸਿੰਘ, ਉਹਦੀ ਸਿਹਣੀ ਦਾ ਨਾਮ ਬੀਬੀ 17 ਦਿਨਾਂ ਦਾ ਬੱਚਾ ਸੀ। ਦੁੱਧ ਚੁੰਗਦਾ ਮਾਂ ਦੀ ਛਾਤੀ ਉੱਤੇ ਬੱਚਾ ਉਹਦੀ ਗੋਦੀ ਵਿੱਚ ਵੱਜੀ ਪਿੱਠ ਤੇ, ਬੱਚਾ ਦੁੱਧ ਚੁੰਗਦਾ ਸ਼ਹੀਦ ਹੋ ਗਿਆ। ਲਾਗੇ ਪਤੀ ਪਿਆ, ਪਤੀ ਵੀ ਸ਼ਹੀਦ ਆ, ਪੁੱਤਰ ਵੀ ਸ਼ਹੀਦ ਹੋ ਗਿਆ। ਉਹਨੂੰ 4 ਸਾਲ ਉਸ ਤੋਂ ਬਾਅਦ ਵੀ ਜੇਲ੍ਹ ਕੱਟਣੀ ਬੀਬੀ ਪ੍ਰੀਤਮ ਕੌਰ ਨੂੰ। ਉਹ ਚੰਡੀਗੜ੍ਹ ਕੋ ਸਾਡੇ ਕਹਿੰਦੇ ਅੱਖੀ ਡੱਠਾ ਸੀ ਸਾਰਾ ਦੱਸਦਾ ਜੋ ਮੇਰਾ ਦੁਰਦਸ਼ਾ ਉਹਨਾਂ ਨੇ ਕੀਤੀ। 8 ਸਾਲ ਦੇ ਬੱਚੇ ਪੰਜਾਬ ਉਹਨਾਂ ਨੇ ਗੋਲੀਆਂ ਨਾਲ ਮਾਰੇ ਤੇ ਹਮਲਾ ਵੀ 3 ਜੂਨ ਤੋਂ ਹੋਇਆ, ਕਿਉਂਕਿ 3 ਜੂਨ ਨੂੰ ਸਾਰਾ ਸਿੱਖ ਜਗਤ ਇਕੱਠਾ ਹੋਇਆ ਸੀ। ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ ਸੀ ਉਸ ਦਿਨ। ਵਾਹਿਗੁਰੂ ਪੀਰਾਂ ਦਾ ਇਹੋ ਜਿਹਾ ਹੱਕ ਤੋੜਿਆ ਜਾਏ, ਮੁੜ ਕੇ ਆਪਣੇ ਹੱਕਾਂ ਦੀ ਗੱਲ ਨਾ ਕਰ ਸਕਣ। ਸਭ ਦਾ ਕੋਈ ਵੀ ਸੀਸਾ ਨਹੀਂ ਬਚਿਆ ਜਿਹੜਾ ਟੁੱਟਾ ਨਾ ਹੋਵੇ। ਉਹ ਰਾਗੀ ਸਿੰਘ ਜਿਹੜਾ ਚੌਂਕੜਾ ਮਾਰ ਕੇ ਬੈਠਾ ਸੀ, ਪਰ ਉਹਦਾ ਇਲਾਜ ਨਾ ਉਸ ਨੂੰ ਬਾਹਰ ਕੋਈ ਸੰਭਾਲ ਨਾ ਸਕਿਆ। ਉਹਦੀ ਹਰਿਮੰਦਰ ਸਾਹਿਬ ਦੇ ਵਿੱਚ ਹੀ ਸ਼ਹੀਦੀ ਹੋਈ। ਗੁਰੂ ਕੇ ਸਿੱਖੋ, ਆਓ ਮੈਂ ਤੁਹਾਡੇ ਸਾਹਮਣੇ ਉਹ ਬਿਆਨ ਕਰਨ ਲੱਗਾ। ਇੱਕ ਸਿੰਘ ਭਾਈ ਕੇ ਭੱਠਣ ਵਾਲਾ ਅਜੇ ਜਿਉਂਦਾ ਜਾਗਦਾ, ਉਹ ਜੋਧਪੁਰ ਜੇਲ੍ਹ ਵਿੱਚ ਸਮਾਂ ਕੱਟ ਕੇ ਆਇਆ। ਆਂਦਾ ਸਾਡੇ ਕੋਲ ਜਿਹੜਾ ਅਸਲਾ ਸੀ ਨਾ, ਆਂਦਾ ਜਿਹੜੀਆਂ ਸਾਡੀਆਂ ਮਸ਼ੀਨ ਗਨਾਂ ਦੀਆਂ ਬੈਰਲਾਂ ਸੀ ਲਾ ਕੇ ਇੰਨੀਆਂ ਗਰਮ ਹੋ ਜਾਂਦੀਆਂ ਸੀ ਜਿੱਦਾਂ ਹਲ ਦਾ ਫਾਲਾ ਚੰਡਣ ਲੱਗਾ ਲਵਾਰ ਗਰਮ ਕਰਦਾ ਨਾ। ਆਂਦਾ ਵੀ ਇੰਨੀਆਂ ਗਰਮ ਹੋ ਜਾਂਦੀਆਂ ਤੇ ਸਾਨੂੰ ਫਿਰ ਗੱਲ ਬਦਲਣੀ ਪੈਂਦੀ ਸੀ। ਆਂਦਾ ਮੈਂ ਉਹਨਾਂ ਦੇ ਜੀਂਦਾ ਹੀ ਕਾਬੂ ਆ ਗਿਆ। ਮੇਰੇ ਫਿਰ ਹੱਥਾਂ ਬਾਹਾਂ ਬੰਨ੍ਹ ਕੇ ਮੈਨੂੰ ਤੱਤੀ ਸੜਕ ਉੱਤੇ ਜੇਠ ਜੂਨ ਦਾ ਮਹੀਨਾ ਹੋਵੇ ਤੇ ਸੜਕ ਕੀ ਹਾਲ ਕਰਦੀ ਆ। ਆਂਦਾ ਮੈਨੂੰ ਠੁੱਡਾ ਨਾ ਰੇੜ ਕਿਉਂ ਨਾ ਖੜਿਆ। ਮੇਰੇ ਸਾਹਮਣੇ ਜੋ ਸੰਤਾਂ ਨੇ ਆਖਿਆ ਸੀ ਨਾ ਵੀ ਜਿਹੜੇ ਬੂਟ ਪਾ ਕੇ ਆ ਗਏ ਉਹ ਇੱਥੋਂ ਤੁਰ ਕੇ ਨਹੀਂ ਜਾਣਗੇ, ਉਹਨਾਂ ਨੂੰ ਇੱਥੋਂ ਲੱਦ ਕੇ ਖੜਨਾ ਪਏਗਾ। ਭਾਈ ਅਮਰੀਕ ਸਿੰਘ ਦੀ ਸਿੰਘਣੀ ਨੇ ਮੈਨੂੰ ਅੱਖੀ ਡਿੱਠਾ ਸੀਨ ਦੱਸਿਆ। ਆਂਦੀ ਮੈਂ ਉਸ ਵੇਲੇ ਰਾਤ ਦੇ ਸਮੇਂ ਤੇ ਇੱਕ ਕੋਠੇ ਤੇ ਆਰਾਮ ਕਰ ਰਹੇ ਸਾਂ। ਆਂਦੀ ਮੈਂ ਉਹ ਟਰੱਕ ਭਰ ਕੇ ਵੇਖਿਆ, ਲੋਥਾਂ ਦੇ ਕਿਸੇ ਦੀ ਲੱਤ ਬਾਹ ਸੀ, ਕਿਸੇ ਦਾ ਸਿਰ ਲਮਕ ਰਿਹਾ ਸੀ। ਜੋ ਨਾ ਕਿਹਾ ਉਹਨਾਂ ਉਹ ਕਰਕੇ ਵਿਖਾਇਆ। ਗੁਰੂ ਕੇ ਸਿੱਖੋ, ਇੱਥੇ ਹੀ ਬਸ ਨਹੀਂ, ਫਿਰ ਸਮਾਂ ਬਹੁਤ ਲੱਗ ਜਾਏਗਾ। ਕੀ ਉੱਥੇ ਹੋਇਆ? ਉਹ ਆਂਦਾ ਮੇਰੇ ਸਾਹਮਣੇ ਇੱਕ ਬਜ਼ੁਰਗ ਦਾ ਨੌਜਵਾਨ ਪੁੱਤ ਸ਼ਹੀਦ ਹੋ ਗਿਆ ਸੀ। ਉਹਦੀ ਲੋਥ ਦੇ ਉੱਤੇ ਰੋ ਰਿਹਾ ਸੀ। ਆਂਦੇ ਉਹਦੀ ਲੋਥ ਨੂੰ ਮੇਰੇ ਸਾਹਮਣੇ ਟਰੱਕ ਵਿੱਚ ਸੁੱਟਿਆ ਤੇ ਉਹ ਬੁੱਢਾ ਭੱਜ ਕੇ ਉਹ ਆਪਣੀ ਲੋਥ ਦੇ ਮਗਰ ਗਿਆ ਤੇ ਲੱਤਾਂ ਤੋਂ ਚੁੱਕ ਕੇ ਉਹਨੂੰ ਵੀ ਉਸੇ ਟਰੱਕ ਸੁੱਟਤਾ। ਉੱਤੇ ਉਹਦੇ ਹੋਰ ਲੋਥਾਂ ਸੁੱਟਦੀਆਂ। ਕਿੰਨਾ ਸਾਡੇ ਉੱਤੇ ਕਹਿਰ ਕੀਤਾ ਗਿਆ। ਆਓ ਇੱਕ ਇੱਕ ਸੀਨ ਤੁਹਾਡੇ ਸਾਹਮਣੇ ਜੋੜੀ ਕਵਿਤਾ ਬਿਆਨ ਕਰ ਰਹੀ ਹੈ। ਇਹਨੂੰ ਤੀਜਾ ਘੱਲੂਘਾਰਾ ਆਖਿਆ ਜਾਂਦਾ। ਜੋ ਕਹਿਰ ਜੋ ਤਸ਼ੱਦਦ ਗੁਰੂ ਕੇ ਸਿੱਖੋ ਸਾਡੇ ਉੱਤੇ ਹੋਇਆ, ਜਦੋਂ ਸਾਰੀਆਂ ਚਾਲਾਂ ਫੇਲ ਹੋ ਗਈਆਂ, ਫਿਰ ਵੱਡੀਆਂ ਤੋਪਾਂ ਮੰਗਾ ਕੇ ਕਿਸ ਤਰ੍ਹਾਂ ਉਸ ਲਾਜੀ ਬੇਰ ਦਾ ਲੱਕ ਤੋੜਿਆ, ਕਿਸ ਤਰ੍ਹਾਂ ਦਰਸ਼ਨੀ ਡਿਉੜੀ ਵਿੱਚ ਪਾੜ ਪਾਏ,
ਕਿਸ ਤਰ੍ਹਾਂ ਸ੍ਰੀ ਅਕਾਲ ਤਖਤ ਦੇ ਛੱਜੇ ਨੂੰ ਥੱਲੇ ਸੁੱਟਿਆ। ਆਂਦਾ ਅਕਾਲ ਤਖਤ ਦੀ ਬਿਲਡਿੰਗ ਦਾ ਮਲਬਾ ਜਿਹੜਾ ਨਾ ਉਹ ਦਰਸ਼ਨੀ ਡਿਉੜੀ ਤੱਕ ਆ ਚੁੱਕਾ ਸੀ, ਦਰਸ਼ਨੀ ਡਿਉੜੀ ਤੱਕ। ਆਓ ਜੋ ਸਾਡਾ ਹਾਲ ਹੋਇਆ ਉਹ ਤੁਹਾਡੇ ਸਾਹਮਣੇ ਜੋੜੀ ਕਵਿਤਾ 'ਚ ਬਿਆਨ ਕਰ ਰਹੀ ਹੈ। ਛੰਦ ਦਾ ਸਿਰ ਲੇਖ ਹੈ, ਜਿੱਦਾਂ ਤੁਸੀਂ ਨਾ ਭੁੱਲਿਆ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਭੁੱਲ ਨਾ ਜਾਇਓ ਸਾਕਾ ਸਿੱਖੋ ਜੂਨ 84 ਦਾ। ਹੱਥ ਕਾਲਜੇ ਧਰ ਕੇ ਸਾਖੀ ਸੱਚ ਬਿਆਨਾ ਜੀ। ਜੋ ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ। ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ। ਉਹ ਅਸਰ ਮਨਾ ਤੇ ਕਰਿਓ ਜੇ ਗੱਲ ਸੱਚੀ ਆਖੀ ਦਾ। ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ। ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ। ਹੱਥ ਕਾਲਜੇ ਧਰ ਕੇ ਸਾਖੀ ਸੱਚ ਬਿਆਨਾ ਜੀ। ਜੋ ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ। ਜਾਨ ਸਾਡੀ ਦੇ ਦੁਸ਼ਮਣ ਉਹਨਾਂ ਨਾਲ ਚਰਾਨਾ ਜੀ। ਉਹ ਅਸਰ ਮਨਾ ਤੇ ਕਰਿਓ ਜੇ ਗੱਲ ਸੱਚੀ ਆਖੀ ਦਾ। ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ। ਬੋਲਣ ਜਾਇਓ ਸਿੱਖੋ ਸਾਕਾ ਜੂਨ 84 ਦਾ। ਤੱਕ ਕੇ ਚੜ੍ਹਦੀ ਕਲਾ ਅਸਾਂ ਦੀ ਗੈਰ ਨਜ਼ਰ ਦੇ ਜੀ। ਨਿਤ ਸਾਸਾਂ ਕੜ ਕੇ ਕਨ ਪਾਪੁਣ ਦੇ ਪਰਦੇ ਜੀ। ਨਿਤ ਸਾਸਾਂ ਕੜ ਕੇ ਕਨ ਪਾਪਣ ਦੇ ਪਰਦੇ ਜੀ। ਉਹ ਕੰਨਾਂ ਦੀ ਕੱਚੀ ਪਾਗੀ ਫਲ ਚਲਾਕੀ ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਕੇ ਗੁਰਾਂ ਹੋ ਕੇ ਗੁਰਾਂ ਦੇ ਦਰਸ਼ਨ ਨੂੰ ਗੰਨਾਂ ਨਾਲ ਰਾੜੇ ਗਏ। ਇੱਕ ਮਾਰੀ ਪਾਪਣੇ ਇੰਦਰਾ ਤੇ ਲੱਖਾਂ ਸਿੱਖ ਸਾੜੇ ਗਏ। ਮਾਰੀ ਪਾਪਣੇ ਇੰਦਰਾ ਤੇ ਲੱਖਾਂ ਸਿੱਖ ਸਾੜੇ ਗਏ। ਦਿਲ ਕੰਬਦਾ ਜਦ ਚੇਤਾ ਆਉਂਦਾ ਬੀਤੀ ਝਾਕੀ ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਅਣਖ ਮੁਨਾਰਾ ਕਾਲ ਤਖਤ ਜੋ ਸਾਡਾ ਢਾ ਦਿੱਤਾ। ਅੰਮ੍ਰਿਤ ਸੋਮਾ ਜਲਦਾ ਸੀ ਲਹੂ ਬਣਾ ਦਿੱਤਾ। ਅੰਮ੍ਰਿਤ ਸੋਮਾ ਜਲਦਾ ਲਹੂ ਦਾ ਰੰਗ ਚੜਾ ਦਿੱਤਾ। ਮੁਕਤ ਮਨਾਣੂ ਕਰਦਾ ਜਿਸ ਦਾ ਪੁਰਬ ਵਿਸਾਖੀ ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਲੁੱਟੀਆਂ ਗਈਆਂ ਜਿੱਤਾਂ ਤੇ ਕਰਬਾਰ ਵੀ ਲੁੱਟੇ ਗਏ। ਤੇਗ ਦੀ ਤਾਰ ਲਗਾ ਕੇ ਸਿੱਖ ਗੱਟਰਾਂ ਵਿੱਚ ਸੁੱਟੇ ਗਏ। ਤੇਗ ਦੀ ਤਾਰ ਸਿੱਖ ਗੱਟਰਾਂ ਵਿੱਚ ਸੁੱਟੇ ਗਏ। ਉਹ ਭੱਜ ਗਏ ਜਿਹੜੇ ਫਿਕਰ ਪੈ ਗਿਆ ਇੱਜ਼ਤ ਦੀ ਰਾਖੀ ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਬੋਲਣ ਜਾਇਓ ਸਿੱਖੋ ਸਾਗਾ ਜੂਨ 84 ਦਾ। ਜਿੱਥੇ ਜਿੱਥੇ ਸਿੱਖ ਵਸਦੇ, ਜਿੱਥੇ ਜਿੱਥੇ ਸਿੱਖ ਵਸਦੇ, ਜ਼ੁਲਮੀ ਬੱਦਲ ਝੁੱਲ ਗਏ। ਸਾਰੇ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ। ਸਭ ਸਰਕਾਰੀ ਅਫਸਰ ਆਪਣੇ ਫਰਜ਼ ਨੂੰ ਭੁੱਲ ਗਏ। ਉਹ ਫਾਇਦਾ ਗਲ ਗਈਆਂ
ਸਾਕਾ ਜੂਣ 84 ਦਾ ਬੋਲਣ ਜਾਇਓ ਸਿੱਖੋ ਸਾਕਾ ਜੂਣ 84 ਦਾ ਵਿਸ਼ਵ ਦੀਆਂ ਸਰਕਾਰਾਂ ਕਿਸੇ ਨੂੰ ਇੰਜ ਲਤਾੜਿਆ ਨਾ ਜਿਵੇਂ ਸੀ ਸਿੱਖ ਮਾਰੇ ਕਿਸੇ ਨੂੰ ਏਦਾਂ ਮਾਰਿਆ ਨਾ ਪਾਟੈਰ ਗਲੀ ਸਿੱਖ ਸਾਰੇ ਕਿਸੇ ਨੂੰ ਏਦਾਂ ਨਾ ਉਹ ਵੱਖਰਾ ਰਾਹ ਵਿਖਾਇਆ ਸਾਨੂੰ ਮੌਤ ਦੀ ਝਾਕੀ ਦਾ ਬੋਲਣ ਜਾਇਓ ਸਿੱਖੋ ਸਾਕਾ ਜੂਣ 84 ਦਾ ਬੋਲਣ ਜਾਇਓ ਸਿੱਖੋ ਸਾਕਾ ਜੂਣ 84 ਦਾ ਤੇਰੇ ਮੀ ਹੋ ਓਏ ਬੇਰਹਿਮੀ ਨਾਲ ਕੋਇਆ ਤੇ ਸਿੱਖੋਂ ਕੋ ਮਾਰ ਦਿੱਤੇ ਦਰਗਾਹਪੁਰੀਆਂ ਬਿਨਾਂ ਵਾਰਸੋਂ ਕਰ ਸੰਸਕਾਰ ਦਿੱਤੇ ਦਰਗਾਹਪੁਰੀਆਂ ਬਿਨਾਂ ਵਾਰਸੋਂ ਕਰ ਸੰਸਕਾਰ ਦਿੱਤੇ ਉਹ ਜ਼ਖਮ ਬਹੁਤ ਹੀ ਗਹਿਰਾ ਹੋ ਗਿਆ ਬੇਇਨਸਾਫੀ ਦਾ ਬੋਲਣ ਜਾਇਓ ਸਿੱਖੋ ਸਾਕਾ ਜੂਣ 84 ਦਾ ਬੋਲਣ ਜਾਇਓ ਸਿੱਖੋ ਸਾਕਾ ਜੂਣ 84 ਦਾ ਗੁਰੂ ਕੇ ਸਿੱਖੋ ਇਹ ਸਾਕਾ ਭੁੱਲਣ ਵਾਲਾ ਨਹੀਂ। 8 ਜੂਨ ਤੋਂ ਬਾਅਦ ਤੇਜਾ ਸਿੰਘ ਸਮੁੰਦਰੀ ਹਾਲ ਨੂੰ ਗੋਲੇ ਮਾਰ ਕੇ ਉਡਾਇਆ ਗਿਆ। ਇਹ 8 ਜੂਨ ਤੋਂ ਬਾਅਦ ਜਿਹੜਾ ਸਾਡਾ ਸਿੱਖ ਰੈਫਰੈਂਸ ਲਾਇਬ੍ਰੇਰੀ ਸੀ ਜਿਹਦੇ ਵਿੱਚ ਸਾਡੇ ਕੀਮਤੀ ਗ੍ਰੰਥ ਰਹਿਤਨਾਮੇ ਔਰ ਗੁਰੂ ਮਹਾਰਾਜ ਦੇ ਹੁਕਮਨਾਮੇ ਉਹਨਾਂ ਨੂੰ ਵੀ ਇਹ 8 ਜੂਨ ਨੂੰ ਸਾੜਿਆ ਗਿਆ ਤੋਪਾਂ ਦੇ ਗੋਲੇ ਮਾਰ ਮਾਰ ਕੇ। ਕੀ ਕਾਰਨ ਸੀ ਉਹਦਾ? ਫੜਨਾ ਤੇ ਸੰਤਾਂ ਨੂੰ ਸੀ। 38 ਹੋਰ ਗੁਰਦੁਆਰਿਆਂ ਤੇ ਹਮਲਾ ਕੀਤਾ ਗਿਆ। ਕਿਉਂ ਕੀਤਾ ਗਿਆ? ਜਰਾ ਗੌਰ ਧਿਆਨ ਨਾਲ ਸੋਚਿਓ। ਗੁਰੂ ਕੇ ਸਿੱਖੋ ਸਾਡੀ ਨਸਲ ਕੁਸ਼ੀ ਕਰਨ ਵਾਸਤੇ ਕਿੰਨਾ ਇਹ ਸਰਕਾਰ ਨੇ ਜ਼ੋਰ ਲਾਇਆ, ਪਰ ਜਿਹਦਾ ਜਨਮ ਹੀ ਖੰਡੇ ਦੀ ਧਾਰ ਵਿੱਚੋਂ ਹੋਇਆ ਹੋਵੇ ਉਹਨੂੰ ਮਾਰੇਗਾ ਕੌਣ? ਮੰਨੂ ਤੇਰੀ ਦਾਤਰੀ ਅਸੀਂ ਮੰਨੂ ਦੇ ਸੋਏ ਉਹ ਜਿਉਂ ਮੰਨੂ ਵੱਢਦਾ ਅਸੀਂ ਦੂਰ ਸੋਏ ਹੋਏ। ਸੰਤ ਬਾਬਾ ਜਰਨੈਲ ਸਿੰਘ ਜੀ ਮੈਂ ਵੀ ਆਂਦੇ ਜਦੋਂ ਬਿਲਕੁਲ ਫੌਜ ਸਾਰੀ ਅੰਦਰ ਆ ਵੜੀ ਨਾ, ਸੰਤ ਬਾਬਾ ਜਰਨੈਲ ਸਿੰਘ ਜੀ ਉਸ ਵੇਲੇ ਅਰਦਾਸ ਕਰਕੇ ਤਹਿਖਾਨੇ ਚ ਨਿਕਲਿਆ। ਉਹਨਾਂ ਨਾਲ ਹੋਰ ਵੀ ਸਿੰਘ ਸਨ ਔਰ ਇੱਕ ਸਿੰਘ ਸੀ ਉਹਦਾ ਨਾਂ ਸੀ ਕਹਿੰਦੇ ਸੀ। ਜਦੋਂ ਬਿਲਕੁਲ ਫੌਜ ਅੰਦਰ ਆਈ ਤੋਪਾਂ ਤੇ ਗੋਲੇ ਸਭ ਕੁਝ ਉਡਾਈ ਜਾ ਰਹੇ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਫਿਰ ਹਿੱਕਾਂ ਤਾੜ ਕੇ ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਬਾਹਰ ਆਏ। ਉਹ ਭਾਈ ਮਸਤਾਨੇ ਨੇ ਆਪਣੇ ਮੂੰਹ ਦੇ ਗਾੜੀ ਬਾਲਟੀ ਲੈ ਲਈ। ਬਾਲਟੀ ਕਿਸੇ ਸਿੱਖ ਨੇ ਆਖਿਆ ਮਸਤਾਨਿਆ ਮੌਤ ਤੋਂ ਡਰਦਾ? ਆਂਦਾ ਨਹੀਂ ਮੌਤ ਤੋਂ ਨਹੀਂ ਡਰਦਾ, ਜਿਹੜੇ ਮੇਰੇ ਮੂੰਹ ਤੇ ਕਿਤੇ ਬ੍ਰੈਸਟ ਵੱਜ ਗਿਆ, ਮੂੰਹ ਉੱਡ ਗਿਆ ਤੇ ਕਿਸੇ ਨੂੰ ਕੀ ਪਤਾ ਲੱਗੂ ਵੀ ਇੱਥੇ ਮਸਤਾਨੇ ਵੀ ਸ਼ਹੀਦੀਆਂ ਪਾਈਆਂ। ਆਂਦਾ ਮੂੰਹ ਆਪਣਾ ਤਾਂ ਕਰਕੇ ਬਚਾਇਆ। ਆਂਦਾ ਮੈਂ ਮਰਨ ਤੋਂ ਨਹੀਂ ਡਰਦਾ। ਇਹ ਲੜਾਈ 8 ਜੂਨ ਤੱਕ ਜਾਰੀ ਰਹੀ। 8 ਜੂਨ ਤੱਕ। ਤੁਸੀਂ ਆਖੋਗੇ ਉਹ ਕਿਸ ਤਰ੍ਹਾਂ? ਬੁੰਗਾ ਰਾਮਗੜੀਆ ਬਾਬਾ ਜੱਸਾ ਸਿੰਘ ਜੀ ਦਾ, ਉਹਦੇ ਥੱਲੇ ਇੱਕ ਖੂਹ ਸੀ, ਤਹਿਖਾਨਾ ਉਹਦੇ ਥੱਲੇ ਇੱਕ ਖੂਹ ਸੀ। ਉਹ ਖੂਹ ਦੇ ਵਿੱਚ 4 ਸਿੰਘ ਬੈਠੇ ਸਨ। 4 ਸਿੰਘ ਲੜ ਰਹੇ। ਉਧਰ ਬਾਬਾ ਖੜਕ ਸਿੰਘ ਦਾ ਖਜ਼ਾਨਾ ਵੀ ਸੀ। ਕਾਰ ਸੇਵਾ ਵਾਲੇ ਮਹਾਂਪੁਰਸ਼ ਜਿਹੜੇ ਵੀਰ ਸਾਹਿਬ ਵਾਲੇ, ਤੇ ਕਾਰ ਸੇਵਾ ਤੁਹਾਨੂੰ ਪਤਾ ਵੀ ਮਾਇਆ ਬਹੁਤ ਖੁੱਲੀ ਹੁੰਦੀ ਆ। ਉਹਨਾਂ ਬੋਰੀਆਂ ਭਰ ਭਰ ਕੇ ਉਧਰ ਰੱਖੀਆਂ ਸੀ ਬੋਰੀਆਂ, ਤੇ ਜਿਹੜਾ ਫੌਜੀ ਜਾਂਦਾ ਸੀ ਨਾ ਉਹ ਜੇਬਾਂ ਭਰ ਲੈਂਦਾ ਸੀ, ਦੂਜਿਆਂ ਨੂੰ ਘੱਲਦਾ ਵੀ ਤੂੰ ਹੀ ਗੱਫਾ ਲਾਇਆ, ਤੇ ਉਧਰ ਭੱਜ ਭੱਜ ਕੇ ਜਾਂਦੇ ਸੀ। ਇੱਕ ਬ੍ਰਿਗੇਡੀਅਰ ਤੇ ਉਹਦੇ ਨਾਲ ਅਫਸਰ, ਉਹਨਾਂ ਆਖਿਆ ਬਾਹਰ ਬੋਰੀਆਂ ਪਈਆਂ ਲੋਟਾਂ ਦੀਆਂ, ਅੰਦਰ ਤਹਿਖਾਨੇ 'ਚ ਕੀ ਹੋਊਗਾ? ਉੱਥੇ ਸੋਨਾ ਸਪਟਾਣਾ ਜਾਂ ਕੋਈ ਹੀਰੇ ਜਵਾਹਰਾਤ ਹੋਣੇ। ਉਹ ਸਿੰਘਾਂ ਨੇ ਥੱਲੇ ਖੂਹ 'ਚ ਖਿੱਚ ਲਏ। ਵਾਹਿਗੁਰੂ। ਉੱਥੇ ਉਹਨਾਂ ਤਿੰਨਾਂ ਨੂੰ ਵਿਛਾ ਕੇ ਰੱਖ ਦਿੱਤਾ। ਸਿੰਘ ਸਾਹਿਬ ਗਿਆਨੀ ਪੂਰਨ ਸਿੰਘ ਕਹਿਣ ਲੱਗਾ ਵੀ ਮੈਨੂੰ ਕੁਲਦੀਪ ਬਰਾੜ ਨੇ ਬਾਹਰ ਬੁਲਾਇਆ ਲਾਊਡ ਸਪੀਕਰ ਰਾਹੀਂ।
आख्या भी साडा नुकसान बहुत भारी हो चुका। साढ़े 43 सीनियर अफसर इस जंग में मारे गए, 43 सिंह, 43 सीनियर अफसर और 109 जूनियर दूजे रैंक दे जूनियर अफसर 109 लिखदा और 332 ਜਿਹੜੇ ਦੂਜੇ ਰੈਂਕ ਦੇ ਸੀ। ਇਹਦਾ ਇੰਨੇ ਤੇ ਸਾਡੇ ਅਫਸਰ ਹੀ ਮਾਰੇ ਗਏ ਤੇ ਫੌਜ ਦਾ ਤੇ ਕੋਈ ਪਤਾ ਨਹੀਂ ਵੀ ਕਿੰਨੀ ਕੁ ਮਾਰਦੀ। ਸੰਤਾਂ ਨੇ ਆਖਿਆ ਸੀ ਨਾ ਭਾਵੇਂ 20 ਦਾ 30 ਲੱਖ ਵੀ ਕਿਉਂ ਨਾ ਚੜ ਕੇ ਆ ਜੇ, ਆਂਦਾ ਲੱਖ ਦੀ ਢੇਰੀ ਤੇ ਮੈਂ ਲਾ ਦੂੰਗਾ। ਜੋ ਨਾ ਕਿਹਾ ਉਹਨਾਂ ਕਰਕੇ ਵਿਖਾਇਆ। ਵਾਹ ਵਾਹ ਵਾਹ। ਉਸ ਵੇਲੇ ਦੇ ਮੁੱਖ ਮੰਤਰੀ ਜਿਹਨੂੰ ਉਹ ਜਕਰੀਆ ਕਿਹਾ ਕਰਦੇ ਸੀ, ਉਹਨਾਂ ਆਖਿਆ ਸੰਤ ਅੰਦਰ ਵੜ ਕੇ ਬੈਠਾ, ਕਿਤੇ ਬਾਹਰ ਨਿਕਲੇ ਨੂੰ ਦਸੀਏ ਗੌਰਮੈਂਟ ਕੀ ਹੁੰਦੀ ਤੇ ਸਰਕਾਰਾਂ ਕੀ ਹੁੰਦੀਆਂ। ਜੋ ਉਹਦਾ ਸੰਤਾਂ ਨੇ ਜਵਾਬ ਦਿੱਤਾ ਨਾ, ਨੌਜਵਾਨੋ ਤੁਸੀਂ ਟੇਪਾਂ 'ਚ ਹੁਣ ਵੀ ਸੁਣ ਸਕਦੇ ਜੀ, ਜੇ ਨਾ ਲੱਭਾ ਤਾਂ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਦੱਸ ਦੂੰਗਾ ਉਹ ਲਿੰਕ। ਉਹਨਾਂ ਆਖਿਆ ਵੀ ਤੁਸੀਂ ਆ ਤੇ ਮੈਂ ਅੰਦਰ ਵੜ ਕੇ ਬੈਠਾ, ਇੱਥੋਂ ਦਿੱਲੀ ਦਾ 10 ਘੰਟੇ ਦਾ ਰਸਤਾ, ਗੱਡੀ ਦਾ 10 ਘੰਟੇ ਦਾ ਰਸਤਾ। मैं 6वें पातशाह के चरना च अरदास करके तुरूंगा। जिन्नी मर्जी जेड सिक्योरिटी ला लियो, जिन्ने मर्जी करड़े पहरे दिल्ली तक ला लियो, जे मैं 10 घंटिया च लाल किले ते पहुंच गया ना, तुहानू सिखां दी हर शर्त मंजूर करनी पैनी जे। अजे तक सरकारां नूं ओहदा जवाब नहीं आया। वाह वाह। कुलदीप बराड़ आंदा मैनूं ओहदे पीए ने खुद दस्सिया भी ਜਿਹੜਾ ਮੁੱਖ ਮੰਤਰੀ ਅੰਦਰੋਂ ਦੀ ਡਰਦਾ ਸੀ ਵੀ ਇਹ ਪੂਰਨ ਗੁਰਸਿੱਖ ਜੋ ਇਹਨੇ ਕਹਿਤਾ ਨੇ ਕਰਕੇ ਵਿਖਾ ਦੇਣਾ। ਹਾਏ ਹਾਏ। ਆਓ ਗੁਰੂ ਗਾਰੀ ਅਰਦਾਸ ਕਰਿਓ, ਇਹ ਸ਼ਕਤੀ ਮਹਾਰਾਜ ਕਿੱਥੋਂ ਮਿਲਦੀ ਆ? ਇਹ ਉਸ ਬਾਣੀ ਦੇ ਸੋਮੇ ਚੋਂ ਮਿਲਦੀ ਆ। ਵਾਹ ਵਾਹ ਵਾਹ। ਨਿਰਭਉ ਜਪੈ ਸਗਲ ਭਉ ਮਿਟੇ, ਜਿਨ੍ਹਾਂ ਦਾ 22 ਘੰਟੇ ਦਾ 22 ਘੰਟੇ ਦਾ ਸਰਕਾਰਾਂ ਦੇ ਮਨ ਦੇ ਵਿੱਚ ਉਹਨਾਂ ਦੇ ਭਉ ਕਿੱਥੋਂ ਰਹਿ ਜਾਣੇ ਸੀ। ਗੁਰੂ ਕੇ ਸਿੱਖੋ ਆਓ, ਉਹਨਾਂ ਦੀ ਤੁਸੀਂ ਯਾਦ ਵਿੱਚ ਜੁੜ ਬੈਠੇ ਜੇ। ਉਹਨਾਂ ਨੂੰ ਪਤਾ ਸੀ ਜਿਹੜੀਆਂ ਫੌਜਾਂ ਦਿੱਲੀ ਤੋਂ ਚੜ ਕੇ ਆ ਗਈਆਂ ਨਾ, ਇਹ ਫੌਜਾਂ ਸਾਡੇ ਕੋਲ ਮੰਨੀਆਂ ਨਹੀਂ ਗਈਆਂ। ਅਸੀਂ ਸ਼ਹੀਦ ਹੋਣਾ ਤੇ ਜਿੱਤ ਕੇਵਲ ਜੀਂਦੇ ਰਹਿਣ ਦੇ ਨਾਲ ਹੀ ਨਹੀਂ ਗਈ। ਜਿਹੜਾ ਬੰਦਾ ਆਪਣੇ ਹਥਿਆਰ ਨਹੀਂ ਸੁੱਟਦਾ, ਆਪਣੇ ਪ੍ਰਾਣਾਂ ਦੀ ਕਿਸੇ ਐ ਪਿੱਛਾ ਨਹੀਂ ਮੰਗਦਾ, ਆਪਣੇ ਮਿਸ਼ਨ ਦੀ ਪੂਰਤੀ ਵਾਸਤੇ ਆਪਾ ਕੁਰਬਾਨ ਕਰ ਦਿੰਦਾ, ਉਹ ਦੁਨੀਆ ਦਾ ਜੇਤੂ ਆਦਮੀ ਮਿਥਿਆ ਗਿਆ ਜੀ। ਜਿਨ੍ਹਾਂ ਨੇ ਸੱਚ ਦੇ ਹੱਕ ਵਿੱਚ ਖਲੋ ਕੇ ਜਾਨਾਂ ਦਿੱਤੀਆਂ, ਜਿਨ੍ਹਾਂ ਦੇ ਪ੍ਰਥਾਏ ਬੜੇ ਸੁੰਦਰ ਪ੍ਰਮਾਣ ਹਨ। ਧੰਨ ਜੀਓ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੇ। ਉਹ ਸੂਰਮਾ ਮੁਕੰਮਲ ਸੂਰਮਾ ਹੈ। ਵਾਹ ਵਾਹ। ਜਿਹੜਾ ਸਿਮਰਨ ਵੀ ਕਰਦਾ ਤੇ ਦੇਸ਼ ਦੀ ਆਜ਼ਾਦੀ ਦੀਆਂ ਸਕੀਮਾਂ ਵੀ ਬਣਾਉਂਦਾ। ਸੱਚ ਹੈ। ਸਤਿਗੁਰੂ ਕਿਰਪਾ ਕਰੇ। ਉਹਨਾਂ ਦਾ ਦਿਨ ਮਨਾਉਣਾ ਮੈਨੂੰ ਪੀਰ ਦੱਸ ਰਹੇ ਸੀ, ਨਾ ਭੁੱਲ ਗਿਆ, ਸਾਡੇ ਨਾਲ ਰਹਿਆ। ਉਹਨਾਂ ਦਾ ਦਿਨ ਮਨਾਉਣਾ, ਉਹਨਾਂ ਦੀਆਂ ਵਾਰਾਂ ਪੜ੍ਹਨੀਆਂ ਇੱਕ ਮਰਦਾਂ ਦਾ ਕੰਮ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਇੱਕ ਵਾਰ ਫਿਰੋਜ਼ਪੁਰ ਦੇ ਇਲਾਕੇ 'ਚ ਗਏ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ। ਆ ਗੌਰ ਕਰਿਓ। ਤੇ ਉੱਥੋਂ ਦੇ ਪ੍ਰਬੰਧਕ ਚੰਨ ਕਹਿਣ ਲੱਗੇ, ਮਹਾਂਪੁਰਸ਼ੋ ਕੋਈ ਇੱਥੇ ਠੰਡੀ ਜੀ ਕਥਾ ਕਰਿਓ, ਠੰਡੀ ਜੀ ਗਰਮ ਕਥਾ ਨਾ ਕਰਿਓ। ਵਾਹਿਗੁਰੂ। ਤੇ ਮਹਾਂਪੁਰਸ਼ਾਂ ਨੂੰ ਸਮੇਂ ਦੇ ਹਾਲਾਤ ਵੇਖ ਕੇ ਸਭ ਨੂੰ ਕਹਿਣਾ ਪੈਂਦਾ ਸੀ। ਉਹਨੇ ਆਖਿਆ ਵੀ ਤੁਸੀਂ ਦੱਸ ਦਿਓ ਕਿਹੜੀ ਠੰਡੀ ਕਥਾ ਕਰੀਏ। ਕਹਿਣ ਲੱਗੇ ਜੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਕਰੋ। ਤੇ ਮਹਾਂਪੁਰਸ਼ ਕਹਿਣ ਲੱਗੇ ਫਿਰ ਚੋਣ ਤੁਸੀਂ ਕਰ ਲਓ। ਕਹਿਣ ਲੱਗੇ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਦੀ ਕਥਾ ਕਰੋ, ਗੁਰੂ ਨਾਨਕ ਸਾਹਿਬ ਦੀ। ਤੇ ਮਹਾਂਪੁਰਸ਼ ਕਹਿਣ ਲੱਗੇ ਫਿਰ ਗੁਰੂ ਨਾਨਕ ਸਾਹਿਬ ਕੀ ਕਹਿ ਰਹੇ ਆ? ਜੋ ਤੋ ਪ੍ਰੇਮ ਖੇਡਣ ਕਾ ਚਾਓ, ਸਿਰ ਤਰਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਤਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਮਹਾਰਾਜ ਤੇ ਗਰਮ ਬੜੀ ਆ, ਕੋਈ ਠੰਡੀ ਕਥਾ ਕਰ ਦਿਓ ਠੰਡੀ, ਕਿਸੇ ਭਗਤ ਬਾਣੀ ਦੀ ਕਥਾ ਕਰ ਦਿਓ। ਉਹਨਾਂ ਆਖਿਆ ਵੀ ਤੁਸੀਂ ਦੱਸ ਦਿਓ ਕਿਹੜੇ ਭਗਤ ਦੀ ਬਾਣੀ ਦੀ ਕਥਾ ਕਰੀਏ। ਜੇ ਕਿਤੇ ਬਾਣੀ ਪੜ੍ਹੀ ਦੱਸ ਦਿੰਦੇ ਨਾ, ਆਂਦੇ ਭਗਤ ਕਬੀਰ ਸਾਹਿਬ ਦੀ ਬਾਣੀ ਦੀ ਕਥਾ ਕਰ ਦਿਓ। ਤੇ ਉਹ ਮਹਾਂਪੁਰਸ਼ ਜਿਨ੍ਹਾਂ ਦੇ ਰੋਮ ਰੋਮ ਵਿੱਚ ਬਾਣੀ ਰਚੀ ਹੋਈ ਸੀ, ਕਹਿਣ ਲੱਗੇ ਫਿਰ ਆਓ ਸੁਣ ਲਓ ਕਬੀਰ ਦੀ। ਗਗਨ ਮਾਮਾ ਬਾਜਿਓ ਪਰਿਓ ਨਿਸ਼ਾਨੇ ਗਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਕਬੀਰ ਸੂਰਾ ਸੋ ਪਹਿਚਾਨੀਏ, ਜੋ ਲੜੇ ਦੀਨ ਕੇ ਹੇਤ ਪੁਰਜਾ ਪੁਰਜਾ ਘਟ ਮਰਾ, ਕਬਹੂ ਨਾ ਛੱਡੈ ਖੇਤ।
ਗ੍ਰੰਥ ਸਾਹਿਬ ਵਿੱਚ ਕਿਸੇ ਕਹਿਰ ਦੀ ਬਾਣੀ ਦਰਜ ਨਹੀਂ, ਸੱਚ ਹੈ। ਇਹਦੇ ਵਿੱਚ ਸੂਰਬੀਰ ਯੋਧਿਆਂ ਦੀ ਬਾਣੀ ਦਰਜ ਹੈ। ਵਾਹ। ਬਾਬੇ ਨਾਮਦੇਵ ਦੀ ਮਾਂ ਨੇ ਕੀ ਕਿਹਾ ਸੀ? ਇਹੋ ਕਿਹਾ ਸੀ ਨਾ, ਬੇਟਾ ਛੋੜ ਰਾਮ ਕੀ ਨਾ ਭਜੇ ਖੁਦਾਏ। ਤੇ ਬਾਬੇ ਨਾਮਦੇਵ ਨੂੰ ਪਤਾ ਨਹੀਂ ਸੀ, ਮਾਤਾ ਮੈਨੂੰ ਪਤਾ ਵੀ ਖੁਦਾ ਵੀ ਉਹੀ ਆ ਤੇ ਰਾਮ ਵੀ ਉਹੀ ਆ, ਪਰ ਮੇਰੇ ਕੋਲੋਂ ਇਹ ਜ਼ਬਰਦਸਤੀ ਘੋਣਾ ਚਾਹੁੰਦੇ ਆ, ਇਹਦੇ ਨਾਲ ਮੈਂ ਲਿਖਣ ਵਾਲਾ ਨਹੀਂਗਾ। ਬੇਟਾ ਆਪਣੀ ਜਾਨ ਬਚਾ ਲਾ, ਨਾ ਹੋ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਂ, ਨਾ ਤੂੰ ਮੇਰੀ ਮਾਏ। ਕੀ ਜਵਾਬ ਦਿੱਤਾ ਸੀ? ਆਹਾ। ਉਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਦਰਜ ਹੈ, ਤੂੰ ਮੇਰੀ ਮਾਂ ਹੀ ਨਹੀਂ ਗੀ ਜਿਹੜੀ ਮੈਨੂੰ ਕਾਇਰਤਾ ਦਾ ਉਪਦੇਸ਼ ਦਿੰਦੀ ਹੈ। ਵਾਹ। ਜਿਹੜੀ ਸ਼ਾਂਤੀ ਸ਼ਬਦ ਵਿੱਚੋਂ ਉਪਜਦੀ ਆ, ਜਿਹੜੀ ਸ਼ਾਂਤੀ ਇਹਨਾਂ ਸ਼ਸਤਰਾਂ ਵਿੱਚੋਂ ਉਪਜਦੀ ਆ, ਉਹ ਸ਼ਾਂਤੀ ਸਦਾ ਕਾਇਮ ਰਹੇਗੀ, ਉਹ ਸਦਾ ਬਹਾਰ ਰਹੇਗੀ। ਵਾਹ। ਸਾਡੇ ਬਹੁਤੇ ਪ੍ਰਚਾਰਕ ਕਹਿਣ ਲੱਗ ਪਏ ਆ ਵੀ ਹੱਥ 'ਚ ਕਿਰਪਾਨ ਫੜੀ ਆਉਂਦੇ ਅੰਦਰ ਬੱਕਰਾ ਵੱਢਣਾ, ਤੇ ਮੇਰੇ ਗੁਰੂ ਦਾ ਹੁਕਮ ਹੈ, ਇਹ ਮੋਰ ਆ ਗਿਆ ਸੁਣ ਲੈ ਹੋ ਪਿਆਰੇ, ਸੁਣ ਲਿਓ ਪਿਆਰੇ, ਬਿਨਾ ਕੇਸੰ ਸ਼ਸਤਰੰ ਨਾ ਦਿਉ ਦਦਾਰੇ। ਨਾ ਦਿਉ ਦਦਾਰੇ। ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ, ਤੇਰੇ ਕੋਲ ਕੇਸ ਹੋਣ, ਤੇਰੇ ਕੋਲ ਸ਼ਸਤਰ ਹੋਣ। ਵਾਹ। ਬਿਨਾ ਕੇਸੰ ਸ਼ਸਤਰੰ ਨਰੰਗ ਪੇੜ ਜਾ, ਰੰਗ ਭੇੜ ਜਾਣੋ, ਗਹੇ ਕਾਂਤਾ ਕੋ ਕਿਤੇ ਲੈ ਸਦਾਨ। ਉਹ ਸ਼ਸਤਰ ਤੋਂ ਬਿਨਾ ਤੇ ਬੰਦਾ ਇੱਕ ਭੇਡ ਦੀ ਨਿਆਈ ਹੈ। ਭੇਡ ਨੂੰ ਕੰਨੋਂ ਫੜ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜੇ। ਮਹਾਰਾਜ ਦੇ ਬਚਨ ਕਿਰਪਾਨ ਪਾਨ ਧਾਰਿਯੰ ਕਰੋੜ ਪਾਪ ਟਾਰਿਯੰ। ਜੋ ਦਿੱਲੀ ਵਿੱਚ ਸਿੱਖਾਂ ਦੀ ਕਤਲੇਆਮ ਹੋਈ, ਕਿਤਨਾ ਗਾਜਰਾਂ ਤੇ ਮੂਲੀਆਂ ਵਾਂਗੂ ਸਿੱਖਾਂ ਨੂੰ ਵੜ ਦਿੱਤਾ ਗਿਆ। ਨੌਜਵਾਨ ਧੀਆਂ ਗੁੰਡੇ ਖਿੱਚ ਕੇ ਲੈ ਗਏ। ਉਹ ਨੌਜਵਾਨ ਧੀਆਂ ਮਾਪਿਆਂ ਨੂੰ 5-5 ਦਿਨ ਬਾਅਦ ਨਸੀਬ ਹੋਈਆਂ ਸੀ। 5-5 ਦਿਨ ਬਾਅਦ ਉਹਨਾਂ ਤੇ ਕੀ ਕਹਿਰ ਦੀ ਹਨੇਰੀ ਝੁੱਲੀ ਹੋਏਗੀ, ਉਹ ਦੱਸ ਸਕਦੀਆਂ ਜਾਂ ਵਾਹਿਗੁਰੂ ਜਾਣਦਾ। ਅੱਜ ਛੜੀਆਂ ਲਾਸ਼ਾਂ ਸਿੱਖਾਂ ਦੀਆਂ ਟਰੱਕਾਂ ਵਿੱਚ ਇਹਨਾਂ ਤੇ ਮੱਖੀਆਂ ਭਿਣਕ ਰਹੀਆਂ ਸੀ। ਕੀ ਕਸੂਰ ਸੀ ਉਹਨਾਂ ਦਾ? ਗੌਰ ਕਰਿਓ ਗੁਰੂ ਕੇ ਸਿੱਖੋ, ਜਿੱਥੇ ਇੰਨਾ ਦਿੱਲੀ ਵਿੱਚ ਸਾਡਾ ਨੁਕਸਾਨ ਹੋਇਆ 1984 ਨਵੰਬਰ, ਉਹ ਭੁੱਲਣ ਵਾਲਾ ਨਹੀਂਗਾ। 1, 2, 3 ਨਵੰਬਰ ਨੂੰ ਕਿਤਨਾ ਸਿੱਖਾਂ ਦੀ ਕਤਲੇਆਮ ਹੋਈ। ਜਿੱਥੇ ਦਿੱਲੀ 'ਚ ਭਾਰੀ ਨੁਕਸਾਨ ਹੋਇਆ, ਉੱਥੇ ਯੂਪੀ ਵਿੱਚ ਵੀ ਬਹੁਤ ਭਾਰੀ ਕਾਨਪੁਰ 'ਚ ਸਿੱਖਾਂ ਦਾ ਨੁਕਸਾਨ ਹੋਇਆ। ਸੰਤ ਬਾਬਾ ਠਾਕਰ ਸਿੰਘ ਜੀ, ਗੱਲ ਗੌਰ ਨਾਲ ਸੁਣਿਓ, ਸੰਤ ਬਾਬਾ ਠਾਕਰ ਸਿੰਘ ਜੀ ਭਿੰਡਰਾਂ ਵਾਲੇ ਕਥਾ ਕਰਨ ਗਏ ਕਾਨਪੁਰ। ਇੱਕ ਬੜਾ ਅਮੀਰ ਪਰਿਵਾਰ, ਉਹਨੇ ਮਹਾਂਪੁਰਸ਼ਾਂ ਨੂੰ ਘਰ ਸੱਦ ਕੇ ਤੇ ਲੰਗਰ ਪਾਣੀ ਛਕਾਇਆ। ਤੇ ਜਦੋਂ ਸਰੋਪਾ ਭੇਟ ਕਰਨ ਲੱਗਾ ਨਾ, ਉਹਦੀਆਂ ਅੱਖਾਂ ਵਿੱਚੋਂ ਜਾਰ-ਜਾਰ ਨੀਰ ਜਾਣ ਲੱਗਾ ਤੇ ਕਹਿਣ ਲੱਗਾ, ਮਹਾਂਪੁਰਸ਼ੋ, ਜਿੱਥੇ ਤੁਸੀਂ ਆ ਕੇ ਮੇਰੇ ਘਰ ਬੈਠੇ ਜੇ ਨਾ, ਇੱਥੇ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਆ ਕੇ ਬੈਠੇ ਸੀ। ਤੇ ਜਦੋਂ ਉਹਨਾਂ ਨੂੰ ਮੈਂ ਸਰੋਪਾ ਭੇਟ ਕਰਨ ਲੱਗਾ ਸਾਂ ਨਾ, ਉਹਨਾਂ ਨੇ ਮੈਨੂੰ ਇੱਕ ਬਚਨ ਆਖਿਆ ਸੀ, ਜਿਹਦਾ ਕਰਕੇ ਮੇਰੀ ਜ਼ਿੰਦਗੀ ਤੇ ਮੇਰੀ ਇੱਜ਼ਤ ਬਚ ਗਈ। ਤੇ ਮਹਾਂਪੁਰਸ਼ ਕਹਿਣ ਲੱਗੇ ਵੀ ਕੀ ਬਚਨ ਆਖੇ ਸੀ? ਕਹਿਣ ਲੱਗੇ, ਜਦੋਂ ਮੈਂ ਸਰੋਪਾ ਭੇਟ ਕਰਨ ਲੱਗਾ ਤੇ ਮੈਨੂੰ ਕਹਿਣ ਲੱਗੇ, ਓ ਸਿੱਖਾ, ਤੇਰੇ ਘਰ ਦੇ ਵਿੱਚ ਕੋਈ ਸ਼ਸਤਰ ਹੈ? ਆਂਦਾ, ਮੈਂ ਕਿਹਾ ਨਹੀਂ ਮਹਾਂਪੁਰਸ਼ੋ, ਸ਼ਸਤਰ ਤੇ ਕੋਈ ਨਹੀਂਗਾ। ਕਹਿਣ ਲੱਗੇ, ਜੇ ਤੇਰੇ ਤੇ ਕੋਈ ਚੜ੍ਹਾਈ ਕਰਕੇ ਆ ਜੇ, ਉਹਦੇ ਸਿਰ ਵਿੱਚ ਚੁੱਕ ਕੇ ਆ ਟੈਲੀਵਿਜ਼ਨ ਮਾਰੇਗਾ ਕਿ ਫਰਿੱਜ ਮਾਰੇਗਾ ਜਿਹੜੀ ਅੰਦਰ ਰੱਖੀ ਹੋਈ। ਆਂਦਾ, ਮੈਂ ਕਿਹਾ ਬੋਲ ਤੇ ਮਹਾਂਪੁਰਸ਼ਾਂ ਦੇ ਬਿਲਕੁਲ ਠੀਕ ਆ। ਆਨਾ ਉਹਨਾਂ ਦੇ ਬੋਝ ਮੇਰੇ ਘਰ ਕਰ ਗਏ। ਮੈਂ ਫਿਰ ਆਂਦਾ ਕਾਨੂੰਨ ਮੁਤਾਬਕ ਲਾਇਸੈਂਸ ਬਣਾਇਆ ਤੇ ਲਾਇਸੈਂਸੀ ਹਥਿਆਰ ਖਰੀਦੇ ਆਪਣੀ ਸਵੈ ਰੱਖਿਆ ਵਾਸਤੇ। ਆਂਦਾ ਜਦੋਂ ਕਾਨਪੁਰ ਵਿੱਚ ਸਿੱਖਾਂ ਦੇ ਘਰਾਂ ਨੂੰ ਅੱਗਾਂ ਲੱਗਣ ਲੱਗੀਆਂ, ਭਾਂਬੜ ਮੱਚਣ ਲੱਗੇ, ਹਾਲ ਭਾਈ ਪੈਣ ਲੱਗੀ, ਚੜ੍ਹਦੇ ਹੋਏ ਟ੍ਰੇਨਾਂ 'ਚ ਸਿੱਖ ਲਾ ਕੇ ਵੜ ਦਿੱਤੇ ਗਏ। ਆਂਦਾ ਇੱਕ ਚੰਡਾਲ ਚੌਂਕੜੀ, ਇੱਕ ਦੁਸ਼ਟ ਚੌਂਕੜੀ, ਆਂਦਾ ਮੇਰੇ ਵੀ ਘਰ ਨੂੰ ਆ ਕੇ ਪੈ ਗਈ। ਆਂਦਾ ਮੇਰੇ ਘਰ ਦੇ ਦਰਵਾਜ਼ੇ ਦਾ ਉਹਨਾਂ ਜਿੰਦਰਾ ਤੋੜ ਦਿੱਤਾ। ਜੇ ਕਿਤੇ ਮੈਂ ਮਹਾਂਪੁਰਸ਼ਾਂ ਦੇ ਬਚਨ ਨਾ ਕਮਾਏ ਹੁੰਦੇ, ਮੇਰੀ ਨੌਜਵਾਨ ਧੀਆਂ ਦੀ ਪੱਤ ਬਰਬਾਦ ਹੋ ਜਾਂਦੀ, ਮੈਂ ਲੁੱਟੇ ਜਾਣਾ ਸੀ। ਆਂਦਾ ਜਦੋਂ ਉਹ ਚੰਡਾਲ ਚੌਂਕੜੀ ਘਰ ਆ ਵੜੀ, ਆਂਦਾ ਮੈਂ ਆਪਣੇ ਰਿਵਾਲਵਰ ਵਿੱਚੋਂ ਗੋਲੀ ਚਲਾਈ। ਜਿਹੜਾ ਉਹਦਾ ਆਗੂ ਬਛੜਿਆ ਆਉਂਦਾ ਸੀ ਨਾ, ਜਦੋਂ ਉਹਦੀ ਇੱਥੇ ਪੁਰਪੜੀ 'ਚ ਵੱਜੀ, ਉਹ ਪੁੱਠਾ ਹੋ ਕੇ ਉੱਥੇ ਡਿੱਗ ਪਿਆ। ਆਂਦਾ ਉੱਤੋਂ ਮੇਰੇ ਪੁੱਤਰਾਂ ਨੇ ਫੈਰਨ ਖੋਲਤੀ। ਬਾਬਾ ਜੀ, ਸਾਡੇ ਵਿਹੜੇ 'ਚ
ਬਸ ਚਪਲਾਂ ਹੀ ਰਹਿ ਗਈਆਂ, ਬਾਕੀ ਕੁਝ ਵੀ ਨਹੀਂ ਸੀ। ਓਹੋ ਸਤਿ ਸ੍ਰੀ ਅਕਾਲ। ਤੇ ਜਾਂ ਉਹ ਲੋਥਾਂ ਪਈਆਂ ਸੀ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ ਸੀ। ਹਾਏ ਹਾਏ ਓਏ ਜੇ ਸ਼ੇਰ ਦੀਆਂ ਨੌਂਦਰਾਂ ਹੀ ਨਾ ਹੋਣ, ਆਹਾ ਜੇ ਸ਼ੇਰ ਦੀਆਂ ਜੜ੍ਹਾਂ ਹੀ ਨਾ ਹੋਣ, ਉਹ ਤੇ ਗਿੱਦੜ ਨਾਲੋਂ ਭੈੜਾ। ਸੱਚ ਅੱਜ ਦੇ ਸਮਾਗਮ ਚੋਂ ਇਹ ਸਿੱਖਿਆ ਲਿਆ, ਸਾਰੇ ਜਿੱਥੇ ਤੁਸੀਂ ਆਪਣੇ ਕਾਰੋਬਾਰਾਂ ਨਾਲ ਪਿਆਰ ਕਰਦੇ ਜੇ ਨਾ, ਨਾਲ ਨਾਲ ਸ਼ਸਤਰਾਂ ਦੇ ਨਾਲ ਵੀ ਪਿਆਰ ਕਰੋ। ਵਾਹ ਵਾਹ शस्त्र के अधीन है राज, ਜੋ ਨਾ ਪੈਰੇ जो ना पैरे ਤਿਸ ਬਿਗੜੇ ਕਾਜ। ਉਹਨਾਂ ਦੇ ਕਾਜ ਵਿਗੜਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ। ਹਾਏ ਹਾਏ ਜਿਨ੍ਹਾਂ ਦੇ ਕੋਲ ਸ਼ਸਤਰ ਸੀ, ਦਿੱਲੀ ਯੂਪੀ 'ਚ ਉਹਨਾਂ ਦੀ ਕਿਸੇ ਨੇ ਵਾਹ ਵੱਲੇ ਨਹੀਂ ਵੇਖਿਆ। ਉਸ ਵੇਲੇ ਰਾਜੀਵ ਗਾਂਧੀ ਨੇ ਜਿਹੜਾ ਨੰਦੇੜ ਦਾ ਡੀਸੀ ਸੀ ਹਜੂਰ ਸਾਹਿਬ, ਉਹਨੂੰ ਵੈਲੈਸ ਕੀਤੀ ਵੀ ਇੱਥੇ ਵੀ ਸਿੰਘਾਂ ਦਾ ਖਾਤਮਾ ਕੀਤਾ ਜਾਏ। ਉਹਨੇ ਅੱਗੇ ਜਵਾਬ ਦਿੱਤਾ, ਇੱਥੇ ਜਿੰਨੇ ਵੀ ਦੱਖਣੀਏ ਸਾਰੇ ਸ਼ਸਤਰਧਾਰੀ ਆ ਤੇ ਇਹਨਾਂ ਨੇ ਕੋਠੇ ਸ਼ਸਤਰਾਂ ਨਾਲ ਭਰੇ ਆ। ਇੱਥੇ ਲੈਣੇ ਤੇ ਦੇਣੇ ਪੈ ਜਾਣੇ ਆ ਜੇ ਇੱਥੇ ਛੇੜਾ ਛਾੜੀ ਕੀਤੀ ਤੇ। ਤੁਹਾਨੂੰ ਪਤਾ ਕੋਈ ਦੱਖਣ ਦੇੜ ਵਿੱਚ ਇਹੋ ਜਿਹੀ ਘਟਨਾ ਵਾਪਰੀ, ਜੇ ਗੁਰੂ ਦੇ ਬਚਨਾਂ ਨੂੰ ਭੁੱਲ ਜਾਾਂਗੇ ਸਾਡੀ ਦੁਰਦਸ਼ਾ ਹੋਣੀ। ਜੇ ਗੁਰੂ ਦੇ ਬਚਨਾਂ ਨੂੰ ਪਾਲਾਂਗੇ ਸਾਡੀ ਕੋਈ ਵਾਹ ਵੱਲੇ ਨਹੀਂ ਵੇਖ ਸਕਦਾ। ਸੱਚ ਹੈ। ਆਓ ਗੁਰੂ ਕਿਰਪਾ ਕਰੇ। ਸਮਾਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਹੋ ਗਿਆ। ਗੁਰੂ ਕਿਰਪਾ ਕਰੇ, ਤੁਸੀਂ ਪਿਆਰ ਹੀ ਇਹਨਾਂ ਦਿੱਤਾ। ਆਓ ਆਖਰੀ ਲੈਣਾ ਜਿਹੜੀਆਂ ਬੜੀਆਂ ਜ਼ਰੂਰੀ ਮੇਰੇ ਵੀਰ ਜਸਪ੍ਰੀਤ ਸਿੰਘ ਜੀ, ਜਿੰਨਾ ਕਿੰਨਾ ਕੁ ਪਿਆਰ ਦਿੱਤਾ, ਮੈਂ ਉਹਨਾਂ ਦੇ ਪਿਆਰ ਦੀ ਕਦਰਦਾਨੀ ਦਾ ਤੱਕ ਸਿਰੇ ਤੋਂ ਧੰਨਵਾਦ ਕਰਦਾ। ਗੁਰੂ ਕਿਰਪਾ ਕਰੇ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਪਿਤਾ ਜੀ, ਕਿੰਨੀ ਕੁ ਉਹਨਾਂ ਨੇ ਸੇਵਾ ਕੀਤੀ। ਮਹਾਰਾਜ ਉਹਨਾਂ ਦੀ ਸੇਵਾ ਨੂੰ ਭਾਗ ਲਾਉਣ। ਇੱਕ ਕਵਿਤਾ ਉਹਨਾਂ ਦਾ ਹੁਕਮ ਸੀ ਕਿ ਜਫਰਨਾਮਾ ਜੋ ਕਲਗੀਧਰ ਪਾਤਸ਼ਾਹ ਦੀ ਲਿਖਤ ਹੈ, ਸੰਤ ਬਾਬਾ ਜਰਨੈਲ ਸਿੰਘ ਦੇ ਨਾਂ ਤੋਂ ਸ਼ਹੀਦ ਭਾਈ ਗੁਰਜੰਟ ਸਿੰਘ ਜੀ ਬੁੱਧ ਸਿੰਘ ਵਾਲੇ, ਜਿਨ੍ਹਾਂ ਨੇ ਫਿਰ ਬਾਬਾ ਜਰਨੈਲ ਸਿੰਘ ਦੀ ਲਹਿਰ ਨੂੰ ਤੋਰਿਆ। ਵਾਹ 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 ਉਹਨਾਂ ਦੇ ਨਾਂ ਤੋਂ ਮਾਇਆ ਹਾਜ਼ਰ ਹੋਈ ਹੈ। 500 ਲੱਖ ਦੰਬੜਾ ਹਾਜ਼ਰ ਕੀਤਾ ਗਿਆ। ਭਾਈ ਸੰਦੀਪ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਉਹ ਸੂਰੀ ਨੂੰ ਸੋਧਿਆ ਜਿਹੜਾ ਬੜਾ ਗਲਤ ਬੋਲਦਾ ਸੀ। ਗੁਰੂ ਕਿਰਪਾ ਕਰੇ, ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਬਹੁਤ ਸਾਰੀ ਮਾਇਆ ਹਾਜ਼ਰ ਕੀਤੀ ਆ। ਆਓ ਗੁਰੂ ਕਿਰਪਾ ਕਰੇ, ਤੁਹਾਡੇ ਸਾਹਮਣੇ ਜਫਰਨਾਮਾ ਜਿਹੜੀ ਕਲਗੀਧਰ ਪਾਤਸ਼ਾਹ ਦੀ ਲਿਖਤ, ਉਸ ਰੰਗੇ ਦਾ ਖਾਤਮਾ ਕਰ ਰਹੀ ਹੈ। ਸਿੱਖੋ, ਇਹ 2 ਮਿੰਟ ਜ਼ਿਆਦਾ ਲੱਗਣਗੇ, ਗੁੱਸਾ ਤਾਂ ਨਾ ਕਰੋਗੇ, ਕਿਉਂਕਿ ਘੜੀ ਤੇ ਟੱਪ ਗਈ। ਪਰ ਸਾਡੀ ਘੜੀ ਜਿਹੜੀ ਹੈ ਨਾ, ਉਹ ਤੁਹਾਡੇ ਚਿਹਰੇ ਹੁੰਦੇ, ਚਿਹਰੇ ਤੇ ਤੁਹਾਡੇ ਚਿਹਰੇ ਦੱਸ ਰਹੇ ਵੀ ਹੋਰ ਕੋਈ ਸੁਣਨਾ ਜੀ। ਗੁਰੂ ਕਿਰਪਾ ਕਰੇ, ਮੈਂ ਆਖਰੀ ਲੈਣਾ ਕਿਉਂਕਿ ਬੜੇ ਲੰਮੇ ਸਮੇਂ ਤੋਂ ਆਏ ਪਹਿਲੀ ਵਾਰ, ਤਾਂ ਗੁਰੂ ਕਿਰਪਾ ਉਹ ਜਫਰਨਾਮਾ ਜਿੱਥੇ AK-47 ਕੰਮ ਨਹੀਂ ਨਾ ਕਰਦੀ, ਸਿੰਘ ਉੱਥੇ ਵਿਦਿਆ ਕੰਮ ਕਰਦੀ। ਜੇ ਵਿਦਿਆ ਕਿਹੋ ਜਿਹਾ ਧੰਨਵਾਦ। ਸੱਚ ਹੈ। ਔਰੰਗਜ਼ੇਬ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ। ਆਹਾ ਡੱਡਾ ਖੜਾ ਵੀ ਆਂਦਾ, ਮੈਂ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੋਈ ਨਹੀਂ ਦਿੱਤਾ। ਆਹਾ ਹਾਰਿਆ ਕਦੋਂ? ਜਦੋਂ ਜਫਰਨਾਮਾ ਭੇਜਿਆ। ਉਹ ਜਫਰਨਾਮਾ ਉਹ ਚਿੱਟੀ ਸੀ, ਉਹ ਛਬਸ ਸੀ। ਜਦੋਂ ਰੰਗੇ ਨੇ ਉਹ ਪੜ੍ਹੇ ਨਾ, ਮੁੜ ਕੇ ਉਹਦੀ ਸਰੀਰ ਦੀ ਸਤਾ ਸਾਰੀ ਖਤਮ ਹੋ ਗਈ। ਕੀ ਲਿਖਿਆ ਸੀ ਮਹਾਰਾਜ ਨੇ ਉਹਦੇ ਵਿੱਚ? ਗੁਰਸ਼ਨੇ ਚੇਕਾਰ ਕੁੰਨਦ ਕੁੰਨਦ ਚੇਲਰ ਕੇ ਦੇ ਲੱਖ ਆਏ ਬਰਿਆਦ ਪਰੋ ਬੇਖਬਰ। ਰੰਗਜੇਬ ਤੂੰ ਮੇਰੇ ਚਾੜੀਆਂ ਉੱਤੇ 10 ਲੱਖ ਚਾੜਦਾ ਹੀ। ਆਹਾ ਉਹ ਜਿਹਦੇ ਪੇਟ ਵਿੱਚ ਰੋਟੀ ਨਹੀਂ, ਬੰਦੂਕਾਂ 'ਚ ਬਰੂਦ ਨਹੀਂ, ਪੈਰਾਂ 'ਚ ਜੋੜਾ ਨਹੀਂ, ਤੇ ਤੂੰ ਮੈਨੂੰ ਦੱਸਿਆ ਵੀ ਨਹੀਂਗਾ। ਵਾਈ ਉਹ ਤੈਨੂੰ ਮਰ ਜਾਣਾ ਚਾਹੀਦਾ ਸੀ ਸ਼ਰਮ। ਤੇਰੇ ਵੱਡੇ ਵੱਡੇ ਜਰਨੈਲ ਚੜ ਕੇ ਆਏ, ਜਿਨ੍ਹਾਂ ਦਾ ਸਤਿਗੁਰ ਨੇ ਜ਼ਿਕਰ ਕੀਤਾ। ਚੁਦੀਦਨ ਕੇ ਨਾਹਰ ਬਯਾਮਨ ਬਯੰ ਚੁਸ਼ੀਦਨ ਜਗੇ ਤੀਰ ਤਨ ਭੇਦ ਰੰਗ। ਰੰਗਜੇਬ ਤੇਰਾ ਵੱਡਾ ਜਰਨੈਲ ਚੜ ਕੇ ਆਇਆ, ਮੇਰਾ ਇੱਕ ਤੀਰ ਵੱਜਾ, ਉਹ ਲੂਹ 'ਚ ਡੁੱਬ ਗਿਆ। ਸੱਚ ਹੈ। ਦੂਜਾ ਗਣੀ ਖਾਇਆ, ਉਹਦੀ ਗਿੱਜੀ 'ਚ ਛੱਡਿਆ, ਉਹ ਸਦਾ ਦੀ ਨੀਂਦ ਸੌਂ ਗਿਆ। ਇੱਕ ਬੜਾ ਹੰਕਾਰਿਆ ਜਰਨੈਲ ਖਵਾਜਾ ਮਰਦੂਲ ਅਲੀ ਪਿਛਾਂਹ ਨੂੰ ਭੱਜਣ ਲੱਗਾ। ਇਹਨੂੰ ਸੂਬਾ ਸਰਹੰਦ ਨੇ ਵੰਗਾਰ ਕੇ ਆਖਿਆ, ਖਵਾਜਾ ਸਾਹਿਬ, ਗੁਰੂ ਗੋਬਿੰਦ ਸਿੰਘ ਇਸ ਕਿਲੇ ਦੇ ਵਿੱਚੋਂ ਜੀਦਾ ਬਚ ਕੇ ਨਾ ਨਿਕਲ ਜੇ। ਉਹਨੇ ਆਖਿਆ, ਨਾਜ਼ਮ ਸਾਹਿਬ, ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਫੱਲਣਾ, ਓਏ ਨਾ ਤੇ ਤੇਰੇ ਵੱਸ ਦੀ ਗੱਲ ਹੀ, ਨਾ ਇਹ ਮੇਰੇ ਵੱਸ ਦੀ ਗੱਲ ਆ। ਜੇ ਤੈਨੂੰ ਮੈਂ ਤੁਰਿਆ ਫਿਰਦਾ ਨਹੀਂ ਚੰਗਾ ਲੱਗਦਾ ਤੇ
मैं भी पौड़ी चढ़ जाना। उन्हें आख्या फिर होगा ये बहादरी दियां गप्पां जनानियां को बह के मारनियां जानदे जे। जदों ये 5-7 डंडे तां चढ़िया ना, जदों कलगीधर पातशाह नूं बुरज विच बैठिया वेख्या ये इतना छह गया जितना कबूतर बाज नूं वेख के छह जांदा। महाराज लिख के घल दे अपनी कलम ना, डरेगा अगरो रूए दीद में बायक ती लाचा बख्शीद में रंग जेब तेरा जरनैल थोड़ा जाता हो जाता। एक तीर में उन्होंने भी बख्श देना सी। चेहा शुद्ध के चू बचगा कुश्ते चार और रंगया की हो गया जे तू मेरे 4 पुत मार देते थे। चेहा शुद्ध के चू बचगा कुश्ते चार के बाकी बिमा दस्ता पेचीदे मार। अजे मेरा कुंडलिया सप खालसा जिउंदा खालसा जेड़ा तेरे पैरों थले करा भांबड़ मचा के रख देगा। निहंग सिंह बच्चे नूं कदे मुंडा नहीं जानदे। मुंडा ओनू आखिया जांदा सी जिहदा सिर मूंह मुन्निया जांदा सी, ओनू आखिया मुंडिया उरा। निहंग सिंह बच्चे नूं पचंगी कहिंदे आ ते पचंगी सप दा नाम हुंदा। 2 चीज़ों तो बंदा बहुत डरदा, एक सप तो ते दूजा शेर तो। ते महाराज ने दवा की तशबीह अपने सिख नूं दित्ती आ, शेर दी ते सप दी। महाराज कहन लगे जे मेरा खालसा जिउंदा जेड़ा तेरे पैरों थले एक आग मचा के रख देगा। आओ जफरनामा ते पढ़ लिया, उस चिट्ठी दे थले सतगुरां लिखिया सी रंगिया हुण बोल वाहिगुरू जी का खालसा वाहिगुरू जी की फतेह। ते रंग जे शर्म दा मारा कहंदा नहीं सी। एक सियाणा मौलवी काजी जेड़ा गुरु घर दी अजमत नूं जाणदा सी, ओने आख्या कह दे वाहिगुरू जी का खालसा वाहिगुरू जी की फतेह, तेरी जान सौखी निकल जूगी। उदों ते कहंदा सी ना। हुण कई रंगे जेड़े सिੱਖੀ नूं मुकाउणा चाहुंदे आ, पर खैड़ा इन्हां दा भी वाहिगुरू जी का खालसा ते वाहिगुरू जी की फतेह कह के छुटना वे रंगे दा नहीं छुटिया किहड़े बाग दी मूली आ। एक पातशाह दा बोल रंगे दा कितना खात्मा कर रहा। सके भरावां दी जोड़ी आखिरी लेना इंज बयान कर रही, सुनिए भाई। ऐन पुरस सल्तनत दे बादशाह रंग जे तू बलंदा छूटदा ते तू है बंदा पुरफुरे। रब जाने तेरियां कसमां दी किन्नी किस्म है, झूठ दी है रूह तेरी ते झूठ दा ही जिस्म है। शुरू करदा हां चिट्ठी अपनी दा सिलसिला, वेख मेरे दिल दी रंगत दा नज़ारा।
ਸਦਾ ਰੱਬ ਪਹਿਰੇਦਾਰ ਹੈ। ਓ ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਕੱਢ ਕੇ ਉਲੀਕਾਂਗਾ ਨਵਾਂ ਇੱਕ ਤੀਰ ਆਪਣਾ, ਛੱਡ ਕੇ ਇੱਕ ਤੀਰ ਤੀਰ ਆਪਣਾ ਛੱਡ ਕੇ ਚੜ੍ਹਦੀ ਕਲਾ ਉਸ ਕੌਮ ਦੀ ਸਦਾ ਉਹ ਰਹਿੰਦੀ, ਕੌਮ ਦੀ ਸਦਾ ਰਹਿੰਦੀ ਕਿਹਦੀ? ਉਹ ਜਿਹੜੀ ਜਿਹੜੀ ਆਪਣੇ ਫਰਜ਼ ਪਛਾਣਦੀ ਹੈ ਫਰਜ਼ ਪਛਾਣਦੀ ਤੇ ਏ ਤਖਤਾ ਤਾਜਾ ਲੋਭ ਤੇ ਥੁੱਕਦੀ ਉਹ ਨਹੀਂ, ਲੋਭ ਤੇ ਥੁੱਕਦੀ ਤੇ ਨਹੀਂ ਸੋਝੀ ਆ ਜਾਵੇ ਆਪਣੀ ਸ਼ਾਨ ਦੀ ਹੈ ਕਿਸੇ ਦੁਖੀ ਮਜਲੂਮ ਦੀ ਹਾਂ ਸੁਣ ਕੇ ਤੇ ਬਾਜੀ ਲਾ ਦਿੰਦੀ ਆਪਣੀ ਜਾਨ ਦੀ ਉਹ ਹੈ। ਆਪਣੀ ਜਾਣਦੀ ਏ ਤੇਰੇ ਭਾਣੇ ਸਰਬੱਤ ਦਾ ਭਲਾ ਹੋਵੇ ਉਹ ਚੰਦਨ ਸਿੱਖਿਆ ਤੇਰੇ ਨਿਸ਼ਾਨ ਦੀ ਹੈ। ਨਿਸ਼ਾਨ ਨਾ ਦੀ। ਕਿਸੇ ਤੇ ਵਾਅਦਾ ਕਰੋ ਨਾ ਵਾਅਦਾ ਕਰੋ, ਸਿੱਖੀ ਚ ਪੂਰੇ ਹੋ, ਅੰਮ੍ਰਿਤ ਵੇਲੇ ਜਾਗਿਆ ਕਰੋ। ਖਾਸ ਕਰਕੇ ਮੈਂ ਸਤਿ ਸ੍ਰੀ ਅਕਾਲ ਗੁਰੂ ਕਿਰਪਾ ਕਰੇ ਸਾਰੇ ਸ਼ਹਿਰ ਦੀਆਂ ਸੰਗਤਾਂ ਦਾ, ਮੁਜ਼ੱਫਰ ਨਗਰੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਤੁਸੀਂ ਇੰਨਾ ਅੰਤਾਂ ਦਾ ਪਿਆਰ ਦਿੱਤਾ, ਸਮੇਂ ਦਾ ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਨਿਕਲ ਗਿਆ। ਸਤਿਗੁਰੂ ਕਿਰਪਾ ਕਰੇ ਮੈਂ ਖਾਸ ਕਰਕੇ ਭੈਣਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਆਪਣੀਆਂ ਗੱਲਾਂ ਨਹੀਂ ਕੀਤੀਆਂ ਤੇ ਸਾਹ ਰੋਕ ਰੋਕ ਕੇ ਸ਼ਹੀਦੀ ਪ੍ਰਸੰਗ ਸੁਣਿਆ। ਵਾਹ ਸਾਰੇ ਇੱਥੋਂ ਦੇ ਨੌਜਵਾਨਾਂ ਦਾ ਤੁਹਾਡੇ ਮਖਾਰ ਬਿੰਦ ਤੇ ਸੁੰਦਰ ਦਾੜੇ ਵੇਖ ਕੇ ਅੰਮ੍ਰਿਤਧਾਰੀ ਹੋ ਤੁਸੀਂ, ਮੈਨੂੰ ਬੜੀ ਅੰਤਾਂ ਦੀ ਖੁਸ਼ੀ ਹੋਈ ਆ। ਗੁਰੂ ਕਿਰਪਾ ਕਰੇ ਜਿਨ੍ਹਾਂ ਗੁਰੂ ਦੀ ਸਿੱਖੀ ਨੂੰ ਸੰਭਾਲਿਆ, ਅੰਮ੍ਰਿਤ ਵੇਲੇ ਦੀ ਸੰਭਾਲ ਕਰਿਆ ਕਰੋ, ਬਾਣੀ ਪੜ੍ਹਿਆ ਕਰੋ। ਜਿਹੜਾ ਵੀ ਫੁਰਨਾ ਮਨ ਚ ਕਰੋਗੇ ਨਾ, ਗੁਰੂ ਤੇ ਸੁਪਨੇ ਵੀ ਪੂਰੇ ਕਰਦਾ, ਸਿੱਖ ਦੇ ਸੁਪਨੇ ਵੀ। ਪਰ ਗੁਰੂ ਕਿਰਪਾ ਕਰੇ ਆਓ ਸਾਡੇ ਸਾਰਿਆਂ ਦੀ ਝੋਲੀ ਅੰਮ੍ਰਿਤ ਵੇਲੇ ਦੀ ਦਾਤ। ਕੋਟਾਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ ਗੁਰੂ ਕੇ ਚੌਰ ਬਰਦਾਰ, ਉਹਨਾਂ ਦਾ ਧੰਨਵਾਦ, ਸਮੂਹ ਪ੍ਰਬੰਧਕਾਂ ਦਾ, ਮਹਾਂਪੁਰਸ਼ਾਂ ਦਾ ਧੰਨਵਾਦ। ਇੱਕ ਚੜ੍ਹਦੀ ਕਲਾ ਦਾ ਜੈਕਾਰਾ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ। ਤੇ ਸਾਡੀ ਆਵਾਜ਼ ਜਿਹੜੀ ਆ ਨਾ, ਉਹ ਸ੍ਰੀ ਅਕਾਲ ਤਖਤ ਸਾਹਿਬ ਤੱਕ ਜਾਏ। ਕਾਣਾ ਜਾਵੇ ਨਿਹਾਲ ਹੋ ਜਾਵੇ ਸਤਿ ਸ੍ਰੀ ਕਾਲ ਚੱਲਿਆ ਬਾਜਾਂ ਵਾਲਿਓ ਸਤਿਗੁਰੂ ਰੱਖਿਆ ਬਦਬਾਣੇ ਦੀ ਰਾਜ ਕਿਤੋਂ ਗੁਪਤੋ ਸ਼ਹੀਦ ਸਰਬੱਤ ਗੁਰੂ ਖਾਲਸੇ ਸਿੱਖ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ ਲਾਡਲੀਆਂ ਫੌਜਾਂ ਦਿਓ ਮਾਲਕ ਸਤਿਗੁਰੂ ਫੌਜਾਂ ਰੱਖਿਓ ਤਿਆਰ ਪਰ ਦਾਰ ਸੋਢੀ ਸੱਚੇ ਪਾਤਸ਼ਾਹ ਸ਼ਾਜੀਓ ਤੇਰਾ ਖਾਲਸਾ ਜਪੇ ਸਦਾ ਅਕਾਲ ਕਾਲ ਅਕਾਲ ਤੇਗ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਤੀਸਰਾ ਘੱਲੂਘਾਰਾ ਜੂਨ 1984 ਜੋ ਆਪ ਜੀ ਨੇ ਬਹੁਤ ਹੀ ਵਿਸਥਾਰ ਦੇ ਨਾਲ ਪੰਥਕ ਪ੍ਰਸਿੱਧ ਕਵੀਸ਼ਰ ਜਥਾ ਭਾਈ ਮਹਿਲ ਸਿੰਘ ਜੀ ਚੰਡੀਗੜ੍ਹ ਵਾਲਿਆਂ ਪਾਸੋਂ ਸਰਵਣ ਕੀਤਾ ਹੈ। ਸੋ ਸਮੁੱਚੀ ਸਾਧ ਸੰਗਤ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਔਰ ਉਮੀਦ ਕਰਦੇ ਹਾਂ ਅੱਗੇ ਲਈ ਵੀ ਜਦੋਂ ਵੀ ਯਾਦ ਕੀਤਾ ਜਾਵੇਗਾ ਇਸੇ ਤਰ੍ਹਾਂ ਸੰਗਤਾਂ ਨੂੰ ਨਿਵਾਜਣਗੇ। ਸੋ ਮੈਂ ਬੇਨਤੀ ਕਰਾਂ, ਇਹ ਉਪਰਾਲਾ ਆਪ ਸਾਧ ਸੰਗਤ ਦੇ ਸੰਯੋਗ ਦੇ ਨਾਲ ਔਰ ਜਿਸ ਵਿੱਚ ਨੌਜਵਾਨਾਂ ਵੀਰਾਂ ਨੇ 10 ਦਿਨ ਤੋਂ ਬੜੀ ਮਿਹਨਤ ਕਰਕੇ ਦਿਨ ਰਾਤ ਇੱਕ ਕਰਕੇ ਇਹ ਸਮਾਗਮ ਉਲੀਕਿਆ। ਸਿੰਘ ਸਭਾ ਦੇ ਸੰਯੋਗ ਦੇ ਨਾਲ ਸਮੂਹ ਸਾਧ ਸੰਗਤ ਵੱਲੋਂ ਔਰ ਇਹਦੇ ਵਿੱਚ ਜੋ ਸੰਯੋਗ ਰਿਹਾ ਸਿੰਘ ਸਭਾ ਦਾ, ਸਾਧ ਸੰਗਤ ਦਾ, ਈਸ਼ਰ ਦਰਬਾਰ ਵੱਲੋਂ, ਇਸਤਰੀ ਸਾਸੰਗ ਵੱਲੋਂ, ਸਾਰਿਆਂ ਦੇ ਸੰਯੋਗ ਦੇ ਨਾਲ ਇਹ ਸੰਪੂਰਨ ਹੋਇਆ ਹੈ। ਔਰ ਇਸ ਦੌਰਾਨ ਸਾਡੇ ਪਾਸ ਖਤੌਲੀ ਤੋਂ ਇੱਕ ਬੱਸ ਸੰਗਤਾਂ ਦੀ ਆਈ, ਉਹਨਾਂ ਸੰਗਤਾਂ ਦਾ ਧੰਨਵਾਦ। ਖਾਦਰ ਤੋਂ ਸਰਦਾਰ ਗੁਲਜ਼ਾਰ ਸਿੰਘ ਜੀ ਲੈ ਕੇ ਸੰਗਤਾਂ ਨੂੰ ਪਹੁੰਚੇ ਨੇ। ਮਝੇੜੇ ਤੋਂ, ਜੌਲੀ ਤੋਂ, ਦੰਧੇੜੇ ਤੋਂ, ਢੰਡੂਰ ਤੋਂ, ਹੋਰ ਵੀ ਜੋ ਸੰਗਤਾਂ ਦੂਰੋਂ ਚੱਲ ਕੇ ਜਿਹੜੀਆਂ ਖਾਸ ਕਰਕੇ ਪਿੰਡਾਂ ਤੋਂ ਆਈਆਂ ਨੇ 30-30 40-40 ਕਿਲੋਮੀਟਰ ਦਾ ਸਫ਼ਰ ਕਰਕੇ, ਸਾਰੀਆਂ ਸੰਗਤਾਂ ਦਾ
ਸੰਗਤਾਂ ਵੱਲੋਂ ਮੁਜ਼ੱਫਰਨਗਰ ਦੀ ਸਾਧ ਸੰਗਤ ਔਰ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ ਹੈ। ਜਿਨ੍ਹਾਂ ਨੌਜਵਾਨਾਂ ਵੀਰਾਂ ਨੇ ਉਪਰਾਲਾ ਕੀਤਾ ਉਹਨਾਂ ਵੀ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਹੁਣ ਆਨੰਦ ਸਾਹਿਬ ਜੀ ਦਾ ਪਾਠ, ਅਰਦਾਸ, ਸਤਿਗੁਰਾਂ ਦੇ ਸੁਖਾਸਨ ਔਰ ਕੜਾ ਪ੍ਰਸ਼ਾਦੀ ਦੇਗ ਤੋਂ ਉਪਰੰਤ ਗੁਰੂ ਕੇ ਲੰਗਰ ਤਿਆਰ ਨੇ। ਆਪ ਸਭ ਸੰਗਤਾਂ ਨੇ ਬੜੇ ਪ੍ਰੇਮ ਸਹਿਤ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਔਰ ਜਥੇ ਦਾ ਇੱਕ ਵਾਰੀ ਫਿਰ ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੇਨਤੀ ਹੈ ਕਿ ਸਾਡੇ ਪਾਸ ਭਾਈ ਗੁਲਜ਼ਾਰ ਸਿੰਘ ਜੀ ਪਿੰਗਲਵਾੜਾ ਤੋਂ ਆਏ ਹੋਏ ਨੇ, ਅੰਮ੍ਰਿਤਸਰ ਸਾਹਿਬ ਤੋਂ ਬਾਹਰ ਬੈਠੇ ਨੇ ਸਟਾਲ 'ਤੇ। ਉਹ ਵੀ ਆਪ ਜੀ ਨੇ ਯਥਾਯੋਗ ਸੇਵਾ ਕਰਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਰਾਮ ਕਲੀ ਮਹਿਲਾ ਤੀਜਾ, ਆਨੰਦ ਏਕ ਓੰਕਾਰ, ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਰਾਗ ਰਤਨ ਪਰਵਾਰ ਭਰੀਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਕਹਿ ਨਾਨਕ ਆਨੰਦ ਹੋਆ। ਏ ਮਨ ਮੇਰਿਆ ਹਰ ਨਾਲ ਰਹੋ ਤੂੰ ਮਨ ਮੇਰੇ, ਅੰਗੀਕਾਰੋ ਕਰੇ ਤੇਰਾ। ਸਭਨਾ ਗੱਲਾਂ ਸਮਰੱਥ ਸੁਆਮੀ, ਕਹਿ ਨਾਨਕ ਮਨ ਮੇਰੇ। ਸਾਚੇ ਸਾਹਿਬਾ ਘਰ ਤਾਂ ਤੇਰਾ ਸਭ ਕਿਛ ਹੈ, ਸਦਾ ਸਿਫਤ ਸਲਾਹ ਤੇਰੀ। ਨਾਮ ਜਿਨ ਕੈ ਮਨ ਵਸਿਆ, ਕਹਿ ਨਾਨਕ ਸੱਚੇ ਸਾਹਿਬ। ਸਾਚਾ ਨਾਮ ਮੇਰਾ ਆਧਾਰੋ, ਕਰ ਸ਼ਾਮ ਸੁਖ ਮਨ ਆਏ ਵਸਿਆ। ਸਦਾ ਕੁਰਬਾਨ ਕੀਤਾ ਗੁਰੂ ਵਿਟੋ, ਕਹਿ ਨਾਨਕ ਸੁਣੋ ਸੰਤੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਪੰਜ ਦੂਤ ਤੁਰ ਵਸ ਕੀਤੇ। ਤੁਰ ਕਰਮ ਪਾਇਆ ਤੁਰ ਜਨ ਕੋ, ਕਹਿ ਨਾਨਕ ਤਾਂ ਸੁਖ ਹੋਆ। ਆਨੰਦ ਸੁਨੋ ਵਡ ਭਾਗੀ ਹੋ, ਪਾਰ ਬ੍ਰਹਮ ਪ੍ਰਭ ਪਾਇਆ। ਦੁਖ ਰੋਗ ਸੰਤਾਪ ਉਤਰੇ, ਸੰਤ ਸਾਜਨ ਭਏ ਸਰਸੇ। ਸੁਣਤੇ ਪੁਨੀਤ ਕਹਤੇ ਪਵਿੱਤ, ਬੇਨਵੰਤ ਨਾਨਕ ਗੁਰ ਚਰਨ ਲਾਗੇ। ਸੁਣਤੇ ਪੁਨੀਤ ਕਹਤੇ ਪਵਿੱਤ, ਬੇਨਵੰਤ ਨਾਨਕ ਗੁਰ ਚਰਨ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਇਹਨਾਂ ਨੂੰ ਕੋਈ ਪਤਾ ਨਹੀਂ। ਸਮਗਰੀ ਤੁਮਰਾ ਤੂੰ ਤਰਧਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਜੀ। ਇਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਏ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਆਏ, ਫਿਰ ਦਾਸ ਰਾਮਦਾਸੈ ਹੋਏ ਸਹਾਏ। ਅਰਜਨ ਹਰ ਗੋਬਿੰਦਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ, ਨਿਧ ਆਵੇ ਧਾਏ। ਸਭ ਥਾਂ ਹੋਏ ਸਹਾਏ। ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਕੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ 40 ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਕੇ ਛਕਿਆ ਦੇਖ ਚਲਾਈ ਤੇ ਗਵਾਹੀ ਦੇਖ ਕੇ ਅੰਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚਰਕੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਾ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ ਚਿਤਾਵਨ ਦਾ ਸਦਕਾ ਸਰਬ ਸੁਖ ਹੋਵੇ ਹਾਂ ਜਾਂ ਖਾਲਸਾ ਜੀ ਸਾਹਿਬ ਹਾਂ ਤਾਂ ਰਛਿਆ ਆਇਤ ਦੇਗ ਤੇਗ ਫਤਿਹ ਬਿਰਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰ ਦਾਨ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਕੇ ਰੱਖੇ ਆਪ ਹੇ ਅਕਾਲ ਤੇ ਸਦਾ ਸਹਾਈ ਦਾ ਤਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰੂ ਧਾਮਾਂ ਗੁਰਦੁਆਰਿਆਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਦੀ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਹੇ ਮਾਣਿਆਂ ਦੇ ਮਾਣ ਨਹੀਂ ਤਾਣਿਆਂ ਦੇ ਤਾਣੇ ਉਟਿਆਂ ਦੀ ਉਟ ਅੰਤਰਜਾਮੀ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਗਰੀਬ ਨਿਵਾਜ ਆਪ ਜੀ ਦੇ ਪਾਵਨ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਜੋਦਰੀ ਪ੍ਰਵਾਨ ਕਰਨੀ ਦਾਤਾ ਜੀਓ। ਆਪ ਜੀ ਦੇ ਚਰਨ ਕਮਲਾਂ ਦਾ ਆਸਰਾ ਤੱਕਦਿਆਂ ਹੋਇਆਂ ਆਪ ਜੀ ਦੇ ਦਰ ਕਰਦੇ ਸਮੂਹ ਸੰਗਤ ਨੇ ਬੜੀ ਸ਼ਰਧਾ ਉਤਸ਼ਾਹ ਪ੍ਰੇਮ ਭਾਵਨਾ ਦੇ ਨਾਲ ਜੂਨ 1984 ਦੇ ਦੌਰਾਨ ਵਾਪਰੇ ਤੀਸਰੇ ਘੋਘਾਰੇ ਦੇ ਸੰਬੰਧ ਨੂੰ ਸਨਮੁਖ ਰੱਖਦਿਆਂ ਹੋਇਆਂ ਆਪ ਜੀ ਦੀ ਪਾਵਨ ਹਜ਼ੂਰੀ ਅੰਦਰ ਦੀਵਾਨ ਸਜਾਏ ਗਏ। ਸਜੇ ਹੋਏ ਦੀਵਾਨਾਂ ਵਿੱਚ ਇਲਾਹੀ ਬਾਣੀ ਦਾ ਕੀਰਤਨ ਗੁਰਮਤਿ ਵਿਚਾਰਾਂ ਕਵਿਤਾਵਾਂ ਅਤੇ ਇਤਿਹਾਸਿਕ ਵਾਰਤਾਵਾਂ ਹੋਈਆਂ ਉਪਰੰਤ 6 ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਹੋਏ ਨੇ। ਆਪ ਜੀ ਦੀ ਅੰਮ੍ਰਿਤਮਈ ਬਾਣੀ ਗਾਇਨ ਕਰਦੇ ਹਾਂ ਗੁਰਮਤਿ ਇਤਿਹਾਸਿਕ ਵਿਚਾਰਾਂ ਕਰਦੇ ਹਾਂ ਪਾਵਨ ਦਰਬਾਰ ਦੀ ਸੇਵਾ ਸੰਭਾਲ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ ਅੱਗੇ ਤੋਂ ਸਮਤ ਬਖਸ਼ਣੀ ਸੁਧ ਸਪਸ਼ਟ ਬਾਣੀ ਪੜ੍ਹਨ ਸੁਣਨ ਦੀ ਸਰਤਾ ਸੇਵਾ ਕਰਨ ਦੀ ਬਲ ਬੁੱਧੀ ਤੇ ਉਦਮ ਬਖਸ਼ਣਾ ਪੜੀ ਸੁਣੀ ਬਾਣੀ ਸੱਚਖੰਡ ਵਿਖੇ ਪ੍ਰਵਾਨ ਕਰਨੀ ਬਾਣੀ ਦਾ ਭਾਵ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ ਦਰ ਤੇ ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ ਤਿਲ ਫੁੱਲ ਪ੍ਰਵਾਨ ਕਰਨੇ ਸਭ ਦੀਆਂ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਸਿਰ ਤੇ ਮਿਹਰਾਂ ਭਰਿਆ ਰੱਖਣਾ ਚੜ੍ਹਦੀਆਂ ਕਲਾ ਬਖਸ਼ ਕੇ ਨਿਵਾਜਣਾ ਨੇਕ ਕਮਾਈਆਂ ਵਿੱਚ ਵਾਧੇ ਕਾਰੋਬਾਰ ਵਿੱਚ ਤਰੱਕੀਆਂ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਦੇ ਰੋਗਤਾ ਨਾਮ ਦਾਤ ਗੁਰਸਿੱਖੀ ਬਖਸ਼ ਕੇ ਕਿਰਤਾਰਥ ਕਰਨਾ ਜੀ। ਆਪ ਦੇ ਸੇਵਕਾਂ ਵੱਲ ਮਨ ਦੀਆਂ ਭਾਵਨਾ ਨੂੰ ਸਨਮੁਖ ਰੱਖਦਿਆਂ ਅਰਦਾਸਾਂ ਬੇਨਤੀਆਂ ਨੇ ਸਭ ਦੀ ਸ਼ੁਭ ਭਾਵਨਾਵਾਂ ਪੂਰਨ ਕਰਨੀਆਂ ਕਾਰਜ ਸਫਲੇ ਕਰਨੇ ਅੰਗ ਸੰਗ ਸਹਾਈ ਹੋਣਾ ਸ਼ਰਨ ਪਿਆਂ ਦੀ ਲਾਜ ਰੱਖਣੀ ਜੀ। ਆਪ ਆਪਣੇ ਦਰ ਕਰਦੀਆਂ ਸੇਵਕਾਂ ਨੂੰ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਬਖਸ਼ ਕੇ ਕਿਰਤਾਰਥ ਕਰਨਾ ਸੇਵਾ ਸਿਮਰਨ ਦਾ ਉਤਸ਼ਾਹ ਬਖਸ਼ਿਸ਼ ਕਰਨਾ ਨਾਮ ਦੀ ਦਾਤ ਬਖਸ਼ਿਸ਼ ਕਰਨੀ ਦਾ ਤਾਰ ਪਾਤਸ਼ਾਹ ਜੀ ਸੰਗਤਾਂ ਦਾ ਆਪਣੀ ਪ੍ਰੇਮ ਮੁਹੱਬਤ ਭਾਵ ਬਖਸ਼ਿਸ਼ ਕਰਨਾ ਜੀ। ਅੰਗ ਸੰਗ ਸਹਾਈ ਹੋਣਾ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਸਮੂਹ ਵੱਲੋਂ ਪਾਵਨ ਕੜਾ ਪ੍ਰਸ਼ਾਦ ਦੀ ਦੇਗ ਅਤੇ ਗੁਰੂ ਕਾ ਲੰਗਰ ਹੈ ਦਾਤੇ ਪ੍ਰਵਾਨ ਹੋਵੇ ਪ੍ਰਵਾਨ ਹੋਇਆ ਪ੍ਰਸ਼ਾਦ ਤੇ ਲੰਗਰ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੁਗੋ ਜੁਗ ਅਟਲ ਹੁਕਮਨਾਮਾ ਬਖਸ਼ ਕੇ ਸੰਗਤਾਂ ਨੂੰ ਨਿਹਾਲ ਕਰੋ ਜੀ ਹੁਕਮਨਾਮਿਆਂ ਅਨੁਸਾਰ ਚੱਲਣ ਦੀ ਸਮਰਥਾ ਬਖਸ਼ਣੀ ਸ੍ਰੀ ਗੁਰਮੁਖ ਪਿਆਰੇ ਮੇਲ ਨੇ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤ ਹੋਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆ ਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਰਾਜ ਕਰੇਗਾ ਖਾਲਸਾ ਆਕੀ ਰਹੇ ਨ ਕੋਏ
खुआर हुए सब मिलेंगे। बोले सो निहाल। सत श्री अकाल। सत श्री अकाल। सत श्री अकाल। वाहिगुरू जी का खालसा, वाहिगुरू जी की फतेह। जाको हर रंग लागो इस जुग में, सो कहियत है सूरा। आत्म जिन सगल वसता कै, जहाँ का सतगुर पूरा। ठाकुर गाय आत्म रंग, शरणी पावन नाम ध्यावन। सहज समावन संग, जन के चरण वसै मेरे हियर। संग पुनीता देही, जन की धूर देहो कृपा निध। नानक कै सुख एही, कबीर ऐसी होए परी। मन को भावत कीन, मरने ते क्या डरपना। जब हाथ सिंधौरा लीन। धन वाहिगुरु साहिब जी, तिलंग महला पहला घर तीजा। एक ओंकार सत गुर प्रसाद। मन माया पाया प्यारे, लीतड़ा लब रंगाए। मेरा कंत ना भावै चोलड़ा प्यारे। क्यों धन सेजै जाए। एह तन माया पाया प्यारे, लीतड़ा लब रंगाए। मेरे कंत ना भावै चुलड़ा प्यारे। क्यों धन सेजै जाए। हाँ कुर्बान जाऊं मेहरबाना, हाँ कुर्बान जाऊं, हाँ
कुर्बान जाऊं तिना कै लैन जो तेरा लैन जो तेरा नाम तिना कै हाँ सद कुर्बान जाओ रहा काया रंगन जेठिए प्यारे पाइया रंगन वाला जे रंग साहिब ऐसा रंग ना दीठ जिनके चोले रतड़े प्यारे तिना के पास तूड़त ना की जे मिला जी कहो नानक की अरदास आप जे आपे रंगे आपे नजर करे नानक कामन कंत पावे आपे ही रावे आपे साजे आपे रंगे आपे नर करे नानक कामन कंत भावे आपे ही रावे। वाहिगुरु जी का खालसा वाहिगुरु जी की फतेह। गुरु प्यारी साध